मूर्छा न लगे जाहु मैं सुखै। अनहद बाणी निर्मल शब्द वजाए, गुर शब्द सच समावणिया। बिन सतगुर के ना देखिया जाए, गुर कृपा कर आप दिता दिखाए। आपे आप आप मिल रहा सहज सहज समावणिया। गुरमुख होवै सो एक स्यों, लिव लाए दूजै भरम गुर शब्द जलाए। काया अंदर वणज करे वापारा, नाम निदान सच पावणिया। गुरमुख करणी हर कीर्त सार, गुरमुख पाए मोग द्वार। अन दिन रंग रता गुण गावै, अंदर मैल बुलावणिया। सतगुर दाता मिलै मिलाया, पूरे भाग मन शब्द वसाया। नानक नाम मिलै वडियाई, हर सच्चे कै गुण गावणिया। माज महला तीजा। आप वंजाए तां सब किछ पाए, गुर शब्दी सच्ची लिव लाए। सच वणजै सच संग्रह, सच वपार करावणिया। हाँ वारी जियो वारी, हर गुण अणदन गावणिया। हाँ तेरा तू ठाकुर मेरा, शब्द वडियाई देवणिया रहाओ। वेला वक्त सच सुहाया, जित सच्चा मेरा मन पाया। सच्चै सेवै सच वडियाई, गुर कृपा ते सच पावणिया। भाव पूजन सतगुर टुटै पाए, अनरा चुकै हर रस मन वसाए। सच संतोष है सुख बाणी, पूरा गुर ते पावणिया। सतगुर ना सेवै मूर्ख अंध गवारा, फिर होए कितों पायन मुख द्वारा। मर मर जमै फिर आवै, जमदर बाधै चोटा खावणिया। शब्द साध जाने ताई आप पछाणै, निर्मल बाणी शब्द वखाणै। सच्चै सेव सदा सुख पायन, नौनिद नाम मन वसावणिया। सेतान सुहाया जो हर मन पाया, सतसंगत बै हर गुण गाया। अणदिन हर सलाए साचा, निर्मल नाद बजावणिया। मर्म खोटी रास खोटा पसारा, कूड़ कमावण दुख लागै भारा। पर मैं भूलै फिरन दिन राती, मर जन्मै जन्म गवावणिया। सच्चा साहिब मैं अत प्यारा, पूरा गुर कै शब्द आधारा। सब मैं वरत एको सोई, गुरमुख शोभा पावणिया। हों वारी जियो वारी, निरंकारी नाम ਧਿਆਵਣਿਆ। तिस रूप न रेख्या कड़ कड़ देखिया, गुरमुख लख लखावणिया रहाओ। तू दयाल कृपाल प्रभ सोई, तुझ बिन दूजा अवर न कोई। गुर प्रसाद करि नाम देवै, नामो नाम समावणिया। तू आपे सच्चा सिरजनहारा, भगति भरे तेरी भंडारा। गुरमुख नाम मिलै मन भीजै, सहज समाध लगावणिया। अणदन गुण गावा प्रभ तेरे, तुध सलाही प्रीतम मेरे। तुध बिन अवर न कोई जाचा, गुर प्रसादी तू पावणिया। आगम अगोचर मित नहीं पाई, अपनी कृपा करै तू लह मलाई। पूरे गुर कै शब्द ते आईयै, शब्द सेव सुख पावणिया। रसना गुणवंती गुण गावै, नाम सलाहे सच्चे पावै।
ਗੁਰਮੁਖ ਸਦਾ ਰਹੈ ਰੰਗ ਰਾਤੀ, ਮਿਲ ਸੱਚੇ ਸੋਭਾ ਪਾਵਣਿਆ। ਮਨ ਮੋਹ ਕਰਮ ਕਰੇ ਹੰਕਾਰੀ, ਜੂਏ ਜਨਮ ਸਭ ਬਾਜੀ ਹਾਰੀ। ਅੰਤਰ ਲੋ ਮਹਾ ਗੁਬਾਰਾ, ਫਿਰ ਫਿਰ ਆਵਣ ਜਾਵਣਿਆ। ਆਪੇ ਕਰਤਾ ਦੇ ਵਡਿਆਈ, ਜਿਨ ਕੋ ਆਪ ਲਿਖ ਤੁਰ ਪਾਈ। ਨਾਨਕ ਨਾਮ ਮਿਲੇ ਪੋ ਭੰਜਨ, ਗੁਰ ਸਬਦੀ ਸੁਖ ਪਾਵਣਿਆ। ਮਾਝ ਮਹੱਲਾ ਪੰਜਵਾਂ ਘਰ ਪਹਿਲਾ। ਅੰਤਰ ਅਲਖ ਨ ਜਾਈ ਲਖਿਆ, ਨਾਮ ਰਤਨ ਲੈ ਗੁੱਜਾ ਰਖਿਆ। ਅਗਮ ਅਗੋਚਰ ਸਭ ਤੇ ਊਚਾ, ਗੁਰ ਕੈ ਸ਼ਬਦ ਲਖਾਵਣਿਆ। ਹਉ ਵਾਰੀ ਜੀਓ ਵਾਰੀ, ਕਲ ਮੈਂ ਨਾਮ ਸੁਹਾਵਣਿਆ। ਸੰਤ ਪਿਆਰੇ ਸੱਚਾ ਤਾਰੇ, ਵਡਭਾਗੀ ਦਰਸ਼ਨ ਪਾਵਣਿਆ ਰਹਾਉ। ਸਾਧਕ ਸਿੱਧ ਜਿਸੈ ਕੋ ਫਿਰਦੇ, ਬ੍ਰਹਮੇ ਇੰਦਰ ਧਿਆਇ ਨ ਹਿਰਦੇ। ਕੋਟ ਤੀਸਾ ਖੂਜੈ ਤਾਕੋ, ਗੁਰ ਮਿਲ ਹਿਰਦੈ ਗਾਵਣਿਆ। ਆਠ ਪੈਰ ਤੋ ਜਾਪੇ ਪਵਨਾ, ਧਰਤੀ ਸੇਵਕ ਪਾਇਕ ਚਰਨ। ਖਾਣੀ ਬਾਣੀ ਸਰਬ ਨਵਾਸੀ, ਸਭਨਾ ਕੈ ਮਨ ਭਾਵਣਿਆ। ਸਾਚਾ ਸਾਹਿਬ ਗੁਰਮੁਖ ਜਾਪੈ, ਪੂਰੇ ਗੁਰ ਕੈ ਸ਼ਬਦ ਸੀ ਜਾਪੈ। ਜਿਨ ਪੀਆ ਸੋਈ ਤ੍ਰਪਤਾਸੇ, ਸੱਚਾ ਸੱਚ ਅਗਾਵਣਿਆ। ਤਿਸ ਘਰ ਸਹਿਜਾ ਸੋਈ ਸੁਹੇਲਾ, ਅਨੰਦ ਬਿਨੋਦ ਕਰੇ ਸਦ ਕੀਲਾ। ਸੋ ਤਨਵੰਤਾ ਸੋ ਵਡ ਸਾਹਾ, ਜੋ ਗੁਰ ਚਰਨੀ ਮਨ ਲਾਵਣਿਆ। ਪਹਿਲੋ ਦੇ ਤੈ ਰਿਜਕ ਸੰਭਾਹਾ, ਪਿਛੋ ਦੇ ਤੈ ਜੰਤ ਉਪਾਹਾ। ਤਉ ਜੀਵੜ ਦਾਤਾ ਅਵਰ ਨ ਸੁਆਮੀ, ਲਵੈ ਨ ਕੋਈ ਲਾਵਣਿਆ। ਜਿਸ ਤੂੰ ਤੁਠਾ ਸੋ ਤੋ ਧਿਆਈ, ਸਾਜਨਾ ਕਾ ਮੰਤਰ ਕੁਮਾਈ। ਆਪ ਤਰੈ ਸਗਲੇ ਕੁਲ ਤਾਰੇ, ਤਹਿ ਦਰਗਹਿ ਠਾਕ ਨ ਪਾਵਣਿਆ। ਤੂੰ ਵੱਡਾ ਤੂੰ ਊਚੋ ਊਚਾ, ਤੂੰ ਬੇਅੰਤ ਅਤਮ ਊਚੋ ਮੂਚਾ। ਹਉ ਕੁਰਬਾਨੀ ਤੇਰੇ ਵੰਝਾਂ, ਨਾਨਕ ਦਾਤ ਦਸਾਵਣਿਆ। ਮਾਝ ਮਹੱਲਾ ਪੰਜਵਾਂ। ਕੌਣ ਸੋ ਮੁਕਤਾ ਕੌਣ ਸੋ ਜੁਗਤਾ, ਕੌਣ ਸੋ ਗਿਆਨੀ ਕੌਣ ਸੋ ਭਗਤਾ। ਕੌਣ ਸੋ ਗ੍ਰਹੀ ਕੌਣ ਅਦਾਸੀ, ਕੌਣ ਸ ਕੀਮਤ ਪਾਏ ਜੀਓ। ਕਿਨ ਬਿਦ ਵਾਦਾ ਕਿਨ ਬਿਦ ਛੂਟਾ, ਕਿਨ ਬਿਦ ਆਵਣ ਜਾਵਣ ਟੂਟਾ। ਕੌਣ ਕਰਮ ਕੌਣ ਨੇ ਕਰਮਾ, ਕੌਣ ਸੋ ਕਹਿ ਕਹਾਏ ਜੀਓ। ਕੌਣ ਸੋ ਸੁਖੀਆ ਕੌਣ ਸੋ ਦੁਖੀਆ, ਕੌਣ ਸੋ ਸਣਮੁਖ ਕੌਣ ਵਿਮੁਖੀਆ। ਕਿਨ ਬਿਦ ਮਿਲੀਐ ਕਿਨ ਬਿਦ ਵਿਛਰੈ, ਇਹ ਬਿਦ ਕੌਣ ਪ੍ਰਗਟਾਏ ਜੀਓ। ਕੌਣ ਸੋ ਅੱਖਰ ਜ ਧਾਵਤ ਰਹਿਤਾ, ਕੌਣ ਉਪਦੇਸ ਜਿਤ ਦੁਖ ਸੁਖ ਸਮ ਸਹਿਤਾ। ਕੌਣ ਸੋ ਚਾਲ ਜਿਤ ਪਾਰ ਬ੍ਰਹਮ ਧਿਆਏ, ਕਿਨ ਬਿਦ ਕੀਰਤਨ ਗਾਏ ਜੀਓ। ਗੁਰਮੁਖ ਮੁਗਤਾ ਗੁਰਮੁਖ ਜੁਗਤਾ, ਗੁਰਮੁਖ ਗਿਆਨੀ ਗੁਰਮੁਖ ਭਗਤਾ। ਧਨ ਗਿਰਹੀ ਉਦਾਸੀ ਗੁਰਮੁਖ, ਗੁਰਮੁਖ ਕੀਮਤ ਪਾਏ ਜੀਓ। ਹਉ ਮੈਂ ਵਾਧਾ ਗੁਰਮੁਖ ਛੂਟਾ, ਗੁਰਮੁਖ ਆਮਨ ਜਾਮਨ ਟੂਟਾ। ਗੁਰਮੁਖ ਕਰਮ ਗੁਰਮੁਖ ਨਿਹ ਕਰਮਾ, ਗੁਰਮੁਖ ਕਰੇ ਸੋ ਭਾਏ ਜੀਓ। ਗੁਰਮੁਖ ਸੁਖੀਆ ਮਨਮੁਖ ਦੁਖੀਆ, ਗੁਰਮੁਖ ਸਣਮੁਖ ਮਨਮੁਖ ਵਿਮੁਖੀਆ। ਗੁਰਮੁਖ ਮਿਲੀਐ ਮਨਮੁਖ ਵਿਛਰੈ, ਗੁਰਮੁਖ ਬਿਦ ਪ੍ਰਗਟਾਏ ਜੀਓ। ਗੁਰਮੁਖ ਅੱਖਰ ਜ ਧਾਵਤ ਰਹਿਤਾ, ਗੁਰਮੁਖ ਉਪਦੇਸ ਦੁਖ ਸੁਖ ਸਮ ਸਹਿਤਾ। ਗੁਰਮੁਖ ਚਾਲ ਜਿਤ ਪਾਰ ਬ੍ਰਹਮ ਧਿਆਏ, ਗੁਰਮੁਖ ਕੀਰਤਨ ਗਾਏ ਜੀਓ। ਸਗਲੀ ਬਣਤ ਬਣਾਈ ਆਪੇ, ਆਪੇ ਕਰੇ ਕਰਾਏ ਥਾਪੇ। ਇਕ ਸ ਤੇ ਹੋਇਓ ਅਨੰਤਾ, ਨਾਨਕ ਏਕ ਸਮਾਏ ਸਮਾਏ ਜੀਓ। ਮਾਝ ਮਹੱਲਾ ਪੰਜਵਾਂ। ਪ੍ਰਭ ਅਬਨਾਸੀ ਤਾ ਕਿਆ ਕਾੜਾ, ਹਰ ਭਗਵੰਤਾ ਤਾ ਜਨ ਖਰਾ ਸੁਖਾਲਾ। ਜੀ ਪ੍ਰਾਣ ਮਾਨ ਸੁਖ ਦਾਤਾ, ਤੂੰ ਕਰੈ ਸੋਈ ਸੁਖ ਪਾਵਣਿਆ।
ਹਉ ਵਾਰੀ ਜੀਉ ਵਾਰੀ, ਗੁਰਮੁਖ ਮਨ ਤਨ ਭਾਵਣਿਆ। ਤੂੰ ਮੇਰਾ ਪਰਬਤ ਤੂੰ ਮੇਰਾ ਓਲਾ, ਤੁਮ ਸੰਗ ਲਵੈ ਨਾ ਲਾਵਣਿਆ। ਰਹਾਉ ਤੇਰਾ ਕੀਤਾ ਜਿਸ ਲਾਗੈ ਮੀਠਾ, ਘਟ ਘਟ ਪਾਰ ਬ੍ਰਹਮ ਤਿਨ ਜਨ ਡੀਠਾ। ਥਾਨ ਥਨੰਤਰ ਤੂੰ ਹੈ ਏਕੋ ਇੱਕ ਵਰਤਾਵਣਿਆ। ਸਗਲ ਮਨੋਰਥ ਤੂੰ ਦੇ ਮਨਹਾਰਾ, ਭਗਤੀ ਭਾਏ ਭਰੇ ਭੰਡਾਰਾ। ਦਇਆ ਧਾਰ ਰਾਖੇ ਤੁਧ ਸੇਈ, ਪੂਰੇ ਕਰਮ ਸਮਾਵਣਿਆ। ਅੰਧ ਕੂਬਤੇ ਕੰਡਾ ਚਾੜੇ, ਕਰ ਕਿਰਪਾ ਦਾਸ ਨਦਰ ਨਿਹਾਲੇ। ਗੁਣ ਗਾਵੇ ਪੂਰਨ ਅਬਨਾਸੀ, ਕਹਿ ਸੰਤੋਟ ਨਾ ਆਵਣਿਆ। ਇੱਥੇ ਉਥੈ ਤੂੰ ਹੈ ਰਖਵਾਲਾ, ਮਾਤ ਗਰਭ ਮੈਂ ਤੁਮ ਹੀ ਪਾਲਾ। ਮਾਇਆ ਅਗਨ ਨਾ ਪੂਹੈ ਤਿਨ ਕੋ, ਰੰਗ ਰਤੀ ਗੁਣ ਗਾਵਣਿਆ। ਕਿਆ ਗੁਣ ਤੇਰੇ ਆਖ ਸੁਮਾਲੀ, ਮਨ ਤਨ ਅੰਤਰ ਤੁਧ ਨਦਰ ਨਿਹਾਲੀ। ਤੂੰ ਮੇਰਾ ਮੀਤ ਸਾਜਣ ਮੇਰਾ ਸੁਆਮੀ, ਤੁਧ ਬਿਨ ਅਵਰ ਨ ਜਾਣਣਿਆ। ਜਿਸ ਕੋ ਤੂੰ ਪ੍ਰਭ ਭਇਆ ਸਹਾਈ, ਤਿਸ ਤਤੀ ਵਾਉ ਨਾ ਲੱਗੈ ਕਾਈ। ਤੂੰ ਸਾਹਿਬ ਸਰਨ ਸੁਖ ਦਾਤਾ, ਸਤ ਸੰਗਤ ਜਪ ਪ੍ਰਗਟਾਵਣਿਆ। ਤੂੰ ਊਚ ਅਥਾ ਅਪਾਰ ਅਮੋਲਾ, ਤੂੰ ਸਾਚਾ ਸਾਹਿਬ ਦਾਸ ਤੇਰਾ ਗੋਲਾ। ਤੂੰ ਮੀਰਾ ਸਾਚੀ ਠੁਕਰਾਈ, ਨਾਨਕ ਬਲ ਬਲ ਜਾਵਣਿਆ। ਮਾਝ ਮਹੱਲਾ ਪੰਜਵਾਂ, ਘਰ ਦੂਜਾ। ਨਿਤ ਨਿਤ ਦਾਈ ਸੰਭਾਲੀਐ, ਮੂਲ ਨ ਮਨੋ ਵਸਾਰੀਐ। ਰਹਾਉ ਸੰਤਾਂ ਸੰਗਤ ਪਾਈਐ, ਜਿਤ ਜਮ ਕੈ ਪੰਥ ਨ ਜਾਈਐ। ਤੋਸਾ ਹਰ ਕਾ ਨਾਮ ਲੈ, ਤੇਰੇ ਕੁਲੈ ਨ ਲਾਗੈ ਗਾਲ ਜੀਓ। ਜੋ ਸਿਮਰੰਦੇ ਸਾਈਐ, ਨਰਕ ਨ ਸੇਈ ਪਾਈਐ। ਤਤੀ ਵਾਉ ਨ ਲਾਗਾਈ, ਜਨ ਮਨ ਬੂਠਾ ਆਏ ਜੀਓ। ਸੇਈ ਸੁੰਦਰ ਸੋਹਣੇ, ਸਾਧ ਸੰਗ ਜਨ ਬਹਿਣੇ। ਹਰ ਧਨ ਜਿਨੀ ਸੰਜਿਆ, ਸੇਈ ਗੰਭੀਰ ਅਪਾਰ ਜੀਓ। ਹਰ ਅਮਿਓ ਰਸਾਇਣ ਪੀਵੀਐ, ਮੋਹਿ ਡਿਠੈ ਜਨ ਕੈ ਜੀਵੀਐ। ਕਾਰਜ ਸਭ ਸਵਾਰ ਲੈ, ਨਿਤ ਪੂਜੋ ਗੁਰ ਕੇ ਪਾਵ ਜੀਓ। ਜੋ ਹਰ ਕੀਤਾ ਆਪਣਾ, ਤਿਨਹਿ ਗੁਸਾਈ ਜਾਪਣਾ। ਸੋ ਸੂਰਾ ਪ੍ਰਧਾਨ ਸੋ ਮਸਤਕ, ਜਿਸ ਦਾ ਭਾਗ ਜੀਓ। ਮਨ ਮੰਦੇ ਪ੍ਰਭ ਅਵਗਾਈਆ, ਇਹ ਰਸ ਭੋਗਣ ਪਾਤ ਸਾਈਆ। ਮੰਦਾ ਮੂਲ ਨ ਉਪਜਿਓ, ਤਰੇ ਸੱਚੀ ਕਾਰੈ ਲਾਗ ਜੀਓ। ਕਰਤਾ ਮਨ ਵਸਾਇਆ, ਜਨਮੈ ਕਾ ਫਲ ਪਾਇਆ। ਮਨ ਪਾਵੰਦਾ ਕੰਤ ਹਰ ਤੇਰਾ, ਥਿਰ ਹੋਆ ਸੁਹਾਗ ਜੀਓ। ਅਟਲ ਪਦਾਰਥ ਪਾਇਆ, ਪੈ ਭੰਜਨ ਕੀ ਸਰਨਾਇਆ। ਲਾਏ ਅੰਚਲ ਨਾਨਕ ਤਾਰਿਅਨ, ਜਿਤਾ ਜਨਮ ਅਪਾਰ ਜੀਓ। ਏਕ ਓੰਕਾਰ ਸਤਿਗੁਰ ਪ੍ਰਸਾਦ। ਮਾਝ ਮਹੱਲਾ ਪੰਜਵਾਂ, ਘਰ ਤੀਜਾ। ਹਰ ਜਪ ਜਪੇ ਮਨ ਧੀਰੇ। ਰਹਾਉ ਸਿਮਰ ਸਿਮਰ ਗੁਰਦੇਵ, ਮਿਟ ਗਏ ਭੈ ਦੂਰੇ। ਸ਼ਰਨ ਆਵੈ ਪਾਰ ਬ੍ਰਹਮ ਕੀ, ਤਾ ਫਿਰ ਕਾਹੇ ਝੂਰੇ। ਚਰਨ ਸੇਵ ਸੰਤ ਸਾਧ ਕੇ, ਸਗਲ ਮਨੋਰਥ ਪੂਰੇ। ਘਟ ਘਟ ਏਕ ਵਰਤਦਾ, ਜਲ ਥਲ ਮਹੀਲ ਪੂਰੇ। ਪਾਪ ਵਿਨਾਸ਼ਨ ਸੇਵਿਆ, ਪਵਿੱਤਰ ਸੰਤਨ ਕੀ ਧੂਰੇ। ਸਭ ਛਡਾਈ ਖਸਮ ਆਪ, ਹਰ ਜਪ ਭਈ ਠਰੂਰੇ। ਕਰਤਾ ਕੀਆ ਤਪਾਵ ਸੋ, ਦੁਸ਼ਟ ਮੂਏ ਹੋਏ ਮੂਰੇ। ਨਾਨਕ ਰਤਾ ਸਚ ਨਾਏ, ਹਰ ਵੇਖੈ ਸਦਾ ਹਜ਼ੂਰੇ। 12 ਮਾਹ ਮਾਝ ਮਹੱਲਾ ਪੰਜਵਾਂ, ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੀ ਵਿਛੜੇ, ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦੈ ਦਿਸ ਭਰਮੇ, ਥਕ ਆਈ ਪ੍ਰਭ ਕੀ ਸਾਮ। ਭੇਨ ਦੁਧੈ ਤੇ ਬਾਹਰੀ, ਕਿਤੈ ਨ ਆਵੈ ਕਾਮ। ਜਲ ਬਿਨ ਸਾਖ ਕੁਮਲਾਵਤੀ, ਉਪਜੈ ਨਾਹੀ ਧਾਮ। ਹਰ ਨਹ ਨ ਮਿਲਿਐ ਸਾਜਨ, ਕਤ ਪਾਈਐ ਬਿਸਰਾਮ। ਜਿਤ ਘਰ ਹਰ ਕੰਤ ਨਾ ਪ੍ਰਗਟੀ, ਪਾਠ ਨਗਰ ਸੀ ਗਰਾਮ। ਸਰਬ ਸਿਗਾਰ ਤਮੋਲ ਰਸ, ਸਣ ਦੇਹੀ ਸਭ ਖਾਮ। ਪ੍ਰਭ ਸੁਆਮੀ ਕੰਤ ਵਿਹੂਣੀਆਂ, ਮੀਤ ਸਜਣ ਸਭ ਜਾਮ।
ਨਾਨਕੀ ਬੇਨੰਤੀਆ ਕਰ ਕਿਰਪਾ ਦੀਜੈ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਚੇਤ ਗੋਵਿੰਦ ਅਰਾਧੀਐ ਹੋਵੈ ਆਨੰਦ ਕਣਾ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਪਨਾ। ਜਨ ਪਾਇਆ ਪ੍ਰਭ ਆਪਣਾ ਆਏ ਤਿਸੈ ਘਨਾ। ਇਕ ਖਿਣ ਤਿਸ ਬਿਨ ਜੀਵਨਾ ਬਿਰਥਾ ਜਨਮ ਜਣਾ। ਜਲ ਥਲ ਮਹੀਲ ਪੂਰਿਆ ਰਵਿਆ ਵਿੱਚ ਬਣਾ। ਸੋ ਪ੍ਰਭ ਚਿਤ ਨਾ ਆਵਈ ਕਿਤੜਾ ਦੁਖ ਗਣਾ। ਜਿਨੀ ਰਾਵੈ ਸੋ ਪ੍ਰਭੂ ਤਿਨਾ ਪਾਗ ਮਨਾ। ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਚੇਤ ਮਲਾਏ ਸੋ ਪ੍ਰਭੂ ਤਿਸ ਕਹਿ ਪਾਏ ਲਗਾ। ਵੈਸਾਖ ਧੀਨ ਕਿਉ ਵਾਡੀਐ ਵਿਸਾਖ ਧੀਨ ਕਿਉ ਵਾਡੀਆ। ਜਿਨਾ ਪ੍ਰੇਮ ਵਿਸ਼ੋਹ ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਧੋਹ। ਪੁੱਤਰ ਕਲਤਰ ਨਾ ਸੰਗ ਤਣਾ ਹਰ ਅਬਨਾਸੀਓ। ਪਲਚ ਸਗਲੀ ਮੂਈ ਝੂਠੈ ਤੰਦੈ ਮੋਹ। ਇਕ ਸਹਰ ਕੇ ਨਾਮ ਬਿਨ ਅੱਗੇ ਲਈਐ ਖੋਏ। ਦਾਇ ਵਸਾਰ ਵਗੁਚਨਾ ਪ੍ਰਭ ਬਿਨ ਅਵਰ ਨ ਕੋਏ। ਪ੍ਰੀਤਮ ਚਰਨੀ ਜੋ ਲੱਗੇ ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ ਜਾਂ ਸੰਤ ਭੇਟੈ ਹਰ ਸੋਏ। ਹਰ ਜੇਠ ਜੜੰਦਾ ਲੂੜੀਐ ਜਿਸ ਅੱਗੇ ਸਭ ਨੀਵਨ। ਹਰ ਸੱਜਣ ਦਾਮਨ ਲੱਗਿਆ ਕਿਸੇ ਨ ਦੇਈ ਬੰਨ। ਮਾਨਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਰੰਗ ਸਭ ਨਾਰਾਇਣ ਜੇਤੀ ਮਨ ਪਾਵਨ। ਜੋ ਹਰ ਲੋੜੇ ਸੋ ਕਰੇ ਸੇਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧਨ। ਆਪਨ ਲੀਆ ਜੇ ਮਿਲੈ ਵਿਛੜ ਕਿਉ ਰੋਵਨ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਨ। ਹਰ ਜੇਠ ਰੰਗੀਲਾ ਤੇ ਤਣੀ ਜਿਸ ਕੈ ਭਾਗ ਮਥਨ। ਅਸਾੜਤ ਪੰਦਾ ਤਿਸ ਲੱਗੈ ਹਰ ਨਾਹੂ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ ਮਾਨ ਸੰਧੀ ਆਸ। ਦੂਏ ਪਾਏ ਬਗੁਚੀਐ ਗਲ ਪਈ ਸੋ ਜਮ ਕੀ ਫਾਸ। ਜੇ ਹਾਂ ਬੀਜੈ ਸੋ ਲੁਣੈ ਮਥੈ ਜੋ ਲਿਖਿਆਸ। ਰੈਣ ਵਿਹਾਣੀ ਪਛਤਾਣੀ ਉਠ ਚੱਲੀ ਗਈ ਨਰਾਸ। ਜਿਣ ਕਉ ਸਾਧੂ ਭੇਟੀਐ ਸੋ ਦਰਗਾਹ ਹੋਈ ਖਲਾਸ। ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਈ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ ਨਾਨਕ ਕੀ ਅਰਦਾਸ। ਆਸਾੜ ਸੋਹੰਦਾ ਤਿਸ ਲੱਗੈ ਜਿਸ ਮਨ ਹਰ ਚਰਨ ਨਿਵਾਸ। ਸਾਵਣ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ ਇੱਕੋ ਨਾਮ ਆਧਾਰ। ਵਿਖਿਆ ਰੰਗ ਕੂੜਾ ਵਿਆ ਦਿਸਣ ਸਭੇ ਸ਼ਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨਹਾਰ। ਵਣ ਤੈਨ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ। ਹਰ ਮਿਲਣੇ ਨੂੰ ਮਨ ਲੋਚਦਾ ਕਰਮ ਮਿਲਾਵਨਹਾਰ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਹਾਰ। ਨਾਨਕ ਹਰ ਜੀ ਮਾਇਆ ਕਰ ਸ਼ਬਦ ਸਵਾਰਨਹਾਰ। ਸਾਮਣ ਤਿਨਾ ਸੁਹਾਗਣੀ ਜਨ ਰਾਮ ਨਾਮ ਉਰਹਾਰ। ਭਾਦੋ ਭਰਮ ਪੁਲਾਣੀਆਂ ਦੂਜੈ ਲੱਗਾ ਹੇਤ। ਲੱਖ ਸਿਗਾਰ ਬਣਾਇਆ ਕਾਰਜ ਨਾਹੀ ਕੇਤ। ਜਿਤ ਦਿਨ ਦੇ ਬਿਨਸ ਸੀ ਤਿਤ ਵੇਲੇ ਕੈਸਨ ਪ੍ਰੇਤ। ਪਕੜ ਚਲਾਇਨ ਦੂਤ ਜਮ ਕਿਸੇ ਨ ਦੇਣੀ ਭੇਤ। ਛੱਡ ਖੜੋਤੇ ਖਿਣੇ ਮਾਹੇ ਜਿਨ ਸਿਉ ਲੱਗਾ ਹੇਤ। ਹੱਥ ਮਰੋੜਾ ਤਣ ਕਪੇ ਸਿਆਹੋ ਹੋਆ ਸੇਤ। ਜੇਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਤ ਪ੍ਰਭ ਦੇਤ। ਸੇ ਭਾਦੋਇ ਨਰਕ ਨ ਪਾਈਐ ਗੁਰ ਰੱਖਣ ਵਾਲਾ ਹੇਤ। ਆਉ ਸੁਨ ਪ੍ਰੇਮ ਅਮਾਹੜਾ ਕਿਉ ਮਿਲੀਐ ਹਰ ਜਾਏ। ਮਨ ਤਨ ਪਿਆਸ ਦਰਸ਼ਨ ਕਣੀ ਕੋਈ ਆਣ ਮਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ ਹਉ ਤਨ ਕੈ ਲਾਗਾ ਪਾਏ। ਵਿਣ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਗਾਏ।
ਆਪ ਤਿਆਗ ਬੇਨਤੀ ਕਰਹਿ, ਲਿਹੋ ਪ੍ਰਭੂ ਲੜ ਲਾਏ। ਜੋ ਹਰ ਕੰਤ ਮਲਾਈਆ, ਸੇ ਵਿਛੜ ਕਤੈ ਨਾ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਨਾਏ। ਅਸੂ ਸੁਖੀ ਵਸੰਦੀਆ, ਜਿਨਾ ਮਇਆ ਹਰ ਰਾਏ। ਕਤ ਕਰਮ ਕਮਾਵਣੇ, ਦੋਸ ਨ ਕਾਹੂ ਜੋਗ। ਪਰਮੇਸ਼ਰ ਤੇ ਭੁੱਲਿਆ, ਵਿਆਪਨ ਸਭੇ ਰੋਗ। ਵੇ ਮੁਖ ਹੋਏ ਰਾਮ ਤੇ, ਲੱਗਣ ਜਨਮ ਵਿਜੋਗ। ਖਿਣ ਮੈਂ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗ। ਵਿੱਚ ਨਾ ਕੋਈ ਕਰ ਸਕੈ, ਕਿਸ ਥੈ ਰੋਵੈ ਰੋਜ। ਕੀਤਾ ਕਿਛੂ ਨਾ ਹੋਵਈ, ਲਿਖਿਆ ਤੁਰ ਸੰਜੋਗ। ਵਡਭਾਗੀ ਮੇਰਾ ਪ੍ਰਭ ਮਿਲੈ, ਤਾਂ ਉਤਰੈ ਸਭ ਬਿਯੋਗ। ਨਾਨਕ ਪ੍ਰਭ ਰਾਖ ਲੇ, ਮੇਰੇ ਸਾਹਿਬ ਬੰਦੀ ਮੋਚ। ਕਤਕ ਹੋਵੈ ਸਾਧ ਸੰਗ, ਬਿਨਸੈ ਸਭੇ ਸੋਚ। ਮੰਗਰ ਮਾਏ ਸੁਹੰਦੀਆ, ਹਰ ਪਿਰਸੰਗ ਬੈਠੜੀਆ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆ। ਤਨ ਮਨ ਮੌਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆ। ਸਾਜਨਾ ਤੇ ਬਾਹਰੀ, ਸੇ ਰਹਿਣ ਅਕੇਲੜੀਆ। ਤਿਨ ਦੁੱਖ ਨ ਕਬਹੂ ਉਤਰੈ, ਸੇ ਜਮ ਕੈ ਵਸ ਪੜੀਆ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਣ ਨਿਤ ਖੜੀਆ। ਰਤਨ ਜਵੇਹਰ ਲਾਲ ਹਰ, ਕੰਠ ਤਿਨਾ ਜੜੀਆ। ਨਾਨਕ ਬਾਛੈ ਧੂੜ ਤਿਨ, ਪ੍ਰਭ ਸਰਣੀ ਦਰ ਪੜੀਆ। ਅੰਤਰ ਅਲਖ ਨਾ ਜਾਈ ਲਕਿਆ, ਨਾਮ ਰਤਨ ਲੈ ਗੁੱਜਾ ਰਖਿਆ। ਅਕਥ ਅਗੋਚਰ ਸਭ ਤੇ ਉੱਚਾ, ਗੁਰ ਕੇ ਸ਼ਬਦ ਲਖਾਵਣਿਆ। ਹੋਂ ਵਾਰੀ ਜੀਉ ਵਾਰੀ, ਕਲਮੈ ਨਾਮ ਸੁਣਾਵਣਿਆ। ਸੰਤ ਪਿਆਰੇ ਸੱਚੇ ਤਾਰੇ, ਵਡਭਾਗੀ ਦਰਸ਼ਨ ਪਾਵਣਿਆ। ਰਹਾਉ ਸਾਧਕ ਸਿੱਧ, ਜਿਸੈ ਕੋ ਫਿਰਦੈ। ਬ੍ਰਹਮੈ ਇੰਦਰ ਧਿਆਇਨ ਹਿਰਦੈ। ਕੋਟ ਤਤੀਸਾ ਖੋਜੈ ਤਾਕੋ, ਗੁਰ ਮਿਲ ਹਿਰਦੈ ਗਾਵਣਿਆ। ਆਠ ਪੈਰ ਤੁਧ ਜਾਪੈ ਪਵਨਾ, ਧਰਤੀ ਸਿਵਕ ਪਾਇਨ ਚਰਨ ਪਾਇਕ ਚਰਨਾ। ਖਾਣੀ ਬਾਣੀ ਸਰਬ ਨਿਵਾਸੀ, ਸਭਨਾ ਕੇ ਮਨ ਭਾਵਣਿਆ। ਸਾਚਾ ਸਾਹਿਬ ਗੁਰਮੁਖ ਜਾਪੈ, ਪੂਰਾ ਗੁਰ ਕੈ ਸ਼ਬਦ ਸਜਾਪੈ। ਜਿਨ ਪੀਆ ਸਈ ਤ੍ਰਿਪਤਸ, ਸੱਚੇ ਸੱਚ ਅਗਾਵਣਿਆ। ਤਿਸ ਘਰ ਸਹਿ ਸਜਾ, ਸੋਈ ਸੁਹੇਲਾ। ਅਰਧ ਬਨੋਦ ਕਰੈ ਸਭ ਕੇਲਾ। ਸੇ ਤਨਵੰਤ ਸੇ ਵਡ ਸਾਹਾ, ਜੋ ਗੁਰ ਚਰਣੀ ਮਨ ਲਾਵਣਿਆ। ਪਹਿਲੋਂ ਦੇ ਤੈ ਰਿਜਕ ਸੰਭਾਹਾ, ਪਿਛੋਂ ਦੇ ਤੈ ਜੰਤ ਉਪਾਹਾ। ਤੁਧ ਜੇ ਵਡ ਦਾਤਾ ਅਵਰ ਨਾ ਸੁਆਮੀ, ਲਵੇ ਨਾ ਕੋਈ ਲਾਵਣਿਆ। ਜਿਸ ਤੂੰ ਟੁੱਟਾ ਸੇ ਤੁਧ ਧਿਆਏ, ਸਾਧ ਜਿਨਾ ਕਾ ਮੰਤਰ ਕਮਾਏ। ਆਪ ਤਰੈ ਸਗਲ ਕੁਲ ਤਾਰੇ, ਤਿਸ ਦਰਗਹਿ ਠਾਕ ਨਾ ਪਾਵਣਿਆ। ਤੂੰ ਵੱਡਾ ਤੂੰ ਉੱਚੋ ਉੱਚਾ, ਤੂੰ ਬੇਅੰਤ ਅਤਿ ਮੁਚੋ ਮੁਚਾ। ਹੋਂ ਕੁਰਬਾਨ ਜਾਈ ਤੇਰੇ ਵੰਜਾ, ਨਾਨਕ ਦਾਸ ਦਸਾਵਣਿਆ। ਤੂੰ ਵੱਡਾ ਤੂੰ ਉੱਚੋ ਉੱਚਾ, ਤੂੰ ਬੇਅੰਤ ਅਤਿ ਮੁਚੋ ਮੁਚਾ। ਹੋਂ ਕੁਰਬਾਨੀ ਤੇਰੇ ਵੰਜਾ, ਨਾਨਕ ਦਾਸ ਦਸਾਵਣਿਆ। ਮਾਝ ਮਹੱਲਾ ਪੰਜਵਾ। ਕੌਣ ਸੋ ਮੁਕਤਾ ਕੌਣ ਸੋ ਜੁਗਤਾ, ਕੌਣ ਸੋ ਗਿਆਨੀ ਕੌਣ ਸੋ ਭਗਤਾ। ਕੌਣ ਸੋ ਗ੍ਰਹੀ ਕੌਣ ਉਦਾਸੀ, ਕੌਣ ਸੋ ਕੀਮਤ ਪਾਏ ਜੀਓ। ਕਿਨ ਬਿਦ ਬਾਧਾ ਕਿਨ ਬਿਦ ਛੂਟਾ, ਕਿਨ ਬਿਦ ਆਵਣ ਜਾਵਣ ਟੂਟਾ। ਕੌਣ ਕਰਮ ਕੌਣ ਦੇ ਕਰਮਾ, ਕੌਣ ਸੋ ਕਹੇ ਕਹਾਏ ਜੀਓ।
ਕੌਣ ਸੋ ਸੁਖੀਆ ਕੌਣ ਸੋ ਦੁਖੀਆ, ਕੌਣ ਸੋ ਸਰਮ ਕੌਣ ਵਿਮੁਖੀਆ। ਕਿਨ ਬਿਦ ਮਿਲੀਐ ਕਿਨ ਬਿਦ ਵਿਛੜੈ, ਇਹ ਬਿਦ ਕੌਣ ਪ੍ਰਗਟਾਏ ਜੀਓ। ਕੌਣ ਸੋ ਅੱਖਰ ਜਿਤ ਤਾਵਤ ਰਹਿਤਾ, ਕੌਣ ਉਪਦੇਸ਼ ਜਿਤ ਦੁਖ ਸੁਖ ਸਮ ਸਹਿਤਾ। ਕੌਣ ਸੋ ਚਾਲ ਜਿਤ ਪਾਰ ਬ੍ਰਹਮ ਤੇ ਆਏ, ਕਿਨ ਬਿਦ ਕੀਰਤਨ ਗਾਏ ਜੀਓ। ਗੁਰਮੁਖ ਮੁਕਤਾ ਗੁਰਮੁਖ ਜੁਗਤਾ, ਗੁਰਮੁਖ ਗਿਆਨੀ ਗੁਰਮੁਖ ਬਖਤਾ। ਧਨ ਗਿਰਹੀ ਉਦਾਸੀ, ਗੁਰਮੁਖ ਗੁਰਮੁਖ ਕੀਮਤ ਪਾਏ ਜੀਓ। ਹਉਮੈ ਬਾਧਾ ਗੁਰਮੁਖ ਛੂਟਾ, ਗੁਰਮੁਖ ਆਵਣ ਜਾਵਣ ਟੂਟਾ। ਗੁਰਮੁਖ ਕਰਮ ਗੁਰਮੁਖ ਨੈ ਕਰਮਾ, ਗੁਰਮੁਖ ਕਰੇ ਸੋ ਸੁਭਾਏ ਜੀਓ। ਗੁਰਮੁਖ ਸੁਖੀਆ ਮਨ ਮੁਖ ਦੁਖੀਆ, ਗੁਰਮੁਖ ਸਨਮੁਖ ਮਨ ਮੁਖ ਬੇਮੁਖੀਆ। ਗੁਰਮੁਖ ਮਿਲਿਐ ਮਨ ਮੁਖ ਵਿਚਰੈ, ਗੁਰਮੁਖ ਬਿਦ ਪ੍ਰਗਟਾਏ ਜੀਓ। ਗੁਰਮੁਖ ਅੱਖਰ ਜਿਤ ਧਾਵਤ ਰਹਿਤਾ, ਗੁਰਮੁਖ ਉਪਦੇਸ਼ ਦੁਖ ਸੁਖ ਸਮ ਸਹਿਤਾ। ਗੁਰਮੁਖ ਚਾਲ ਜਿਤ ਪਾਰ ਬ੍ਰਹਮ ਤੇ ਆਏ, ਗੁਰਮੁਖ ਕੀਰਤਨ ਗਾਏ ਜੀਓ। ਸਗਲੀ ਬਣਤ ਬਣਾਈ ਆਪੈ, ਆਪੈ ਕਰੇ ਕਰਾਏ ਤਾਪੈ। ਇਕ ਸਤੇ ਹੋਇਓ ਅਨੰਤਾ, ਨਾਨਕ ਇਕ ਸਮਾਏ ਸਮਾਏ ਜੀਓ। ਮਾਝ ਮਹੱਲਾ ਪੰਜਵਾਂ। ਪ੍ਰਭ ਅਬਿਨਾਸੀ ਤਾਂ ਕਿਆ ਕਾੜ, ਹਰਿ ਭਗਵੰਤ ਤਾਂ ਜਨ ਖਰਾ ਸੁਖਾਲਾ। ਜੀ ਪ੍ਰਾਨ ਮਾਨ ਸੋ ਦਾਤਾ, ਤੂੰ ਕਰੇ ਸੋਈ ਸੁਖ ਪਾਵਣਿਆ। ਪੌੜੀ ਸਤਿਗੁਰ ਸੇਵਨ ਸੰਗ ਭਰਮ ਚੁਕਾਈਐ, ਸਤਿਗੁਰ ਆਖੈ ਕਾਰ ਸੁਕਾਰ ਕਮਾਈਐ। ਸਤਿਗੁਰ ਹੋਏ ਦਿਆਲ ਤਾਂ ਨਾਮ ਤੇ ਆਈਐ, ਲਾਹਾ ਭਗਤ ਸੂਸਾਰ ਗੁਰਮੁਖ ਪਾਈਐ। ਮਨਮੁਖ ਕੂੜ ਗਵਾਰ ਕੂੜ ਕਮਾਈਐ, ਸੱਚੇ ਦੈ ਦਰ ਜਾਏ ਸੱਚ ਸਮਾਈਐ। ਸੱਚੈ ਅੰਦਰ ਮਹਿਲ ਸੱਚ ਬੁਲਾਈਐ, ਨਾਨਕ ਸੱਚ ਸਦਾ ਸਚਿਆਰ ਸੱਚ ਸਮਾਈਐ। ਸ਼ਲੋਕ ਮਹੱਲਾ ਪਹਿਲਾ। ਕਲ ਕਾਤੀ ਰਾਜੇ ਕਾ ਸਾਈ, ਧਰਮ ਪੰਖ ਕਰ ਉਡਰਿਆ ਕੂੜ ਅਮਾਵਸ ਸੱਚ। ਚੰਦਰਮਾ ਦਿਸੈ ਨਾਹੀ ਕਹਿ ਚੜਿਆ, ਹਉ ਭਾਲ ਵਕੁਨੀ ਹੋਈ। ਅੰਧੇਰੇ ਰਾਹ ਨ ਕੋਈ, ਵਿੱਚ ਹਉਮੈ ਕਾਰ ਦੁਖ ਰੋਈ। ਕਉ ਨਾਨਕ ਕਿਨ ਬਿਦ ਗਤ ਹੋਈ। ਮਹੱਲਾ ਤੀਜਾ। ਕਲ ਕੀਰਤ ਪ੍ਰਗਟ ਚਾਨਣ ਸੰਸਾਰ, ਗੁਰਮੁਖ ਕੋਈ ਉਤਰੈ ਪਾਰ। ਜਿਸਨੂੰ ਨਾਦਰ ਕਰੇ ਤਿਸ ਦੇਵੈ, ਨਾਨਕ ਗੁਰਮੁਖ ਰਤਨ ਸੋ ਲੇਵੈ। ਪੌੜੀ ਭਗਤਾਂ ਤੈ ਸੰਸਾਰੀਆਂ, ਜੋੜ ਕਦੇ ਨਾ ਆਇਆ। ਕਰਤਾ ਆਪ ਭੁੱਲ ਹੈ, ਨਾ ਭੁੱਲੈ ਕਿਸੇ ਦਾ ਭੁਲਾਇਆ। ਭਗਤ ਆਪੇ ਮੇਲਿਅਨ, ਜਿਨੀ ਸੱਚੋ ਸੱਚ ਕਮਾਇਆ। ਸਹਿ ਸਾਰੇ ਆਪ ਖੁਆਏ ਨੇ, ਜਿਨੀ ਕੂੜ ਬੋਲ ਬੋਲ ਬਿਖ ਖਾਇਆ। ਚੱਲਨ ਸਾਰ ਨਾ ਜਾਣਨੀ, ਕਾਮ ਕ੍ਰੋਧ ਬਿਸ ਵਧਾਇਆ। ਭਗਤ ਕਰਨ ਹਰ ਚਾਕਰੀ, ਜਿਨ ਅਣ ਦਿਨ ਨਾਮ ਧਿਆਇਆ। ਦਾਸਨ ਦਾਸ ਹੋਏ ਕੈ, ਜਿਨੀ ਵਿੱਚੋਂ ਆਪ ਗਵਾਇਆ। ਉਹ ਨਾ ਖਸਮੈ ਕੈ ਦਰ, ਮੁਖ ਉਜਲੈ ਸੱਚੇ ਸ਼ਬਦ ਸੁਹਾਇਆ। ਸ਼ਲੋਕ ਮਹੱਲਾ ਪਹਿਲਾ। ਸਬਾਹੀ ਸਲਾਹ ਜਿਨ ਧਿਆਇਆ ਇਕ ਮਨ, ਸਈ ਪੂਰੇ ਸ਼ਾਹ ਬਖਤੈ ਉਪਰ ਲੜ ਮੁਏ। ਦੂਜੈ ਬਹੁ ਤੇਰਾ ਮਨ ਕੀਆਂ ਮਤੀ ਖਿੰਡੀਆਂ, ਬਹੁਤ ਪੈ ਅਸਗਾਹ ਗੋਤੇ ਖਾਹੇ ਨ ਨਿਕਲੈ। ਤੀਜੈ ਮੁਹੀ ਗਰਾ ਭੁਖ ਤਿਖਾ ਦੋਏ ਪੌਕੀਆ। ਖਾਂਦਾ ਹੋਏ ਸੁਆਪੀ ਖਾਣੇ ਸੂ ਦੋਸਤੀ। ਚੌਥੇ ਆਈ ਉਂਗ ਅੱਖੀ ਮੀਟ ਪਵਾਰ ਗਿਆ। ਪੀ ਉਠ ਰਚਾਇਣ ਬਾਦ ਸਹਿ ਬਰਿਆਂ ਕੀ ਪਿੜ ਬੱਧੀ। ਸਭੇ ਵੇਲਾ ਵਖਤ ਸਭ ਜੇ ਅੱਠੀ ਪਉ ਹੋਏ। ਨਾਨਕ ਸਾਹਿਬ ਮਨ ਵਸੈ ਸੱਚਾ ਨਾਵਨ ਹੋਏ। ਮਹੱਲਾ ਦੂਜਾ। ਸਈ ਪੂਰੇ ਸ਼ਾਹ ਜਿਨੀ ਪੂਰਾ ਪਾਇਆ। ਅੱਠੀ ਬੇਪਰਵਾਹ ਰਹਿਣ ਅਕਿਤੇ ਰੰਗ। ਦਰਸ਼ਨ ਰੂਪ ਥਾ ਬਿਰਲੇ ਪਾਈਐ। ਕਰਮ ਪੂਰੇ ਪੂਰਾ ਗੁਰ ਪੂਰਾ ਜਾ ਕਾ ਬੋਲ। ਨਾਨਕ ਪੂਰਾ ਜੇ ਕਰੇ ਘਟੈ ਨਾਹੀ ਤੋਲ। ਪੌੜੀ
ਜਾ ਤੂੰ ਤਾਂ ਕਿਆ ਹੋਰ ਮੈਂ ਸੱਚ ਸੁਨਾਇਆ, ਮੁੱਠੀ ਤੰਦੈ ਚੋਰ ਮਹਿਲ ਨਾ ਪਾਈਐ। ਇਨੈ ਚਿਤ ਕਠੋਰ ਸੇਬ ਗਵਾਈਐ, ਜਿਤ ਘਟ ਸੱਚ ਨ ਪਾਏ ਸੋ ਭੰਨ ਕੜਾਈਐ। ਕਿਉ ਕਰ ਪੂਰੈ ਬਾਟ ਤੋਲ ਤੁਲਾਈਐ, ਕੋਇ ਨ ਆਖੈ ਘਟ ਹਉਮੈ ਜਾਈਐ। ਲਈਨ ਖਰੇ ਪਰਖ ਦਰ ਬਿਨਾਈਐ, ਸੌਦਾ ਏਕਤ ਹਟ ਪੂਰੈ ਗੁਰ ਪਾਈਐ। ਸ਼ਲੋਕ ਮਹੱਲਾ ਦੂਜਾ। ਅੱਠੀ ਪੈਰੀ ਅੱਠ ਖੰਡ ਨਾਵਾ ਖੰਡ ਸਰੀਰ, ਤਿਸ ਵਿੱਚ ਨੌ ਨਿਦ ਨਾਮ ਏਕ ਪੂਲੈ ਗੁਣੀ ਗਹੀਰ। ਕਰਮ ਬੰਤੀ ਸਲਾਹਿਆ ਨਾਨਕ ਕਰ ਗੁਰ ਪੀਰ, ਚੌਥੇ ਪਹਿਰ ਸਵਾ ਕੈ ਸੁਤੀਆਂ ਉਪਜੈ ਚਾਉ। ਤਿਨ ਦਇਆ ਮਾਸੂ ਦੋਸਤੀ ਮਨ ਮੁਖ ਸੱਚਾ ਨਾਉ, ਉਥੈ ਅੰਮ੍ਰਿਤ ਵੰਡੀਐ ਕਰਮੀ ਹੋਏ ਪਸਾਉ। ਕੰਚਨ ਕਾਇਆ ਕਸੀਐ ਬੰਨੀ ਚੜੈ ਚੜਾਓ, ਜੇ ਹੋਵੈ ਨਦਰ ਸਰਾਫ ਕੀ ਬੋੜ ਨ ਪਾਈ ਤਾਉ। ਸੱਤੀ ਪੈਰੀ ਸਤ ਭਲਾ ਬਈਐ ਪੜਿਆ ਪਾਸ, ਉਥੇ ਪਾਪ ਪੁੰਨ ਵਿਚਾਰੀਐ ਕੂੜੈ ਕੱਟੈ ਰਾਸ। ਉਥੈ ਕੋਟੇ ਸੱਟੀਐ ਕਰੈ ਕੀਚੈ ਸਾਵਾਸ, ਬੋਲਣ ਬਾਦਲ ਨਾਨਕਾ ਦੁਖ ਸੁਖ ਖਸਮੈ ਪਾਸ। ਮਹੱਲਾ ਦੂਜਾ। ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਈ ਦਾਏ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਬਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ। ਜਿਨੀ ਨਾਮ ਧਿਆਇਆ ਗੈ ਮਸਕਤ ਕਾਲ, ਨਾਨਕ ਤੇਮ ਕੁਜਲੇ ਹੋਰ ਕੇਤੀ ਛੁੱਟੀ ਨਾਲ ਪੌੜੀ। ਸੱਚਾ ਭੋਜਨ ਪਾਓ ਸਤਿਗੁਰ ਦੱਸਿਆ, ਸੱਚੇ ਹੀ ਪਤਿਆਏ ਸੱਚ ਵਿਗਸਿਆ। ਸੱਚੈ ਕੋਟ ਗਿਰਾਏ ਨਿਜ ਕਰ ਵਸਿਆ, ਸਤਿਗੁਰ ਤੁਠੈ ਨਾਉ ਪ੍ਰੇਮ ਰਸਿਆ। ਸੱਚਾ ਦਾ ਦੀਵਾਨ ਕੂੜ ਨਾ ਜਾਈਐ, ਝੂਠੋ ਝੂਠ ਬਖਾਨ ਸੋ ਮਹਿਲ ਖਵਾਈਐ। ਸੱਚੈ ਸ਼ਬਦ ਨਿਸ਼ਾਨ ਠਾਕ ਨਾ ਪਾਈਐ, ਸੱਚ ਸੁਣ ਬੁੱਝ ਬਖਾਨ ਮਹਿਲ ਬੁਲਾਈਐ। ਸਲੋਕ ਮਹੱਲਾ ਪਹਿਲਾ। ਪੈਰਾ ਗਣ ਹਿਵੈ ਕਰ ਬਾਦਾ, ਭੋਜਨ ਸਾਰ ਕਰਾਈ। ਸਗਲੇ ਦੁਖ ਪਾਣੀ ਕਰ ਪੀਮਾ, ਧਰਤੀ ਹੱਕ ਚਲਾਈ। ਧਰਤ ਰਾਜੀ ਅੰਬੜ ਤੋਲੀ, ਪਿੱਛੇ ਟੰਕ ਚੜਾਈ। ਏ ਬੜ ਬਾਦਾ ਮਾਵਾ ਨਾਹੀ, ਸਭ ਸਹਿ ਨੱਥ ਚਲਾਈ। ਏਤਾ ਤਾਨ ਹੋਵਾ ਮਨ ਅੰਦਰ, ਕਰ ਪੇ ਅੱਖ ਕਰਾਈ। ਜੇ ਬੜ ਸਾਹਿਬ ਤੇ ਬੜ ਦਾਤੀ, ਦੇ ਦੇ ਕਰੇ ਰਜਾਈ। ਨਾਨਕ ਨਦਰ ਕਰੇ ਜਿਸ ਉਪਰ, ਸੱਚ ਨਾਮ ਵਡਿਆਈ। ਮਹੱਲਾ ਦੂਜਾ। ਆਖਣ ਆਖ ਨ ਰੱਜਿਆ, ਸੁਣ ਨ ਰੱਜੇ ਕੰਨ। ਅੱਖੀਂ ਦੇਖ ਨ ਰੱਜੀਆਂ, ਗੁਣ ਗਾ ਕੇ ਇੱਕ ਵਨ। ਭੁਖਿਆ ਭੁੱਖ ਨਾ ਉਤਰੈ, ਗੱਲੀ ਭੁੱਖ ਨਾ ਜਾਏ। ਨਾਨਕ ਭੁੱਖਾ ਤਾਂ ਰੱਜੈ ਜਾਂ, ਗੁਣ ਕੈ ਗੁਣੀ ਸਮਾਏ। ਪੌੜੀ। ਬਿਨ ਸੱਚੇ ਸਭ ਕੂੜ ਕੂੜ ਕਮਾਈਐ, ਬਿਨ ਸੱਚੇ ਕੁੜਿਆਰ ਬੰਨ ਚਲਾਈਐ। ਬਿਨ ਸੱਚੇ ਤਨ ਸਾਰ ਸਾਰ ਰਲਾਈਐ, ਬਿਨ ਸੱਚੇ ਸਭ ਭੁੱਖ ਜੇ ਪੈ ਜੇ ਖਾਈਐ। ਬਿਨ ਸੱਚੇ ਦਰਬਾਰ ਕੂੜ ਨ ਪਾਈਐ, ਕੂੜੇ ਲਾਲਚ ਲੱਗ ਮਹਿਲ ਖਵਾਈਐ। ਸਭ ਜਗ ਠੱਗਿਓ ਠੱਗ ਆਈਐ ਜਾਈਐ, ਧਨ ਮੈਂ ਤ੍ਰਿਸ਼ਨਾ ਅੱਗ ਸ਼ਬਦ ਬੁਝਾਈਐ। ਸ਼ਲੋਕ ਮਹੱਲਾ ਪਹਿਲਾ। ਨਾਨਕ ਗੁਰ ਸੰਤੋਖ ਰੁਖ ਧਰਮ, ਫੁੱਲ ਫਲ ਗਿਆਨ। ਰਾਸ ਰਸਿਆ ਹਰਿਆ ਸਦਾ ਪੱਕੈ ਕਰਮ ਧਿਆਨ। ਪਤ ਕੇ ਸਾਧ ਖਾਂਦਾ ਲਹੇ, ਦਾਨਾ ਕੈ ਸਿਰ ਦਾਨ। ਮਹੱਲਾ ਪਹਿਲਾ। ਸੋਹੇ ਨੇ ਕਾ ਬਿਰਖ ਪਤ ਪਰਵਾਲਾ, ਫੁੱਲ ਜਵੇਹਰ ਲਾਲ। ਤਿਤ ਫਲ ਰਤਨ ਲੱਗੈ, ਮੁਖ ਭਖਤ ਹਿਰਦੈ ਹਿਰਦੈ ਨਿਹਾਲ। ਨਾਨਕ ਕਰਮ ਹੋਵੈ ਮੁਖ ਮਸਤਕ, ਲਿਖਿਆ ਹੋਵੈ ਲੇਖ। 68 ਤੀਰਥ ਗੁਰ ਕੀ ਚਰਨੀ, ਪੂਜੈ ਸਦਾ ਬਸੇਖ। ਹੰਸ ਹੇਤ ਲੋਭ ਕੋਪ, ਚਾਰੇ ਨਦੀਆਂ ਅੱਗ। ਪਵੈ ਦੱਜੈ ਨਾਨਕਾ, ਤਰੀਐ ਕਰਮੀ ਲਗ। ਪੌੜੀ।
ਜੀ ਬਦਿਆ ਮਰ ਮਾਰ ਨਾ ਪਛੋਤਾਈਐ। ਝੂਠਾ ਇਹ ਸੰਸਾਰ ਕਿਨ ਸਮਝਾਈਐ। ਸੱਚ ਨਾ ਧਰੇ ਪਿਆਰ ਧੰਦਾ ਧਾਈਐ। ਕਾਲ ਬੁਰਾ ਖੈ ਕਾਲ ਸਿਰ ਦੁਨਿਆਈਐ। ਹੁਕਮੀ ਸਿਰ ਜੰਦਾਰ ਮਾਰੈ ਦਾਈਐ। ਆਪੇ ਦੇ ਪਿਆਰ ਮਨ ਬਸਾਈਐ। ਮੋਤ ਨ ਚਸਾ ਬਿਲਮ ਭਰੀਐ ਪਾਈਐ। ਗੁਰ ਪ੍ਰਸਾਦੀ ਬੂਝ ਸੱਚ ਸਮਾਈਐ। ਸ਼ਲੋਕ ਮਹਲਾ ਪਹਿਲਾ। ਤੁਮੀ ਤੁਮਾ ਬਿਸ ਆਖਤ ਧੂਰਾ ਨਿਮ ਫਲ। ਮਨ ਮੁਖ ਬਸੈ ਤਿਸ ਜਿਸ ਤੂੰ ਚਿਤਨ ਆਵਹੀ। ਨਾਨਕ ਕਹੀਐ ਕਿਸ ਹੰਡਨ ਕਰਮ ਬਾਹਰੇ। ਮਹੱਲਾ ਪਹਿਲਾ। ਮਤ ਪਖੇਰੂ ਕਿਰਤ ਸਾਥ ਕਬ ਉੱਤਮ ਕਬ ਨੀਚ। ਕਬ ਚੰਦਨ ਕਬ ਅੱਖ ਡਾਲ ਕਬ ਉੱਚੀ ਪਰੀਤ। ਨਾਨਕ ਹੁਕਮ ਚਲਾਈਐ ਸਹਿਬ ਲੱਗੀ ਰੀਤ। ਪੌੜੀ। ਕੇਤੇ ਕਹੈ ਬਖਾਣ ਕਹਿ ਕਹਿ ਜਾਵਣਾ। ਦੇਵ ਕਹੈ ਬਖਿਆਣ ਅੰਤ ਨਾ ਪਾਵਣਾ। ਪੜੀਐ ਨਾਹੀ ਭੇਦ ਬੂਝੀਐ ਪਾਵਨਾ। ਖੜ ਦਰਸ਼ਨ ਕਹਿ ਭੇਖ ਕਿਸੇ ਸੱਚ ਸਮਾਵਣਾ। ਸੱਚਾ ਪੁਰਖ ਅਲਖ ਸ਼ਬਦ ਸੁਹਾਵਣਾ। ਮੰਨੇ ਨੌ ਬਿਸੰਖ ਦਰਗਹਿ ਪਾਵਨਾ। ਖਾਲਕ ਕਉ ਆਦੇਸ਼ ਢਾਡੀ ਗਾਵਣਾ। ਨਾਨਕ ਜੁਗ ਜੁਗ ਏਕ ਮਨ ਬਸਾਵਣਾ। ਸਲੋਕ ਮਹੱਲਾ ਦੂਜਾ। ਮੰਤਰੀ ਹੋਏ ਅਠੂਹਿਆ ਨਾਗੀ ਲੱਗੈ ਜਾਏ। ਆਪਣਾ ਹੱਥੀ ਆਪਣੇ ਦੇਖ ਉੱਚਾ ਪੇ ਲਾਏ। ਹੁਕਮ ਪਿਆ ਤੁਰ ਖਸਮ ਕਾ ਅਤੀ ਹੂੰ ਧੱਕਾ ਖਾਏ। ਗੁਰਮੁਖ ਸਿਉ ਮਨ ਮੁਖੜੈ ਡੁੱਬੈ। ਹੱਕ ਨਿਆਏ ਦੋਹਾਂ ਸਿਰਿਆਂ ਆਪੇ ਖਸਮ ਵੇਖੈ। ਕਰ ਵਿਉ ਪਾਏ ਨਾਨਕੇ ਵੈ ਜਾਣੀਐ। ਸਭ ਕੁਛ ਤਿਸਿ ਰਜਾਏ। ਮਹੱਲਾ ਦੂਜਾ। ਨਾਨਕ ਪਰਖੇ ਆਪ ਕੋ ਤਾਂ ਪਾਰਖ ਜਾਨ। ਰੋਗ ਦਾਰੂ ਦੋਵੇਂ ਬੂਝੇ ਤਾਂ ਬੈਦ ਸੁਜਾਨ। ਬਾਟ ਨਾ ਕਰੀ ਮਾਮਲਾ ਜਾਣੇ ਮਹਿਮਾਨ। ਮੂਲ ਜਾਣ ਗੱਲਾਂ ਕਰੇ ਹਾਨ ਲਾਏ ਹਾਨ। ਲੱਭ ਨਾ ਚੱਲੇ ਸੱਚ ਰਹਿ ਸੋ ਬਿਸਤ ਪਰਮਾਨ। ਸਰਤਨ ਦੇ ਅਗਾਸ ਕੋ ਕਿਉ ਪਹੁੰਚੇ ਬਾਣ। ਅੱਗੇ ਹੋਏ ਅਗੰਮ ਹੈ ਬਾਹੇ ਦੜ ਜਾਣ। ਪੌੜੀ। ਨਾਰੀ ਪੁਰਖ ਪਿਆਰ ਪ੍ਰੇਮ ਸ਼ਿੰਗਾਰਿਆ। ਕਰਨ ਭਗਤ ਦਿਨ ਰਾਤ ਨਾਰੈ ਨਿਵਾਰਿਆ। ਮੈਲਾ ਮੱਝ ਨਿਭਾ ਸ਼ਬਦ ਸੁਵਾਰਿਆ। ਸੱਚ ਕਹਿਣ ਅਰਦਾਸ ਸੇ ਵਿਚਾਰਿਆ। ਸੋਹਣ ਕਦਮੇ ਪਾਸ ਹੁਕਮ ਸਿਧਾਰਿਆ। ਸਖੀ ਕਹਿਣ ਅਰਦਾਸ ਮਨੋ ਪਿਆਰਿਆ। ਬਣ ਨਾਮੇ ਤਿਰਗਵਾਸ ਫਿਟ ਨਾ ਜੀਵਿਆ। ਸ਼ਬਦ ਸਵਾਰਿਸ ਅੰਮ੍ਰਿਤ ਪੀਵਿਆ। ਸ਼ਲੋਕ ਮਹੱਲਾ ਪਹਿਲਾ। ਮਾਰੂ ਮੀਨਾ ਤਿਪਤਿਆ ਕੀ ਲੈ ਨ ਭੁਖ। ਰਾਜਾ ਰਾਜ ਨ ਤਿਪਤਿਆ ਸੈਨ ਨੂੰ ਕਰੇਗ ਸੁਖ। ਨਾਨਕ ਸੱਚੇ ਨਾਮ ਕੀ ਕੇਤੀ ਪੁੱਛਾਂ ਪੁੱਛ। ਮਹੱਲਾ ਦੂਜਾ। ਨੇਫ ਲਿੰਗ ਤਸ ਜਨਮਸ ਜਾਵਤ ਬ੍ਰਾਹਮਣਾ ਬਿੰਦਤੇ। ਸਾਰੰਗ ਸੰਸਾਰ ਗੁਰ ਪ੍ਰਸਾਦੀ ਤਰਹਿ ਕੇ। ਕਰਨ ਕਾਰਨ ਸਮਰੱਥ ਹੈ ਕਹੋ ਨਾਨਕ ਵਿਚਾਰ। ਕਰਨ ਕਤੇ ਬਾਸੈ ਜਿਨੀ ਕਲ ਰਖੀ ਤਾਰ। ਪੌੜੀ। ਖਸਮੈ ਕੇ ਦਰਬਾਰ ਢਾਡੀ ਬਸਿਆ। ਸਚ ਕਮ ਕਲਾਨ ਕਮਲ ਵਿਗਸਿਆ। ਕਸਮੋਂ ਪੂਰਾ ਪਾਏ ਮਨੋ ਰਸਿਆ। ਦੁਸ਼ਮਨ ਕੱਢੇ ਮਾਰ ਜਨਮ ਸਰਸਿਆ। ਸੱਚਾ ਸਤਿਗੁਰ ਸੇਵਨ ਸੱਚਾ ਮਾਰਗ ਦਸਿਆ। ਸੱਚਾ ਸ਼ਬਦ ਵਿਚਾਰ ਕਾਲ ਵਿਦੁਸਿਆ। ਢਾਡੀ ਕਤੇ ਅਕਥ ਸ਼ਬਦ ਸਵਾਰਿਆ। ਨਾਨਕ ਗੁਣ ਗੈ ਰਾਸ ਹਉ ਜੂ ਮਿਲੇ ਪਿਆਰਿਆ। ਸਲੋਕ ਮਹੱਲਾ ਪਹਿਲਾ। ਖਤਿਓ ਜੰਮੇ ਖੱਤੇ ਕਰਨਾ ਖਤਿਆਂ ਵਿੱਚ ਪਾਏ। ਧੋਤੇ ਮੁੱਲ ਨਾ ਉਤਰੇ ਜੇ ਸੋ ਤੋ ਗੁਣ ਪਾਏ। ਨਾਨਕ ਬਖਸ਼ੇ ਬਖਸ਼ੀਆਂ ਨਾਹੇ ਤਪਾਹੀ ਪਾਏ। ਮਹੱਲਾ ਪਹਿਲਾ। ਨਾਨਕ ਬੋਲਣ ਚਖਣਾ ਦੁਖ ਛੱਡ ਮੰਗੀਐ ਸੁਖ। ਸੁਖ ਦੁਖ ਦੋਇ ਕਰ ਕੱਪੜੇ ਪਹਿਰੇ ਜਾਏ ਮਨੁੱਖ। ਜਿੱਥੇ ਬੋਲਣ ਹਾਰਿਆ ਤਿੱਥੇ ਚੰਗੀ ਚੁੱਪ। ਪੌੜੀ। ਚਾਰੇ ਕੁੰਡਾ ਦੇਖ ਅੰਦਰ ਭਾਲਿਆ। ਸੱਚ ਪਰਖ ਲਖ ਸਿਰ ਨਿਹਾਲਿਆ। ਉੱਜੜ ਉਲੇਰਾ ਗੁਰ ਵੇਖਾ ਲਿਆ। ਸਤਿਗੁਰ ਸੱਚੇ ਬਾ ਸੱਚ ਸੰਭਾਲਿਆ। ਪਾਇਆ ਰਤਨ ਘਰਾ ਦੀਵਾ ਬਾਲਿਆ। ਸੱਚੇ ਸ਼ਬਦ ਸਲਾਹੇ ਸੁਖੀਏ ਸੱਚ ਬਾਲਿਆ। ਨਿਡਰ ਡਰ ਲੱਗ ਗਰਭ ਸੇ ਗਾਲਿਆ। ਨਾਮ ਭੁੱਲਾ ਜਗ ਫਿਰੇ ਬੇਤਾਲਿਆ। ਸ਼ਲੋਕ ਮਹੱਲਾ ਤੀਜਾ। ਭੈ ਵਿੱਚ ਜੰਮੇ ਪੈ ਮਰੈ ਪੀਪੋ ਮਰਨ ਮਨ ਮੈਂ ਹੋਏ। ਨਾਨਕ ਭੈ ਵਿੱਚ ਜੇ ਮਰੇ ਸੈਲਾ ਆਇਆ ਸੋਏ। ਮਹੱਲਾ ਤੀਜਾ। ਪੈ ਬਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ। ਨਾਨਕ ਭੈ ਬਿਨ ਜੇ ਮਰੈ ਮੋਹੇ ਕਾਲੇ ਉੱਠ ਜਾਏ। ਪੌੜੀ। ਸਤਿਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ। ਸਤਿਗੁਰ ਹੋਏ ਦਿਆਲ ਨ ਕਬਹੁ ਚੂਰੀਏ। ਸਤਿਗੁਰ ਹੋਏ ਦਿਆਲ ਤਾਂ ਸੁਖ ਦੁੱਖ ਨ ਜਾਣੀਐ। ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ। ਸਤਿਗੁਰ ਹੋਏ ਦਿਆਲ ਤਾਂ ਜਮ ਕਾ ਡਰ ਕਿਹਾ। ਸਤਿਗੁਰ ਹੋਏ ਦਿਆਲ ਤਾਂ ਸਦੀ ਸੁਖ ਦਿਆ।
ਸਤਿਗੁਰ ਹੋਏ ਦਿਆਲ ਤਾਂ ਅੰਮ੍ਰਿਤ ਪਾਇਆ। ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਇਆ। ਸ਼ਲੋਕ ਮਹਲਾ ਪਹਿਲਾ। ਸਿਰ ਕੋਇ ਪਿਨ ਮਲਵਾਣੀ ਝੂਠਾ ਮੰਗ ਖਾਈ। ਫੂਲ ਪਈਐਤ ਮੂੰਹ ਲੈਣ ਵਢਾਸਾ ਪਾਣੀ। ਦੇਖ ਸਗਾਈ ਭੇਟਾਂ ਵਾਂਗੀ ਸਿਰ ਕੋਇਨ ਭਰੀ ਮਹਲਾ ਦੂਜਾ। ਕਿਰਤ ਦੇਂਦੇ ਤਾਮੁ ਦਿੱਤਾ ਟੱਬਰ ਚੰਗਾ ਰੋਵਣ ਮਨ ਥਾਈ ਹੋਇ ਉਹਨਾਂ ਸਾ ਕੱਢਣਾ ਪੱਤਰ ਗਿਆਨਾ ਜਾਣੀਐ। ਦੀਵਾ ਮੁਖਤ ਕਿਤਾਉ ਪਾਈ। ਸੁਰਤ ਅਠ ਮਤ ਦੇਨ ਚਤੁਰਾਈ ਟੋਈ ਤਾਂ ਬ੍ਰਹਮਣ ਕੀ ਕਿਆ ਖਾਈ। ਕਰਿਆ ਕ ਵਖਾਣੀਐ। ਅੰਤਰ ਬਹਿ ਕੇ ਕਰਮ ਕਮਾਵੈ ਸੋਚਾ ਕੁੰਡੀ ਜਾਣੀਐ। ਜੇ ਧਰਮ ਕਮਾਵੈ ਧਰਮ ਤਾਉ ਹੋਵੈ ਪਾਪ ਕਮਾਣੇ ਪਾਪੀ ਜਾਣੀਐ। ਤੂੰ ਆਪੇ ਖੀਲ ਕਰੈ ਸੋ ਕਰਤੈ ਕਿਆ ਦੂਜਾ ਆਗ ਵਖਾਣੀਐ। ਜਿਚਰ ਤੇਰੀ ਜੋਤ ਤਿਚਰ ਜੋਤੀ ਵਿੱਚ ਤੂੰ ਬੋਲੇ ਵਿਣ ਜੋਤੀ ਕੋਈ ਕਿਛ। ਕਰਿਓ ਆਪ ਜਗਤ ਉਪਾਇ ਕਹਿ ਤੁਧਿ ਆਪੇ ਧੰਦੇ ਲਾਇਆ। ਮੋਟ ਗੋਲੀ ਪਾਏ ਕਹਿ ਤੁਧਿ ਆਪੋ ਜਤ ਖੁਆਇਆ। ਤਿਸਨਾ ਅੰਦਰ ਯਗਨ ਹੈ ਨੈਤ ਉਤੈ ਭੁਖ ਤਿਹਾਇਆ। ਸਹਿਸਾ ਇਸ ਸੰਸਾਰ ਹੈ ਮਰ ਜਮੈ ਆਇਆ ਜਾਇਆ। ਬਿਨ ਸਤਿਗੁਰ ਮੋਹ ਨਾ ਟੁੱਟਈ ਸਭ ਥੱਕੈ ਕਰਮ ਕਮਾਇਆ। ਗੁਰਮਤੀ ਨਾਮ ਤੇ ਆਈਐ ਸੁਖ ਰੱਜਾ ਜਾ ਤੁਧ ਪਾਇਆ। ਕੁਲ ਉਦਾਰੇ ਆਪਣਾ ਧਨ ਜਣੇ ਦੀ ਮਾਇਆ। ਸੋਭਾ ਸੁਰਤ ਸੁਹਾਵਣੀ ਜਿਨ ਹਰ ਸਿੱਧੀ ਚਿਤ ਲਾਇਆ। ਸਲੋਕ ਮਹਲਾ ਦੂਜਾ। ਅੱਖੀ ਬਾਝੋਂ ਵੇਖਣਾ ਵਿਨ ਕੰਨਾ ਸੁਣਨਾ। ਪੈਰਾਂ ਬਾਝੋਂ ਚੱਲਣਾ ਵਿਨ ਹੱਥਾਂ ਕਰਨਾ। ਜੀਭੇ ਬਾਝੋਂ ਬੋਲਣਾ ਇਉ ਜੀਵਤ ਮਰਨਾ। ਨਾਨਕ ਗੁਣ ਪਛਾਣ ਕੇ ਤਉ ਕਸਮੈ ਮਿਲਣਾ। ਮਹਲਾ ਦੂਜਾ। ਦਿਸੈ ਸੁਣੀਐ ਜਾਣੀਐ ਸਾਉ ਨਾ ਪਾਇਆ ਜਾਏ। ਰੌਲਾ ਟੁੰਡਾ ਅੰਦਲਾ ਕਿਉ ਗਲ ਲੱਗੈ ਤਾਏ। ਪੈ ਕੇ ਚਰਨ ਕਰ ਭਾਵ ਕੈ ਲੋੜ ਸੁਰਤ ਕਰੇ। ਨਾਨਕ ਸਿਆਣੀਐ ਇਵ ਕੰਤ ਮਿਲਾਵਾ ਹੋਏ ਪੌੜੀ। ਸਦਾ ਸਦਾ ਤੂੰ ਇਕ ਹੈ ਤੁਧ ਦੂਜਾ ਖੇਲ ਰਚਾਇਆ। ਹਉ ਮੈਂ ਗਰਭ ਉਪਾਇ ਕੈ ਲੋਭ ਅੰਤਰ ਜਨਤਾ ਪਾਇਆ। ਜਿਉ ਪਾਵੈ ਤਿਉ ਰੱਖ ਤੂੰ ਸਭ ਕਰੇ ਤੇਰਾ ਕਰਾਇਆ। ਇਕ ਨਾ ਬਖਸ਼ੈ ਮੇਲ ਲੈ ਗੁਰਮਤੀ ਤੁਧੈ ਲਾਇਆ। ਇਕ ਖੜੇ ਕਰੇ ਤੇਰੀ ਚੱਕਰੀ ਵਿੜਨਾ ਮੈਂ ਹੋਰ ਨਾ ਪਾਇਆ। ਹੋਰ ਕਾਰ ਵਿਕਾਰ ਹੈ ਇਕ ਸੱਚੀ ਕਾਰੀ ਲਾਇਆ। ਉਤ ਰਤ ਕੁਟੰਬ ਹੈ ਇਕ ਲਿਪਤ ਰਹੇ ਜੀ ਤੁਧ ਪਾਇਆ। ਓਏ ਅੰਦਰੋਂ ਬਾਹਰੋਂ ਨਿਰਮਲ ਸੱਚੇ ਨਾਇ ਸਮਾਇਆ। ਸਲੋਕ ਮਹਲਾ ਪਹਿਲਾ। ਸੋਇਨੇ ਕੈ ਪਰਬਤ ਗੁਫਾ ਕਰੀ ਕੈ ਪਾਣੀ ਪਿਆਲ। ਕਹਿ ਵਿੱਚ ਧਰਤੀ ਕੈ ਆਕਾਸੀ ਉੜਦ ਰਹਾ ਸਿਰ ਭਾਰ। ਪੁਰ ਕਰ ਕਾਇਆ ਕੱਪੜ ਪੈਰਾ ਧੋਆ ਸਦਾ ਕਾਰ। ਬਗਰਤਾ ਪਿਆਲਾ ਕਾਲਾ ਬੇਦਾ ਕਰੀ ਪੁਕਾਰ। ਹੋਇ ਕੁਚੀਲ ਰਹਾ ਮਨ ਧਾਰੀ ਦੁਰਮਤ ਮਨ ਵੇਕਾਰ। ਨਾਹੋ ਨਾਮੈ ਨਾਹੋ ਹੋਆ ਨਾਨਕ ਸ਼ਬਦ ਵਿਚਾਰ। ਮਹੱਲਾ ਪਹਿਲਾ। ਵਸਤਰ ਪਖਰ ਪਖਲ ਕਾਇਆ ਆਪੈ ਸੰਜਮ ਹੋਵੈ। ਅੰਤਰ ਮੈਲ ਲਗੀ ਨ ਜਾਣੇ ਬਾਹਰੋਂ ਮਲ ਮਲ ਧੋਵੈ। ਅੰਧਾ ਭੂਲ ਪਿਆ ਜਮ ਜਾਲੈ ਵਸਤ ਪਰਾਈ। ਆਪਣੀ ਕਰ ਜਾਣੈ ਹਉਮੈ ਵਿੱਚ ਦੁਖ ਘਾਲੈ। ਗੌੜੀ ਮਹੱਲਾ ਪਹਿਲਾ ਦੱਖਣੀ। ਸੁਣ ਸੁਣ ਬੁਝੇ ਮਾਨੇ ਨਾਉ ਤਾਂ ਕੇ ਸਤਬਲ ਹਾਰੇ ਜਾਉ। ਆਪ ਭੁਲਾਏ ਠੌਰ ਨਾ ਠਾਉ ਤੂੰ ਸਮਝਾਵੇਂ ਮੇਲ ਮਲਾਉ। ਨਾ ਮਿਲੇ ਚੱਲੇ ਮੈਂ ਨਾਲ ਬਿਨ ਨਾਵੇਂ ਬਾਦੀ ਸਭ ਕਾਲ। ਰਹਾਉ ਖੇਤੀ ਵਣਜ ਨਾਵੇਂ ਕੀ ਓਟ ਪਾਪੁਨ ਬੀਜ ਕੀ ਪੋਟਾ।
ਕਾਮ ਕ੍ਰੋਧ ਜੀ ਮੈਂ ਚੋਟ, ਨਾਮ ਅਨੁਸਾਰ ਚੱਲੇ ਮਨ ਖੋਟ। ਸਾਚੇ ਗੁਰ ਕੀ ਸਾਚੀ ਸੀਖ, ਤਨ ਮਨ ਸੀਤਲ ਸਾਜ ਪ੍ਰੀਖ। ਜਲ ਪ੍ਰੈਨ ਰਸ ਕਮਲ ਪ੍ਰੀਖ, ਸ਼ਬਦ ਤੇ ਮਿੱਠੇ ਰਸ ਈਖ। ਹੁਕਮ ਸੰਜੋਗੀ ਗੜ 10 ਦਵਾਰ, ਪੰਚ ਵਸੇ ਮਿਲ ਜੋਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ। ਜਾਤੋ ਜਾਏ ਕਹਾਂ ਤੇ ਆਵੇ, ਕਹਿ ਉਪਜੇ ਕਹਿ ਜਾਏ ਸਮਾਵੈ। ਕਿਉ ਬਾਧਿਓ ਕਿਉ ਮੁਕਤੀ ਪਾਵੈ, ਕਿਉ ਅਬਨਾਸੀ ਸਹਿ ਸਮਾਵੇ। ਨਾਮ ਹਿਰਦੇ ਅੰਮ੍ਰਿਤ ਮੁਖ ਨਾਮ, ਨਰ ਹਰ ਨਾਮ ਨਰ ਹਰ ਨਿਹਕਾਮ। ਰਹਾਉ ਸਹਿਜੇ ਆਵੇ ਸਹਿਜੇ ਜਾਏ, ਮਨ ਤੇ ਉਪਜੇ ਮਨ ਮਾਹੇ ਸਮਾਏ। ਗੁਰਮੁਖ ਮੁਕਤ ਬੰਧ ਨ ਪਾਏ, ਸ਼ਬਦ ਵਿਚਾਰ ਛੁਟੇ ਹਰਿ ਨਾਏ। ਤਰਵਰ ਪੰਖੀ ਬਹੁ ਨਿਸਬਾਸ, ਸੁਖ ਦੁਖੀਆਂ ਮਨ ਮੋਹ ਵਿਨਾਸ਼। ਸਾਜ ਬਿਹਾਗ ਤਕੇ ਆਗਾਸ, ਦੈ ਦਿਸ ਧਾਵੈ ਕਰਮ ਲਿਖਿਆਸ। ਨਾਮ ਸੰਜੋਗੀ ਗੋਇਲ ਥਾਟ, ਕਾਮ ਕ੍ਰੋਧ ਫੁਟੇ ਬਿਖ ਮਾਟ। ਬਿਨ ਵਖਰ ਸੁਨੋ ਘਰ ਹਾਟ, ਗੁਰ ਮਿਲ ਖੋਲੇ ਬੱਜਰ ਕਪਾਟ। ਸਾਧ ਮਿਲੈ ਪੂਰਬ ਸੰਜੋਗ, ਸਚ ਰਹਿ ਪੂਰੇ ਹਰ ਲੋਗ। ਮਨ ਤਨ ਦੇ ਲੈ ਸਹਿ ਸੁਭਾਏ, ਨਾਨਕ ਤਿਨ ਕੈ ਲਾਗੂ ਪਾਏ। ਗੌੜੀ ਮਹੱਲਾ ਪਹਿਲਾ। ਕਾਮ ਕ੍ਰੋਧ ਮਾਇਆ ਮੈਂ ਚੀਤ, ਝੂਠ ਵਿਕਾਰ ਜਾਗੇ ਹਿਤ ਚੀਤ। ਪੂੰਜੀ ਪਾਪ ਲੋਕੀ ਕੀਤ, ਤਰ ਤਾਰੀ ਮਨ ਨਾਮ ਸੁਜੀਤ। ਵਾਹ ਵਾਹ ਸਾਚੇ ਮੈਂ ਤੇਰੀ ਟੇਕ, ਹਉ ਪਾਪੀ ਤੂੰ ਨਿਰਮਲ ਏਕ। ਰਹਾਉ ਅਗਨ ਪਾਣੀ ਬੋਲੇ ਭੜ ਵਾਓ, ਜਿਹਵਾ ਇੰਦਰੀ ਏਕ ਸਵਾਓ। ਦਿਸ਼ਟ ਬਿਕਾਰੀ ਨਾਹੀ ਭਾਉ ਭਾਉ, ਆਪ ਮਾਰੇ ਤਾਂ ਪਾਏ ਨਾਉ। ਸ਼ਬਦ ਮਰੇ ਫਿਰ ਮਰਨ ਨਾ ਹੋਏ, ਬਿਨ ਮੋਏ ਕਿਉ ਪੂਰਾ ਹੋਏ। ਪਰ ਪੰਚ ਵਿਆਪ ਰਹਿਆ ਮਨ ਦੋਏ, ਥਿਰ ਨਾਰਾਇਣ ਕਰੇ ਸੋ ਹੋਏ। ਬਹੁਥ ਚੜੋ ਜਾਂ ਆਵੇ ਵਾਰ, ਠਾਕੇ ਬੋਹਿਤ ਦਰਗੇ ਮਾਰ। ਸੱਚ ਸਲਾਹੀ ਧਨ ਗੁਰਦੁਆਰ, ਨਾਨਕ ਦਰ ਕਰੇ ਕੰਕਾਰ। ਗੌੜੀ ਮਹੱਲਾ ਪਹਿਲਾ। ਉਲਟਿਓ ਕਮਲ ਬ੍ਰਹਮ ਵਿਚਾਰ, ਅੰਮ੍ਰਿਤ ਧਾਰ ਗਗਨ 10 ਦਵਾਰ। ਤ੍ਰੈ ਪਵਨ ਬੇਦ ਆਪ ਮਰਾਰ, ਰੇ ਮਨ ਮੇਰੇ ਭਰਮ ਨ ਕੀਜੇ। ਮਨ ਮਾਨਿਐ ਅੰਮ੍ਰਿਤ ਰਸ ਪੀਜੇ। ਰਹਾਉ ਜਨਮ ਜੀਤ ਮਰਨ ਮਨ ਮਾਨਿਆ, ਆਪ ਮੁਆ ਮਨ ਮਨ ਤੇ ਜਾਣਿਆ। ਨਜ਼ਰ ਭਈ ਘਰ ਠਾ ਘਰ ਤੇ ਜਾਣਿਆ। ਜਤ ਸਤ ਤੀਰਥ ਮੱਜਨ ਨਾਮ, ਅਦਕ ਬਿਥਾਰ ਕਰੂੰ ਕਿਸ ਕਾਮ। ਨਰ ਨਾਰਾਇਣ ਅੰਤਰ ਜਾਮ, ਆਨ ਮਨੋ ਤਉ ਪਰ ਕਰ ਜਾਉ। ਨੇ ਕਿਸ ਜਾਚੋ ਨਾਹੀ ਕੋ ਥਾਉ, ਨਾਹੀ ਕੋ ਥਾਉ। ਨਾਨਕ ਗੁਰਮਤਿ ਸਹਿਜ ਸਮਾਉ। ਗੌੜੀ ਮਹੱਲਾ ਪਹਿਲਾ। ਸਤਿਗੁਰ ਮਿਲੈ ਸੁਮਰਨ ਦਿਖਾਏ, ਮਰਨ ਰਹਿਨ ਰਸ ਅੰਤਰ ਭਾਏ। ਗੁਰ ਗਰਭ ਨਿਵਾਰ ਗਗਨਪੁਰ ਜਾਇ ਪਾਏ, ਮਰਨ ਲਿਖਾਇਆ ਨਹੀਂ ਰਹਿਣਾ। ਹਰ ਜਪ ਜਾਪ ਰਹਿਨ ਹਰ ਸਰਨਾ। ਰਹਾਉ ਸਤਿਗੁਰ ਮਿਲੈ ਤਾਂ ਦੁਬਦਾ ਭਾਗੇ, ਕਮਲ ਬਗਾਸ ਮਨ ਹਰ ਪ੍ਰਭ ਲਾਗੇ। ਜੀਵਤ ਮਰੇ ਮਹਾਰਸ ਆਗੇ, ਸਤਿਗੁਰ ਮਿਲਿਆ ਸੱਚ ਸੰਜਮ ਸੂਚਾ। ਗੁਰ ਕੀ ਪੌੜੀ ਉੱਚ ਉੱਚਾ, ਕਰਮ ਮਿਲੈ ਜਮ ਕਾ ਪਉ ਮੂਚਾ। ਗੁਰ ਮਿਲਿਆ ਮਿਲ ਅੰਕ ਸਮਾਇਆ, ਕਰ ਕਿਰਪਾ ਕਰ ਮਹਿਲ ਦਿਖਾਇਆ। ਨਾਨਕ ਹਉਮੈ ਮਾਰ ਮਲਾਇਆ। ਗੌੜੀ ਮਹੱਲਾ ਪਹਿਲਾ। ਕਿਰਤ ਪਿਆ ਨ ਮੇਟੇ ਕੋਏ, ਕਿਆ ਜਾਣਾ ਕਿਆ ਆਗੇ ਹੋਏ। ਜੋ ਤਿਸ ਭਾਣਾ ਸੋਈ ਹੁਆ, ਵਰਨ ਕਰਨੇ ਵਾਲਾ ਦੁਆ। ਨਾ ਜਾਣਾ ਕਰਮ ਕੇਵਡ ਤੇਰੀ ਦਾਤ, ਕਰਮ ਧਰਮ ਤੇਰੇ ਨਾਮ ਕੀ ਜਾਤ। ਰਹਾਉ ਤੂੰ ਏਵਡ ਦਾਤਾ ਦੇਵਨਹਾਰ, ਤੋਟ ਨਾਹੀ ਤੁਧ ਭਗਤ ਪੁੰਡਾਰ। ਕੀਆ ਗਰਭ ਨ ਆਵੇ ਰਾਸ, ਜਿਉ ਪਿੰਡ ਸਭ ਤੇਰੇ ਪਾਸ। ਤੂੰ ਮਾਰ ਜਿਵਾਲੇ ਬਖਸ਼ ਮਲਾਏ, ਜਿਉ ਭਾਵੈ ਤਿਉ ਨਾਮ ਜਪਾਏ। ਤੂੰ ਦਾਨਾ ਬੀਨਾ ਸਾਚਾ ਸਿਰ ਮੇਰਾ, ਗੁਰਮਤਿ ਦੇ ਭਰੋਸੇ ਤੇਰੇ। ਤਨ ਮੈਂ ਮੈਲ ਨਾਹੀ ਮਨ ਰਾਤਾ, ਗੁਰ ਬਚਨੀ ਸੱਚ ਸ਼ਬਦ ਪਛਾਤਾ। ਤੇਰਾ ਤਾਣ ਨਾਮ ਕੀ ਵਡਿਆਈ, ਨਾਨਕ ਰਹਿਣਾ ਭਗਤ ਸਰਨਾਈ।
ਗੌੜੀ ਮਹੱਲਾ ਪਹਿਲਾ। ਜਿਨ ਅਕਥ ਕਹਾਇਆ ਪਿਓ ਪੀ ਆਇਆ, ਅਨਪੈ ਵਿਸਰੇ ਨਾਮ ਸਮਾਇਆ। ਕਿਆ ਡਰੀਏ ਡਰ ਡਰੇ ਸੁਮਨ, ਪੂਰੇ ਗੁਰ ਕੈ ਸ਼ਬਦ ਪਛਾਨਾ ਰਹਾਉ। ਕਿਸ ਨਰ ਰਾਮ ਹਿਰਦੇ ਹਾਰ ਰਾਸ, ਸਹਿਜ ਸੁਬਾਏ ਮਿਲੇ ਸਾਬਾਸ। ਜਾਹੇ ਸਵਾਰੇ ਸਾਜ ਬਿਆਲ, ਏਤੇ ਉਤ ਮਨ ਮੁਖ ਬੰਦੇ ਕਾਲ। ਅਹਨਸ ਰਾਮ ਹਿਰਦੇ ਸੇ ਪੂਰੇ, ਨਾਨਕ ਨਾਰਾਮ ਮਿਲੇ ਭ੍ਰਮ ਦੂਰੇ। ਗੌੜੀ ਮਹੱਲਾ ਪਹਿਲਾ। ਜਨਮ ਮਰੇ ਤ੍ਰੈ ਗੁਣ ਬਿਸਥਾ, ਹਿਤਕਾਰ ਚਾਰੇ ਬੇਦ ਕਥੇ ਆਕਾਰ। ਤੀਨ ਅਵਸਥਾ ਕਹੇ ਵਖਿਆਨ, ਤੁਰੀ ਅਵਸਥਾ ਸਤਿਗੁਰ ਤੇ ਹਰ ਜਾਣ। ਰਾਮ ਭਗਤ ਗੁਰ ਸੇਵਾ ਤਰਨਾ, ਬਾਹੁੜ ਜਨਮ ਨਾ ਹੋਏ ਹੈ ਮਰਨਾ ਰਹਾਉ। ਚਾਰ ਪਦਾਰਥ ਕਹੇ ਸਭ ਕੋਈ, ਸਿਮਰਤ ਸਾਸਤ ਪੰਡਤ ਮੁਖ ਸੋਈ। ਬਿਨ ਗੁਰ ਅਰਥ ਵਿਚਾਰ ਨਾ ਪਾਇਆ, ਮੁਕਤ ਪਦਾਰਥ ਭਗਤ ਹਰ ਪਾਇਆ। ਜਾ ਕੇ ਹਿਰਦੇ ਵਸਿਆ ਹਰ ਸੋਈ, ਗੁਰਮੁਖ ਭਗਤ ਪ੍ਰਾਪਤ ਹੋਈ। ਹਰ ਕੇ ਭਗਤ ਮੁਕਤ ਆਨੰਦ, ਗੁਰਮਤਿ ਪਾਏ ਪਰਮਾਨੰਦ। ਜਿਨ ਪਾਇਆ ਗੁਰ ਦੇਖ ਦਿਖਾਇਆ, ਆਸਾ ਮਾਹਿ ਨਿਰਾਸ ਬੁਝਾਇਆ। ਦੀਨਾਨਾਥ ਸਰਬ ਸੁਖ ਦਾਤਾ, ਨਾਨਕ ਹਰ ਚਰਣੀ ਮਨ ਰਾਤਾ। ਗੌੜੀ ਚੇਤੀ ਮਹੱਲਾ ਪਹਿਲਾ। ਅੰਮ੍ਰਿਤ ਕਾਇਆ ਰਹੇ ਸੁਖਾਲੀ, ਬਾਜੀ ਏ ਸੰਸਾਰੋ। ਲੱਭ ਲੋ ਮੁਝ ਕੂੜ ਕਮਾਵੇਂ, ਬਹੁਤ ਉਠਾਵੇਂ ਭਾਰੋ। ਤੂੰ ਕਾਇਆ ਮੈਂ ਰੁਲਦੀ ਦੇਖੀ, ਜਿਉ ਤਾਰਿਓ ਪ੍ਰਸ਼ਾਰੋ। ਸੁਣ ਸੁਣ ਸਿੱਖ ਹਮਾਰੀ ਸੋਕਰ, ਸੁਣ ਸਿੱਖ ਹਮਾਰੀ ਸੋਕਰਤ ਕੀ ਤਰੈ ਸੀ ਮੇਰੇ ਜੀਆੜੇ। ਬਾਹੁਰ ਨ ਆਵੇ ਭਾਰੀ ਰਹਾਉ, ਹਉ ਤੁਧ ਆਖਾਂ ਮੇਰੀ ਕਾਇਆ। ਤੂੰ ਸੁਣ ਸਿੱਖ ਹਮਾਰੀ, ਨਿੰਦਾ ਚਿੰਦਾ ਕਰੇ ਪਰਾਈ। ਝੂਠੇ ਲਾਏ ਤਬਾਰੀ, ਬੇਲ ਪਰਾਈ ਜੋ ਹੈ ਜੀਅੜੇ। ਕਰੇ ਚੋਰੀ ਬੁਰਿਆਰੀ, ਹੰਸ ਚੱਲਿਆ ਤੂੰ ਪਿੱਛੇ ਰਹੀਏ। ਛੁੱਟੜ ਹੋਈਏ ਨਾਰੀ, ਤੂੰ ਕਾਇਆ ਰਹੀਏ ਸੁਪਨੰਤਰ। ਤੁਧ ਕਿਆ ਕਰਮ ਕਮਾਇਆ ਕਰ ਚੋਰੀ, ਮੈਂ ਜਾਂ ਕਿਸ ਲੀਆ ਤਾਂ ਮਨ ਭਲਾ ਪਾਇਆ। ਹਲਤ ਨ ਸੋਭਾ ਪਲਤ ਨ ਟੋਈ, ਅਹਿਲਾ ਜਨਮ ਗਵਾਇਆ। ਹਉ ਖਰੀ ਦੁਹੇਲੀ ਹੋਈ ਬਾਬਾ ਨਾਨਕ, ਮੇਰੀ ਬਾਤ ਨ ਪੁੱਛੈ ਕੋਈ ਰਹਾਉ। ਤਾਜੀ ਤੁਰਕੀ ਸੋਏ ਨਾ ਰੂਪਾ, ਕੱਪੜ ਘੇਰੇ ਭਾਰਾ। ਕਿਸੇ ਨਾਲ ਨ ਚੱਲੈ ਨਾਨਕ, ਝੜ ਝੜ ਪਏ ਗਵਾਰਾ। ਪੂਜਾ ਮੇਵਾ ਮੈਂ ਸਭ ਕਿਸ ਚਾਖਿਆ, ਇੱਕ ਅੰਮ੍ਰਿਤ ਨਾਮ ਤੁਮਾਰਾ। ਦੇ ਦੇ ਨੀਮ ਦਿਵਾਲੀ ਉਸਾਰੀ, ਭਸ ਮੰਦਰ ਕੀ ਢੇਰੀ। ਸੰਚੇ ਸੰਚ ਨ ਦੇਈ ਕੇ ਸਹੀ, ਅੰਧ ਜਾਣੇ ਸਭ ਮੇਰੀ। ਸੋਇਨ ਲੰਕਾ ਸੋਇਨ ਮਾੜੀ, ਸੰਪੈ ਕਿਸੇ ਨ ਕੇਰੀ। ਸੁਣ ਮੂਰਖ ਮਨ ਆ ਜਾਣਾ, ਹੋਗ ਤਿਸੇ ਕਾ ਭਾਣਾ ਰਹਾਉ। ਸਾਹੋ ਹਮਾਰਾ ਠਾਕਰ ਭਾਰਾ, ਹਮ ਤਿਸ ਕੇ ਵਣਜਾਰੇ। ਜੀਉ ਪਿੰਡ ਸਭ ਰਾਸ ਤਿਸੇ ਕੀ, ਮਾਰ ਆਪੇ ਜੀ ਵਾਲੇ। ਗੌੜੀ ਚੇਤੀ ਮਹੱਲਾ ਪਹਿਲਾ। ਅਵਰ ਪੰਚ ਹਮ ਏਕ ਜਣਾ, ਕਿਉ ਰੱਖੋ ਕਾਰਬਾਰ ਮਣਾ। ਮਾਰੇ ਲੂਟੇ ਨੀਤ ਨੀਤ, ਕਿਸ ਆਗੇ ਕਰੀ ਪੁਕਾਰ ਜਣਾ। ਸ੍ਰੀ ਰਾਮ ਨਾਮਾ ਉਚਰ ਬਣਾ, ਆਗੇ ਜਮ ਦਲ ਬਿਖਮ ਪਕਣਾ ਰਹਾਉ। ਉਸਾਰ ਮੜੋਲੀ ਰਾਖੇ ਦੁਆਰਾ, ਪੀਤਰ ਬੈਠੀ ਸਾਤਨਾ। ਅੰਮ੍ਰਿਤ ਕੇਲ ਕਰੇ ਨਿਤ ਕਾਮਣ, ਅਵਰ ਲੁਟੇਨ ਸੋ ਪੰਚ ਜਣਾ। ਢਾਹੇ ਮੜੋਲੀ ਲੂਟਿਆ ਦੇਹੁਰਾ, ਸਾਤਨ ਪਕੜੀ ਏਕ ਜਣਾ। ਜਮ ਡੰਡਾ ਗਲ ਸੰਗਲ ਪੜਿਆ, ਭਾਗ ਗਏ ਸੇ ਪੰਚ ਜਣਾ। ਕਾਮਨ ਲੋੜੇ ਸੋਇ ਨਾ ਰੂਪਾ, ਮਿੱਤਰ ਲੋੜੇਨ ਸੋ ਖਾਦਾ ਤਾ। ਨਾਨਕ ਪਾਪ ਕਰੇ ਤਿਨ ਕਾਰਨ, ਜਾਸੀ ਜੰਪਰ ਬਾਧਾ ਤਾ। ਬਾਧਾ ਤਾ। ਗੌੜੀ ਚੇਤੀ ਮਹੱਲਾ ਪਹਿਲਾ।
ਮੁੰਦਰਾਂ ਤੇ ਕਰ ਭੀਟਰ ਮੁੰਦਰਾਂ ਖਾਇਆ ਕੀਜੇ ਖਿੰਥਾ ਤਾ ਪੰਚ ਚਲੇ ਵਸ ਕੀਜੇ ਰਾਵਲ ਇਹ ਮਨ ਕੀਜੇ ਡੰਡਾ ਤਾ ਜੋਗ ਜੁਗ ਤੇ ਵਪਾਵਸਤਾ ਏਕ ਸ਼ਬਦ ਦੂਜਾ ਹੋਰ ਨਾਸਤ ਕੰਧ ਮੂਲ ਮਨ ਲਾਵਸਤਾ ਰਹੋ ਮੂੰਡ ਬੰਡਾਏ ਜੇ ਗੁਰ ਪਾਈਏ ਹਮ ਗੁਰ ਕੀਨੀ ਗੰਗਾ ਤਾ ਤੇਰਾ ਭਵਨ ਤਾਰਨ ਹਰ ਸੁਮ ਏਕ ਨ ਚੇਤ ਸੰਦਾਸਾ ਕਰ ਪਟੰਬ ਗੱਲੀ ਮਨ ਲਾਵਸ ਸੰਸਾ ਮੂਲ ਨ ਜਾਵਸਤਾ ਏਕ ਸੁਚਰਨੀ ਜੇ ਚਿਤ ਲਾਵੇ ਲਬ ਲੋਭ ਕੀ ਧਾਵਸਤਾ ਜਪਸ ਨਿਰੰਜਨ ਰਚ ਸਮਣਾ ਕਾਹੇ ਬੋਲੇ ਜੋਗੀ ਕਵਟ ਗਣਾ ਰਹੋ ਕਾਇਆ ਕਮਲੀ ਹੰਸੇ ਆਣੀ ਮਿਆਣਾ ਮੇਰੀ ਮੇਰੀ ਕਰਤ ਵਿਹਾਣੀ ਤਾ ਪ੍ਰਣਵਤ ਨਾਨਕ ਨਾਗੀ ਦਾਜੇ ਫਿਰ ਪਾਛੇ ਪਸਤਾਣੀ ਤਾ ਗੌੜੀ ਚੇਤੀ ਮਹੱਲਾ ਪਹਿਲਾ ਔਖਦ ਮੂ ਮੰਤਰ ਮੂਲ ਮਨੇ ਕੇ ਜੇ ਕਰ ਦ੍ਰਿੜ ਚਿਤ ਕੀਜੇ ਰੇ ਜਨਮ ਜਨਮ ਕੇ ਪਾਪ ਕਰਮ ਕੇ ਕਾਟਨ ਹਾਰਾ ਲੀਜੇ ਰੇ ਮਨ ਏਕੋ ਸਹਿ ਭਾਈ ਰੇ ਤੇਰੇ ਤੀਨ ਗੁਣਾ ਸੰਸਾਰ ਸਮਾਵੈ ਲਖਨ ਲਖਨਾ ਜਾਈ ਰੇ ਰਹਾਓ ਸ਼ੱਕਰ ਖੰਡ ਮਾਇਆ ਤਨ ਮਿੱਠੀ ਹਮ ਤੋ ਪਾਂਡੂ ਚਾਈ ਰੇ ਰਾਤ ਹਨੇਰੀ ਸੂਝਸ ਨਾਹੀ ਲਾਜ ਟੂਕ ਸਮੂਸਾ ਭਾਈ ਰੇ ਮਨ ਮੁਖ ਕਰੇ ਤੇ ਤਾਂ ਦੁਖ ਲਾਗੇ ਗੁਰਮੁਖ ਮਿਲੇ ਵਡਾਈ ਰੇ ਜੋ ਤਿਨ ਕੀਆ ਸੋਈ ਹੋਵਾ ਕਿਰਤ ਨਾ ਮੇਟਿਆ ਜਾਈ ਰੇ ਸੁਬਰ ਭਰੇ ਨਾ ਹੋਵੇ ਉਨੇ ਜੋ ਰਾਤ ਰੰਗ ਲਾਈ ਰੇ ਤਿਨ ਕੇ ਪੰਕ ਹੋਵੇ ਜੇ ਨਾਨਕ ਤਉ ਮੂੜਾ ਕਿਸ ਪਾਈ ਰੇ ਗੌੜੀ ਚੇਤੀ ਮਹਲਾ ਪਹਿਲਾ ਕਤ ਕੀ ਮਾਈ ਬਾਪ ਕਤ ਕੇਰਾ ਕਿਦੂ ਥਾਮ ਹਮ ਆਏ ਅਗਨ ਬਿੰਬ ਜਲ ਭੀਤਰ ਨਿਪਜੈ ਕਾਹੇ ਕੰਮ ਯੋ ਪਾਏ ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ ਕਹੇ ਨ ਜਾਨੀ ਔਗਣ ਮੇਰੇ ਰਹਾਓ ਕੇਤੇ ਰੁੱਖ ਬਿਰਖ ਹਮ ਚੀਨੇ ਕੇਤੇ ਪਸ਼ੂ ਪਾਏ ਕੇਤੇ ਨਾਗ ਕੁਲੀ ਮਹਿ ਆਏ ਕੇਤੇ ਪੰਖ ਉਡਾਏ ਹੱਟ ਪਟਨ ਬਿਜ ਮੰਦਰ ਪੰਨੇ ਕਰ ਚੋਰੀ ਘਰ ਆਵੈ ਅੱਗੋਂ ਦੇਖੈ ਪਿੱਛੋਂ ਦੇਖੇ ਤੁਝ ਤੇ ਕਹਾਂ ਛਪਾਵੈ ਤਟ ਤੀਰਥਮ ਨਵਖੰਡ ਦੇਖੇ ਹੱਟ ਪਟਨ ਬਾਜ਼ਾਰਾ ਲੈ ਕੇ ਤੱਕੜੀ ਤੋਲਣ ਲਾਗਾ ਘਟਹੀ ਮੈਂ ਮਨਿਆਰਾ ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇ ਔਗਣ ਹਮਾਰੇ ਦਇਆ ਕਰੋ ਕਿਸ ਮੇਰੇ ਉਪਾਵ ਡੁੱਬਦੇ ਪੱਥਰ ਤਾਰੇ ਜੀਆੜਾ ਗਣ ਬਰਾਬਰ ਤਪੇ ਭੀਤਰ ਵਗੇ ਕਾਤੀ ਪ੍ਰਣਵਤ ਨਾਨਕ ਹੁਕਮ ਪਛਾਣੈ ਸੁਖ ਹੋਵੈ ਦਿਨ ਰਾਤੀ ਜਿਸ ਕੀ ਬਾਣੀ ਤਿਸ ਮਾਹਿ ਸਮਾਣੀ ਤੇਰੀ ਆਕਥ ਕਥਾ ਗੁਰ ਸ਼ਬਦ ਬਖਾਣੀ ਰਹਾਉ ਜੈ ਸਤਿਗੁਰ ਤੈ ਸਤ ਸੰਗਤ ਬਣਾਈ ਜੈ ਸਤਿਗੁਰ ਸਹਜੇ ਹਰ ਗੁਣ ਗਾਈ ਜੈ ਸਤਿਗੁਰ ਤਾਹਾਂ ਹੋਮੈ ਸ਼ਬਦ ਜਲਾਈ ਗੁਰਮੁਖ ਸੇਵਾ ਮਹਿਲੀ ਥਾਉ ਪਾਈ ਗੁਰਮੁਖ ਅੰਤਰ ਹਰ ਨਾਮ ਵਸਾਏ ਗੁਰਮੁਖ ਭਗਤ ਹਰ ਨਾਮ ਸਮਾਏ ਆਪ ਦਾਤ ਕਰੇ ਦਾਤਾਰ ਪੂਰੇ ਸਤਿਗੁਰ ਸਿਉ ਲੱਗੈ ਪਿਆਰ ਨਾਨਕ ਨਾਮ ਰਤੇ ਤਨ ਕਉ ਜੈਕਾਰ ਗੌੜੀ ਗੁਆਰੀ ਮਹੱਲਾ ਤੀਜਾ ਏਕ ਸਤੇ ਸਭ ਰੂਪ ਹੈ ਰੰਗਾ ਪੌਣ ਪਾਣੀ ਬਸੰਤਰ ਸਭ ਸਹਿ ਲੰਗਾ ਪੈਨ ਪੈਨ ਵੇਖੈ ਹਾਰ ਪ੍ਰਭ ਰੰਗਾ ਏਕ ਆਚਰਜ ਏਕੋ ਹੈ ਸੋਈ ਗੁਰਹੁ ਬਚਾਰੇ ਬਿਰਲਾ ਕੋਈ ਰਹਾਉ ਸਹਿਜ ਪਵੈ ਪ੍ਰਭ ਸਭਨੀ ਥਾਈ ਕਹਾ ਗਵਤ ਪ੍ਰਗਟ ਪ੍ਰਭ ਬਣਤ ਬਣਾਈ ਆਪੇ ਸੁਤਿਆ ਦੇ ਜਗਾਈ ਤਿਸ ਕੀ ਕੀਮਤ ਕਿਨੇ ਨਾ ਹੋਈ ਕਹੈ ਕਹੈ ਕਥਨ ਕਹੈ ਸਭ ਕੋਈ ਗੁਰ ਸ਼ਬਦ ਸਮਾਵੈ ਬੁਝੈ ਹਰ ਸੋਈ ਸੁਣ ਸੁਣ ਵੇਖੈ ਸ਼ਬਦ ਮਲਾਏ
ਵੱਡੀ ਵਡਿਆਈ ਗੁਰ ਸੇਵਾ ਤੇ ਪਾਏ। ਨਾਨਕ ਨਾਮ ਵਰਤੇ ਹਰ ਨਾਮ ਸਮਾਏ। ਗੌੜੀ ਗੁਆਰੇਰੀ ਮਹੱਲਾ ਤੀਜਾ। ਮਨਮੁਖ ਸੂਤਾ ਮਾਇਆ ਮੋਹ ਪਿਆਰ। ਗੁਰਮੁਖ ਜਾਗੇ ਗੁਣ ਗਿਆਨ ਵਿਚਾਰ। ਸੇ ਜਨ ਜਾਗੈ ਜਨ ਰਾਮ ਨਾਮ ਪਿਆਰ। ਸਹਜੇ ਜਾਗੈ ਸਵੈ ਨ ਕੋਏ। ਪੂਰੇ ਗੁਰ ਤੈ ਬੂਝੈ ਜਨ ਕੋਏ ਰਹਾਉ। ਅਸੰਤ ਅਨਾੜੀ ਕਦੇ ਨ ਬੁੱਝੈ। ਕਥਨੀ ਕਰੈ ਤੈ ਮਾਇਆ ਨਾਲ ਲੁੱਝੈ। ਅੰਧ ਅਗਿਆਨੀ ਕਦੇ ਨ ਸੀਝੈ। ਇਸ ਜੁਗ ਮੈਂ ਰਾਮ ਨਾਮ ਨਿਸਤਾਰਾ। ਬਿਰਲਾ ਕੋ ਪਾਏ ਗੁਰ ਸ਼ਬਦ ਵਿਚਾਰਾ। ਆਪ ਤਰੈ ਸਗਲੇ ਕੁਲ ਉਦਾਰਾ। ਇਸ ਕਲ ਯੁਗ ਮੈਂ ਕਰਮ ਧਰਮ ਨਾ ਕੋਈ। ਕਲੀ ਕਾ ਜਨਮ ਚੰਡਾਲ ਕੈ ਕਰ ਹੋਈ। ਨਾਨਕ ਨਾ ਬਿਨਾ ਕੋ ਮੁਕਤ ਨਾ ਹੋਈ। ਗੌੜੀ ਮਹੱਲਾ ਤੀਜਾ ਗੁਆਰੇਰੀ। ਸੱਚਾ ਅਮਰ ਸੱਚਾ ਪਾਤਸ਼ਾਹ। ਮਨ ਸਾਚੇ ਰਾਤੈ ਹਰ ਬੇਪਰਵਾਹ। ਸੱਚੇ ਮਹਲ ਸਚ ਨਾਮ ਸਮਾਹੋ। ਸੁਣ ਮਨ ਮੇਰੇ ਸ਼ਬਦ ਵਿਚਾਰ। ਰਾਮ ਜਪੋ ਪਵ ਜਲ ਉਤਰਹੁ ਪਾਰ ਰਹਾਉ। ਭਰਮੈ ਆਵੈ ਭਰਮੈ ਜਾਏ। ਇਹੋ ਜਗ ਜਨਮਿਆ ਦੂਜੇ ਪਾਏ। ਮਨ ਮੁਖ ਨਾ ਚੇਤੈ ਆਵੈ ਜਾਏ। ਆਪ ਭੁਲਾ ਤਾਂ ਪ੍ਰਭ ਆਪ ਭੁਲਾਇਆ। ਇਹੋ ਜਿਉ ਵਡਾਣੀ ਚਾਕਰੀ ਲਾਇਆ। ਮਹਾ ਦੁਖ ਖੱਟੇ ਵਿਰਥਾ ਜਨਮ ਗਵਾਇਆ। ਕਿਰਪਾ ਕਰ ਸਤਿਗੁਰੂ ਮਿਲਾਏ। ਏਕੋ ਨਾਮ ਚੇਤੇ ਵਿੱਚੋਂ ਭਰਮ ਚੁਕਾਏ। ਨਾਨਕ ਨਾ ਜਪੇ ਨੌ ਨੌ ਨਿਧ ਪਾਏ। ਗੌੜੀ ਗੁਆਰੇਰੀ ਮਹੱਲਾ ਤੀਜਾ। ਜਿਨ੍ਹਾਂ ਗੁਰਮੁਖ ਧਿਆਇਆ ਤਨ ਪੁੱਛੋ ਜਾਏ। ਗੁਰ ਸੇਵਾ ਤੇ ਮਨ ਪਤਿਆਏ। ਸੇ ਧਨਵੰਤ ਹਰ ਨਾਮ ਕਮਾਏ। ਪੂਰੇ ਗੁਰ ਤੇ ਸੋਝੀ ਪਾਏ। ਹਰ ਹਰ ਨਾਮ ਜਪੋ ਮੇਰੇ ਭਾਈ। ਗੁਰਮੁਖ ਸੇਵਾ ਹਰ ਕਾਲ ਥਾਏ ਪਾਈ। ਰਹਾਉ ਆਪ ਪਛਾਣੇ ਮਨ ਨਿਰਮਲ ਹੋਏ। ਜੀਵਨ ਮੁਕਤ ਹਰ ਪਾਵੈ ਸੋਏ। ਹਰ ਗੁਣ ਗਾਵੇ ਮਤ ਊਤਮ ਹੋਏ। ਸਹਜੇ ਸਹਿਜ ਸਮਾਵੈ ਸੋਏ। ਦੂਜੇ ਪਾਏ ਨਾ ਸੇਵਿਆ ਜਾਏ। ਹਉ ਮੈਂ ਮਾਇਆ ਮਹਾ ਵਿਖ ਖਾਏ। ਪੁੱਤ ਕਟੰਬ ਗ੍ਰਹਿ ਮੋਹਿਆ ਮਾਏ। ਮਨ ਮੁਖ ਅੰਧਾ ਆਵੇ ਜਾਏ। ਹਰ ਹਰ ਨਾਮ ਦੇਵੇ ਜਨ ਸੋਏ। ਆਂਦਨ ਭਗਤ ਗੁਰ ਸ਼ਬਦੀ ਹੋਏ। ਗੁਰਮਤਿ ਵਿਰਲਾ ਬੂਝੈ ਕੋਏ। ਨਾਨਕ ਨਾਮ ਸਮਾਵੈ ਸੋਏ। ਗੌੜੀ ਗੁਆਰੇਰੀ ਮਹੱਲਾ ਤੀਜਾ। ਗੁਰ ਸੇਵਾ ਜੁਗ ਚਾਰੇ ਹੋਈ। ਪੂਰਾ ਜਨ ਕਾਰ ਕਮਾਵੈ ਕੋਈ। ਅਖੌਟ ਨਾਮ ਧਨ ਹਰ ਤੋਟ ਨਾ ਹੋਈ। ਇੱਥੇ ਸਦਾ ਸੁਖ ਦਰ ਸੋਭਾ ਹੋਈ। ਇਹ ਮਨ ਮੇਰੇ ਭਰਮ ਨ ਕੀਜੈ। ਗੁਰਮੁਖ ਸੇਵਾ ਅੰਮ੍ਰਿਤ ਪੀਜੈ ਰਹਾਉ। ਸਤਿਗੁਰ ਸੇਵੈ ਸੇ ਮਹਾਂਪੁਰਖ ਸੰਸਾਰੈ। ਆਪ ਉਦਰੈ ਕੁਲ ਸਗਲ ਨਿਸਤਾਰੇ। ਹਰ ਕਾ ਨਾਮ ਰਖੇ ਔਰ ਤਾਰੇ। ਨਾਮ ਰਤੇ ਪਵਜਲ ਉਤਰੇ ਪਾਰੇ। ਸਤਿਗੁਰ ਸੇਵੈ ਸਦਾ ਮਨ ਦਾਸਾ। ਹੋਮੈ ਮਾਰ ਕਮਲ ਪਰਗਾਸਾ। ਅਨਹਦ ਵਾਜੇ ਨਿਜ ਘਰ ਵਾਸਾ। ਨਾਮ ਰਤੇ ਕਰ ਮਾਹੇ ਉਦਾਸਾ। ਸਤਿਗੁਰ ਸੇਵੈ ਤਨ ਕੀ ਸੱਚੀ ਬਾਣੀ। ਜੁਗ ਜੁਗ ਭਗਤੀ ਆਖ ਵਖਾਣੀ। ਆਂਦਨ ਜਪੈ ਹਰ ਸਾਰੰਗ ਪਾਣੀ। ਨਾਨਕ ਨਾਮ ਰਤੇ ਨਹਿ ਕੇਵਲ ਨਿਰਵਾਣੀ। ਗੌੜੀ ਗੁਆਰੇਰੀ ਮਹੱਲਾ ਤੀਜਾ। ਸਤਿਗੁਰ ਮਿਲੇ ਬੜ ਭਾਗ ਸੰਜੋਗ।
ਹਿਰਦੇ ਨਾਮ ਨਿਤ ਹਰ ਰਸ ਭੋਗ, ਗੁਰਮੁਖ ਪ੍ਰਾਣੀ ਹਰ ਨਾਮ ਧਿਆਏ। ਗੁਰਮੁਖ ਪ੍ਰਾਣੀ ਨਾਮ ਹਰ ਧਿਆਏ, ਜਨਮ ਜੀਤ ਲਾਹਾ ਨਾਮ ਪਾਏ ਰਹਾਉ। ਗਿਆਨ ਧਿਆਨ ਗੁਰ ਸ਼ਬਦ ਹੈ ਮੀਠਾ, ਗੁਰ ਕਿਰਪਾ ਤੇ ਕੰਨੇ ਵਿਰਲੇ ਚਖ ਡੀਠਾ। ਕਰਮ ਕਾਂਡ ਬਹੁ ਕਰੇ ਅਚਾਰ, ਬੈਨ ਆਵੇ ਤ੍ਰਿਗ ਤ੍ਰਿਗ ਹੰਕਾਰ। ਬੰਧਨ ਬਾਂਧਿਓ ਮਾਇਆ ਫਾਸ, ਜਨ ਨਾਨਕ ਛੁਟੈ ਗੁਰ ਪ੍ਰਗਾਸ। ਮਹੱਲਾ ਤੀਜਾ ਗੌੜੀ ਵੈਰਾਗਣ। ਜੈਸੀ ਧਰਤੀ ਉਪਰ ਮੇਘਲਾ, ਬਸਤ ਹੈ ਕਿਆ ਧਰਤੀ ਮਦੇ ਪਾਣੀ ਨਾਹੀ। ਜੈਸੇ ਧਰਤੀ ਮਦੇ ਪਾਣੀ ਪਰਗਾਸਿਆ, ਮਨ ਪੱਗਾ ਵਸਰਤ ਫਰਾਹੀ। ਬਾਬਾ ਤੂੰ ਐਸੇ ਭਰਮ ਚੁਕਾਹੀ, ਜੋ ਕਛ ਕਰਤ ਹੈ ਸੋਈ ਕੋਈ ਹੈ ਰੇ। ਤੈਸੇ ਜਾਹੇ ਸਮਾਹੀ ਰਹਾਉ, ਐਸਰੀ ਪੁਰਖ ਹੋਏ ਕਹਿ ਕਿਆ ਹੋਏ ਕਰਮ ਕਮਾਹੀ। ਨਾਨਾ ਰੂਪ ਸਦਾ ਹੈ ਤੇਰੇ, ਤਜ ਹੀ ਮਾਹਿ ਸਮਾਹੀ। ਇਤਨੇ ਜਨਮ ਭੂਲ ਪਰੇ ਸੇ, ਜਾ ਪਾਇਆ ਤਾਂ ਭੁੱਲੈ ਨਾਹੀ। ਜਾਂ ਕਾ ਕਾਰਜ ਸੋਈ ਪੁਰ ਜਾਣੇ, ਜੇ ਗੁਰ ਕੈ ਸ਼ਬਦ ਸਮਾਹੀ। ਤੇਰਾ ਸ਼ਬਦ ਤੂੰ ਹੈ ਆਪੇ ਭਰਮ ਕਹਾਹੀ। ਨਾਨਕ ਤਤ ਤਸਿਉ ਮਿਲਿਆ, ਪੁਨਰ ਜਨਮ ਨਾ ਹੋਆਹੀ। ਗੌੜੀ ਵੈਰਾਗਣ ਮਹੱਲਾ ਤੀਜਾ। ਸਭ ਜਗ ਕਾਲੇ ਵਸ ਹੈ, ਵਾਂਦਾ ਦੂਜੇ ਪਾਏ। ਹਉ ਮੈਂ ਕਰਮ ਕਮਾਵਦੇ, ਮਨ ਮੁਖ ਮਿਲੇ ਸਜਾਏ। ਮੇਰੇ ਮਨ ਗੁਰ ਚਰਨੀ ਚਿਤ ਲਾਏ, ਗੁਰਮੁਖ ਨਾਮ ਨਿਧਾਨ ਲੈ, ਦਰਗੇ ਲਏ ਛਡਾਏ ਰਹਾਉ। 184 ਪਰਮ ਦੈ, ਮਨ ਹਠ ਆਵੇ ਜਾਏ। ਗੁਰ ਕਾ ਸ਼ਬਦ ਨ ਚੀਨਿਓ, ਫਿਰ ਫਿਰ ਜੋਨੀ ਪਾਏ। ਗੁਰਮੁਖ ਆਪ ਪਛਾਣਿਆ, ਹਰ ਨਾਮ ਬਸਿਆ ਮਨ ਆਏ। ਆਂਦਨ ਭਗਤੀ ਰਤਿਆ, ਹਰ ਨਾਮੈ ਸੁਖ ਸਮਾਏ। ਮਨ ਸ਼ਬਦ ਮਰੇ ਪ੍ਰਤੀਤ ਹੋਏ, ਹਉਮੈ ਤਜੇ ਬਕਾਰ। ਜਨ ਨਾਨਕ ਕਰਮੀ ਪਾਇਨ, ਹਰ ਨਾਮਾ ਭਗਤ ਭੰਡਾਰ। ਗੌੜੀ ਵੈਰਾਗਣ ਮਹੱਲਾ ਤੀਜਾ। ਪੀੜੇ ਦਿਨ ਚਾਰ ਹੈ, ਹਰ ਹਰ ਲਿਖ ਪਾਇਆ। ਸੋਭਾਵੰਤੀ ਨਾਰ ਹੈ, ਗੁਰਮੁਖ ਗੁਣ ਗਾਇਆ। ਭੇਵ ਕੜੇ ਗੁਣ ਸੰਭਲੈ, ਸਾਹੁਰੇ ਵਾਸ ਪਾਇਆ। ਗੁਰਮੁਖ ਸਾਹਿਜ ਸਮਾਣਿਆ, ਹਰ ਹਰ ਮਨ ਪਾਇਆ। ਸੁਸਰੇ ਪਈਏ ਪਰਵਸੈ, ਕਹੋ ਕਹਿਤ ਵਿਦ ਪਾਈਐ। ਆਪ ਨਿਰੰਜਨ ਆਲਖ ਹੈ, ਆਪੇ ਮਲਾਈਐ ਰਹਾਉ। ਆਪੇ ਹੀ ਪ੍ਰਭ ਦੇ ਮਤ, ਹਰ ਨਾਮ ਧਿਆਈਐ। ਬੜ ਭਾਗੀ ਸਤਿਗੁਰ ਮਿਲੈ, ਮੁਖ ਅੰਮ੍ਰਿਤ ਪਾਈਐ। ਹਉਮੈ ਦਵਦਾ ਬਿਨ ਸਜਾਏ, ਸਹਜੇ ਸੁਖ ਸਮਾਈਐ। ਸਭ ਆਪੇ ਆਪ ਵਰਤਦਾ, ਆਪੇ ਨਾ ਲਾਈਐ। ਮਨ ਮੁਖ ਗਰਬ ਨਾ ਪਾਇਓ, ਅਗਿਆਨ ਇਆਣੇ। ਸਤਿਗੁਰ ਸੇਵਾ ਨਾ ਕਰੈ, ਫਿਰ ਫਿਰ ਪਛਤਾਣੇ। ਗਰਭ ਜੋਨੀ ਵਾਸ ਪਾਇਂਦੇ, ਗਰਭੈ ਗਲ ਜਾਣੇ। ਮੇਰੇ ਕਰਤੇ ਏਵੇਂ ਭਾਵਦਾ, ਮਨ ਮੁਖ ਪਰਮਾਣੇ। ਮੇਰੇ ਹਰ ਪ੍ਰਭ ਲੇਖ ਲਿਖਾਇਆ, ਤੁਰ ਮਸਤਕ ਪੂਰਾ। ਹਰ ਹਰ ਨਾਮ ਧਿਆਇਆ, ਭੇਟਿਆ ਗੁਰ ਸੂਰਾ। ਮੇਰਾ ਪਿਤਾ ਮਾਤਾ ਹਰ ਨਾਮ ਹੈ, ਹਰ ਵੰਦ ਪਵੀਰਾ। ਹਰ ਹਰ ਬਖਸ਼ ਮਲਾਏ ਪ੍ਰਭ, ਜਨ ਨਾਨਕ ਕੀਰਾ। ਗੌੜੀ ਵੈਰਾਗਣ ਮਹੱਲਾ ਤੀਜਾ। ਸਤਿਗੁਰ ਤੇ ਗਿਆਨ ਪਾਇਆ, ਹਰ ਤਤ ਵਿਚਾਰਾ। ਮਤ ਮਲੀਨ ਪ੍ਰਗਟ ਭਈ, ਜਪ ਨਾਮ ਮੁਰਾਰਾ। ਸਹਿ ਸਖਤ ਮਟਾਈਆ ਚੂਕਾ ਅੰਧਿਆਰਾ। ਤੁਰ ਖਸਮ ਜਨ ਕੋ ਲਿਖਿਆ, ਤਨ ਹਰ ਨਾਮ ਪਿਆਰਾ। ਤਨ ਕਹਿਤ ਵਿਦ ਪਾਈਏ ਸੰਤ ਜਨੋ, ਜਿਸ ਦੇ ਹੋਂ ਜੀਵਾ। ਹਰ ਬਿਨ ਚਸਾ ਨ ਜੀਵਤੀ, ਗੁਰ ਮੇਲੋ ਹਰ ਰਸ ਪੀਵਾ ਰਹਾਉ। ਹਉ ਹਰ ਗੁਣ ਗਾਵਾਂ ਨਿਤ, ਹਰ ਸੁਣੀ ਹਰ ਹਰ ਗਤ ਕੀਨੀ। ਹਰ ਰਸ ਗੁਰ ਤੇ ਪਾਇਆ, ਮੇਰਾ ਮਨ ਤਨ ਲੀਨੀ। ਤਨ ਤਨ ਗੁਰ ਸਤਿਪੁਰਖ ਹੈ, ਜਨ ਭਗਤ ਹਰ ਦੀਨੀ। ਜਿਸ ਗੁਰ ਤੇ ਹਰ ਪਾਇਆ,
सो गुर हम कीनी। गुण दाता हर राय है, हम अवगण आरे। पापी पाथर डूबदे, गुरमत हर तारे। तू गुणदाता नरमला, हम अवगुण आरे। हर शरणागत राख ले हो, मूड मुग्ध निस्तारे। सहज आनंद सदा गुरमति, हर हर मन ध्याया। सज्जन हर प्रभ पाया, कर सुहेला गाया। हर दया धार प्रभ बेनती, हर हर चिताया। जन नानक मंगै धूड़ तैन, जिन्ना सतगुर पाया। गौड़ी ग्वारी महला चौथा। चौथा चौप दे, एक ओंकार सतगुर प्रसाद। पंडित सिमर शास्त्र सिमरत पढ़िया, जोगी गोरख गोरख करया। मैं मूर्ख हर हर जप पढ़िया, ना जाना क्या गत राम हमारी। हर भज मन मेरे तर, भव जल तू तारी रहाओ। सन्यासी बभूत लाए दे सवारी, पार त्रै त्याग करी ब्रह्मचारी। मैं मूर्ख हर आस तुम्हारी, खतरी कर्म करे सूरतन पावै। सूद वैस पर कृत कमावै, मैं मूर्ख हर नाम छडावै। हर तेरी सिष्ट तू आप रहा समाई, गुरमुख नानक दे वडियाई। मैं अंदले हर टेक टकाई, गौड़ी ग्वारी महला चौथा। निर्गुण कथा कथा है हर की, पाज मैल साधु संगत जन की। तर भाव जल आकथ कथा सुन हर की, गोविंद सतसंगत मिलाए। हर रस रसना राम गुण गाए रहाओ। जो जन ध्यावे हर हर नामा, तन दासन दास करो हम रामा। जन की सेवा उत्तम कामा, जो हर की हर कथा सुनावे। सो जन हमरे मन चिते भावे, जन पग रेण बड़ पागी पावे। संत जना स्यों प्रीत बन आई, जन को लिखत लिखिया तुर पाई। ते जन नानक नाम समाई, गौड़ी ग्वारी महला चौथा। माता प्रीत करे पुत खाई। ਗੌੜੀ ਬਰਾਗਣ ਮਹੱਲਾ ਚੌਥਾ। ਨਿਤ ਨਿਤ ਦਿਨ ਸੇ ਰਾਤ ਲਾਲਚ ਕਰੇ, ਭਰਮੇ ਪਰਮਾਇਆ। ਬੇਕਾਰ ਫਿਰੇ ਬੇਕਾਰਿਆ, ਸਿਰ ਭਾਰੀ ਉਠਾਇਆ। ਜੋ ਗੁਰ ਕੀ ਜਨ ਸੇਵਾ ਕਰੇ, ਸੋ ਘਰ ਕੈ ਕੰਮ ਹਰ ਲਾਇਆ। ਮੇਰੇ ਰਾਮ ਤੋੜ ਬੰਧਨ ਮਾਇਆ, ਘਰ ਕੇ ਕਮ ਲਾਏ। ਨਿਤ ਹਰ ਗੁਣ ਗਾਵੇ, ਹਰ ਨਾਮ ਸਮਾਏ ਰਹਾਉ। ਨਰ ਪ੍ਰਾਣੀ ਚਾਕਰੀ ਕਰੇ, ਨਰਪਤ ਰਾਜੇ ਅਰਥ ਸਭ ਮਾਇਆ। ਕੈ ਬੰਦੇ ਕੈ ਡਾਂ ਲੈ ਕੇ, ਨਰਪਤ ਮਰ ਜਾਇਆ। ਧੰਨ ਧੰਨ ਸੇਵਾ ਸਫਲ ਸਤਿਗੁਰ ਕੀ, ਜਿਤ ਹਰ ਹਰ ਨਾਮ ਜਪ ਹਰ ਸੁਖ ਪਾਇਆ। ਨਿਤ ਸੌਦਾ ਸੂਦ ਕੀਚੇ, ਬਹੁ ਭਾਂਤ ਕਰ ਮਾਇਆ। ਕਹਿ ਤਾਈ ਜਾਂ ਲਾਹਾ ਦੇ ਤਾਂ ਸੁਖ ਮਣੇ, ਟੋਟੈ ਮਰ ਜਾਈ। ਜੋ ਗੁਣ ਸਾਂਝੇ ਗੁਰ ਸਿਉ ਕਰੈ, ਨਿਤ ਨਿਤ ਸੁਖ ਪਾਈ। ਜਿਤਨੀ ਭੂਖ ਅੰਨ ਰਸ ਸਾਧ ਹੈ, ਤਿਤਨੀ ਭੂਖ ਫਿਰ ਲਾਗੇ। ਜਿਸ ਹਰ ਆਪ ਕਿਰਪਾ ਕਰੇ, ਸੋ ਵੇਚੇ ਸਿਰ ਗੁਰ ਆਗੈ। ਜਨ ਨਾਨਕ ਹਰ ਰਸ ਤ੍ਰਿਪਤਿਆ, ਫਿਰ ਭੂਖ ਨਾ ਲਾਗੇ। ਗੌੜੀ ਬੈਰਾਗਣ ਮਹੱਲਾ ਚੌਥਾ। ਹਮਰੇ ਮਨ ਚਿਤ ਹਰ ਆਸ ਨਿਤ, ਕਿਉਂ ਦੇਖਾਂ ਹਰ ਦਰਸ ਤੁਮਾਰਾ। ਜਿਨ ਪ੍ਰੀਤ ਲਾਈ ਸੋ ਜਾਣਤਾ, ਹਮਰੇ ਮਨ ਚਿੱਤ ਹਰ ਬਹੁਤ ਪਿਆਰਾ। ਹਉ ਕੁਰਬਾਨੀ ਗੁਰ ਆਪਣੇ, ਜਿਨ ਵਿਛੜਿਆ ਮੇਲਿਆ ਮੇਰਾ ਸਿਰਜਣਹਾਰਾ। ਮੇਰੇ ਰਾਮ ਹਮ ਪਾਪੀ ਸਰਨ ਪਰੇ ਹਰ ਦਵਾਰ। ਮਤ ਨਿਰਗੁਣ ਹਮ ਮੈਲੇ, ਕਬਹੂ ਆਪਣੀ ਕਿਰਪਾ ਧਾਰ ਰਹਾਉ। ਹਮਰੇ ਅਵਗੁਣ ਬਹੁਤ ਬਹੁਤ ਹੈ, ਬਹੁ ਬਾਰ ਬਾਰ ਹਰ ਗਣਤ ਨ ਆਵੈ। ਤੂੰ ਗੁਣਵੰਤਾ ਹਰ ਹਰ ਦਿਆਲ, ਹਰ ਆਪੇ ਬਖਸ਼ ਲੈਹੇ ਹਰ ਪਾਵੇ। ਹਮ ਅਪਰਾਧੀ ਰਾਖੇ ਗੁਰ ਸੰਗਤੀ, ਉਪਦੇਸ਼ ਦਿਓ ਹਰ ਨਾਮ ਛਡਾਵੈ। ਤੁਮਰੇ ਗੁਣ ਕਿਆ ਕਹਾਂ ਮੇਰੇ ਸਤਿਗੁਰਾ, ਜਬ ਗੁਰ ਬੋਲੇ ਤਬ ਬਿਸਮ ਹੋਏ ਜਾਏ। ਹਮ ਜੈਸੇ ਅਪਰਾਧੀ अवर कोई राखै, जैसे हम सतगुर राख लिए छुड़ाई।
ਤੂੰ ਗੁਰ ਪਿਤਾ ਤੂੰ ਹੈ ਗੁਰ ਮਾਤਾ, ਤੂੰ ਗੁਰ ਬੰਦਪ ਮੇਰਾ ਸਖਾ ਸਹਾਇ। ਜੋ ਹਮਰੀ ਬਿਦ ਹੋਤੀ ਮੇਰੇ ਸਤਿਗੁਰਾ, ਸਾਬਿਦ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਗੌੜੀ ਬੈਰਾਗਣ ਮਹੱਲਾ ਚੌਥਾ। ਕੰਚਨ ਨਾਰੀ ਮੈਂ ਜਿਉ ਲੁਭਤ ਹੈ, ਮੋਹ ਮਿੱਠਾ ਮਾਇਆ ਘਰ ਮੰਦਰ ਘੋੜੇ ਖੁਸ਼ੀ ਮਨ ਅਨ ਰਸ ਲਾਇਆ। ਹਰ ਪ੍ਰਭ ਚੇਤਨ ਆਵਈ, ਕਿਉਂ ਛੁੱਟਾ ਮੇਰੇ ਹਰ ਆਇਆ। ਮੇਰੇ ਰਾਮ ਇਹ ਨੀਚ ਕਰਮ ਹਰ ਮੇਰੇ, ਗੁਣ ਦਾਤਾ ਹਰ ਹਰ ਦਿਆਲ। ਕਰ ਕਿਰਪਾ ਬਖਸ਼ ਅਵਗਣ ਸਾ ਮੇਰੇ ਰਹਾਉ। ਕਿਸ ਰੂਪ ਨਹੀਂ ਕਿਸ ਜਾਤ ਨਾਹੀਂ, ਕਿਸ ਢੰਗ ਨ ਮੇਰਾ। ਕਿਆ ਮੂੰਹ ਲੈ ਬੋਲੇ ਗੁਣ ਬਿਹੂਣ, ਨਾਮ ਜਪਿਆ ਨਾ ਤੇਰਾ। ਹਮ ਪਾਪੀ ਸੰਗ ਗੁਰ ਉਬਰੇ, ਪੁੰਨ ਸਤਿਗੁਰ ਕੇਰਾ। ਸਭ ਜੀਉ ਪਿੰਡ ਮੁਖ ਨੱਕ ਦੀਆ, ਵਰਤਨ ਕੋ ਪਾਣੀ ਅਨ ਖਾਣਾ। ਕੱਪੜ ਪਹਿਨਣ ਦੀਆ, ਰਸ ਅੰਨ ਪੁਗਾਣੀ। ਜਨ ਦੀਐ ਸੋ ਚਿਤ ਨ ਆਵਈ, ਪਸ਼ੂ ਹਉ ਕਰ ਜਾਣੀ। ਸਭ ਕੀਤਾ ਤੇਰਾ ਵਰਤਦਾ, ਤੂੰ ਅੰਤਰ ਜਾਮੀ। ਹਮ ਜੰਤ ਵਿਚਾਰੇ ਕਿਆ ਕਰਹਿ, ਸਭ ਖੇਲ ਤੁਮ ਸੁਆਮੀ। ਜਨ ਨਾਨਕ ਹਾਟ ਵਿਹਾਜਿਆ, ਹਰ ਗੁਲਮ ਗੁਲਾਮੀ। ਗੌੜੀ ਬੈਰਾਗਣ ਮਹੱਲਾ ਚੌਥਾ। ਜਿਉ ਜਨਨੀ ਸੁਤ ਜਨ ਪਾਲਤੀ, ਰਾਖੇ ਨਦਰ ਮਯਾਰ। ਅੰਤਰ ਬਾਹਰ ਮੁਖ ਦੇ ਗਰਾਸ, ਖਿਨ ਖਿਨ ਪੋਚਾਰ। ਤਿਉ ਸਤਿਗੁਰ ਗੁਰ ਸਿਖ ਰਾਖਦਾ, ਹਰ ਪ੍ਰੀਤ ਪਿਆਰ। ਮੇਰੇ ਰਾਮ ਹਮ ਬਾਰਕ ਹਰ ਪ੍ਰਭ ਕਹਿ ਇਆਣੇ। ਧੰਨ ਧੰਨ ਗੁਰੂ ਗੁਰ ਸਤਿਗੁਰ ਪਾਂਦਾ, ਜਿਨ ਹਰ ਉਪਦੇਸ਼ ਦੇ ਕੀਏ ਸਿਆਣੇ ਰਹਾਉ। ਜੈਸੀ ਜੈਸੀ ਗਗਨ ਫਰੰਤੀ ਉਡਤੀ, ਕੱਪੜੇ ਬਾਗੇ ਵਾਲੀ। ਉਹ ਰਾਖੇ ਚੀਤ ਪਿੱਛੇ ਵਿੱਚ ਬਚਰੇ, ਨਿਤ ਹਿਰਦੇ ਸਾਰ ਸੰਭਾਲੀ। ਤਿਉ ਸਤਿਗੁਰ ਸਿੱਖ ਪ੍ਰੀਤ, ਹਰ ਹਰ ਕੀ ਗੁਰ ਸਿੱਖ ਰਖੇ ਜੀ ਨਾਲੀ। ਜੈਸੇ ਕਾਤੀ ਤੀਸ ਬਤੀਸ ਹੈ, ਵਿੱਚ ਰਾਖੇ ਰਸਨਾ ਮਾਸ ਰਤ ਕੇਰੀ। ਕੋਈ ਜਾਣੂ ਮਾਸ ਕਾਤੀ ਕੇ ਕਿਸ ਹੱਥ ਹੈ, ਸਭ ਵਸ ਗਤ ਹੈ ਹਰ ਕੇਰੀ। ਤਿਉ ਸੰਤ ਜਨਾ ਕੀ ਨਰ ਨਿੰਦਾ ਕਰਹਿ, ਹਰ ਰਾਖੇ ਪੈਜ ਜਨ ਕੇਰੀ। ਭਾਈ ਮਤ ਕੋਈ ਜਾਣੂ, ਕਿਸੀ ਕੇ ਕਿਸ ਹਾਥ ਹੈ। ਸਭ ਕਰੇ ਕਰਾਇਆ, ਜਰਾ ਮਰਾ ਤਾਪ ਸਿਰਤ ਸਾਬ ਸਭ ਹਰ ਕੇ ਵਸ ਹੈ। ਕੋਈ ਲਾਗ ਨ ਸਕੇ, ਬਿਨ ਹਰ ਕਾ ਲਾਇਆ। ਐਸਾ ਹਰ ਨਾਮ ਮਨ ਚਿਤ ਨਿਤ ਧਿਆਵੋ ਜਨ ਨਾਨਕ, ਜੋ ਅੰਤੇ ਅਵਸਰ ਲੈ ਛੁਡਾਇਆ। ਗੌੜੀ ਬੈਰਾਗਣ ਮਹੱਲਾ ਚੌਥਾ। ਜਿਸ ਮਿਲਿਆ ਮਨ ਹੋਇ ਆਨੰਦ, ਸੋ ਸਤਿਗੁਰ ਕਹੀਐ। ਮਨ ਕੀ ਦੁਬਦਾ ਬਿਨ ਸਜਾਏ, ਹਰ ਪਰਮ ਪਦ ਲਹੀਏ। ਮੇਰਾ ਸਤਿਗੁਰ ਪਿਆਰਾ ਕਿਤ ਬਿਦ ਮਿਲੈ, ਹਉ ਖਿਨ ਖਿਨ ਕਰੀ ਨਮਸਕਾਰ। ਮੇਰਾ ਗੁਰ ਪੂਰਾ ਕਿਉ ਮਿਲੈ ਰਹਾਉ, ਕਰ ਕਿਰਪਾ ਹਰ ਮਿਲਿਆ। ਮੇਰਾ ਸਤਿਗੁਰ ਪੂਰਾ, ਇਸ ਪੁਨੀ ਜਨ ਕੇਰੀਆਂ ਲੈ ਸਤਿਗੁਰ ਧੂੜਾ। ਹਰ ਭਗਤ ਦ੍ਰਿੜਾਵੇ, ਹਰ ਭਗਤ ਸੁਣੇ, ਤੇ ਸਤਿਗੁਰ ਮਿਲੀਐ। ਟੋਟਾ ਮੂਲ ਨ ਆਵੀ, ਹਰ ਲਾਭ ਨਿਤ ਦ੍ਰਿੜੀਐ। ਜਿਸ ਕੋਰ ਦੇਵ ਗਾਸੈ ਪਉ ਦੂਜਾ ਨਾਹੀਂ, ਨਾਨਕ ਤਿਸ ਗੁਰ ਮੇਲ ਉਧਰੇ ਹਰ ਗੁਣ ਗਾਵਾਹੀ। ਮਹੱਲਾ ਚੌਥਾ। ਗੌੜੀ ਪੂਰਬੀ। ਹਰ ਦਇਆਲ ਦਇਆ ਪ੍ਰਭ ਕੀਨੀ, ਮੇਰੇ ਮਨ ਤਨ ਮੁਖ ਹਰ ਬੋਲੀ।
ਗੁਰਮੁਖ ਰੰਗ ਪਇਤ ਗੂੜਾ, ਹਰ ਰੰਗ ਭੀਨੀ ਮੇਰੀ ਚੋਲੀ। ਆਪਣੇ ਹਰ ਪ੍ਰਭ ਕੀ ਹੋ ਗੋਲੀ, ਜਬ ਹਮ ਹਰ ਸੇ ਤੀ ਮਨ ਮਾਨਿਆ। ਕਰ ਦੀਨੋ ਜਗਤ ਸਭ ਗੋਲ ਅਮੋਲੀ। ਰਹਾਉ ਕਰੋ ਬਵੇਕ ਸੰਤ ਜਨ ਪਾਈ। ਖੋਜ ਹਿਰਦੇ ਦੇਖ ਟੰਡੋਲੀ, ਹਰ ਹਰ ਰੂਪ ਸਭ ਜੋਤ ਸਬਾਈ। ਹਰ ਨਿਕਟ ਵਸੈ ਹਰ ਕੋਲੀ, ਹਰ ਹਰ ਨਿਕਟ ਵਸੇ ਸਭ ਜਗ ਕੈ। ਅਪਰੰਪਰ ਪੁਰਖ ਅਤੁਲੀ, ਹਰ ਹਰ ਪ੍ਰਗਟ ਕੀਓ ਗੁਰ ਪੂਰੇ। ਸਿਰ ਵੇਚਿਓ ਗੁਰ ਪੈ ਮੋਲੀ, ਹਰ ਜੀ ਅੰਤਰ ਬਾਹਰ ਤੁਮ ਸਰਨਾਗਤ। ਤੁਮ ਅਵਡ ਪੁਰਖ ਵਡੋਲੀ, ਜਨ ਨਾਨਕ ਅਨਦਿਨ ਹਰ ਦੁਖ ਗਾਵੇ। ਮਹਲਾ ਚੌਥਾ। ਜਗ ਜੀਵਨ ਬ੍ਰਹਮ ਸੁਆਮੀ, ਜਗਦੀਸ਼ਰ ਪ੍ਰਖ ਬਦਾਤੇ। ਜਿਸ ਮਾਰਗ ਤੋਂ ਪ੍ਰੇਮ ਸੁਆਮੀ, ਤੇ ਮਾਰਗ ਹਮ ਜਾਤੇ। ਰਾਮ ਮੇਰਾ ਮਨ ਹਸਿ ਤੀਰਤੇ, ਸੰਤ ਸਗਲ ਮਿਲ ਰਾਮ ਰਸ ਪਾਇਆ। ਹਰ ਰਾਮੇ ਨਾਮ ਸੁਮਤੇ ਰਾਉ, ਹਰਾ ਨਾਮ ਹਰ ਹਰ ਜਗ ਅਵਖਦ। हरा नाम रस साते, जिनके पाप दुख सब से। गुरमत राम रस खाते, जिनको लिखते लिखे तुर मस्तक। ते गुर संतोख सर नाते, धर्मत मैल गई सब तिनकी। जो राम नाम रंग राते। राम तुम आपे आप ठाक तुझे अवर न दाते। जा नानक नए नाम लह जी, जिवे हज पिए हर कृपा ते। घोड़ी पूर्वी महला चौथा। करो कृपा जग जीवन दाते, मेरा मन हास्य तीराते। सतगुर बचन दियो सात निर्मल, जप हर हर नाम मन साचे। राम मेरा मन सन बेद लियो हर साचे। ये काल के मुँह जगत सब ग्रस्या, सतगुर के बचन हर हम बारे। रहाओ जिनको प्रीत नहीं हस्यति, दे सागत मूढ़ नर गाते। जिनको जन्म मरण नत पारी, विष विष्टा मर मर पाते। तुम दयाल सन प्रभ तालक, मोको दीजे नाम हर हर जाचे। हर के नाम दा सम कीजे, मन नृत्य कर कर नाचे। आपे सावड प्रभ स्वामी, अमर जारे हथां च। मेरा मत जियो रा सब तेरी, जाना नानक के सा प्रभ साचे। घोड़ी पूर्वी महला चौथा। तुम दया सर्व दुख भंजन, एक बिनो सुनो दे काने। जिसे तुम जाने स्वामी, सो सतगुर मेल मेरा प्राणे। राम हम सतगुर पार ब्रह्म कर माने, हम और मोह दोस्त मत होते। गुर सतगुर के बचन हर हम जाने। राहो जितने रास अन रस, हम देखे सत्य तने फीक पखाने। हर का नाम अमृत रस चाख्या, मैं सतगुर मीठ रस गाने। जिनको गुर सतगुर ने पेटिया, ते साखत मोड़ दीवाने। जिनके कर्महीन तुर पाए, देख दीपक मोहे पहचाने। जिनको तो तुम दया कर मेलो, ते हर हम सेव लगाने। जा नानक हर जप प्रगटे, मत गुर मत नाम समाने। घोड़ी पूर्वी महला चौथा। मेरे मन सो प्रभु सदा नाल है, स्वामी कौन किथे हर पो नसिए। हर आपे बख्श ले प्रभ साचा, हर आप चढ़ाए छुटिए। मेरे मन जप हर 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 मन जपिए, सतगुर की सरनाई भजबो। मेरा मना गुरु सतगुर पीछे छुटिए रहाओ। मेरे मन सेवो सो प्रभ सर्व सुख दाता, जित सेविए निज घर बसिए। गुरमुख जाए तो घर अपना, कर चंदन हर रस कसिए। मेरा मन हर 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 जसो तुम लाहा, हर मन हसिए। हर हर राम दया कर देवे, ता कम हर रस चखिए। मेरे मन नाम बिना जो दूजे लागे, ते साकत नर जम कुटिए। से साकत जो चोर जना, नाम सारिया। मत इनके निकट ना पिटिए। मेरा मन सेवो लख निरंजन, नारा जित सेवी लेखा छुटिए। या नानक हर प्रभ पूरे किए, इन मासा तोड़ न कटिए। घोड़ी पूर्वी महला चौथा। हमरे परामर्श प्रभ तुमरे, मेरा जीव पिंड सब तेरी। दया कर हम दर्द दुखाओ, मेरे मन ता लोच कनेरी। राम मेरे मन ता लोच मिलन हर केरी। गुर कृपा कृपा किंचत,
गुर की निहार मिले आए प्रभ मेरी। रहो जो हमारे मन चित्त है स्वामी, साबे तुम हर जानो मेरी। अंदर नाम जपी सुख पाई, द जीवा सर तेरी। वो सतगुर दाते पंथ बताया, हम मिल आए प्रभ मेरी। आंदन आंदन प्या बड़ पागी, सब आप जी जन केरी। जगन्नाथ जगदीश्वर करते, सब वास्कृत है हर केरी। जहाँ नानक शरणागत आए, हर राखो पैज जन केरी। घोड़ी पूर्वी महला चौथा, यह मनवा के नाटके बोरंगी। दैद सो दिल चल चल हाचे हाचे, गुर पूरा पाया बट पागी। हम दे दिया मन ठाडे, राम हम सतगुरु लाले कांडे। रहो हमरे मस्तक दाग दुगाना, हम करज गुरु बहु साडे। पर बकारपन बहु किया, बहु दूत तार पराडे। जिनको प्रीत दे हर नाही, जिन कूरे गांढन गाडे। जो पानी कागत बिन जाते है, तो मन में गर्भ गलाडे। हम जाने है कुछ जाने आगे, जो राखे त्यों ठाडे। हाँ फूल चो गुर कृपा तारो, जा नानक उतरे काडे। कर साधु अंजलि पुन वड्डा है, कर डंडोत पुन वड्डा है। रहाओ साखत हर साधन जानिया, तने अंतर होमे कंडा है। यूं यूं चले चुभे दुख पावै, जमकार सहज डंडा है। हर जन हर हर नाम समाने, दुख जन मन पखंडा है। अविनाशी पुरख पाया परमेश्वर, वो सो खंड ब्रह्मंडा है। हम गरीब मस्कीन प्रभ तेरे, हर राख राख वड बड्डा है। जन नानक नाम आधार टेका, हर नाम में ही सुख मंडा है। घोड़ी पूर्वी महला चौथा, इस गढ़ में हर राम राय है। किस साधन पावे तीठा, हर दीन दयाल अनुग्रह किया। हर गुर शब्दी चाखड़ी ठा, राम हार कीर्तन गुर लेव मीठा। रहाओ अर्घ में गोचर पार ब्रह्म है, मेल सतगुर लाग बसीठा। जैन गुर बचन सुखाने हीरे, तेने आगे आन प्रीठा। मन मुख हीरा तो कठोर है, तेने अंतर कार करीठा। बिसीर को दूध पियाई है, वैखनिक से फूल फलीठा। हर प्रभयान मिलावो गुर साधु, कस गरड शब्द मुख लीठा। जन नानक गुर के लाले गोले, लग संगत करुआ मीठा। गौड़ी पूर्वी महला चौथा, हर हर तसरी राम बेचिया। पूरे गुर के आगे, सतगुर दाते नाम दड़ाया। मुख मस्तक भाग सुभागे, राम गुरमता हर लिव लागे। रहाओ घट घट रमैया, रमत राम राय। गुर शब्द गुरु लिव लागे। ओम बन तन देवों काट गुरु को, मेरा परम भो गुर बचनी भागे। अंधियारे दीप कयान जलाए, गुर ज्ञान गुरु लब लागे। अज्ञान अंधेरा बिनस बनास्यो, कार बास नहीं मन जागे। सागत बदमाया तारी, तिन जम जोहन लागा। उन सतगुर आगे शीस न बेचिया। कोई आवे चाहे अभाग, हमरा बिनो सुनो प्रभ ठाकर। हम शरण प्रभु वर मांगे, जन नानक की लाज पात गुरु है। सर बेचो सतगुर आगे। गौड़ी पूर्वी महला चौथा, हम अहंकारी अहंकार अज्ञान माता। गुर मिलिया आप गवाया, हूँ मैं रोग गया सुख पाया। तान तान गुरु हर राया, राम गुर के बचन हर पाया। रहाओ मेरे हीरे प्रीत राम राय की, गुरु मार्ग पंथ बताया। मेरा जियो पिंड सब सतगुर आगा, जिन बिछड़िया हर गल लाया। मेरे अंतर प्रीत लगी देखन को, गुर हिरदे नाल दिखाया। सहज नंद भया मन मोरा, गुर आगे आ बेचाया। हम अपराध पाप बहु कीने, कर दुष्टि चोर चुराया। अब नानक शरणागत आए, हर राखो राज हर पाया। गौड़ी पूर्वी महला चौथा, गुरमत बाजै शब्द अनाहत। गुरमत मनुआ गावे, बड़ भागी गुर दर्शन पाया। तान तान गुरु लेव लावै, गुरमुख हार लेव लावै। रहाओ
ਹਮਰਾ ਠਾਕਰ ਸਤਿਗੁਰ ਪੂਰਾ, ਮਨ ਗੁਰ ਕੀ ਕਾਰ ਕਮਾਵੈ। ਹਮ ਮਲ ਮਲ ਧੋਵੈ ਪਾਪ ਗੁਰੂ ਕੈ, ਜੋ ਹਾਰ ਹਾਰ ਕਥਾ ਸੁਣਾਵੈ। ਹਿਰਦੈ ਗੁਰਮਤਿ ਰਾਮ ਰਸਾਇਣ, ਦੇਵਾ ਹਰ ਗੁਣ ਗਾਵੈ। ਮਨ ਰਸਕ ਰਸਕ ਹਰ ਰਸੈ ਗਾਨੇ, ਫਿਰ ਬਹੁਰ ਨਾ ਭੂਖ ਲਗਾਵੈ। ਕੋਈ ਕਰੇ ਉਪਾਪ ਅਨੇਕ ਬਹੁ ਤੇਰੇ, ਬਿਨ ਕਿਰਪਾ ਨਾਮ ਨ ਪਾਵੈ। ਜਨ ਨਾਨਕ ਕੋ ਹਰ ਕਿਰਪਾ ਤਾਰੀ, ਮਤ ਗੁਰਮਤਿ ਨਾਮ ਦਿਰੜਾਵੈ। ਰਾਗ ਗੋਣੀ ਮਾਝ ਮਹੱਲਾ ਚੌਥਾ। ਗੁਰਮੁਖ ਜਿੰਦੂ ਜਪ ਨਾਮ ਕਰਮਾ, ਮਤ ਮਾਤਾ ਮਤ ਜੀਓ ਨਾਮ ਮੁਖ ਰਾਮਾ। ਸੰਤੋਖ ਪਿਤਾ ਕਾਰ ਗੁਰ ਪੁਰਖ ਜਨਮਾ, ਬਡਭਾਗੀ ਮਿਲ ਰਾਮਾ। ਗੁਰ ਜੋਗੀ ਪੁਰਖ ਮਿਲਿਆ ਰੰਗ ਮਾਣੀ ਜੀਓ, ਗੁਰ ਹਾਰ ਰੰਗ ਰਤੜਾ ਸਦਾ ਨਿਰਵਾਣੀ ਜੀਓ। ਬਡਭਾਗੀ ਮਿਲ ਸੁਗੜ ਸੁਜਾਣੀ ਜੀਓ, ਮੇਰਾ ਮਨ ਤਨ ਹਾਰ ਰੰਗ ਭਿੰਨਾ। ਆਵੋ ਸੰਤ ਮਿਲੋ ਨਾਮ ਜਪਾਹਾ, ਵਿੱਚ ਸੰਗਤ ਨਾਮ ਸਦਾ ਲਾਹਾ ਜੀਓ। ਕਾਰ ਸੇਵਾ ਸੰਤਾ ਅੰਮ੍ਰਿਤ ਮੁਖ ਪਾਹਾ ਜੀਓ। ਮਿਰਪੂਰ ਲਿਖੜੇ ਧੁਰ ਕਰਮਾ, ਸਾਵਣ ਬਾਰਸ ਅੰਮ੍ਰਿਤ ਜਗ ਛਾਇਆ ਜੀਓ। ਮਨ ਮੋਰ ਕੋ ਕਿਹੜਾ ਸ਼ਬਦ ਮੁਖ ਪਾਇਆ, ਹਰ ਅੰਮ੍ਰਿਤ ਬੁੱਠੜਾ ਮਿਲਿਆ ਹਰ ਆਇਆ ਜੀਓ। ਜਨ ਨਾਨਕ ਪ੍ਰੇਮ ਰਤਨਾ, ਗੌੜੀ ਮਾਝ ਮਹੱਲਾ ਚੌਥਾ। ਆਓ ਸਖੀ ਗੁਣ ਕਾਮਨ ਕਿਹਾ ਜੀਓ, ਮਿਲ ਸੰਤ ਜਨਾ ਰੰਗ ਮਾਣੇ ਰਲੀਆਂ ਜੀਓ। ਗੁਰ ਦੀਪਕ ਗਿਆਨ ਸਦਾ ਮਨ ਬਲੀਆ ਜੀਓ। ਹਰ ਤੁਠੈ ਢੁੱਲ ਢੁੱਲ ਮਿਲਿਆ ਜੀਓ, ਮੇਰੇ ਮਨ ਤਨ ਪ੍ਰੇਮ ਲਗਾ ਹਰ ਢੋਲੇ ਜੀਓ। ਮੈਂ ਮੇਲੇ ਮਿਤਰਾ ਸਤਿਗੁਰ ਬੇਚੋਲੇ ਜੀਓ। ਮਨ ਦੇਵਾ ਸੰਤਾ ਮੇਰਾ ਪ੍ਰਭ ਮੇਲੇ ਜੀਓ, ਹਰ ਵਿਟੜਿਓ ਸਦਾ ਘੋਲੇ ਜੀਓ। ਵਸ ਮੇਰੇ ਪਿਆਰਿਆ ਵਸ ਮੇਰੇ ਗੋਬਿੰਦਾ, ਹਰ ਕਰ ਕਿਰਪਾ ਮਨ ਵਸ ਜੀਓ। ਮਨ ਚਿੰਦੜਾ ਫਲ ਪਾਇਆ ਮੇਰੇ ਗੋਬਿੰਦਾ, ਗੁਰ ਪੂਰਾ ਵੇਖ ਬਖਸ਼ ਜੀਓ। ਹਰ ਨਾਮ ਮਿਲਿਆ ਸੁਹਾਗਣੀ ਮੇਰੇ ਗੋਬਿੰਦਾ, ਮਨ ਆਨੰਦ ਆਨੰਦ ਰਹਾਸ ਜੀਓ। ਹਰ ਪਾਇੜਾ ਵਡਭਾਗੀ ਮੇਰੇ ਗੋਬਿੰਦਾ, ਨਿਤ ਲੈ ਲਾਹਾ ਮਨ ਹਸ ਜੀਓ। ਹਰਿ ਆਪ ਉਪਾਇ ਹਰਿ ਆਪੇ ਵੇਖੈ, ਹਰਿ ਆਪੇ ਕਰ ਲਾਇਆ ਜੀਓ। ਇਕ ਖਾਵੈ ਬਖਸ਼ ਧੋਟ ਨ ਆਵੈ, ਇਕ ਨਾ ਫੱਕਾ ਪਾਇਆ ਜੀਓ। ਇਕ ਰਾਜੇ ਤਖਤ ਬਹਿ ਨਿਤ ਸੁਖੀਏ, ਇਕ ਨਾ ਭਿਖ ਮੰਗਾਇਆ ਜੀਓ। ਸਭ ਕੋ ਸ਼ਬਦ ਵਰਤਦਾ ਮੇਰੇ ਗੋਬਿੰਦਾ, ਜਨ ਨਾਨਕ ਨਾਮ ਤੇ ਆਇਆ ਜੀਓ। ਗੌੜੀ ਮਾਝ ਮਹੱਲਾ ਚੌਥਾ। ਮਨ ਮਾਹੀ ਮੇਰੇ ਗੋਬਿੰਦਾ, ਹਰ ਰੰਗ ਰਤਾ ਮਨ ਮਾਹੀ ਜੀਓ। ਹਰ ਰੰਗ ਨਾਲ ਨਾ ਲੱਗਿਆ ਮੇਰੇ ਗੋਬਿੰਦਾ, ਗੁਰ ਪੂਰਾ ਲਖ ਲਖਾਹੀ ਜੀਓ। ਹਰ ਹਰ ਨਾਮ ਪਰਗਾਸਿਆ ਮੇਰੇ ਗੋਬਿੰਦਾ, ਸਭ ਦਾਲ ਦੁਖ ਲੈ ਜਾਹੀ ਜੀਓ। ਹਰ ਪਦ ਉਤਮ ਪਾਇਆ ਮੇਰੇ ਗੋਬਿੰਦਾ, ਵਡਭਾਗੀ ਨਾਮ ਸਮਾਹੀ ਜੀਓ। ਨੈਣੀ ਮੇਰੇ ਪਿਆਰਿਆ ਨੈਣੀ ਮੇਰੇ ਗੋਬਿੰਦਾ, ਕਹਿੰਦੇ ਹਰ ਪ੍ਰਭ ਡਿਠੜਾ ਨੈਣੀ ਜੀਓ। ਮੇਰਾ ਮਨ ਤਨ ਬਹੁਤ ਬੈਰਾਗਿਆ ਮੇਰੇ ਗੋਬਿੰਦਾ, ਹਰ ਬਾਝੋਂ ਤਨ ਕੁਮ ਲੈਣੀ ਜੀਓ। ਸੰਤ ਜਨਾ ਮਿਲ ਪਾਇਆ ਮੇਰੇ ਗੋਬਿੰਦਾ, ਮੇਰਾ ਹਰ ਪ੍ਰਭ ਸੱਜਣ ਧਣੀ ਜੀਓ। ਹਰਿ ਆਏ ਮਿਲਿਆ ਜਗ ਜੀਵਨ ਮੇਰੇ ਗੋਬਿੰਦਾ, ਮੈਂ ਸੁਖ ਬਿਹਾਣੀ ਰਹਿਣੀ ਜੀਓ। ਮੈਂ ਮਿਲੋ ਸੰਤ ਮੇਰਾ ਹਾਰ ਪ੍ਰਭ ਸੱਜਣ, ਮੈਂ ਮਨ ਤਨ ਭੁਖ ਲਗਾਈ ਆ ਜੀਓ। ਹੂੰ ਰਹਿ ਨਾ ਸਕਾਂ ਬਿਨ ਦੇਖੇ ਮੇਰੇ ਪ੍ਰੀਤਮਾ, ਮੈਂ ਅੰਤਰ ਬਿਰੋਂ ਹਰ ਲਾਈਆ ਜੀਓ। ਹਰ ਰਾਇਆ ਮੇਰਾ ਸੱਜਣ ਪਿਆਰਾ, ਗੁਰ ਮੇਲੇ ਮੇਰਾ ਮਨ ਜੀਵਾਇਆ ਜੀਓ। ਮੇਰੇ ਮਨ ਤਨ ਆਸਾਂ ਪੂਰੀਆਂ ਮੇਰੇ ਗੋਬਿੰਦਾ, ਹਰ ਮਿਲਿਆ ਮਨ ਵਧਾਈਆ ਜੀਓ। ਵਾਰੀ ਮੇਰੇ ਗੋਬਿੰਦਾ ਵਾਰੀ ਮੇਰੇ ਪਿਆਰਿਆ, ਉਹ ਤੁਧ ਵਿਟੜਿਓ ਸਦ ਵਾਰੀ ਜੀਓ।
ਮੇਰੇ ਮਨ ਤਨ ਪ੍ਰੇਮ ਪਰਮ ਕਾ ਮੇਰੇ ਗੋਬਿੰਦਾ ਹਰ ਪੂੰਜੀ ਰਾਖ ਮਾਰੀ ਜੀਓ ਸਤ ਗੌਰਵ ਬਿਸ਼ਟ ਮੇਲ ਮੇਰੇ ਗੋਬਿੰਦਾ ਹਰ ਮੇਲੇ ਕਰ ਰਹਿ ਵਾਰੀ ਜੀਓ ਹਰ ਨਾਮ ਦਇਆ ਕਰ ਮਾਇਆ ਮੇਰੇ ਗੋਬਿੰਦਾ ਜਨ ਨਾਨਕ ਸ਼ਰਨ ਤੁਮਾਰੀ ਜੀਓ ਗੌੜੀ ਮਾਜ ਮਹੱਲਾ ਚੌਥਾ ਚੋਜੀ ਮੇਰੇ ਗੋਬਿੰਦਾ ਚੋਜੀ ਮੇਰੇ ਪਿਆਰਿਆ ਹਾਰ ਪਰ ਮੇਰਾ ਚੋਜੀ ਜੀਓ ਹਰਿ ਆਪੇ ਕਾਨਿਓ ਪਾਇੰਦਾ ਮੇਰੇ ਗੋਬਿੰਦਾ ਹਰਿ ਆਪੇ ਗੋਪੀ ਖੋਜੀ ਜੀਓ ਹਰਿ ਆਪੇ ਸਭ ਘਟ ਭੋਗਦਾ ਮੇਰੇ ਗੋਬਿੰਦਾ ਆਪੇ ਰਸੀਆ ਭੋਗੀ ਜੀਓ ਹਰ ਸੁਜਾਨ ਨਾ ਭੋਲੇ ਮੇਰੇ ਗੋਬਿੰਦਾ ਆਪੇ ਸਤਿਗੁਰ ਜੋਗੀ ਜੀਓ ਆਪੇ ਜਾਤ ਪਾਇੰਦਾ ਮੇਰੇ ਗੋਬਿੰਦਾ ਹਰ ਆਪ ਖੇਲੇ ਬੌਰੰਗੀ ਜੀਓ ਇਕ ਨਾ ਭੋਗ ਭੁਗਾਇਂਦਾ ਮੇਰੇ ਗੋਬਿੰਦਾ ਇਕ ਨਗਨ ਫਿਰੈ ਨੰਗ ਨੰਗੀ ਜੀਓ ਆਪੇ ਜਾਤ ਪਾਇੰਦਾ ਮੇਰੇ ਗੋਬਿੰਦਾ ਹਰ ਦਾਨ ਦੇਵੈ ਸਭ ਮੰਗੀ ਜੀਓ ਭਗਤਾਂ ਨਾ ਗੌੜੀ ਗਵਾਰੇਰੀ ਮਹੱਲਾ ਪੰਜਵਾ। ਕਈ ਜਨਮ ਭਏ ਕੀਟ ਪਤੰਗਾ ਕਈ ਜਨਮ ਗਜਮੀਨ ਕੁਰੰਗਾ ਕਈ ਜਨਮ ਪੰਖੀ ਸਰਪ ਹੋਇਓ ਕਈ ਜਨਮ ਹੈਵਰ ਬਿਰਖ ਜੋਇਓ ਕਈ ਮਿਲ ਜਗਦੀਸ਼ ਮਿਲਨ ਕੀ ਵਰਿਆ ਚਰੰਕਾਲੇ ਦੇ ਸੰਜਰੀਆ ਰਹਾਓ ਕਈ ਜਨਮ ਸੈਲ ਕ ਗਿਰ ਕਰਿਆ ਕਈ ਜਨਮ ਗਰਭ ਹਿਰ ਖਰਿਆ ਕਈ ਜਨਮ ਸਾਖ ਕਰ ਉਪਾਇਆ ਲੱਖ 84 ਜੋਨ ਪਰਮਾਇਆ ਸਾਧ ਸੰਗ ਭਇਓ ਜਨਮ ਪ੍ਰਾਪਤ ਕਰ ਸੇਵਾ ਭਜ ਹਰ ਹਰ ਗੁਰਮਤਿ ਤਿਆਗ ਮਾਨ ਝੂਠ ਬਿਮਾਨ ਜੀਵਤ ਮਰੇ ਦਰਗਹਿ ਪਰਵਾਨ ਜੋ ਕਿਛ ਹੋਵਾ ਸੋ ਤੁਝ ਤੇ ਹੋਗ ਅਵਰ ਨਾ ਦੂਜਾ ਕਰਣੈ ਜੋਗ ਤਾਂ ਮਿਲੀਏ ਜਾਂ ਲਹਿ ਮਲਾਏ ਕੋ ਨਾਨਕ ਹਰ ਹਰ ਗੁਣ ਗਾਏ ਗੌੜੀ ਗਵਾਰੇਰੀ ਮਹੱਲਾ ਪੰਜਵਾ। ਕਰਮ ਭੂਮ ਮਹਿ ਬਹੁ ਨਾਮ ਪੂਰਨ ਹੋਏ ਤੁਮਾਰਾ ਕਾਮ ਫਲ ਪਾਵੈ ਮਿਟੈ ਜਮ ਤਰਾਸ ਨਿਤ ਗਾਵੈ ਹਰ ਹਰ ਗੁਣ ਜਾਸ ਹਰ ਹਰ ਨਾਮ ਅੰਤਰ ਉਰਤਾਰ ਸੀਗਰ ਕਾਰਜ ਲਿਓ ਸਵਾਰ ਰਹਾਓ ਆਪਣੇ ਪ੍ਰਭ ਸਿਓ ਹੋ ਸਾਵਧਾਨ ਤਾਂ ਤੂੰ ਦਰਗਾਹ ਪਾਵੈ ਮਾਨ ਉਕਤ ਸਿਆਣਪ ਸਗਲੀ ਤਿਆਗ ਸੰਤ ਜਨਾ ਕੀ ਚਰਣੀ ਲਾਗ ਸਰਬ ਜੀ ਹੈ ਜਾ ਕੇ ਹਾਥ ਕਦੇ ਨ ਵਿਛੜਿਆ ਸਭ ਕੈ ਸਾਥ ਉਪਾਵ ਛੋੜ ਗੋ ਕਿਸ ਕੀ ਓਟ ਨਿਮਖ ਮਾਇ ਹੋਏ ਤੇਰੀ ਛੋਟ ਸਦਾ ਨਿਕਟ ਕਰ ਤਿਸ ਨੂੰ ਜਾਣ ਪ੍ਰਭ ਕੀ ਆਗਿਆ ਸਤ ਕਰਮਾਨ ਗੁਰ ਕੇ ਬਚਨ ਮਿਟਾਵੋ ਆਪ ਹਰ ਹਰ ਨਾਮ ਨਾਨਕ ਜਪ ਜਾਪ ਗੌੜੀ ਗਵਾਰੇਰੀ ਮਹੱਲਾ ਪੰਜਵਾ। ਗੁਰ ਕਾ ਬਚਨ ਸਦਾ ਅਵਿਨਾਸੀ ਗੁਰ ਕੈ ਬਚਨ ਕਟੀ ਜਮ ਫਾਸੀ ਗੁਰ ਕਾ ਬਚਨ ਜੀ ਕੈ ਸੰਗ ਗੁਰ ਕੈ ਬਚਨ ਰਚੈ ਰਾਮ ਕੈ ਰੰਗ ਜੋ ਗੁਰ ਦੀਆ ਸੋ ਮਨ ਕੈ ਕਾਮ ਸੰਤ ਕਾ ਕੀਆ ਸਤ ਕਰਮਾਨ ਰਹਾਓ ਗੁਰ ਕਾ ਬਚਨ ਅਟਲ ਅਛੇਦ ਗੁਰ ਕਾ ਬਚਨ ਕਟੇ ਪ੍ਰਮ ਭੇਦ ਗੁਰ ਕਾ ਬਚਨ ਕਹਤੋ ਨਾ ਜਾਏ ਗੁਰ ਕਾ ਬਚਨ ਹਰ ਕੇ ਗੁਣ ਗਾਏ ਗੁਰ ਕਾ ਬਚਨ ਜੀ ਕੈ ਸਾਥ ਗੁਰ ਕਾ ਬਚਨ ਅਨਾਥ ਕੋ ਨਾਥ ਗੁਰ ਕਾ ਬਚਨ ਨਰਕ ਨਾ ਪਾਵੈ ਗੁਰ ਕਾ ਬਚਨ ਰਸਨਾ ਅੰਮ੍ਰਿਤ ਰਵੈ ਗੁਰ ਕਾ ਬਚਨ ਪ੍ਰਗਟ ਸੰਸਾਰ ਗੁਰ ਕਾ ਬਚਨ ਨ ਆਵੈ ਹਾਰ ਜਿਸ ਜਨ ਹੋਵੈ ਆਪ ਕਿਰਪਾਲ ਨਾਨਕ ਸਤਿਗੁਰ ਸਦਾ ਦਇਆਲ ਗੌੜੀ ਗਵਾਰੇਰੀ ਮਹੱਲਾ ਪੰਜਵਾ। ਜਿਨ ਕੀਤਾ ਮਾਟੀ ਤੇ ਰਤਨ ਗਰਭ ਮੈਂ ਰਾਖਿਆ ਜਿਨ ਕਰ ਜਤਨ ਜਿਨ ਦੀਨੀ ਸੋਭਾ ਵਡਿਆਈ ਤਿਸ ਪ੍ਰਭ ਕੋ ਆਠ ਪਹਿਰ ਧਿਆਈ ਰਮਈਆ ਰੇਨ ਸਾਧ ਜਨ ਪਾਵੋ ਗੁਰ ਮਿਲੇ ਆਪਣਾ ਖਸਮ ਧਿਆਵੋ ਰਹਾਓ ਜਿਨ ਕੀਤਾ ਮੂੜ ਤੇ ਭਗਤਾ ਜਿਨ ਕੀਤਾ ਬੇਸੁਰ ਤੇ ਸੁਰਤਾ ਜਿਸ ਪਰ ਸੌਦ ਨਵੈ ਨਿਤ ਪਾਈ ਸੋ ਪ੍ਰਭ ਮਨ ਤੇ ਬਿਸਰਤ ਨਾਹੀ ਜਿਨ ਦੀਆ ਨੇ ਥਾਵੈ ਕੋ ਥਾਨ ਜਿਨ ਦੀਆ ਨੇ ਮਾਣੇ ਕੋ ਮਾਨ ਜਿਨ ਕੀਨੀ ਸਪੂਰਨ ਆਸਾ ਸਿਮਰੋ ਦਿਨ ਰਹਿਣ ਸਾਸ ਗਿਰਾਸਾ ਜਿਸ ਪ੍ਰਸਾਦ ਮਾਇਆ ਸਿਲ ਕਾਟੀ ਗੁਰ ਪ੍ਰਸਾਦ ਅੰਮ੍ਰਿਤ ਬਿਖ ਕਾਟੀ ਕਉ ਨਾਨਕ ਇਸ ਤੇ ਕਿਛ ਨਾਹੀ ਰਾਖਣ ਹਾਰੇ ਕੋ ਸਾਲਾਹੀ ਗੌੜੀ ਗਵਾਰੇਰੀ ਮਹੱਲਾ ਪੰਜਵਾ। ਤਿਸ ਕੀ ਸਰਣ ਨਾਹੀ ਭਉ ਸੋਗ ਉਸ ਤੇ ਬਾਹਰ ਕਛੁ ਨ ਹੋਗ ਤਜੀ ਸਿਆਣਪ ਬਲ ਬੁੱਧ ਵਿਕਾਰ ਦਾਸ ਆਪਣੇ ਕੀ ਰਾਖਣ ਹਾਰ
ਜਪ ਮਨ ਮੇਰੇ ਰਾਮ ਰਾਮ ਰੰਗ, ਕਰ ਬਾਹਰ ਤੇਰੇ ਸਤ ਸੰਗ ਰਹਾਓ। ਤਿਸ ਕੀ ਓਟ ਮਨੈ ਮਹਿ ਰਾਖ, ਗੁਰ ਕਾ ਸ਼ਬਦ ਅੰਮ੍ਰਿਤ ਰਸ ਚਾਖ। ਅਵਰ ਜਤਨ ਕਹੋ ਕਉਨ ਕਾਜ, ਕਰ ਕਿਰਪਾ ਰਾਖੈ ਆਪ ਲਾਜ। ਕਿਆ ਮਾਨਕ ਕਹੋ ਕਿਆ ਜੋਰ, ਝੂਠਾ ਮਾਇਆ ਕਾ ਸਭ ਸੋਰ। ਕਰਨ ਕਰਾਵਣ ਹਾਰ ਸੁਆਮੀ, ਸਗਲ ਘਟਾ ਕੇ ਅੰਤਰ ਜਾਮੀ। ਸਰਬ ਸੁਖਾ ਸੁਖ ਸਾਚਾ ਇਹੋ, ਗੁਰ ਉਪਦੇਸ਼ ਮਨੈ ਮੈਂ ਲੇਹੋ। ਜਾ ਕੋ ਰਾਮ ਨਾਮ ਲਿਵ ਲਾਗੀ, ਕਹਿਤ ਕਹੋ ਨਾਨਕ ਸੋ ਧਨ ਵਡ ਭਾਗੀ। ਗੌੜੀ ਗੁਆਰੇ ਰੀ ਮਹੱਲਾ ਪੰਜਵਾ। ਸੁਣ ਹਰ ਕਥਾ ਉਤਾਰੀ ਮੈਲ, ਮਹਾਪੁਨੀਤ ਭਏ ਸੁਖ ਸੈਲ। ਵੱਡੇ ਭਾਗ ਪਾਇਆ ਸਾਧ ਸੰਗ, ਪਾਰ ਬ੍ਰਹਮ ਸਿਉ ਲਾਗੋ ਰੰਗ। ਹਰ ਹਰ ਨਾਮ ਜਪਤ ਜਨ ਤਾਰਿਓ, ਅਗਨ ਸਾਗਰ ਗੁਰ ਪਾਰ ਉਤਾਰਿਓ ਰਹਾਓ। ਕਰ ਕੀਰਤਨ ਮਨ ਸੀਤਲ ਭਏ, ਜਨਮ ਜਨਮ ਕੇ ਖਿਲ ਵਿਖ ਗਏ। ਸਰਬ ਨਿਧਾਨ ਪੇਖੇ ਮਨ ਮਾਏ, ਅਬ ਢੂੰਡਨ ਕਾਹੇ ਕੋ ਜਾਹੇ। ਪ੍ਰਭ ਆਪਣੇ ਜਪ ਭਏ ਦਇਆਲ, ਪੂਰਨ ਹੋਈ ਸੇਵਕ ਕਾਲ। ਬੰਧਨ ਕਾਟ ਕੀ ਆਪਣੇ ਦਾਸ, ਸਿਮਰ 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 ਗੁਣਤਾਸ। ਏਕੋ ਮਨ ਏਕੋ ਸਭ ਠਾਏ, ਪੂਰਨ ਪੂਰ ਰਹਿਓ ਸਭ ਜਾਏ। ਗੁਰ ਪੂਰੇ ਸਭ ਭਰਮ ਚੁਕਾਇਆ, ਹਰ ਸਿਮਰਤ ਨਾਨਕ ਸੁਖ ਪਾਇਆ। ਗੌੜੀ ਗੁਆਰੇ ਰੀ ਮਹੱਲਾ ਪੰਜਵਾ। ਅਗਲੇ ਮੋਹੇ ਸੇ ਪਾਛੈ ਪਰੇ, ਜੋ ਬਰੇ ਸੋ ਸੰਬੰਧ ਲਗ ਖਰੇ। ਜੇ ਧੰਦੇ ਮੈਂ ਓਏ ਲਪਟਾਏ, ਉਨਤੇ ਦੁਗੁਣ ਦਿੜੀ ਉਨਮਾਏ। ਉਹ ਬੇਲਾ ਕਾ ਚੀਤ ਨ ਆਵੇ, ਬਿਨ ਸਜਾਏ ਤਾਹੂ ਲਪਟਾਵੈ ਰਹਾਓ। ਆਸਾ ਬੰਦੀ ਮੂਰਖ ਦੇ, ਕਾਮ ਕ੍ਰੋਧ ਲਪਟਿਓ ਅਸਨੇਹ। ਸਿਰ ਉਪਰ ਠਾਡੋ ਧਰਮ ਰਾਏ, ਮੀਠੀ ਕਰ ਕਰ ਵਿਖਿਆ ਖਾਏ। ਹਉ ਬੰਦੋ ਹਉ ਸਾਧੋ ਬੈਰ, ਆਪਣੀ ਹਮਰੀ ਭੂਮ ਕੌਣ ਘਾਲੇ ਪੈਰ। ਹਉ ਪੰਡਤ ਹਉ ਚਤੁਰ ਸਿਆਣਾ, ਕਰਨੇ ਹਾਰ ਨ ਬਜੇ ਬਿਗਾਨਾ। ਆਪਣੀ ਗਤ ਮਿਤ ਆਪੇ ਜਾਣੈ, ਕਿਆ ਕੋ ਕਹਿ ਕਿਆ ਆਖ ਵਖਾਨੈ। ਜਿਤ ਚਿਤ ਲਾਵੈ ਤਿਤ ਤਿਤ ਲਗਣਾ, ਆਪਣਾ ਭਲਾ ਸਭ ਕਾਹੂ ਮੰਗਣਾ। ਸਭ ਕਿਛ ਤੇਰਾ ਤੂੰ ਕਰਨੇ ਹਾਰ, ਅੰਤ ਨਾਹੀ ਕਿਛ ਪਾਰਾਵਾਰ। ਦਾਸ ਆਪਣੇ ਕੋ ਦੀਜੈ ਦਾਨ, ਕਬੂ ਨ ਵਿਸਰੈ ਨਾਨਕ ਨਾਮ। ਗੌੜੀ ਗੁਆਰੇ ਰੀ ਮਹੱਲਾ ਪੰਜਵਾ। ਅਨੇਕ ਜਤਨ ਨਹੀਂ ਹੋਤ ਛੁਟਾਰਾ, ਬਹੁਤ ਸਿਆਣ ਵਿਆਗਲ ਭਾਰਾ। ਹਰ ਕੀ ਸੇਵਾ ਨਿਰਮਲ ਹੇਤ, ਪ੍ਰਭ ਕੀ ਦਰਗਾਹ ਸੋਭਾ ਸੇਤ। ਮਨ ਮੇਰੇ ਗੌਹਰ ਨਾਮ ਕਾ ਓਲਾ, ਤੁਝੇ ਨਾ ਲਾਗੈ ਤਾਤਾ ਝੋਲਾ ਰਹਾਓ। ਜਿਉ ਸਾਹਿਬ ਭੈ ਜਿਉ ਭੋਇਤ ਭੈ ਸਾਗਰ ਮਾਹੇ, ਅੰਧਕਾਰ ਦੀਪਕ ਦੀਪਾਹੇ। ਅਗਨ ਸੀਤ ਕਾ ਲਾਹਿ ਸੰਦੂਖ, ਨਾਮ ਜਪਤ ਮਨ ਹੋਵਤ ਸੂਖ। ਉਤਰ ਜਾਏ ਤੇਰੇ ਮਨ ਕੀ ਪਿਆਸ, ਪੂਰਨ ਹੋਵੇ ਸਗਲੀ ਆਸ। ਡੋਲੇ ਨਾਹੀਂ ਤੁਮਰਾ ਚੀਤ, ਅੰਮ੍ਰਿਤ ਨਾਮ ਜਪਿਆ ਗੁਰਮੁਖ ਮੀਤ। ਨਾਮ ਔਖਦ ਸੋਈ ਜਨ ਪਾਵੈ, ਕਰ ਕਿਰਪਾ ਜਿਸ ਆਪ ਦਿਵਾਵੈ। ਹਰ ਹਰ ਨਾਮ ਜਾ ਕੈ ਹਿਰਦੈ ਵਸੈ, ਦੁਖ ਦਰਦ ਤੇ ਨਾਨਕ ਨਸੈ। ਗੌੜੀ ਗੁਆਰੇ ਰੀ ਮਹੱਲਾ ਪੰਜਵਾ। ਬਹੁਤ ਦਰਬ ਕਰ ਮਨ ਅਗਾਨਾ, ਅਨਕ ਰੂਪ ਦੇਖ ਨਹਿ ਪਤੀਆਨਾ। ਪੁੱਤਰ ਕਲਤਰ ਉਰਜਿਓ ਜਾਨ ਮੇਰੀ, ਉਹ ਬਿਨਸੈ ਉਹ ਭਸਮੈ ਢੇਰੀ। ਬਿਨ ਹਰ ਭਜਨ ਦੇਖੋ ਬਿਲ ਲਾਤੇ, ਤ੍ਰਿਗ ਧਨ ਮਾਇਆ ਸੰਗ ਰਾਤੇ ਰਹਾਓ। ਜਿਉ ਬਗਾਰੀ ਕੈ ਸਰਦੀ ਜੈਦਾਮ, ਓਏ ਖਸਮੈ ਕੈ ਗ੍ਰਹਿ ਉਂਦੂਕ ਸਹਾਮ। ਜਿਉ ਸੁਪਨੈ ਹੋਏ ਬੈਸਤ ਰਾਜਾ, ਨੇਤਰ ਪਸਾਰੈ ਤਾ ਨਿਰਾਰਥ ਕਾਜਾ। ਜਿਉ ਰਾਖਾ ਖੇਤ ਉਪਰ ਪੁਰਾਏ, ਖੇਤ ਕਸਮ ਕਾ ਰਾਖਾ ਉਠ ਜਾਏ। ਉਸ ਖੇਤ ਕਾਰਨ ਰਾਖਾ ਖੜੈ, ਤਿਸਕੇ ਪਾਲੈ ਕਛੁ ਨ ਪੜੈ। ਜਿਸਕਾ ਰਾਜ ਤਿਸੇ ਕਾ ਸੁਪਨਾ, ਜਿਨ ਮਾਇਆ ਦੀਨੀ ਤਿਨ ਲਾਈ ਤ੍ਰਿਸ਼ਨਾ। ਆ ਬਿਨਾਹੇ ਆਪ ਕਰੇ ਰਾਸ, ਨਾਨਕ ਪ੍ਰਭ ਆਗੇ ਅਰਦਾਸ। ਗੌੜੀ ਗੁਆਰੇ ਰੀ ਮਹੱਲਾ ਪੰਜਵਾ। ਬਹੁ ਰੰਗ ਮਾਇਆ ਬਹੁ ਵਿਦ ਪੇਖੀ, ਕਲਮ ਕਾਗਦ ਸਿਆਣਪ ਲੇਖੀ। ਮਹਿਰ ਮਲੂਕ ਹੋਏ ਦੇਖਿਆ ਖਾਨ, ਤਾਂ ਤੇ ਨਾਹੀ ਮਨ ਤ੍ਰਿਪਤਾਨ। ਸੋ ਸੁਖ ਮੋਕੋ ਸੰਤ ਬਤਾਵੋ, ਤ੍ਰਿਸ਼ਨਾ ਬੁਝੇ ਮਨ ਤ੍ਰਿਪਤਾਵੋ ਰਹਾਓ। ਆਸ ਪਵਨ ਹਸਤ ਅਸਵਾਰੀ, ਚੋਆ ਚੰਦਨ ਸੇਜ ਸੁੰਦਰ ਨਾਰੀ। ਨਟ ਨਾਟਕ ਆਖਾਰੇ ਗਾਇਆ, ਤਾਂ ਮੈਂ ਮਨ ਸੰਤੋਖ ਨ ਪਾਇਆ। ਤਖਤ ਸਭਾ ਮੰਡਨ ਦੁਲੀਚੇ, ਸਗਲ ਭੇਵੇ ਸਗਲ ਮੇਵੇ ਸੁੰਦਰ ਬਾਗੀਚੇ। ਆਖੇੜ ਬਿਰਤ ਰਾਜਨ ਕੀ ਲੀਲਾ, ਮਨ ਨਾ ਸੁਹੇਲਾ ਪਰ ਪੰਚ ਹੀਲਾ। ਕਰ ਕਿਰਪਾ ਸੰਤਨ ਸਚ ਕਹਿਆ, ਸਰਬ ਸੂਖ ਇਹ ਆਨੰਦ ਲਿਆ। ਸਾਧ ਸੰਗ ਹਰ ਕੀਰਤਨ ਗਾਈਏ, ਕਉ ਨਾਨਕ ਵਡ ਭਾਗੀ ਪਾਈਐ। ਜਾ ਕੇ ਹਰ ਧਨ ਸੋਈ ਸੁਹੇਲਾ, ਪ੍ਰਭ ਕਿਰਪਾ ਤੇ ਸਾਧ ਸੰਗ ਮੇਲਾ ਰਹਾਓ। ਦੂਜਾ ਗੌੜੀ ਗੁਆਰੇ ਰੀ ਮਹੱਲਾ ਪੰਜਵਾ।
ਪ੍ਰਾਣੀ ਜਾਣਾ ਇਹ ਤਨ ਮੇਰਾ, ਬਹੁਰ ਬਹੁਰ ਵਾਹੂ ਲਬ ਡੇਰਾ। ਪੁੱਤਰ ਕਲੁਤਰ ਗ੍ਰਸਤ ਕਾ ਪਾਸਾ, ਹੋ ਨਾ ਪਾਈਏ ਰਾਮ ਕੇ ਦਾਸਾ। ਕਮਨ ਸੋ ਬਿਦ ਜਿਤ ਰਾਮ ਗੁਣ ਗਾਏ, ਕਮਨ ਸੋ ਮਿਤ ਜਿਤ ਤਰੈ ਏ ਮਾਏ ਰਹਾਓ। ਜੋ ਭਲਾਈ ਸੋ ਬੁਰਾ ਜਾਣੈ, ਸਾਚ ਕਹੈ ਸੋ ਬਿਕੈ ਸਮਾਨੈ। ਜਾਣੇ ਨਹੀਂ ਜੀਤ ਅਰ ਹਾਰ, ਇਹ ਵਲੇਵਾ ਸਾਗਤ ਸੰਸਾਰ। ਜੋ ਹਲਾਹਲ ਜੋ ਸੋ ਪੀਵੇ ਬਉਰਾ, ਅੰਮ੍ਰਿਤ ਨਾਮ ਜਾਣੇ ਕਰ ਕਉਰਾ। ਸਾਧ ਸੰਗ ਕੈ ਨਾਹੀ ਨੇਰ, ਲਖ 84 ਭ੍ਰਮਤਾ ਪੇਰ। ਏਕੇ ਜਾਲ ਪਹਾਏ ਪੰਖੀ, ਰਸ ਰਸ ਭੋ ਕਰੇ ਬਹੁਰੰਗੀ। ਕਹੋ ਨਾਨਕ ਜਿਸ ਭਏ ਕਿਰਪਾਲ, ਗੁਰਪੁਰੈ ਤਾਕੇ ਕਾਟੇ ਜਾਲ। ਹਰ ਕੀ ਟਹਿਲ ਕਰਤ ਜਨ ਸੋਹੈ, ਤਾਕੋ ਮਾਇਆ ਅਗਨ ਨਾ ਪੋਹੈ। ਮਨ ਤਨ ਮੁਖ ਹਰ ਨਾਮ ਦਿਆਲ, ਨਾਨਕ ਤਜਿ ਲੇ ਅਵਰ ਜੰਜਾਲ। ਗੌੜੀ ਮਹੱਲਾ ਪੰਜਵਾ। ਛਾੜ ਸਿਆਣਪ ਬੋਚਤ ਰਾਈ, ਗੁਰਪੂਰੇ ਕੀ ਟਿਕ ਟਿਕਾਈ। ਦੁਖ ਬਿਨ ਸੇ ਸੁਖ ਹਰ ਗੁਣ ਗਾਏ, ਗੁਰਪੂਰਾ ਭੇਟਿਆ ਲਿਵ ਲਾਇ ਰਹਾਉ। ਹਰ ਕਾ ਨਾਮ ਦਿਓ ਗੁਰ ਮੰਤਰ, ਮਿਟੇ ਵਿਸੂਰੇ ਉਤਰੀ ਚਿੰਤ। ਆਨੰਦ ਪਾਏ ਗੁਰ ਮਿਲਤ ਕਿਰਪਾਲ, ਕਰ ਕਿਰਪਾ ਕਾਟੇ ਜਮਜਾਲ। ਕਹੋ ਨਾਨਕ ਗੁਰ ਪੂਰਾ ਪਾਇਆ, ਤਾਥੇ ਬਹੁਰ ਨਾ ਵਿਆਪੈ ਮਾਇਆ। ਗੌੜੀ ਮਹੱਲਾ ਪੰਜਵਾ। ਰਾਖ ਲਿਆ ਗੁਰ ਪੂਰੈ ਆਪ, ਮਨ ਮੁਖੋ ਲਾਗੋ ਸੰਤਾਪ। ਗੁਰੂ ਗੁਰੂ ਜਪ ਮੀਤ ਹਮਾਰੀ, ਮੁਖਿ ਉਜਲ ਹੋਵੈ ਦਰਬਾਰੀ ਰਹਾਉ। ਗੁਰ ਕੇ ਚਰਨ ਹਿਰਦੈ ਵਸਾਈ, ਦੁਖ ਦੁਸ਼ਮਨ ਤੇਰੀ ਹਤਹਿ ਬਲਾਈ। ਗੁਰ ਕਾ ਸ਼ਬਦ ਰੇ ਸੰਗ ਸਹਾਈ, ਦਇਆਲ ਪਏ ਸਗਲੇ ਜੀ ਪਹਾਈ। ਗੁਰ ਪੂਰੈ ਜਬ ਕਿਰਪਾ ਕਰੀ, ਭਨਤ ਨਾਨਕ ਮੇਰੀ ਪੂਰੀ ਪਰੀ। ਗੌੜੀ ਮਹੱਲਾ ਪੰਜਵਾ। ਅਨਕ ਰਸਾ ਕਾ ਜੈਸੇ ਢੋਰ, ਮੋਹ ਕੀ ਜੇਵਰੀ ਬਾਧਿਓ ਚੋਰ। ਮਿਰਤਕ ਦੇਹ ਸਾਧ ਸੰਗ ਬਿਹੁਨਾ, ਆਵਤ ਜਾਤ ਜੋਨੀ ਦੋਖੀ ਨ ਰਹਾਉ। ਅਨਕ ਬਸਤਰ ਸੁੰਦਰ ਪਹਿਰਾਇਆ, ਜਉ ਡਰਨਾ ਖੇਤ ਮਾਹੇ ਡਰਾਇਆ। ਸਗਲ ਸਰੀਰ ਆਵ ਸਭ ਕਾਮ, ਨੇਫਲ ਮਾਨੁਖ ਜਪੈ ਨਹੀਂ ਨਾਮ। ਕਹੋ ਨਾਨਕ ਜਾ ਕੋ ਭੈ ਦਿਆਲਾ, ਸਾਧ ਸੰਗ ਮਿਲ ਭਜੈ ਗੋਪਾਲਾ। ਗੌੜੀ ਮਹੱਲਾ ਪੰਜਵਾ। ਕਲ ਕਲੇਸ਼ ਗੁਰ ਸ਼ਬਦ ਨਿਵਾਰੇ, ਆਵਣ ਜਾਣ ਰਹੇ ਸੁਖ ਸਾਰੇ। ਪੈ ਬਿਨਸੇ ਨਿਰਭਉ ਹਲ ਧਿਆਇਆ, ਸਾਧ ਸੰਗ ਹਰਿ ਕੇ ਗੁਣ ਗਾਇਆ ਰਹਾਉ। ਚਰਨ ਕਵਰ ਅੰਤਰ ਤਾਰੇ, ਅਗਨ ਸਾਗਰ ਗੁਰ ਪਾਰ ਉਤਾਰੇ। ਬੂਢਤ ਜਾਤ ਪੂਰੈ ਗੁਰ ਕਾਢੇ, ਜਨਮ ਜਨਮ ਕੇ ਟੂਟੇ ਗਾਂਡੇ। ਕਹੋ ਨਾਨਕ ਤੇ ਗੁਰ ਬਲਿਹਾਰੀ, ਜਿਸ ਭੇਟਤ ਗਤ ਪਈ ਹਮਾਰੀ। ਗੌੜੀ ਮਹੱਲਾ ਪੰਜਵਾ। ਸਾਧ ਸੰਗਤਾ ਕੀ ਸ਼ਰਣੀ ਪ੍ਰਹੋ, ਮਨ ਤਨ ਆਪਣਾ ਆਗੈ ਤਰੋ। ਅੰਮ੍ਰਿਤ ਨਾਮ ਪੀਵੋ ਮੇਰੇ ਭਾਈ, ਸਿਮਰ ਸਿਮਰ ਸਭ ਤਪਤ ਬੁਝਾਈ ਰਹਾਉ। ਤਾਜ ਅਭਿਮਾਨ ਜਨਮ ਮਰਨ ਨਿਵਾਰ ਹੋ, ਹਰ ਕੇ ਦਾਸ ਕੇ ਚਰਨ ਨਮਸਕਾਰ ਹੋ। ਸਾ ਸਾ ਪ੍ਰਾਮਨ ਹੈ ਸਮਾਲੇ, ਸੋ ਤਨ ਸੰਚ ਹੋ ਜੋ ਚਾਲੈ ਨਾਲੇ। ਤਿਸੈ ਪ੍ਰਾਪਤ ਜਿਸ ਮਸਤਕ ਭਾਗ, ਕਹੋ ਨਾਨਕ ਤਾ ਕੀ ਚਰਨੀ ਲਾਗ। ਗੌੜੀ ਮਹੱਲਾ ਪੰਜਵਾ। ਸੂਕੇ ਹਰੇ ਕੀਏ ਖਿਨ ਮਾਏ, ਅੰਮ੍ਰਿਤ ਦ੍ਰਿਸ਼ਟ ਸੰਚ ਜੀਵਾਏ। ਕਾਟੇ ਕਸ਼ਟ ਪੂਰੇ ਗੁਰਦੇਵ,
सेवक को दीनी अपनी सेव रहाओ। बैठ गई चिंत पुनि मन आसा, करे दया सतगुर गुण तासा। दुख नाटे सुख आए समाए, टील ना परी जा गुर फुरमाए। इच पुनि पूरे गुर मिले, नानक ते जन सुफल फले। गौड़ी महला पंजवा। ताप गए पाई प्रभ शांत, शीतल पहे कीनी प्रभ दात। प्रभ कृपा ते पहे सोहेले, जन्म जन्म के बिछड़े मेले। राव सिमरत सिमरत प्रभ का नाओ, सकल रोग का बिनसया थाओ। सह सुभाए बोले हर बाणी, आठ पैर प्रभ सिमरो प्राणी। दूख दल जम नेड़ न आवै, कहो नानक जो हर गुण गावै। गौड़ी महला पंजवा। भले दिन भले संजोग, जित पेटे पार ब्रह्म निर्जोग। आओ बेला कहो बल जाओ, जित मेरा मन जपै हर नाव रहाओ। सबल मूर्त सबलियो करी, जित रसना उचरै हर हरि। सबलियो माता संत नमस्कास, चरण पुनि चलै हर मार्ग। कहो नानक भला मेरा कर्म, जित पेटे साधु के चरण। गौड़ी महला पंजवा। गुर का शब्द राख मन माहे, नाम सिमर चिंता सब जाय। बिन भगवंत नाहि अन कोय, मारै राखै को सोए। रहाओ गुर के चरण हृदय उर धार, अग्न सागर जप उतरै पार। गुरमूल स्यों लाए ध्यान, इहाँ उहाँ पावै मान। सगल त्याग गुर शरणी आया, मिटे अंदेसे नानक सुख पाया। गौड़ी महला पंजवा। जिस सिमरत दुख सब जाए, नाम रतन वसै मन आए। जप मन मेरे गोबिंद की बाणी, साधु जन राम रसन वखाणी। रहाओ एक कस बिन नाही दूजा कोय, जाके दृष्ट सदा सुख होय। साजन मी सखा कर एक, हर हर अखर मन में लेक। रब रया सरबत स्वामी, गुण गावै नानक अंतर जामी। गौड़ी महला पंजवा। भै मैं रचियो सब संसारा, तिस पौ नाई जिस नाम आधारा। पौ ना व्यापै तेरी शरणा, जो तुझ भावै सोई करन। रहाओ सोग हरख मैं आवन जाना, तिन सुख पाया जो प्रभ पाना। अग्न सागर महा व्यापै माया, से शीतल जिन सतगुर पाया। राख ले प्रभ राखण हारा, कहो नानक क्या जंत विचारा। गौड़ी महला पंजवा। तुमरी कृपा ते जपिया नाव, तुमरी कृपा ते दरगह थाओ। तुझ बिन पार ब्रह्म नहीं कोय, तुमरी कृपा ते सदा सुख होए। रहाओ तुम मन वसे तो दुख न लागै, तुमरी कृपा ते परम पौ भागै। पाल ब्रह्म परम्पर स्वामी, सकल कटा के अंतर्जामी। करो अरदास अपने सतगुर पास, नानक नाम मिलै सच रास। गौड़ी महला पंजवा। कण बिना जैसे थोथल तुखा, नाम बिहून सूने से मुखा। हर हर नाम जपो नित प्राणी, नाम बिहून त्रिगदे बिगानी। रहाओ नाम बिना नाही मुख भाग, भरत बिहून कहाँ सुहाग। नाम विसार लगे अनसुआए, ताकि आस न पूजै काय। कर कृपा प्रभ अपनी दात,
ਨਾਨਕ ਨਾਮ ਜਪੈ ਦਿਨ ਰਾਤ। ਗੌੜੀ ਮਹੱਲਾ ਪੰਜਵਾ। ਤੂੰ ਸਮਰੱਥ ਤੂੰ ਹੈ ਮੇਰਾ ਸੁਆਮੀ, ਸਭ ਕਿਛ ਤੁਮ ਤੇ ਤੂੰ ਅੰਤਰ ਜਾਮੀ। ਪਾਰ ਬ੍ਰਹਮ ਪੂਰਨ ਜਨ ਓਟ, ਤੇਰੀ ਸ਼ਰਨ ਉਧਰੈ ਜਨ ਕੋਟ। ਰਹਾਉ ਜੇਤੇ ਜੀਤੇ ਤੇ ਸਭ ਤੇਰੇ, ਤੁਮਰੀ ਕਿਰਪਾ ਤੇ ਸੂਖ ਕਨਹੇਰੇ। ਜੋ ਕਿਛ ਵਰਤੈ ਸਭ ਤੇਰਾ ਭਾਣਾ, ਹੁਕਮ ਬੂਝੈ ਸੋ ਸੱਚ ਸਮਾਣਾ। ਕਰ ਕਿਰਪਾ ਦੀਜੈ ਪ੍ਰਭ ਦਾਨ, ਨਾਨਕ ਸਿਮਰੈ ਨਾਮ ਨਿਦਾਨ। ਗੌੜੀ ਮਹੱਲਾ ਪੰਜਵਾ। ਤਾ ਕਾ ਦਰਸ ਪਾਈਐ ਵਡ ਭਾਗੀ, ਜਾ ਕੇ ਰਾਮ ਨਾਮ ਲਿਵ ਲਾਗੀ। ਜਾ ਕੈ ਹਰ ਵਸਿਆ ਮਨ ਮਾਹੀ, ਤਾ ਕੋ ਦੁਖ ਸੁਖ ਨਹਿ ਪੀ ਨਾਹੀ। ਰਹਾਉ ਸਭ ਸਰਬ ਨਿਦਾਨ ਰਾਖੇ ਜਨ ਮਾਏ, ਤਾ ਕੈ ਸੰਗ ਕਿਲ ਵਿਖ ਦੁਖ ਜਾਏ। ਜਨ ਕੀ ਮਹਿਮਾ ਕਥੀ ਨਾ ਜਾਏ, ਪਾਰ ਬ੍ਰਹਮ ਜਨ ਰਹਾ ਸਮਾਏ। ਕਰ ਕਿਰਪਾ ਪ੍ਰਭ ਬਿਨੋ ਸੋ ਦੀਜੈ, ਦਾਸ ਕੀ ਧੂਰ ਨਾਨਕ ਕਉ ਦੀਜੈ। ਗੌੜੀ ਮਹੱਲਾ ਪੰਜਵਾ। ਹਰ ਸਿਮਰਤ ਤੇਰੀ ਜਾਹੇ ਬਲਾਏ, ਸਰਬ ਕਲਿਆਣ ਵਸੈ ਮਨ ਆਏ। ਭਜ ਮਨ ਮੇਰੇ ਏਕੋ ਨਾਮ, ਜੀ ਤੇਰੇ ਕਹਿ ਆਵੈ ਕਾਮ। ਰਹਾਉ ਰਹਿਣ ਦਿਨ ਸੁਗੁਣ ਗਾਓ ਅਨੰਤਾ, ਗੁਰ ਪੂਰੇ ਕਾ ਨਿਰਮਲ ਮੰਤਾ। ਛੋੜਿਓ ਪਾਵ ਏਕ ਟੇਕ ਰਾਖ, ਮਹਾ ਪਦਾਰਥ ਅੰਮ੍ਰਿਤ ਰਸ ਚਾਖ। ਬਿਖਮ ਸਾਗਰ ਤੇ ਜੰਤਰੇ, ਨਾਨਕ ਜਾ ਕੋ ਨਦਰ ਕਰੇ। ਰਾਮ ਨਾਮ ਹਰਿ ਅੰਮ੍ਰਿਤ ਬਾਣੀ। ਰਹਾਉ ਇਹੋ ਕਾਰਜ ਤੇਰੇ ਜਾਹੇ ਬਕਾਰ, ਸਿਮਰਤ ਰਾਮ ਨਾਹੀ ਜਮ ਮਾਰ। ਧਰਮ ਰਾਏ ਕੇ ਦੂਤ ਨਾ ਜੋ ਹੈ, ਮਾਇਆ ਮਗਨ ਨਾ ਕਛੁਐ ਮੋਹ ਹੈ। ਉਧਰਹਿ ਆਪ ਤਰੈ ਸੰਸਾਰ, ਰਾਮ ਨਾਮ ਜਪਿ ਏਕ ਓੰਕਾਰ। ਆਪ ਕਮਾਉ ਅਵਰਾ ਉਪਦੇਸ, ਰਾਮ ਨਾਮ ਹਿਰਦੈ ਪ੍ਰਵੇਸ਼। ਜਾ ਕੈ ਮਾਥੈ ਇਹੋ ਨਿਦਾਨ, ਸੋਈ ਪੁਰਖ ਜਪੈ ਭਗਵਾਨ। ਆਠ ਪਹਿਰ ਹਰ ਹਰ ਗੁਣ ਗਾਉ, ਕਹੋ ਨਾਨਕ ਹਉ ਤਿਸ ਬਲ ਜਾਉ। ਰਾਗ ਗੌੜੀ ਗਵਾਰੇਰੀ ਮਹੱਲਾ ਪੰਜਵਾ। ਚੌਪਦੇ ਦੋ ਪਦੇ ਇਕ ਓੰਕਾਰ, ਸਤਿਗੁਰ ਪ੍ਰਸਾਦਿ। ਜੋ ਪਰਾਇਓ ਸੋਈ ਆਪਣਾ, ਜੋ ਤਜ ਛੋਡਨ ਤਿਸ ਸੋ ਮਨ ਰਚਨਾ। ਕਹੋ ਗਸਾਈ ਮਿਲਿਆ ਕੇਹ, ਜੋ ਬਿਵਰਜਿਤ ਤਿਸ ਸੋ ਨੇਹ। ਰਹਾਉ ਝੂਠ ਬਾਤ ਸਾ ਸੱਚ ਕਰ ਜਾਤੀ, ਸਤ ਹੋਵਨ ਮਨ ਲੱਗੈ ਨਾ ਰਾਤੀ। ਬਾਵੈ ਮਾਰਗ ਟੇਢਾ ਚੱਲਣਾ, ਸੀਧਾ ਛੋੜਾ ਪੂਠਾ ਬੁਨਣਾ। ਤੁਹਾ ਸਿਰਿਆ ਕਾ ਖਸਮ ਪ੍ਰਭ ਸੋਈ, ਜਿਸ ਮੇਲੇ ਨਾਨਕ ਸੋ ਮੁਕਤਾ ਹੋਈ। ਗੌੜੀ ਗਵਾਰੇਰੀ ਮਹੱਲਾ ਪੰਜਵਾ। ਕਲ ਯੁਗ ਮਹਿ ਮਿਲ ਆਏ ਸੰਜੋਗ, ਜਿਚਰ ਆਗਿਆ ਤਿਚਰ ਭੋਗਹਿ ਭੋਗ। ਜਲੈ ਨਾ ਪਾਈਐ ਰਾਮ ਸਨੇਹੀ, ਕਿਰਤ ਸੰਜੋਗ ਸਤੀ ਉਠ ਹੋਈ। ਰਹਾਉ ਦੇਖਾ ਦੇਖੀ ਮਨ ਹਠ ਜਲ ਜਾਈਐ, ਪ੍ਰੇ ਸੰਗ ਨ ਪਾਵੈ ਬਹੁ ਜੋਨ ਭਵਾਈਐ। ਸੀਲ ਸੰਜਮ ਪ੍ਰੇ ਆਗਿਆ ਮਾਨੈ, ਤਿਸ ਨਾਰੀ ਕੋ ਦੁਖ ਨਾ ਜਮਾਨੈ। ਕਹੋ ਨਾਨਕ ਜਿਨ ਪ੍ਰਿਉ ਪਰਮੇਸ਼ਰ ਕਰ ਜਾਣਿਆ, ਧਨ ਸਤੀ ਦਰਗਹਿ ਪਰਵਾਨਿਆ। ਗੌੜੀ ਗਵਾਰੇਰੀ ਮਹੱਲਾ ਪੰਜਵਾ। ਹਮ ਤਨਵੰਤ ਭਾਗਠ ਸਚ ਨਾਈ, ਹਰ ਗੁਣ ਗਾਵਹੁ ਸਹਿਜ ਸੁਭਾਏ। ਰਹਾਉ
ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾ ਮੇਰਾ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵਹਿ ਖਰਚਹਿ ਰਲ ਮਿਲ ਭਾਈ, ਟੋਟ ਨ ਆਵੈ ਵਧ ਦੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਈ, ਸੋ ਏਤ ਖਜ਼ਾਨਾ ਲਿਆਰ ਲਾਈ। ਗੌੜੀ ਮਹੱਲਾ ਪੰਜਵਾ। ਡਰ ਡਰ ਮਰਤੇ ਜਬ ਜਾਨੀਐ ਦੂਰ, ਡਰ ਚੂਕਾ ਦੇਖਿਆ ਭਰਪੂਰ। ਸਤਿਗੁਰ ਆਪਣੇ ਕੋ ਬਲਹਾਰੈ, ਛੋੜ ਨ ਜਾਈ ਸਰ ਪਰ ਤਾਰੈ ਰਹਾਉ। ਦੁਖ ਰੋਗ ਸੋਗ ਬਿਸਰੇ ਜਬ ਨਾਮ, ਸਦਾ ਆਨੰਦ ਜਾਂ ਹਰ ਗੁਣ ਗਾਮ। ਬੁਰਾ ਭਲਾ ਕੋਈ ਨਾ ਕਹੀਜੈ, ਛੋੜ ਮਾਨ ਹਰ ਚਰਨ ਗਹੀਜੈ। ਕਹੋ ਨਾਨਕ ਗੁਰੂ ਮੰਤਰ ਚਿਤਾਰ, ਸੁਖ ਪਾਵੈ ਸਾਚੈ ਦਰਬਾਰ। ਗੌੜੀ ਮਹੱਲਾ ਪੰਜਵਾ। ਜਾ ਕਾ ਮੀਤ ਸਾਜਨ ਹੈ ਸਮਈਆ, ਤਿਸ ਜਨ ਕਉ ਕਹੋ ਕਾ ਕੀ ਕਮੀਆਂ। ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ, ਦੁਖ ਦਰਦ ਭ੍ਰਮਤਾ ਕਾ ਭਾਗੀ ਰਹਾਉ। ਜਾ ਕਉ ਰਸ ਹਰ ਰਸ ਹੈ ਆਇਓ, ਸੋ ਅਨ ਰਸ ਨਾਹੀ ਲਪਟਾਇਓ। ਜਾ ਕਾ ਕਹਿਆ ਦਰਗਹ ਚਲੈ, ਸੋ ਕਿਸ ਕਉ ਨਦਰ ਲੈ ਆਵੈ ਤਲੈ। ਜਾ ਕਾ ਸਭ ਕਿਛ ਤਾਕਾ ਹੋਏ, ਨਾਨਕ ਤਾਕੋ ਸਦਾ ਸੁਖ ਹੋਏ। ਗੌੜੀ ਮਹੱਲਾ ਪੰਜਵਾ। ਜਾ ਕੈ ਦੁਖ ਸੁਖ ਸਮ ਕਰ ਜਾਪੈ, ਤਾਕੋ ਕਾੜਾ ਕਹਾ ਬਿਆਪੈ। ਸਹਜ ਆਨੰਦ ਹਰ ਸਾਧੂ ਮਾਹੀ, ਆਗਿਆਕਾਰੀ ਹਰ ਹਰ ਰਾਈ ਰਹਾਉ। ਜਾ ਕੈ ਅਚਿੰਤ ਵਸੈ ਮਨ ਆਈ, ਤਾਕੋ ਚਿੰਤਾ ਕਤਹੂ ਨਾਹੀ। ਜਾ ਕੈ ਬਿਨਸਿਓ ਮਨ ਤੇ ਭਰਮਾ, ਤਾਕੈ ਕਛੂ ਨਾਹੀ ਡਰ ਜਮਾ। ਜਾ ਕੈ ਹਿਰਦੈ ਦਿਓ ਗੁਰਨਾਮਾ, ਕਹੋ ਨਾਨਕ ਤਾਕੈ ਸਗਲ ਨਿਧਾਨਾ। ਗੌੜੀ ਮਹੱਲਾ ਪੰਜਵਾ। ਅਗਮ ਰੂਪ ਕਾ ਮਨ ਮਹਿ ਥਾਨਾ, ਗੁਰ ਪ੍ਰਸਾਦ ਕਿਨੈ ਵਿਰਲੇ ਜਾਨਾ। ਸਾਹਜ ਕਥਾ ਕੀ ਅੰਮ੍ਰਿਤ ਕੁੰਟਾ, ਜਿਸਹ ਪ੍ਰਾਪਤ ਤਿਸ ਲੈ ਪੁੰਚਾ ਰਹਾਉ। ਅਨਹਤ ਬਾਣੀ ਥਾਨ ਨਿਰਾਲਾ, ਤਾਕੀ ਧੁਨ ਮੋਹੈ ਗੋਪਾਲਾ। ਤਹ ਸਹਜ ਆਖਾਰੇ ਅਨੇਕ ਅਨੰਤਾ, ਪਾਰ ਬ੍ਰਹਮ ਕੇ ਸੰਗੀ ਸੰਤਾ। ਹਰਖ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰੂ ਨਾਨਕ ਕੋ ਦੀਆ। ਗੌੜੀ ਮਹੱਲਾ ਪੰਜਵਾ। ਕਵਨ ਰੂਪ ਤੇਰਾ ਆਰਾਧਾ, ਕਵਨ ਜੋਗ ਕਾਇਆ ਲੈ ਸਾਧਾ। ਕਵਨ ਗੁਣ ਜੋ ਤੁਧ ਲੈ ਗਾਵੋ, ਕਵਨ ਬੋਲ ਪਾਰ ਬ੍ਰਹਮ ਰੀਝਾਵੋ ਰਹਾਉ। ਕਵਨ ਸੋ ਪੂਜਾ ਤੇਰੀ ਕਰਾਉ, ਕਵਨ ਸੋ ਬਿਦ ਜਿਤ ਭਵ ਜਲ ਤਰਾਉ। ਕਵਨ ਤਪ ਜਿਤ ਤਪਿਆ ਹੋਏ, ਕਵਨ ਸੋ ਨਾਮ ਹਉਮੈ ਮਲ ਖੋਏ। ਗੁਣ ਪੂਜਾ ਗਿਆਨ ਧਿਆਨ ਨਾਨਕ ਸਗਲ ਕਾਲ, ਜਿਸ ਕਰ ਕਿਰਪਾ ਸਤਿਗੁਰ ਮਿਲੈ ਦਇਆਲ। ਤਿਸ ਹੀ ਗੁਣ ਤਿਨ ਹੀ ਪ੍ਰਭ ਜਾਤਾ, ਜਿਸ ਕੀ ਮਾਨ ਲੇ ਸੁਖ ਦਾਤਾ। ਰਹਾਉ ਦੂਜਾ। ਗੌੜੀ ਮਹੱਲਾ ਪੰਜਵਾ। ਆਪਨ ਤਨ ਨਹੀਂ ਜਾ ਕੋ ਗਰਬਾ, ਰਾਜ ਮਿਲਖ ਨਹੀਂ ਆਪਨ ਦਰਬਾ। ਆਪਨ ਨਹੀਂ ਕਾ ਕੋ ਲਪਟਾਇਓ, ਆਪਨ ਨਾਮ ਸਤਿਗੁਰ ਤੇ ਪਾਇਓ ਰਹਾਉ। ਸੁਤ ਬਨਤਾ ਆਪਨ ਨਹੀਂ ਪਾਈ, ਇਸ਼ਟ ਮੀਤ ਆਪ ਬਾਪ ਨਾ ਮਾਈ। ਸੋਇ ਨਾ ਰੂਪਾ ਫੁਨ ਨਹੀਂ ਦਾਮ, ਹੈਵਰ ਗੈਵਰ ਆਪਨ ਨਹੀਂ ਕਾਮ।
ਕਹੋ ਨਾਨਕ ਜੋ ਗੁਰੂ ਬਖਸ਼ ਮਿਲਾਇਆ, ਤਿਸ ਕਾ ਸਭ ਕਿਛ ਜਿਸ ਕਾ ਹਰ ਰਾਇਆ। ਗੌੜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਹਿਰਾਸ ਸਾਹਿਬ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹਿਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਤੂੰ ਕਰਤਾ ਕਰਣਾ ਮੈਂ ਨਾਹੀ, ਜਾਹੋਂ ਕਰੀ ਨਾ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ ਰਹਾਉ। ਜਾਤ ਮਹਿ ਜੋਤ ਜੋਤ ਮਹਿ ਜਾਤਾ, ਕਲਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸੁਤ ਸਵਾਲਿਓ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ। ਸੋ ਦਰ ਰਾਗ ਆਸਾ ਮਹਿਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕਿਹਾ, ਸੋ ਘਰ ਕਿਹਾ। ਜਿਤ ਬਹਿ ਸਰਬ ਸੰਭਾਲੇ, ਵਾਜੇ ਤੇਰੇ ਨਾਦ ਨੇਕ ਸੰਖਾ। ਕੀਤੇ ਤੇਰੇ ਬਾਵਨ ਹਾਰੇ, ਕੀਤੇ ਤੇਰੇ ਰਾਗ ਪ੍ਰੇਸਿਉ ਕਹੀਐ। ਕੀਤੇ ਤੇਰੇ ਗਾਵਨ ਹਾਰੇ, ਗਾਵਨ ਤੁਧਨੋ ਪਵਨ ਪਾਣੀ ਬੈ ਸੰਤਰ। ਗਾਵੈ ਰਾਜਾ ਧਰਮ ਦੁਆਰੇ, ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣਨ। ਲਿਖ ਲਿਖ ਧਰਮ ਵਿਚਾਰੇ, ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ। ਸੋਹਨ ਤੇਰੇ ਸਦਾ ਸਵਾਰੇ, ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ। ਦੇਵਤਿਆਂ ਦਰਨਾਲੇ, ਗਾਵਨ ਤੁਧਨੋ ਸਿਧ ਸਮਾਧੀ ਅੰਦਰ। ਗਾਵਨ ਤੁਧਨੋ ਸਾਧ ਵਿਚਾਰੇ, ਗਾਵਨ ਤੁਧਨੋ ਜਤੀ ਸਤੀ ਸੰਤੋਖੀ। ਗਾਵਨ ਤੁਧਨੋ ਵੀਰ ਕਰਾਰੇ, ਗਾਵਨ ਤੁਧਨੋ ਪੰਡਿਤ ਪੜਨ ਰਖੀ ਸਰ। ਜੁਗ ਜੁਗ ਵੇਦਾ ਨਾਲੇ, ਗਾਵਨ ਤੁਧਨੋ ਮੋਹਣੀਆਂ ਬਨ ਮੋਹਨ। ਸੁਰਗ ਮਛ ਪਿਆਲੇ, ਗਾਵਨ ਤੁਧਨੋ ਰਤਨੋ ਪਾਏ ਤੇਰੇ। 68 ਤੀਰਥ ਨਾਲੇ, ਗਾਵਨ ਤੁਧਨੋ ਜੋਧ ਮਹਾਬਲ ਸੂਰਾ। ਗਾਵਨ ਤੁਧਨੋ ਖਾਣੀ ਚਾਰੇ, ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ। ਕਰ ਕਰ ਰੱਖੇ ਤੇਰੇ ਧਾਰੇ, ਸਈ ਤੁਧਨੋ ਗਾਵਨ ਜੋ ਤੁਧ ਭਾਵਨ। ਰਤੇ ਤੇਰੇ ਭਗਤ ਰਸਾਲੇ, ਹੋਰ ਕੀਤੇ ਤੁਧਨੋ ਗਾਵਨ। ਸੇ ਮੈਂ ਚਤਨਾ ਆਵਨ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਹੈ ਭੀ ਹੋਸੀ ਜੈ ਨਾ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨੂੰ ਪਾਈ। ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਸੋ ਪਾਤਸ਼ਾਹੋ ਸ਼ਾਹ ਪਤ ਸਾਹਿਬ, ਨਾਨਕ ਰਹਿਣ ਰਜਾਈ। ਆਸਾ ਮਹਿਲਾ ਪਹਿਲਾ। ਸੁਣ ਵੱਡਾ ਕਹਿ ਸਭ ਕੋਏ, ਕੇ ਵੱਡ ਵੱਡਾ ਡੀਠਾ ਹੋਏ। ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ, ਗੁਣੀ ਗਹੀਰਾ। ਕੋਈ ਨਾ ਜਾਣੈ ਤੇਰਾ ਕੀਤਾ, ਕੇਵੜ ਚੀਰਾ ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾ ਪੁਰਖਾਂ ਕੀਆਂ ਵਡਿਆਈਆਂ। ਤੁਧ ਵਿਣ ਸਿੱਧੀ ਕਨੈ ਨਾ ਪਾਈਆਂ, ਕਰਮ ਮਿਲੈ ਨਾਹੀ ਠਾਕ ਰਹਾਈਆਂ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਜਿਸ ਤੂੰ ਦੇਹੇ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਆਸਾ ਮਹਿਲਾ ਪਹਿਲਾ। ਆਖਾਂ ਜੀਵਾਂ ਵਿਸਰੈ ਮਰ ਜਾਓ, ਆਖਣ ਔਖਾ ਸਾਚਾ ਨਾਮ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਹੈ ਦੂਖ।
ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਇ ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੇ ਆਖਣ ਪਾਹੇ, ਵਡਾ ਨਾ ਹੋਵੇ ਘਾਟ ਨਾ ਜਾਏ। ਨਾ ਉਹ ਮਰੈ ਨਾ ਹੋਵੇ ਸੋਗ, ਦੇਂਦਾ ਰਹਿ ਨਾ ਚੁਕੈ ਭੋਗ। ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਜੇ ਵਡ ਆਪ ਤੇ ਵਡ ਤੇਰੀ ਦਾਤ, ਜਿਨ ਦਿਨ ਕਰਕੇ ਕੀਤੀ ਰਾਤ। ਖਸਮ ਵਿਸਾਰੈ ਤੇ ਕਮਜਾਤ, ਨਾਨਕ ਨਾਵੇਂ ਬਾਸਨਾਤ। ਰਾਗ ਗੁਜਰੀ ਮਹਿਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰਉ ਗੁਰ ਪਾਸ। ਹਮ ਕੀਰੇ ਕਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਰਹਾਉ ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸ਼ਰਧਾ ਹਰ ਪਿਆਸ। ਹਰ ਹਰ ਨਾਮ ਲੈ ਤ੍ਰਿਪਤਾ ਸਹਿ, ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਭਾਗਹੀਣ ਜੰਪਾਸ। ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਤ੍ਰਿਗ ਜੀਵੇ ਤ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧਨ ਧਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਰਾਗ ਗੁਜਰੀ ਮਹਿਲਾ ਪੰਜਵਾ। ਕਾਹੇ ਰੇ ਮਨ ਚਿਤ ਮੈਂ ਉਦਮ, ਜਾਂ ਆਹਰ ਹਰ ਜੀਉ ਪਰਿਆ। ਸੈਲ ਪਤਰ ਮੈਂ ਜੰਤੂ ਪਾਏ, ਤਾਂ ਕਾਰਜ ਗਾਗੈ ਕਰ ਧਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ ਰਹਾਉ। ਜਨਨ ਪਿਤਾ ਲੋਕ ਸੁਤ ਬਨਤਾ, ਕੋਏ ਨਾ ਕਿਸ ਕੀ ਧਰਿਆ। ਸਿਰ ਸਿਰ ਰਜਕ ਸੰਭਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਊੜੇ ਊੜ ਆਵੈ ਸਹਿ ਕੋਸਾ, ਤਿਸ ਪਾਛੈ ਬਚਰੇ ਚਰਿਆ। ਤਿਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮਹਿ ਸਿਮਰਨ ਕਰਿਆ। ਸਭ ਨਿਧਾਨ 10 ਅਸ਼ਟ ਸਿਧਾਨ, ਠਾਕੁਰ ਕਰਤਲ ਧਰਿਆ। ਜਨ ਨਾਨਕ ਬਲ ਬਲ ਸਦਬਲ ਜਾਈਐ, ਤੇਰਾ ਅੰਤ ਨਾ ਪਾਰਾ ਵਰਿਆ। ਰਾਗ ਆਸਾ ਮਹਿਲਾ ਚੌਥਾ। ਸੋ ਪੁਰਖ ਇਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ, ਹਰ ਅਗਮਾ ਅਗਮ ਅਪਾਰਾ। ਸਭ ਧਿਆਵੈ ਤੁਧ ਜੀ, ਹਰ ਸੱਚੇ ਸਿਰਜਣਹਾਰਾ। ਸਭ ਜੀ ਤੁਮਹਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਹਰ ਧਿਆਵੋ ਸੰਤੋ ਜੀ, ਸਭ ਦੂਖ ਵਿਸਾਰਣਹਾਰਾ। ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ। ਇਕ ਦਾਤੇ ਇਕ ਭੇਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨਾ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵਹਿ ਤੁਧ ਜੀ, ਜਨ ਨਾਨਕ ਤਨ ਕੁਰਬਾਣਾ। ਹਰ ਧਿਆਵੈ ਤੁਧ ਜੀ, ਸੇ ਜਨ ਜੁਗ ਮਹਿ ਸੁਖ ਵਾਸੀ। ਸੇ ਮੁਕਤ ਭਏ, ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਂਸੀ। ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ।
ਸੇ ਧਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ। ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ। ਤੇਰੀ ਭਗਤ ਸਲਾਹਨ ਤੁਧ ਜੀ, ਹਰ ਅਨਕ ਅਨੇਕ ਅਨੰਤਾ। ਤੇਰੀ ਅਨਕ ਕਰੈ ਹਰ ਪੂਜਾ ਜੀ, ਤਪ ਤਪਹਿ ਜਪਹਿ ਬੇਅੰਤਾ। ਤੇਰੇ ਅਨੇਕ ਪੜ੍ਹੈ ਬਹੁ ਸਿਮਰਤ ਸਾਸਤ ਜੀ, ਕਰ ਕਿਰਿਆ ਖਟ ਕਰਮ ਕਰੰਤਾ। ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵੈ ਮੇਰੇ ਹਰ ਭਗਵੰਤਾ। ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵੜ ਅਵਰ ਨਾ ਕੋਈ। ਤੂੰ ਜੁਗ ਜੁਗ ਏਕੋ, ਸਦਾ ਸਦਾ ਤੂੰ ਏਕੋ ਜੀ, ਤੂੰ ਨਹਿ ਚਲ ਕਰਤਾ ਸੋਈ। ਤੁਧ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰਹਿ ਸੋ ਹੋਈ। ਤੁਧ ਆਪੇ ਸ੍ਰਿਸ਼ਟ ਸਭ ਉਪਾਏ ਜੀ, ਤੁਧ ਆਪੇ ਸਿਰਜ ਸਭ ਗੋਈ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭ ਸਹਿ ਕਾ ਜਾਣੋਈ। ਆਸਾ ਮਹਿਲਾ ਚੌਥਾ। ਤੂੰ ਕਰਤਾ ਸਚਿਆਰ ਮੈਡਾ ਸਾਈਂ, ਜੋ ਤਉ ਭਾਵੈ ਸੋਈ ਥੀਸੀ। ਜੋ ਤੂੰ ਦੇਹੇ ਸੋਈ ਹਉ ਪਾਈ ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੋ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਧਾ ਮਨ ਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਤੂੰ ਦਰਿਆਉ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੇ। ਜੀ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸਨੋ ਤੂੰ ਜਾਣਾ ਹੈ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਇ, ਤੁਧ ਬਿਨ ਦੂਜਾ ਵਰਨਾ ਕੋਈ। ਤੂੰ ਕਰ ਕਰ ਵੇਖੈ ਜਾਣੈ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਇ। ਆਸਾ ਮਹਿਲਾ ਪਹਿਲਾ। ਤਿਤ ਸਰਵਰੜੈ ਪਹਿਲੇ ਨਿਵਾਸਾ, ਪਾਣੀ ਪਾਵਕ ਤਨਹਿ ਕੀਆ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹਿ ਡੂਬੀਲੇ। ਮਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ। ਨਾ ਹੋ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਦਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵੀਸਰਿਆ। ਆਸਾ ਮਹਿਲਾ ਪੰਜਵਾਂ। ਭਈ ਪ੍ਰਾਪਤ ਮਾਨੁਕ ਦੇ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਕਵਿਓ ਬਾਚ ਬੇਨਤੀ ਚੌਪਈ, ਪਾਤਸ਼ਾਹੀ ਦਸਵੀਂ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨਨ ਮਨ ਰਹਿ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। हमरे दुष्ट सबै तुम काबो, आप हाथ दे मोहे बचावो। सुखी बसै मोरो परिवारा, सेवक सिख सबै करतारा। मोर अच्छा निज करदै करियै, सब बैरन को आज संघरियै। पूरन होए हमारी आशा, तोर भजन की रह प्यासा। तुम्हें छाड़ कोई अवर ना त्याऊँ, जो बर चहो सो तुम ते पाऊँ। सेवक सिख हमारे तारी हैं, चुन चुन सत्र हमारे मारी हैं।
आप हाथ दे मुझे उबरिया, मरण काल का त्रास निबरिया। हु जो सदा हमारे पच्छा, श्री अस्तु जो करे और रक्षा। राख लेहो मोह राखन हारे, साहिब संत सहाय प्यारे। दीन बंध दुष्टन के हंता, तुम हो पुरी चतुर्दश कंता। काल पाए ब्रह्मा बपतरा, काल पाए शिवजू अवतरा। काल पाए कर विष्णु प्रकाशा, सकल काल का किया तमाशा। जवन काल जोगी शिव कियो, वेद राज ब्रह्मा जू थियो। जवन काल सब लोक सवारा, नमस्कार है ताहि हमारा। जवन काल सब जगत बनायो, देव दैत जछन उपजायो। आद अंते कै अवतारा, सोई गुरु समझियो हमारा। नमस्कार तिसही को हमारी, सकल प्रजा जिन आप सवारी। शिवकन को शिव गुण सुख दियो, सत्रन को पल मोह बद कियो। घट घट के अंतर की जानत, भले बुरे की पीर पछानत। चीटी ते कुंचर अस्थूला, सब पर कृपा दृष्ट कर फूला। संतन दुख पाए ते दुखी, सुख पाए साधन के सुखी। एक एक की पीर पछाने, घट घट के पट पट की जाने। जब उद करख करा करतारा, प्रजा धरत तब देह अपारा। जब आखरक करत हो कबहूँ, तुम मैं मिलत देह धर सब हूँ। जेते बदन सृष्ट सब धारै, आप अपनी बूझ उचारै। तुम सब ही ते रहत निरालम, जानत वेद भेद अर आलम। निरंकार निर्विकार निर्लंभ, आद अनील अनाद असंभ। ताका मूढ़ उचारद भेदा, जाको भेव न पावत बेदा। ताको कृपाहन अनुमानत, महामूढ़ कछ भेद ना जानत। महादेव को कहत सदा शिव, निरंकार का चीनत नह पिव। आप आपने बुध है जेती, बरनत भिन्न भिन्न तुहे तेती। तुमरा लखा न जाए पसारा, कह विद सजा प्रथम संसारा। एक रूप अनूप स्वरूपा, रंक भयो राव कही भूपा। अंडज जेरज से तज कीनी, उत भुज खान बहुर रच दीनी। कहूँ फूल राजा हुआ बैठा, कहूँ सुमट प्यो शंकर कैठा। सगरी सृष्टि दिखाए चंपव, आद जुगाद स्वरूप स्वयं भव। अब रक्षा मेरी तुम करो, सिखो बारा सिख संगरो। दुष्ट जिते उठवद उत्पाता, सकल मलेच करो रण घाता। जे अस्तुज तव शरणी परे, तिनके दुष्ट दुख तो है मरे। पुरख जवन पग परे तिहारे, तिनके तुम संकट सब टारे। जो कल को एक बार त्याय हैं, ताके काल निकट नहीं हैं। रक्षा होए ताहे सब काला, दुष्ट अरिष्ट टरें तत्काला। कृपा दृष्ट तन जाहे निहर हों, ताके ताप तनक मोहर हों। रिद सिद्ध कर्मो सब होई, दुष्ट छाछ वै सकै न कोई। एक बार जिन तुम्हें संभारा, काल फासते ताहे उबारा। जिन नर नाम तिहारो कहा, दारद दुष्ट दोख ते रहा। खड़ग केत मैं शरण तिहारी, आप हाथ दे लेहो बारी। सर्ब ठौर मोह सहाई, दुष्ट दोख ते लेहो बचाई। सवैया पाए गहे जब ते तुमरे, तब ते को आँख तरे नहीं आनेओ। राम रहीम पुराण कुरान, अनेक कहें मत एक न मान्यो। सिमृत शास्त्र वेद सबै, बहु भेद कहें हम एक न जान्यो।
श्री अस्पान कृपा तुमरी कर मैं ना कहयो सब तोहि बखान्यो दोहरा सगल द्वार को छाड़ के गयो तुहारो द्वार बाह गहे की लाज अस गोबिंद दास तुहार। रामकली महला तीजा आनंद एक ओंकार सतगुरु प्रसाद। आनंद भया मेरी माए सतगुरु मैं पाया सतगुर तां पाया सहज सेती मन वजियां वाधाइयां राग रतन परवार परियां शब्द गावण आईयां शब्दों तां गावो हरि केरा मन जनी वसाया कहे नानक आनंद होआ सतगुरु मैं पाया। ए मन मेरेया तू सदा रहो हर नाले हर नाल रहो तू मन मेरे दुख सब विसारना अंगीकार हो करे तेरा कारज सब सवारना सबना गला समरत स्वामी सो क्यों मनहु विसारे कहे नानक मन मेरे सदा रहो हर नाले। साचे साहिबा क्या नाही घर तेरा घर तां तेरा सब किच है जिस देह सो पावे सदा सिफत सलाह तेरी नाम मन वसावे नाम जिनकै मन वसिया वाजे शब्द कनेरे कहे नानक सच्चे साहिब क्या नाही घर तेरै साचा नाम मेरा आधारो साच नाम आधार मेरा जिन भुखां सब गवाइयां कर शांत सुख मन आए वसिया जिन इच्छा सब पुजाइयां सदा कुर्बान कीता गुरु बिटो जिस दियां एह वडियाइयां कहे नानक सुनो संतो शब्द धरो प्यारो साचा नाम मेरा आधारो वाजे पंच शब्द घर सुभागै शब्द वाजे कला जित कर धारिया पंच दूत तुद वस कीते काल कंटक मारिया तुर कर्म पाया तुद जिन को से नाम हर कै लागे कहे नानक तैं सुख होआ तित घर अनहद वाजे अनद सुनो वड भागी हो सगल मनोरथ पूरे पार ब्रह्म प्रभ पाया उतरे सगल विसूरे दुख रोग संताप उतरे सुनी सच्ची बाणी संत साजन भय सरसे पूरे गुर ते जाने सुनते पुनीत कहते पवित सतगुर रहया भरपूरे बिनवंत नानक गुर चरण लागे वाजे अनहद तूरे। मुंदावणी महला पंजवा। थाल विच तिन वस्तु पइयो सत संतोख विचारो अमृत नाम ठाकुर का पयो जिसका सबस आधारो जे को खावै जे को पुंचै तिसका होए उधारो एह वस्त तजी नह जाई नित नित रखुर धारो तम संसार चरण लग तरियै सब नानक ब्रह्म पसारो। श्लोक महला पंजवा। तेरा कीता जातो नाही मैनू जोग की तोय मैं निर्गुण यारे को गुण नाही आपे तरस पयोय तरस पया महरामत होई सतगुर सजन मिलिया नानक नाम मिलै तां जीवा तन मन थीवै हरिया तरस पया महरामत होई सतगुर सजन मिलिया नानक नाम मिलै तां जीवा तन मन थीवै हरिया।
ਪੌੜੀ ਤਿਥੈ ਤੂੰ ਸਮਰੱਥ, ਜਿਥੈ ਕੋਇ ਨਾਹੇ, ਉਥੈ ਤੇਰੀ ਰਖ ਅਗਨੀ ਉਦਰ ਮਾਹੇ। ਸੁਣ ਕੈ ਜਮ ਕੇ ਦੂਤ, ਨਾਏ ਤੇਰਾ ਚੜ ਜਾਹੇ, ਭਉ ਜਲ ਬਿਖਮਸ ਗਾਹੋ, ਗੁਰ ਸ਼ਬਦੀ ਪਾਰ ਪਾਹੇ। ਜਿਨ ਕੋ ਲੱਗੀ ਪਿਆਸ, ਅੰਮ੍ਰਿਤ ਸੇ ਖਾਹੇ, ਕਲ ਮਹਿ ਇਹੋ ਪੁੰਨ, ਗੁਣ ਗੋਬਿੰਦ ਗਾਹੇ। ਸਭ ਸੈ ਨੂੰ ਕਿਰਪਾਲ, ਸੰਭਾਲੇ ਸਾਹੇ ਸਾਹੇ, ਬਿਰਥਾ ਕੋਈ ਨਾ ਜਾਏ, ਜੇ ਆਵੈ ਤੁਧ ਆਹੇ। ਸ਼ਲੋਕ ਮਹਿਲਾ ਪੰਜਵਾਂ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਮਣੀ ਸੁਨਣਾ ਗੁਰ ਨਾਮ। ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਐ ਠਾਓ, ਕਉ ਨਾਨਕ ਕਿਰਪਾ ਕਰੇ, ਜਿਸਨੋ ਏ ਵਥ ਦੇ। ਜਗ ਮਹਿ ਉਤਮ ਕਾਢੀਐ, ਬਿਰਲੇ ਕੇਈ ਕੇ। ਮਹਿਲਾ ਪੰਜਵਾਂ। ਰਖੇ ਰਖਣ ਹਾਰ, ਆਪ ਉਬਾਰੀਨ, ਗੁਰ ਕੀ ਪੈਰੀ ਪਾਏ, ਕਾਜ ਸਵਾਰੀਨ। ਹੋ ਆਪ ਦਿਆਲ, ਮਨੋ ਨਾ ਵਿਸਾਰੀਨ, ਸਾਧ ਜਨਾ ਕੈ ਸੰਗ, ਭਵ ਜਲ ਤਾਰੀਨ। ਸਾਕਤ ਨਿੰਦਕ ਦੁਸ਼ਟ, ਖਿਨ ਮਾਹੇ ਬਿਦਾਰੀਨ। ਤਿਸ ਸਾਹਿਬ ਕੀ ਟੇਕ, ਨਾਨਕ ਮੰਨੈ ਮਾਹੇ, ਜਿਸ ਸਿਮਰਤ ਸੁਖ ਹੋਏ, ਸਗਲੇ ਦੁਖ ਜਾਹੇ। ਤਿਸ ਸਾਹਿਬ ਕੀ ਟੇਕ, ਨਾਨਕ ਮੰਨੈ ਮਾਹੇ, ਜਿਸ ਸਿਮਰਤ ਸੁਖ ਹੋਏ, ਸਗਲੇ ਦੁਖ ਜਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ ਜੀਓ। ਤੁਮਰੀ ਕਿਰਪਾ ਮੈਂ ਸੂਖ ਕਨੇਰੇ, ਕੋਇ ਨ ਜਾਣੈ ਤੁਮਰਾ ਅੰਤ। ਊਚੇ ਤੇ ਊਚਾ ਭਗਵੰਤ, ਸਗਲ ਸਮਗਰੀ ਤੁਮਰੈ ਸੂਤਰ ਧਾਰੀ। ਤੁਮ ਤੇ ਹੋਏ ਸੋ ਆਗਿਆਕਾਰੀ, ਤੁਮਰੀ ਗਤ ਮਿਤ ਤੁਮ ਹੀ ਜਾਣੀ। ਨਾਨਕ ਦਾਸ ਸਦਾ ਕੁਰਬਾਨੀ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਟੀ ਜੀ ਸਹਾਇ। ਵਾਰ ਸ੍ਰੀ ਭਗਉਟੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਟੀ ਸਿਮਰ ਕੈ, ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੇ ਹੋਏ ਸਹਾਇ। ਅਰਜਨ ਹਰਿ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜੇ ਡਿਠਾ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ, ਕਰਨਾਉ ਨਿਧ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਕਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ, 40 ਮੁਕਤਿਆਂ ਹਟੀਆਂ ਜਪੀਆਂ ਤਪੀਆਂ। ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਖ ਚਲਾਈ ਤੇਗ ਵਾਹੀ ਦੇ ਕੇ ਅੰਡਿਤ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ। ਖੋਪਰੀਆਂ ਲੋਹਾਈਆਂ ਚੜਖੜੀਆਂ ਤੇ ਚੜੇ ਤਨ, ਆਰਿਆਂ ਨਾਲ ਚਰਵਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਥਮ ਹੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤਿ ਆਵੇ ਚਿਤਿ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਂਜ ਪੰਥ ਕੀ ਜੀ। ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗੇ ਅਟਲ। ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ, ਮਤ ਪਾਦੇ ਰਾਖੀ ਆਪ ਅਕਾਲ ਪੁਰਖ ਵਾਹਿਗੁਰੂ। ਆਪਣੇ ਪੰਥ ਦੇ ਸਦਾ ਸਹਾਈ ਦਤਾਰ ਪਿਤਾ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਛੋੜਿਆ ਗਿਆ ਜੀ, ਖੁੱਲ੍ਹੇ ਦਰਸ਼ਨ ਦਿਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਰ ਸਤਿਗੁਰੂ ਜੀਓ। ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਹੈ ਜੀ। ਪਾਤਸ਼ਾਹ ਜੀਓ ਸ਼ਾਮਾਂ ਦੇ ਟਾਈਮ ਆਪ ਜੀ ਦੇ ਹਜ਼ੂਰ ਸੋਦਾਰ ਰਹਿਰਾ ਸਾਹਿਬ ਜੀ ਦੇ ਪਾਠ ਕੀਤੇ ਗਏ। ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ, ਅੱਗੇ ਤੋਂ ਸਮਤ ਬਖਸ਼ਿਸ਼ ਕਰਨੀ, ਨਾਮ ਬਾਣੀ ਦੇ ਅਭਿਆਸ ਬਖਸ਼ਿਸ਼ ਕਰਨੇ ਜੀ। ਸਰਬੱਤ ਸੰਗਤ ਦੀਆਂ ਹਾਜ਼ਰੀਆਂ ਦਰ 'ਤੇ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਲਾਉਣੇ, ਘਰ ਪਰਿਵਾਰਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ। ਸਰਬੱਤ ਸੰਗਤ ਦੀਆਂ ਤਿਲ ਫੁੱਲ ਪਟਾਵਾਂ ਦਰ 'ਤੇ ਪ੍ਰਵਾਨ ਕਰਨੀਆਂ, ਕਾਰੋਬਾਰਾਂ ਵਿੱਚ ਵਾਧੇ ਕਰਨੇ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ। ਸਰਬੱਤ ਨੂੰ ਨਾਮ ਬਾਣੀ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਸਰਬੱਤ ਸੰਗਤ ਨੂੰ ਦੇ ਆਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ, ਸ਼ੁਭ ਭਾਵਨਾਵਾਂ ਪੂਰਨ ਕਰਨੀਆਂ ਜੀ। ਪਾਤਸ਼ਾਹ ਜੀਓ ਆਪ ਜੀ ਦੇ ਦਰ ਘਰ ਦੇ ਸੇਵਕ ਬੀਬੀ ਜਸਵਿੰਦਰ ਕੌਰ ਜੀ ਧੂਤ, ਸੁਪੁੱਤਰ ਰਾਜਪ੍ਰੀਤ ਸਿੰਘ ਜੀ, ਬੇਟੀ ਰਾਜਵਿੰਦਰ ਕੌਰ ਜੀ, ਬੇਟੀ ਪ੍ਰਿਆ ਕੌਰ, ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਪਾਤਸ਼ਾਹ ਜੀਓ ਅਰਦਾਸ ਬੇਨਤੀ ਹੈ। ਪਰਿਵਾਰ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ, ਦੇ ਆਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ, ਨਾਮ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਕੰਮਾਂ ਕਾਜਾਂ ਵਿੱਚ ਸਫਲਤਾ ਬਖਸ਼ਿਸ਼ ਕਰਨੀ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਪਾਤਸ਼ਾਹ ਜੀਓ ਸੇਵਕ ਪਰਿਵਾਰ ਵੱਲੋਂ ਬੇਅੰਤ ਮਾਇਆ ਗੇਟਾਂ ਦੀ ਸੇਵਾ ਵਾਸਤੇ ਹਾਜ਼ਰ ਕਰਦੇ ਹਨ। ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਕਾਰੋਬਾਰਾਂ ਵਿੱਚ ਵਾਧੇ ਕਰਨੇ। ਆਪ ਜੀ ਦੇ ਹਜ਼ੂਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ 'ਤੇ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਜੋ ਛਕੇ ਆਪ ਜੀ ਦਾ ਪਵਿੱਤਰ ਨਾਮ ਜਪੇ। ਪਾਤਸ਼ਾਹ ਜੀਓ ਜਿਨ੍ਹਾਂ ਸੰਗਤਾਂ ਵੱਲੋਂ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਜਾ ਰਹੀ, ਸੇਵਾ ਦਰ 'ਤੇ ਪ੍ਰਵਾਨ ਕਰਨੀ। ਆਪ ਜੀ ਦੇ ਦਰ ਘਰ ਦੇ ਸੇਵਕ ਪਰਿਵਾਰਾਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਸੇਵਾ ਕਰਵਾਈ ਜਾ ਰਹੀ, ਸੇਵਾ ਘਾਲ ਥਾਏ ਪਾਉਣੀ। ਇਲਾਹੀ ਅਤੇ ਦਰਗਾਹੀ ਫਰਮਾਨ ਹੁਕਮਨਾਮੇ ਬਖਸ਼ਿਸ਼ ਕਰੋ, ਉਪਰੰਤ ਦੀਵਾਨ ਸਜਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਆਕਾਲ ਕੀ, ਤਬੈ ਚਲਾਇਓ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਬੋ ਚਾਹੇ, ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ। ਵਾਰ ਹੋਏ ਸਾ ਮਿलेंगे, बचे शरण जो।
ਵਾਹਿਗੁਰੂ ਨਾਮ ਜਹਾਜ ਹੈ ਚੜੇ ਸੂਤਰੀ, ਜੋ ਸ਼ਰਦਾ ਕਰ ਸੇਵੰਦੇ ਗੁਰ ਪਾਰੀ ਉਤਾਰਨ, ਖੰਡਾ ਜਾਂ ਕੇ ਹਾਥ ਮੈਂ ਕਲਗੀ ਸੋ ਹੈ, ਸੋ ਹਮਰੀ ਰਖਿਆ ਕਰੇ ਗੁਰ ਕਲਗੀ ਧਾਰ ਜਗ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ, ਪੂਰਾ ਪ੍ਰਭੂ ਆਰਾਧਿਆ ਪੂਰਾ ਜਾ ਕਾ ਨਾਮ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ, ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭੂ ਮੇਰਾ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭੂ ਮੇਰਾ। ਇਹ ਬੇਨੰਤੀ ਸੁਣ ਪ੍ਰਭੂ ਮੇਰੇ, ਦੇਹ ਨਾਮ ਕਰ ਆਪਣੇ ਚੇਰੇ ਰਾਹ। ਆਪਣੀ ਸਰਣ ਰਾਖ ਪ੍ਰਭੁ ਦਾਤੇ, ਗੁਰ ਪ੍ਰਸਾਦ ਕਿਨੈ ਵਿਰਲੇ ਜਾਤੇ। ਸੁਨੋ ਬਿਨੋ ਪ੍ਰਭੁ ਮੇਰੇ ਮੀਤਾ, ਚਰਨ ਕਮਲ ਵਸਹਿ ਮੇਰਾ ਚੀਤਾ। ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣਤਾਸ। ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣਤਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਵਾਹਿਗੁਰੂ ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। माटी का क्या धोपै स्वामी, मानस के गत एहि। तनासरी महला पहला। आरते इको अंकार, सतगुर परसाद। गगन में थाल रावु चंद दीपक बन, तार का मंडल जनक मोती। मल आन लो पावन चबरो कर, सगल बन राय फूलंत ज्योति। कैसे आरती होए पवखंड ना तेरी आरती। अनहता शब्द वाजंत तेरी, सैस तब नैन नन नैन है तोहे। सहस मूरत नाना एक तोही। सैस पद बिमल नन एक पद गंध बिन। सैस तब गंध एव चलत मोही। सब में ज्योत ज्योत है सोए तिसके चानन। सब में चानन होए। गुर साखे ज्योत पर घट होए। ज्योतिष पावै सो आरती होए। हर चरण कमल मकरंद लोभित मन। अन दिनो मोहे आई प्यास। कृपा जल दे नानक सारंग। होए जाते तेरा नाम वासा। नाम तेरो आरती मजन मुरारे हर। नाम बिन झूठे सगल पसारे। नाम तेरो आसनो नाम तेरो रसा। नाम तेरा केसरो लै चिटकारे। नाम तेरा अम्भुला नाम तेरो चंदनो। घस जपे नाम लै नाम तेरा दीवा नाम तेरो बाती। नाम तेरो तेल ले माहे पसारे। नाम तेरे की जोत लगाई। पायो उजियारो पवन सगला। नाम तेरो
ਠਾਰੈ ਸਗਲ ਝੂਠਾ ਤੇਰੋ ਕੀਆ ਤੁਝੈ ਕਿਆ ਅਰਪੋ ਨਾਮ ਤੇਰਾ ਤੂੰ ਹੀ ਚਾਵਰ ਢੋਲਾ 10 8 68 ਚਾਰੇ ਖਾਣੀ यह वर्तन है सगल संसारी कह रघुदास नाम तेरो आरती सत नाम है हर भोग तुहारी धूप दीप ग्रत साज आरती वार न जाओ कमला मंगला हर मंगला नित मंगल राजा राम राय को उत्तम दियरा निर्मल बाती तो ही निरंजन कमला पाती रामा भगत रामानंद पूरन परमानंद बखान मदन मूरत पैतार गोविंद सैन भन भज परमानंद सुन संध्या तेरी देव दिवाकर अद पद आद समा अंत नहीं पाया लाग रहे सरनाई ले हो आरती हो पुरख निरंजन सतगुर पूजे हो पाई भांडा ब्रह्मा निगम विचार अलख न लखिया जाए तत तेल नाम की आबादी दीपक देह उजियारा जोत लाए जगदीश जगाया बूझे बूझन हारा पंचे सबद अनाहद संगे सारंग पानी कबीर दास तेरी आरती की निरंकार निर्वाणी गोपाल तेरा गोपाल तेरा जो जन तुमरे भगत करण ते तिनके का सवार दाल सीधा मांगोगे हो हमरा खुशी करण जियो पनिया छा धुननी का अनाज मंगो सत सीका गौ भैंस मंगो लावेरी एकता जन तुरी चंगेरी घर के गेहन चंगे जन धन नाले वह मंगे गोपाल तेरा आरता गोपाल तेरा आरता भूखे भगत न कीजय यह माला अपनी लीजय तुम मांगो संतन रेना मैं नाही किसी का देना मात कैसे बने तुम संगे अपना विभुता ले हो मंगी दो सिर मांगो चूना पाओ कियो संग लूना अब सिर मांगो दाले मोको दोनों वक्त जिवाले खाट मंगो चौपाई सिर हरना अवर तुलाई ऊपर को मांगो खिंदा तेरी भगत करें जन थिंदा मैं नाही कीता लभो एक नाम तेरा मैं भवो कह कबीर मन मान
ਮਨ ਮਾਨਿਆ ਤੋ ਹਰ ਜਾਣਿਆ। ਸਵਈਆ याते प्रसन्न पए हैं महाम देवान के तप में सुख पाए। यज्ञ करें एक बेद ररें बहुताप हरें मिल ध्यान लगावे। झालर ताल मृदंग उपंग प्रभाव लिए सुर साज मिलावे। किन्नार गंद्रा गान करे घन जच अपचर निरत दिखाए। संकन के धुन घंटन की कर फूलन की बरखा बरखा। आरती कोट करे सुर सुंदर पेख पुरंदर के बल जावे। दानत दक्षिण देके प्रदक्षिण भालो में कुंकम आचत लावे। होत कुलाल देव पुरे मिल देवान के कुल मंगल गावे। हे राव हे सस हे करणानिध मेरी अबे बिनती सुन लीजिए। और नमागत हो तुम ते कछ चाहत हो चित में सोई की। शास्त्रांग स्यों अत हेरान भीतर जोज मारो तो साच प्रतीज। संत सहाय सदा जग माही कृपा कर श्याम यह बर दीज। पाहे गहे जब ते तुमरे तब ते को आख तरे नहीं आने। राम रहीम पुराण कुरान अनेक कह मत एक न माने। सिमरत शास्त्र वेद सब बहु भेद कह हम एक न जाने। सिरियास पान कृपा तुमरी कर मैं ना कहो सब तो है बखानी। दोहेरा सगल द्वार को छाड़ के गयो तुहारो द्वार। भाए गहे के लाज यस गोविंद दास तुहार। ऐसे जन प्रताप तेरे बल बढ़ियो प्रताप। तीन लोक जय जय कर रर नाम सत जा। चतर चक्रवर्ती चतर चक्र भुगति। स्वयं भाव शुभंग सर्वदा सर्वजुगति। कालं करणासी दयालं स्वरूपी। सदा रंग संगी अभंगं विभूते। अंतर कैसा अंतर कैसा, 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 अंतर कैसा
अंतर कैसा, अंतर कैसा, तो ही मोहि मोहि तोय, तो ही मोहि मोहि तोय, तो ही मोहि मोहि तोय। अंतर कैसा, अंतर कैसा, अंतर कैसा, अंतर कैसा, तो ही मोहि मोहि तोय, तो ही मोहि मोहि तोय। कनक कटिक जल तरंग जैसा, कनक कटिक जल तरंग जैसा, कनक कटिक जल तरंग जैसा, कनक कटिक जल तरंग जैसा। अंतर कैसा, अंतर कैसा, अंतर कैसा, अंतर कैसा, तो ही मोहि मोहि तोय, तो ही मोहि मोहि तोय। जो पे हम ना पाप करंता, जो पे हम ना पाप करंता, जो पे हम ना पाप करंता, आहे अनंता आतित पावना, कैसे हुंता, जो पे हम ना पाप करता, पाप करता, पाप करता, जो पे हम ना पाप करंता, आहे अनंता पतित पावन नाम, पतित पावन नाम कैसे हुंता, तो ही मोहि मोहि तोय, तो ही मोहि मोहि तोय। अंतर कैसा, अंतर कैसा, अंतर कैसा, अंतर कैसा, तो ही मोहि मोहि तोय, तो ही मोहि मोहि तोय। तुम जो नायक आछो अंतर जामी, तुम जो
जामे अंतर जामी। प्रभु ते जन जानी जै जन ते स्वामी। तुम जो नायक आछो अंतर जामी। तुम जो नायक आछो अंतर जामी। प्रभु ते जन जानी जय जन ते स्वामी। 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 तो ही मोही मोही तो ही मोही मोही तो अंतर कैसा अंतर कैसा अंतर कैसा अंतर कैसा। तो ही मोही मोही तो ही मोही मोही तो ही। शरीर आराधे मोको विचार देहु। रविदास समझा समझावे को। शरीर आराधे मोको विचार देहु। शरीर आराधे मोको विचार देहु। रविदास समझावे को। रविदास समझावे को। रविदास समझावे को। शरीर आराधे मोको विचार देहु। रविदास समझावे को। रविदास समझावे को। रविदास समदल समझावे को। रविदास समदल समझावे को। तो ही मोही मोही तो ही मोही मोही तो अंतर कैसा अंतर कैसा अंतर कैसा अंतर कैसा। तो ही मोही मोही तो ही मोही मोही तो
ਵਾਹਿਗੁਰੂ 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 आओ गुरु साध संगत जी इतने कोई हाजरी प्रवान करना कीर्तन करदियां बाणी पढ़दियां बेअंत प्रकार दियां गलतियां भुला चुका हो गईयां होणगियां साध संगत बख्शणहार है बख्श लेना बुलाओ फतेह वाहिगुरु जी का खालसा वाहिगुरु जी की फतेह। गुरु घर ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਉਮੇਸ਼ ਸਿੰਘ ਜੀ ਤੇ ਉਹਨਾਂ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੰਮ੍ਰਿਤ ਬਾਣੀ ਕੀਰਤਨ ਆਪ ਸੰਗਤਾਂ ਨੂੰ ਸਰਵਣ ਕਰਾਇਆ। ਸੋ ਆਓ ਬੇਨਤੀ ਕਰਦੇ ਹਾਂ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ ਤੇ ਉਹਨਾਂ ਦਾ ਜਥਾ 6 ਵਜੇ ਤੱਕ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਗੁਰੂ ਘਰ ਦੇ ਵਿੱਚ ਜੋ ਰਾਗੀ ਸਿੰਘ ਪਹੁੰਚੇ ਨੇ ਭਾਈ ਸਾਹਿਬ ਭਾਈ ਸਿਮਰਪ੍ਰੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ, ਭਾਈ ਸਾਹਿਬ ਭਾਈ ਹਰਚੰਦ ਸਿੰਘ ਜੀ ਖਾਲਸਾ ਦਰਬਾਰ ਸਾਹਿਬ ਵਾਲੇ, ਭਾਈ ਸਾਹਿਬ ਭਾਈ ਜਸਪ੍ਰੀਤ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ, ਤਿੰਨੇ ਜਥੇ ਆਪ ਸੰਗਤਾਂ ਨੂੰ ਸ਼ਬਦੀ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਪੰਥ ਦੇ ਮਹਾਨ ਕਥਾਵਾਚਕ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ ਆਪ ਸੰਗਤਾਂ ਨੂੰ ਕਥਾ ਵਿਚਾਰ ਸਰਵਣ ਕਰਾਉਣਗੇ। ਉਸ ਉਪਰੰਤ ਢਾਡੀ ਸਰੂਪ ਸਿੰਘ ਜੀ ਕੜਿਆਣਾ ਅਤੇ ਉਹਨਾਂ ਦਾ ਜਥਾ ਆਪ ਸੰਗਤਾਂ ਨੂੰ ਢਾਡੀ ਵਾਲਾ ਸਰਵਣ ਕਰਾਉਣਗੇ। ਸੋ ਆਓ ਜਥੇ ਦੇ ਪਾਸੋਂ ਸ਼ਬਦੀ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿ ਵਾਹਿ ਵਾਹਿਗੁਰੂ ਸਾਹਿਬ ਜੀਓ ਅਸੀਂ ਖੱਤੇ ਬਹੁਤ ਕਮਾਮਦੇ ਅੰਤ ਨਾ ਪਰਵਾਰ ਹਰ ਕਿਰਪਾ ਕਰਕੇ ਬਖਸ਼ ਲੈ ਹੋ ਹੋਂ ਪਾਪੀ ਬੜ ਗੁਨਹਗਾਰ ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ
ਤਰਸ ਪਇਓਈ ਆਪੇ ਤਰਸ ਪਇਓਈ ਮੈਂ ਨਿਰਗੁਣ ਯਾਰੇ ਕੋ ਗੁਣ ਨਾ ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ। ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋ ਮੈਨੂੰ ਜੋਗ ਕੀਤੋਈ ਮੈਂ ਨਿਰਗੁਣ ਯਾਰੇ ਕੋ ਗੁਣ ਨਾ ਮੈਂ ਨਿਰਗੁਣ ਯਾਰੇ ਕੋ ਗੁਣ ਨਾ ਆਪੇ ਤਰਸ ਪਇਓਈ ਆਪੇ ਤਰਸ ਪਇਓਈ ਮੈਂ ਨਿਰਗੁਣ ਯਾਰੇ ਕੋ ਗੁਣ ਨਾ ਮੈਂ ਨਿਰਗੁਣ ਯਾਰੇ ਕੋ ਗੁਣ ਨਾ। ਤਰਸ ਪਿਆ ਮਹਿਰਾਮਤ ਹੋਈ, ਤਰਸ ਪਿਆ ਮਹਿਰਾਮਤ ਹੋਈ, ਸਤਿਗੁਰ ਸਜਣ ਮਿਲੇ ਸਤਿਗੁਰ ਸਜਣ ਮਿਲਿਆ ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ ਆਪੇ ਤਰਸ ਪਇਓਈ ਆਪੇ ਤਰਸ ਪਇਓਈ ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ ਮੈਂ ਨਿਰਗੁਣ ਯਾਰੇ ਕੋ ਗੁਣ ਨਾ। ਨਾਨਕ ਨਾਮ ਮਿਲੇ ਤਾਂ ਜੀ
नानक नाम मिले ता जीवा, तन मन थीवे हरे, तन मन थीवे हरे। मैं निर्गुण हारे, ओ गुण नाहि। मैं निर्गुण हारे, ओ गुण नाहि। आपे तरस पयोई, आपे तरस पयोई। मैं निर्गुण हारे, ओ गुण नाहि। मैं निर्गुण हारे, ओ गुण नाहि, ओ गुण नाहि, ओ गुण नाहि। मैं निर्गुण हारे, को गुण नाहि। अमृत नाम निधान है, अमृत नाम निधान है, अमृत नाम निधान है, अमृत नाम निधान है। मिल पीवो पाई, मिल पीवो पाई, मिल पीवो पाई, मिल पीवो पाई। अमृत नाम निधान है, अमृत नाम निधान है, अमृत नाम निधान है, अमृत नाम निधान है। मिल पीवो पाई, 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 मिल पीवो पाई। अमृत नाम निधान है, अमृत नाम निधान है, अमृत नाम निधान है, अमृत नाम निधान है। मिल पीवो पाई,
मिल पीवो भाई, मिल पीवो भाई, मिल पीवो भाई। सिमरत सुख पाइए सब तिखा बुझाई, जिस सिमरत सुख पाइए सब तिखा बुझाई, जिस सिमरत सुख पाइए सब तिखा बुझाई, जिस सिमरत सुख पाइए सब तिखा बुझाई। कर सेवा पार ब्रह्म गुर भूख रहे ना काई, कर सेवा पार ब्रह्म गुर भूख रहे ना काई। मिल पीवो भाई, मिल पीवो भाई, मिल पीवो भाई, मिल पीवो भाई। अमृत नाम निधान है, अमृत नाम निधान है, अमृत नाम निधान है, अमृत नाम निधान है। मिल पीवो भाई, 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 मिल पीवो भाई। अमृत नाम निधान है, अमृत नाम निधान है, अमृत नाम निधान है, अमृत नाम निधान है। मिल पीवो भाई, मिल पीवो भाई, मिल पीवो भाई, मिल पीवो भाई। सगल मनोरथ पुण्या अमरा पद पाई, सगल मनोरथ पुण्या अमरा पद पाई। तुद जेवड तू है सगल मनोरथ पुण्या अमरा पद पाई, सगल मनोरथ पुण्या अमरा पद पाई। तुद जेवड तू है पान ब्रह्म नानक शरणाई,
नानक शरणाई। मिल पीवो भाई, मिल पीवो भाई, मिल पीवो भाई, मिल पीवो भाई। अमृत नाम निधान है, अमृत नाम निधान है, अमृत नाम निधान है, अमृत नाम निधान है। मिल पीवो भाई, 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 मिल पीवो भाई। अमृत नाम निधान है, अमृत नाम निधान है। मिल पीवो भाई, मिल पीवो भाई, मिल पीवो भाई, मिल पीवो भाई। ਬਾਣੀ ਪੜ੍ਹਦੇ ਹਾਂ, ਕੀਰਤਨ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ, ਨਪ ਸਮੂਹ ਸੰਗਤ ਬਖਸ਼ਣਯੋਗੋ ਬਖਸ਼ ਲੈਣਾ। ਇੰਨੇ ਕੀ ਕੀਰਤਨ ਦੀ ਹਾਜ਼ਰੀ ਪ੍ਰਵਾਨ ਕਰਨੀ, ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ ਤੇ ਉਹਨਾਂ ਜਥੇਦਾਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੰਮ੍ਰਿਤ ਬਾਣੀ ਕੀਰਤਨ ਆਪ ਸੰਗਤਾਂ ਨੂੰ ਸਰਵਣ ਕਰਾਇਆ। ਸੋ ਆਓ ਦਾਸ ਬੇਨਤੀ ਕਰਦਾ ਆਪ ਸਾਰੀਆਂ ਸੰਗਤਾਂ ਦੇ ਸੱਦੇ ਦੇ ਪਹੁੰਚੇ ਹੋਏ ਰਾਗੀ ਸਿੰਘ ਭਾਈ ਸਾਹਿਬ ਭਾਈ ਸਿਮਰਪ੍ਰੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ, ਭਾਈ ਸਾਹਿਬ ਭਾਈ ਹਰਚੰਦ ਸਿੰਘ ਜੀ ਖਾਲਸਾ ਦਰਬਾਰ ਸਾਹਿਬ ਵਾਲੇ ਅਤੇ ਭਾਈ ਸਾਹਿਬ ਭਾਈ ਜਸਪ੍ਰੀਤ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ, ਤਿੰਨੇ ਜਥੇ 8 ਵਜੇ ਤੱਕ ਆਪ ਸੰਗਤਾਂ ਨੂੰ ਸ਼ਬਦੀ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਕਥਾਵਾਚਕ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਆਪ ਸੰਗਤਾਂ ਨੂੰ ਕਥਾ ਸਰਵਣ ਕਰਾਉਣਗੇ। ਸੋ ਇੱਕ ਮੈਂ ਬੇਨਤੀ ਆਪ ਸਾਰੀਆਂ ਸੰਗਤਾਂ ਦੇ ਵਿੱਚ ਚਰਨਾਂ ਵਿੱਚ ਕਰਨੀ ਚਾਹੁੰਦਾ, ਖਾਸ ਕਰਕੇ ਮੈਂ ਆਪਣੀਆਂ ਭੈਣਾਂ ਦੇ ਚਰਨਾਂ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਬੱਚਿਆਂ ਨੂੰ ਨਾਲ ਲੈ ਕੇ ਗੁਰੂ ਘਰ ਆਉਂਦੇ ਨੇ। ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ, ਕੀਰਤਨ ਦੇ ਨਾਲ, ਗੁਰੂ ਘਰਾਂ ਨਾਲ ਜੋੜੀਏ। ਤੁਹਾਡਾ ਬਹੁਤ ਧੰਨਵਾਦ ਹੈ ਕਿ ਤੁਸੀਂ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਗੁਰੂ ਘਰ ਆਉਂਦੇ ਹੋ। ਪਰ ਇੱਕ ਬੇਨਤੀ ਆਪ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਹੈ ਕਿ ਆਪਾਂ ਬੱਚਿਆਂ ਨੂੰ ਗੁਰੂ ਮਹਾਰਾਜ ਦੇ ਦਰਬਾਰ ਦੇ ਵਿੱਚ ਬੈਠਣ ਦੀ ਜਾਂਚ ਵੀ ਸਿਖਾਉਣੀ ਹੈ। ਜਦੋਂ ਦਰਬਾਰ ਚੱਲਦਾ ਹੋਵੇ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਆਪਣੇ ਸਿੰਘਾਸਨ 'ਤੇ ਬਿਰਾਜਮਾਨ, ਸਾਡਾ ਫਰਜ਼ ਬਣਦਾ ਕਿ ਅਸੀਂ ਬੱਚਿਆਂ ਨੂੰ ਪਿਆਰ ਦੇ ਨਾਲ ਸਮਝਾ ਕੇ ਦਰਬਾਰ ਸਾਹਿਬ ਦੇ ਵਿੱਚ ਬੈਠਣ ਦੀ ਜਾਂਚ ਦਸੀਏ। ਕਈ ਵਾਰ ਬੱਚੇ ਅੜੀ ਕਰਦੇ ਨੇ ਜਾਂ ਰੌਲਾ ਪਾਉਂਦੇ ਨੇ। ਮੈਂ ਭੈਣਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਉਹਨਾਂ ਨੂੰ ਪਿਆਰ ਦੇ ਨਾਲ ਬਾਹਰ ਲਿਜਾਈਏ, ਸਮਝਾ ਕੇ ਦੁਬਾਰਾ ਦਰਬਾਰ ਸਾਹਿਬ ਦੇ ਵਿੱਚ ਲੈ ਕੇ ਆ ਜਾਈਏ। ਆਪਾਂ ਬੱਚਿਆਂ ਨੂੰ ਸੁਣਨੇ ਨਾ ਛੱਡੀਏ। ਬੱਚੇ ਕਈ ਵਾਰ ਇੱਧਰ ਉੱਧਰ ਭੱਜੇ ਫਿਰਦੇ ਨੇ, ਉਸ ਦੇ ਨਾਲ ਜਿਹੜੀਆਂ ਸੰਗਤਾਂ ਗੁਰੂ ਮਹਾਰਾਜ ਚਰਨਾਂ ਦੇ ਵਿੱਚ ਨਮਸਤਕ ਹੋਣ ਆਈਆਂ ਨੇ ਉਹਨਾਂ ਦਾ ਧਿਆਨ ਭੰਗ ਹੁੰਦਾ ਹੈ, ਉਹਨਾਂ ਨੂੰ ਡਿਸਟਰਬੈਂਸ ਹੁੰਦੀ ਹੈ। ਸੋ ਇੰਨੀ ਕੁ ਬੇਨਤੀ ਮੈਂ ਆਪਣੇ ਭੈਣਾਂ ਦੇ ਚਰਨਾਂ 'ਚ ਕਰਨੀ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਆਪਾਂ ਬੜੇ ਪਿਆਰ ਦੇ ਨਾਲ ਸਮਝਾ ਕੇ ਉਹਨਾਂ ਨੂੰ ਕੋਲ ਬਿਠਾਉਣਾ ਹੈ। ਜੇ ਕੋਈ ਬੱਚਾ ਅੜੀ ਕਰਦਾ, ਬਾਹਰਲੇ ਪਾਸੇ ਤੁਹਾਡੇ ਦੇ ਲਈ ਆਲਰੇਡੀ ਤੰਬੂ ਲੱਗੇ ਨੇ, ਉਹਨਾਂ ਦੇ ਵਿੱਚ ਕਾਰਪੇਟ ਵਿਛਾ ਦਿੱਤੀ ਗਈ ਹੈ। ਕਈ ਵਾਰ ਬੱਚੇ ਜਿੱਦ ਕਰਦੇ ਨੇ, ਤੁਸੀਂ ਬਾਹਰ ਬੈਠ ਕੇ ਵੀ ਦੁਆ ਸੁੱਕਦੇ ਹੋ, ਸੁਣ ਸਕਦੇ ਹੋ। ਜਦੋਂ ਬੱਚਾ ਸਮਝ ਜਾਵੇ ਉਹਨੂੰ ਦੁਬਾਰਾ ਤੁਸੀਂ ਦਰਬਾਰ ਦੇ ਵਿੱਚ ਲੈ ਕੇ ਆ ਸਕਦੇ ਹੋ। ਇੰਨੀਆਂ ਕੁ ਬੇਨਤੀਆਂ ਦਰ ਪ੍ਰਵਾਨ ਕਰਨੀਆਂ। ਜਥੇ ਸਟੇਜ 'ਤੇ ਸੱਜ ਚੁੱਕੇ ਨੇ। ਆਓ 8 ਵਜੇ ਤੱਕ ਜਥਿਆਂ ਦੇ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀਓ ਵਾਹਿਗੁਰੂ ਧੰਨ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ हे अच्युत हे पार ब्रह्म अविनाशी अघना हे पूरन हे सर्ब में दुख भंजन गुणतास दुख भंजन गुणतास निमाणियों के मान गुरु धन गुरु गरीब निवास सब जगत करे नमस्कार सब जगत करे नमस्कार सब जगत करे नमस्कार सब जगत करे नमस्कार ओनानो सब जगत करे नमस्कार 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 ओनानो सब जगत करे नमस्कार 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 सब जगत करे नमस्कार नमस्कार जगत करे नमस्कार सब जगत करे नमस्कार नमस्कार जगत करे नमस्कार ओनानो सब जगत करे नमस्कार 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 नानो सब जगत करे नमस्कार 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 ओना के मुख साथ उजले ओना सब जगत करे नमस्कार मुख सदिले सब जगत करे नमस्कार सब जगत करे नमस्कार नमस्कार जगत करे सब जगत करे नमस्कार नमस्कार जगत करे नमस्कार नानो सब जगत करे नमस्कार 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 नानो सब जगत करे नमस्कार नमस्कार नमस्कार
नमस्कार सबसे दे जियो पिंड सब किसका सबसे दे नानक घोर मुख से भी है सदा सदा दाता नानक घोर मुख से भी है सदा सदा दाता सब जगत करे नमस्कार सब जगत करे नमस्कार सब जगत करे नमस्कार नमस्कार जगत करे नमस्कार ओ नानो सब जगत करे नमस्कार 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 ओ नानो सब जगत करे नमस्कार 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 हाँ बलिहारी तिनको जिन तिहारा हार निरंकार हाँ बलिहारी तिनको जिन दिया हर हाँ बलिहारी तिनको हाँ बलिहारी हाँ बलिहारी हाँ बलिहारी तिनको दिन हार निरंकार हाँ बलिहारी तिनको जन्नत हार निरंकार होना के मुख सत्य उजले नामो सब जगत करे नमस्कार मुख सत्य उजले सब जगत करे नमस्कार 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 नानो सब जगत करे नमस्कार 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 नानो सब जगत करे नमस्कार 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 सब जगत करे नमस्कार सब जगत करे नमस्कार
नमस्कार नमस्कार। ओ नानो सब जगत करे नमस्कार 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 नमस्कार। ओह नेहो नवेला ओह नेहो नवेला ओह नेहो नवेला।
ਨਾਨਕ ਨਾਮ ਮਿਲੇ, ਨਾਨਕ ਨਾਮ ਮਿਲੇ, ਨਾਨਕ ਨਾਨਕ ਨਾਮ ਨਾਨਕ ਨਾਮ ਮਿਲੇ, ਨਾਨਕ ਨਾਮ ਮਿਲੇ, ਪ੍ਰਭ ਸੰਗ ਮਿਲੀ ਤੇ ਇਹੋ ਮਨ ਦੀਜੈ, ਨਾਨਕ ਨਾਮ ਮਿਲੇ ਆਪਣੀ ਦਇਆ ਕਰੋ। ਪ੍ਰਭ ਸੰਗ ਮਿਲੀ ਤੇ ਇਹੋ ਮਨ ਦੀਜੈ, ਨਾਨਕ ਨਾਮ ਮਿਲੇ ਆਪਣੀ ਦਇਆ ਕਰੋ। अपने प्रीतम सो लाग रहे, अपने प्रीतम सो लाग रहे, होने हो नवेला, होने हो नवेला, होने हो नवेला, अपने प्रीतम सो लाग रहे, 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 होने हो नवेला, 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 होने हो नवेला। तेरा नाम, तेरा नाम, तेरा नाम, तेरा नाम, दुख भंजन तेरा नाम जी, दुख भंजन तेरा नाम, दुख भंजन तेरा नाम, दुख भंजन तेरा नाम, तेरा नाम, तेरा आठ पहर आराधिए हाँ आठ पहर आराधिए हाँ आठ पहर आराधिए
ਸਤਿਗੁਰ ਪੂਰਨ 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 ਸਤਿਗੁਰ ਧਿਆਨ ਤੇਰਾ ਨਾਮ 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 ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਹਾਥ ਪਹਿਰਿਆ ਰਾਤੀਐ ਹਾਥ ਪਹਿਰਿਆ ਰਾਤੀਐ ਪੂਰਨ ਸਤਿਗੁਰ ਗਿਆਨ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ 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 ਜਿਤ ਘਟ ਵਾਸੈ ਪਾਰ ਬ੍ਰਹਮ ਸੋਈ ਸੁਹਾਵਾ ਥਾਉ ਜਿਤ ਘਟ ਵਾਸੈ ਪਾਰ ਬ੍ਰਹਮ ਸੋਈ ਸੁਹਾਵਾ ਥਾਉ ਹਮ ਕੰਕਰ ਨੇੜ ਨਾ ਆਵਈ ਰਸਨ ਹਰ ਗੁਣ ਗਮ ਕੰਕਰ ਨੇੜ ਨਾ ਆਵਈ ਰਸਨ ਹਰ ਗੁਣ ਗਾਓ ਗਮ ਕੰਕਰ ਨੇੜ ਨਾ ਆਵਈ ਗਮ ਕੰਕਰ ਨੇੜ ਨਾ ਆਵਈ ਰਸਨ ਹਰ ਗੁਣ ਗਾਓ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਹਾਥ ਪਹਿਰਿਆ ਰਾਤੀਐ ਹਾਥ ਪਹਿਰਿਆ ਰਾਤੀਐ ਪੂਰਨ ਸਤਿਗੁਰ ਗਿਆਨ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਵਾਹਿਗੁਰੂ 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 ਪੜੋ ਜੀ ਸਾਰੇ ਵਾਹਿਗੁਰੂ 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 ਵਾਹਿਗੁਰੂ
सेवा सुरत ना जानिया ना जपै आराध सेवा सुरत ना जानिया ना जपै आराध ओट तेरी जग जीवना मेरे ठाकुर अगम अगाध ओट तेरी जग जीवना मेरे ठाकुर अगम अगाध ओट तेरी जग जीवना ओट तेरी जग जीवना मेरे ठाकुर अगम अगाध दुख भंजन तेरा नाम जी दुख भंजन तेरा नाम दुख भंजन तेरा नाम जी दुख भंजन तेरा नाम आठ पहर आराधी है आठ पहर आराधी है आठ पहर आराधी है आठ पूरन सतगुर ज्ञान दुख भंजन तेरा नाम जी दुख भंजन तेरा नाम दुख भंजन तेरा नाम जी दुख भंजन तेरा नाम भय कृपाल गोसाइया नठे सोग संता भय कृपाल गोसाइया नठे सोग संताप ततीवा गई सतगुरु रखे आप ततीवा ना लग गई सतगुरु रखे आप ततीवा ना लग गई सतगुरु रखे हाँ ततीवा सतगुर रखे आप ततीवा न लगई सतगुर रखे आप हाँ सतगुर रखे सतगुर रखे ततीवा न लग गई सतगुर रखे आप
ਗੁਰ ਤੁਠੈ ਸਭ ਕਿਛ ਪਾਇਆ ਜਨ ਨਾਨਕ ਸਾਧੇ ਬਲਿਹਾਰ ਗੁਰ ਤੁਠੈ ਸਭ ਕਿਛ ਪਾਇਆ ਗੁਰ ਤੁਠੈ ਸਭ ਕਿਛ ਪਾਇਆ ਜਨ ਨਾਨਕ ਸਾਧੇ ਬਲਿਹਾਰ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਪ ਪਹਿਰ ਅਰਾਧਿਐ ਆਪ ਪਹਿਰ ਅਰਾਧਿਐ ਆਪ ਪਹਿਰ ਅਰਾਧਿਐ ਆਪ ਪਹਿਰ ਅਰਾਧਿਐ ਪੂਰਨ ਸਤਿਗੁਰ ਨਾਮ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਤੇਰਾ ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ ਵੇਸ ਫਰੀਦਾ ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ ਵੇਸ ਫਰੀਦਾ ਕਾਲੇ ਮੈਂਡੇ ਕਾਲਾ ਮੈਂਡਾ ਵੇਸ ਫਰੀਦਾ ਕਾਲੇ ਮੈਂਡੇ ਕਾਲਾ ਮੈਂਡਾ ਵੇਸ ਗੁਣ ਹੀ ਭਰਿਆ ਮੈਂ ਫਿਰਾਂ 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 ਲੋਗ ਕਹਿਣ ਫਰੀਦਾ ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ ਵੇਸ ਫਰੀਦਾ ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ ਵੇਸ ਫਰੀਦਾ ਜੇ ਤੂੰ ਅਕਲ ਲਤੀਫ ਜੇ ਤੂੰ ਅਕਲ ਲਤੀਫ ਜੇ ਤੂੰ ਅਕਲ ਲਤੀਫ ਕਾ ਲਿਖਣਾ ਲੇਖ ਜੇ ਤੂੰ ਅਕਲ ਲਤੀਫ ਜੇ ਤੂੰ ਅਕਲ ਲਤੀਫ ਕਾ ਲਿਖਣਾ ਲੇਖ ਆਪਨੜਾ ਗਿਰਬਾਨ ਆਪਨੜਾ ਗਿਰਬਾਨ ਸਿਰ ਨਿਵਾ ਕਰ ਦੇਖ
ਆਪਨੜਾ ਕਿਰਵਾਨ ਮੈਂ ਆਪਨੜਾ ਕਿਰਵਾਨ ਮੈਂ ਸਿਰ ਨਿਵਾ ਕਰ ਦੇਖ ਸਿਰ ਨਿਵਾ ਕਰ ਦੇਖ ਗੁਣ ਹੀ ਭਰਿਆ ਮੈਂ ਫਿਰਾਂ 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 ਲੋਕ ਕਹਿਣ ਪਰਮੇਸ਼ਵਰੀ ਤਾਂ ਕਾਲੇ ਮਹਿੰਦੇ ਕੱਪੜੇ ਕਾਲਾ ਮਹਿੰਦਾ ਵੇ ਰੀਤਾ ਕਾਲੇ ਮਹਿੰਦੇ ਕੱਪੜੇ ਕਾਲਾ ਮਹਿੰਦਾ ਵੇ ਰੀਤਾ ਕਾਲੇ ਮਹਿੰਦੇ ਕੱਪੜੇ ਕਾਲਾ ਮਹਿੰਦਾ ਵੇਸ ਕਾਲਾ ਮਹਿੰਦਾ ਵੇਸ ਕਾਲਾ ਮਹਿੰਦਾ ਵੇਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਪੋ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ ਵਾਹਿਗੁਰੂ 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 ਜਪੋ ਸਾਰੇ ਵਾਹਿਗੁਰੂ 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 ਜਪ ਲੋ ਸਾਰੇ ਵਾਹਿਗੁਰੂ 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 ਜੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ
ਕੋਈ ਰਹਿ ਨਾ ਜਾਵੇ। ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ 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 ਏ ਵਾਹਿਗੁਰੂ ਜੀ ਵਾਹਿਗੁਰੂ ਸਾਰੀਆਂ ਭੈਣਾਂ ਕਿਰਪਾ ਕਰੋ। ਵਾਹਿਗੁਰੂ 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 ਲਗਾਤਾਰ ਵਾਹਿਗੁਰੂ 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 ਬਾਬਾ ਜੀ ਕਹਿੰਦੇ ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ ਵੇਸ ਗੁਣ ਹੀ ਭਰਿਆ। ਗੁਣ ਤੋਂ ਭਾਵ ਵੀ ਗੁਨਾਹਾਂ ਦੇ ਨਾਲ ਭਰਿਆ, ਗੁਨਾਹ ਹੀ ਭਰਿਆ। ਮੈਂ ਫਿਰਾਂ ਲੋਕੀ ਸਮਝਦੇ ਦਰਵੇਸ਼ ਹੈਗਾ ਏ, ਫਕੀਰ ਹੈਗਾ ਏ।
ਤੇ ਇਹ ਸ਼ਬਦ ਤੋਂ ਬਾਅਦ ਵਿੱਚ ਮੇਰਾ ਮਹਾਰਾਜ ਦਾ ਹੁਕਮ ਹੋਇਆ ਵੀ ਇਹ ਸ਼ਬਦ ਸੁਣਾਓ, ਨਿੰਦੋ ਨਿੰਦੋ ਮੋਕੋ ਲੋਕ ਨਿੰਦੋ। ਕਬੀਰ ਜੀ ਦਾ ਪਾਵਨ ਸ਼ਬਦ ਘੱਟ ਕਰੋ। ਸੰਗ ਜਿਹੜਾ ਦੁਨੀਆ ਤੋਂ ਸਨਮਾਨ ਮਿਲਦਾ ਨਾ ਕਿਸੇ ਨੂੰ, ਜਿਹਨੂੰ ਸਨਮਾਨ ਕਹਿੰਦੇ, ਉਹ ਸਨਮਾਨ ਜਿਹੜਾ ਅਭਿਮਾਨ ਪੈਦਾ ਕਰਦਾ ਹੈ ਬੰਦੇ ਦੇ ਵਿੱਚ। ਜਿਸ ਬੰਦੇ ਦੇ ਕੋਲ ਗੁਰੂ ਦੀ ਮਿਹਰ ਨਹੀਂ ਆ, ਗੁਰੂ ਦਾ ਸਿਰ ਤੇ ਹੱਥ ਨਹੀਂ ਆ, ਉਹ ਕੋਈ ਕਿਸੇ ਉਹਦੀ ਤਾਰੀਫ ਕਰੇਗਾ ਨਾ ਵੀ ਵਾਹ ਵਾਹ ਯਾਰ, ਉਹਨੂੰ ਹੰਕਾਰ ਹੋ ਜਾਏਗਾ। ਕਹਿੰਦੇ ਸਮਾਨ ਅਤੇ ਮਾਨ ਜਿਹੜਾ ਅਭਿਮਾਨ ਪੈਦਾ ਕਰਦਾ ਬੰਦੇ, ਉਹ ਬੰਦੇ ਨੂੰ ਲੱਗਣ ਲੱਗ ਪੈਂਦਾ ਮੇਰੇ 'ਚ ਬੜੇ ਗੁਣ ਹੈਗੇ ਆ ਵੀ ਜਿਹੜਾ ਲੋਕ ਮੇਰੀ ਵਾਹ ਕਰ ਲੱਗ ਪਿਆ। ਫਿਰ ਬੰਦਾ ਕਹਿਣ ਲੱਗ ਪਿਆ, ਉਹ ਫਿਰ ਨਾ ਕਰਤਾ ਆਪ ਬਣ ਜਾਂਦਾ ਵੀ ਇਹ ਮੈਂ ਕਰਦਾ ਪਿਆ ਸਾਰਾ ਕੁਝ। ਮਹਾਰਾਜ ਕਹਿੰਦੇ ਨਹੀਂ, ਤੂੰ ਨਹੀਂ ਆ, ਤੇਰੀਆਂ ਤੜਾਵਾਂ ਕਿਸੇ ਕੋਲ ਹੋਰ ਹੈਗੀਆਂ ਨੇ ਜਿਹੜੀਆਂ ਕਰਾਉਂਦੀਆਂ ਪਈਆਂ। ਇੱਕ ਸਿੰਗਰ ਉਹ ਸਟੇਜ ਤੇ ਕਹਿੰਦਾ ਨਾ ਰੋਜ਼ ਹੀ ਵੀ, ਉਹ ਕਹਿੰਦਾ ਇੱਥੇ ਨਹੀਂ ਜਾ ਸਕਦਾ ਮੈਂ ਕਰਕੇ ਦਿਖਾਊਂ, ਇੱਥੇ ਨਹੀਂ ਜਾ ਸਕਦਾ ਮੈਂ ਆਹ ਕਰਕੇ ਦਿਖਾਊਂ, ਇੱਥੇ ਨਹੀਂ ਜਾ ਸਕਦਾ ਮੈਂ ਕਰਕੇ ਦਿਖਾਊਂ। ਕਰਕੇ ਬੰਦਾ ਨਹੀਂ ਦਿਖਾ ਸਕਦਾ, ਇਹ ਪਿੱਛੇ ਉਹਦੀ ਬਖਸ਼ਿਸ਼ ਜਿਹਨੇ ਵਰਤਾਈ ਆ। ਉਹ ਤੜਾਵਾਂ ਵਾਲਾ ਜਿਹੜਾ ਤੜਾਵਾਂ ਵਾਲਾ ਨਾ ਪਿੱਛੇ, ਉਹ ਜਿੰਨੀ ਡੋਰ ਛੱਡਦਾ ਉਨੀ ਡੋਰ ਚੜ੍ਹਦੀ ਜਾਂਦੀ, ਉਹ ਗੁੱਡੀ ਉੱਪਰ ਚੜ੍ਹਦੀ ਜਾਂਦੀ ਹੈ ਜਿੰਨੀ ਡੋਰ ਲੰਬੀ ਹੋ ਜਾਏ। ਤੇ ਫਿਰ ਬਾਅਦ ਦੇ ਵਿੱਚ ਨਾ ਕਾਮ ਕ੍ਰੋਧ ਲੋਭ ਮੋਹ ਹੰਕਾਰ, ਜਿਹੜਾ ਹੰਕਾਰ ਹੈ ਨਾ, ਹੰਕਾਰ ਇਹ ਰਾਹ ਦੇ ਵਿੱਚ ਗਾਠੀ ਮਾਰ ਕੇ ਤੇ ਪਤੰਗ ਸੁੱਟਦਾ। ਫਿਰ ਜਿੰਨੀ ਪਤੰਗ ਦੂਰ ਚਲ ਜਾਂਦੀ ਉਹਨਾਂ ਦਾ ਖਤਰਾ ਵੱਧ ਹੋ ਜਾਂਦਾ, ਜਿੰਨਾ ਸਨਮਾਨ ਜ਼ਿਆਦਾ ਹੋਵੇ। ਫਿਰ ਜਿੰਨੀ ਪਤੰਗ ਗੁਰੂ ਦੇ ਨੇੜੇ ਰਹੇਗੀ, ਉਹ ਜਿੱਥੇ ਮਰਜ਼ੀ ਚਲ ਜਾਏ, ਗੁਰੂ ਕਹਿੰਦਾ ਰਾਤ ਤੈਨੂੰ ਗਾਠੀ ਨਹੀਂ ਮਾਰ ਸਕਦਾ। ਬੜੀ ਸੂਖਮ ਖੇਡ ਆ ਜੀ। ਜ਼ਿੰਦਗੀ ਦੇ ਵਿੱਚ ਵਿਚਰਦਿਆਂ ਕਿਸੇ ਬੰਦੇ ਦਾ ਕੰਮ ਚੱਲ ਪੈਂਦਾ, ਕਹਿੰਦੇ ਯਾਰ ਇਹਦਾ ਬੰਦਾ ਬੜਾ ਅਮੀਰ ਹੈਗਾ, ਬੜੀ ਮਿਹਨਤ ਕਰਕੇ ਇਹਨੇ ਕੰਮ ਇੱਥੋਂ ਤੱਕ ਪਹੁੰਚਿਆ। ਕਈ ਬੰਦੇ ਕਹਿੰਦੇ ਮੇਰੇ ਪਿੰਡ ਆ ਜੀ, ਸਾਰਾ ਪਿੰਡ ਹੀ ਮੈਨੂੰ ਜਾਣਦਾ। ਕਈ ਕਹਿੰਦੇ ਯਾਰ ਮੈਨੂੰ ਤੇ ਸਾਰਾ ਪੰਜਾਬ ਹੀ ਜਾਣਦਾ। ਕਈ ਇਸ ਤਰ੍ਹਾਂ ਵੀ ਕਹਿ ਦਿੰਦੇ LA 'ਚ ਆ ਜੀ, ਲਾਸ ਐਂਜਲਸ ਆ ਜੀ, ਸਾਰਾ ਲਾਸ ਐਂਜਲਸ ਜਾਣਦਾ। ਇਹ ਸਰਾਸਰ ਝੂਠ ਹੁੰਦਾ। ਕੋਈ ਕਿਸੇ ਬਹੁਤਾ ਨਹੀਂ ਜਾਣਦਾ। ਚੰਦ ਬੰਦੇ ਆ ਤੁਹਾਡੇ ਇਲਾਕੇ ਦੇ ਜਾਣਦੇ ਆ, ਜਿੱਥੇ ਕੰਮ ਦਾ ਸਰਕਲ ਆ ਉਹ ਜਾਣਦੇ ਆ। ਦੂਸਰੇ ਬੰਦੇ ਨੂੰ ਕੀ ਪਤਾ ਕੌਣ ਆ ਕੌਣ ਨਹੀਂ ਹੈ। ਮਾਈਕਲ ਜੈਕਸਨ ਵਰਗੇ ਇੱਥੇ ਇਹਨੇ ਵੱਡੇ ਸਿੰਗਰ ਹੋ ਗਏ ਆ। ਜੇਕਰ ਉਹ ਵੀ ਕਹੇ ਵੀ ਮੈਨੂੰ ਸਾਰੀ ਦੁਨੀਆ ਜਾਣਦੀ ਹੈ, ਕੋਈ ਨਹੀਂ, ਉਹਨੂੰ ਨਹੀਂ ਜਾਣਦੀ। ਚੰਦ ਬੰਦੇ ਜਾਣਦੇ ਦੁਨੀਆ ਦੇ, ਕੁਝ ਕੁ ਲੱਖ 2 ਲੱਖ 3 ਲੱਖ ਜਾਣਦੇ ਹੁਣ। ਮੈਂ ਫੇਰ ਆਵਾਂ ਵੀ ਜਿਹੜਾ ਮਾਨ ਆ ਨਾ, ਸਨਮਾਨ ਮਿਲਦਾ, ਇਹ ਗੁਰੂ ਦੀ ਕਿਰਪਾ ਦੇ ਨਾਲ ਵਾਹ ਝੱਲੀ ਨਹੀਂ ਜਾਂਦੀ ਹੈਗੀ। ਜਿਹੜਾ ਬੰਦਾ ਗੁਰੂ ਦਾ ਪੱਲਾ ਨਹੀਂ ਫੜਿਆ ਉਹ ਤਿਲਕ ਜਾਏਗਾ, ਉਹਨੂੰ ਹੰਕਾਰ ਹੋ ਜਾਏਗਾ, ਪੱਕੀ ਗੱਲ ਹੋ ਜਾਂਦਾ ਜੀ। ਜਿੰਨੇ ਪੱਲਾ ਫੜਿਆ ਵਾ ਉਹਨੂੰ ਮਹਾਰਾਜ ਜੀ ਬਚਾ ਲੈਂਦੇ ਆ। ਜਦੋਂ ਸਾਡਾ ਕੋਈ ਤਿਰਸਕਾਰ ਕਰਦਾ, ਕੋਈ ਸਾਡੀ ਨਿੰਦਿਆ ਕਰਦਾ ਨਾ, ਉਹ ਨਿੰਦਿਆ ਦਰਅਸਲ ਉਹਦੇ ਨਾਲ ਸਾਡੀ ਰੂਹ ਦਾ ਵਿਕਾਸ ਹੁੰਦਾ। ਸਾਨੂੰ ਪਤਾ ਨਹੀਂ ਆ, ਜਿਹੜਾ ਬੰਦਾ ਸਾਡਾ ਵਿਰੋਧ ਕਰਦਾ ਸੀ ਉਹਦਾ ਵਿਰੋਧ ਕਰਨ ਲੱਗ ਪੈਂਦੇ, ਸਾਨੂੰ ਬੁਰਾ ਲੱਗਣ ਲੱਗ ਪੈਂਦਾ। ਗੁਰਮੁਖ ਪਿਆਰਿਓ, ਸਾਡੇ ਵਿੱਚ ਕੋਈ ਗੁਨਾਹ ਹੋਵੇ ਨਾ, ਕੋਈ ਬੰਦਾ ਬਾਹਰੋਂ ਆ ਕੇ ਕਹਿ ਦੇ ਵੀ ਇਹ ਗੰਦਾ ਬੰਦਾ, ਇਹਦੇ 'ਚ ਆਹ ਔਗਣ ਹੈਗਾ ਵਾ, ਉਹ ਸਾਨੂੰ ਅੰਦਰ ਪੜਚੋਲ ਕਰਨੀ ਚਾਹੀਦੀ ਵੀ ਜਿਹੜਾ ਬੰਦਾ ਮੇਰੇ ਬਾਰੇ ਕਹਿ ਰਿਹਾ ਹੈਗਾ ਮੈਂ ਸੱਚਮੁੱਚ ਇਹੋ ਜਿਹਾ ਹੈਗਾ, ਉਹਦਾ ਗੁੱਸਾ ਕਰਨ ਤੋਂ ਪਹਿਲਾਂ। ਤੇ ਜੇਕਰ ਸੱਚਮੁੱਚ ਹੀ ਵਾਕਿਆ ਮੈਂ ਵੀ ਬੈਡ ਬੰਦਾ ਹੈਗਾ, ਮੇਰੇ ਅੰਦਰ ਇਹ ਗੁਨਾਹ ਹੈਗਾ, ਤੇ ਉਹ ਗੁਨਾਹ ਤਿਆਗਣਾ ਚਾਹੀਦਾ। ਤੇ ਜਿਸ ਬੰਦੇ ਨੇ ਸਾਨੂੰ ਸਾਡਾ ਗੁਨਾਹ ਦੱਸਿਆ ਦਾ ਧੰਨਵਾਦ ਕਰਨਾ ਚਾਹੀਦਾ। ਤੇਰੀ ਬੜੀ ਮਿਹਰਬਾਨੀ ਯਾਰ, ਤੂੰ ਮੈਨੂੰ ਮੇਰਾ ਗੁਨਾਹ ਦਿਖਦਾ ਨਹੀਂ ਪਿਆ, ਤੂੰ ਮੈਨੂੰ ਆ ਕੇ ਗੁਨਾਹ ਦਿਖਾਇਆ। ਤੇ ਸਤ ਸੰਗਤ ਵਿੱਚ ਆ ਕੇ ਗੁਰੂ ਸਾਹਿਬ ਸਾਨੂੰ ਗੁਨਾਹ ਹੀ ਦਿਖਾਉਂਦੇ ਆ। ਸਤ ਸੰਗਤ ਦਾ ਮਹਾਤਮ ਕੀ ਹੈ? ਇਹੀ ਮਹਾਤਮਾ। ਮਹਾਰਾਜ ਜੀ ਕਹਿੰਦੇ ਮੈਂ ਤੇਰੇ ਗੁਨਾਹ ਦਿਖਾ ਕੇ ਤੈਨੂੰ ਤੇ ਪ੍ਰਕਾਸ਼ ਦੇ ਘੇਰੇ 'ਚ ਲੈ ਕੇ ਆਉਣਾ, ਸੱਚ ਦੇ ਘੇਰੇ 'ਚ, ਤੈਨੂੰ ਔਗਣਾਂ ਤੋਂ ਮੁਕਤ ਕਰਾਉਣਾ ਚਾਹੁੰਦਾ। ਕਬੀਰ ਜੀ ਕਹਿੰਦੇ ਨਿੰਦੋ ਨਿੰਦੋ ਮੋਕੋ ਲੋਕ ਨਿੰਦੋ। ਆ ਨਿੰਦਾ ਜਿਹੜੀ ਸਾਨੂੰ ਸਾਰਿਆਂ ਨੂੰ ਬੁਰੀ ਲੱਗਦੀ ਆ, ਉਹ ਕਹਿੰਦੇ ਨਿੰਦੋ। ਜਿੰਨੀ ਕੋਈ ਮੇਰੀ ਨਿੰਦਿਆ ਕਰਦਾ ਉਹਦੇ 'ਚ ਮੇਰੀ ਰੂਹ ਦਾ ਵਿਕਾਸ ਹੁੰਦਾ ਏ, ਮੈਨੂੰ ਲੰਬਾ ਜੀਵਨ ਮਿਲਦਾ ਏ। ਆਓ ਜੀ ਮਨ ਬਿਰਤੀਆਂ ਕਾਗਰ ਕਰਦੇ ਸ਼ਬਦ 'ਤੇ ਧਿਆਨ ਦਿਓ। ਬੜਾ ਆਨੰਦਮਈ ਸ਼ਬਦ ਹੈਗਾ। ਵਿਸ਼ਾ ਹੀ ਉਹੋ ਜਿਹਾ ਚੱਲ ਗਿਆ, ਗੁਨਾਹੀ ਭਰਿਆ ਮੈਂ ਫਿਰਾਂ ਤੇ ਲੋਕ ਕਹਿਣ ਦਰਵੇਸ਼, ਨਿੰਦੋ ਨਿੰਦੋ ਮੋਕੋ ਲੋਕ। ਜਿਹੜੇ ਬੰਦੇ ਰੱਬ ਦੇ ਵਿੱਚ ਭੇਦ ਹੋ ਗਏ, ਰੱਬ ਬਣ ਗਏ,
ਉਹ ਕਹਿੰਦੇ ਅਸੀਂ ਗੁਨਾਹਾਂ ਦੇ ਨਾਲ ਭਰੇ ਆ, ਅਸੀਂ ਗੁਨਾਹਾਂ ਦੇ ਨਾਲ ਜਿਹੜੇ ਭਰੇ ਆ, ਅਸੀਂ ਆਪਣੇ ਆਪ ਨੂੰ ਰੱਬ ਸਮਝੀ ਜਾਂਦੇ ਆ। ਇਹ ਗੁਰਬਾਣੀ ਗਿਆਨ ਦਿੰਦੀ ਹੈਗੀ ਆ ਜੀ। ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ। ਸਾਰੇ ਜਪੋ ਜੀ। ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ। ਜਪੋ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, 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 ਨਿੰਦੋ ਨਿੰਦੋ ਮੋਕੋ ਲੋਗ ਨਿੰਦੋ। ਮੋਕੋ ਲੋਗ ਨਿੰਦੋ, ਨਿੰਦੋ ਮੋਕੋ ਲੋਗ ਨਿੰਦੋ, ਮੋਕੋ ਲੋਗ ਨਿੰਦੋ, ਮੋਕੋ ਲੋਗ ਨਿੰਦੋ, ਨਿੰਦੋ ਮੋਕੋ ਲੋਗ ਨਿੰਦੋ, ਮੋਕੋ ਲੋਗ ਨਿੰਦੋ, ਮੋਕੋ ਲੋਗ ਨਿੰਦੋ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦੋ ਮੋਕੋ ਲੋਗ ਨਿੰਦੋ। निंदा जान को खरी प्यारी, निंदा बाप निंदा महतारी, निंदा बाप निंदा महतारी। निंदा जान को खरी प्यारी, निंदा बाप निंदा महतारी, निंदा निंदा महतारी। मोको लोग निंदो निंदो, मोको लोग निंदो, लोग निंदो निंदो, मोको लोग निंदो, निंदो निंदो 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 मोको लोग निंदो। निंदा होए तां बैकुंठ जाइए, नाम पदार्थ मन है बसाइए, नाम पदार्थ मन है बसाइए। निंदा होए तां बैकुंठ
जी नाम पदार्थ मन है बसाइया, नाम पदार्थ मन है बसाइया। हृदय सोध दो निंदा होए, हमरे कपरे निंदक तोए। वाह वाह वाह, गजब करता जी। हमरे कपरे निंदक तोए, हमरे कपरे निंदक तोए। मोको लोग निंदा निंदा, मोको लोग निंदा, निंदो मोको लोग निंदो, निंदो निंदो मोको लोग निंदो, जपो निंदो निंदो मोको लोग निंदो, निंदो निंदो मोको लोग निंदो। निंदा करे सो हमरा मीत, निंदक माहे हमारा चीत। निंदक माहे हमारा चीत, निंदक सो जो निंदा हो रहा हमरा जीवन निंदक लोर हमरा ਸਾਰੇ ਬੰਦਿਆਂ ਦਾ ਯਤਨ ਹੁੰਦਾ ਦੁਨੀਆ ਦੇ ਉੱਤੇ ਵੀ ਸਾਨੂੰ ਉਹ ਬੰਦੇ ਲੱਭਣ ਜਿਹੜੇ ਸਾਡੀ ਵਾਹ-ਵਾਹ ਕਰਨ। ਕਬੀਰ ਜੀ ਕਹਿੰਦੇ ਮੈਨੂੰ ਨਿੰਦਕ ਚਾਹੀਦਾ, ਵਾਹ-ਵਾਹ ਵਾਲੇ ਨਹੀਂ ਚਾਹੀਦੇ। ਕਮਾਲ ਆ। ਨਿੰਦਾ निंदक सो जाओ निंदा हो रहा हमरा जीवन निंदक लो रहा हमरा जीवन निंदक लो रहा। निंदो निंदो मोको लोग निंदो, निंदो निंदो मोको लोग निंदो, निंदा हमरी प्रेम प्यार, निंदा हमरा करे उदार। निंदा करे उदार, जानक वीर को निंदा सार। निंदक डूबा हम उतरे पार, निंदक डूबा हम उतरे पार। धीमो को लोग निंदो निंदो, मोको लोग निंदो,
ਦੀ ਨਿੰਦੋ ਨਿੰਦੋ ਮੋਕੋ ਲੋਗ ਨਿੰਦਾ ਹੋਏ ਤਾਂ ਬੈਕੁੰਠ ਜਾਈਐ ਨਾਮ ਪਦਾਰਥ ਮਨੇ ਸਮਾਈਐ ਨਾਮ ਪਦਾਰਥ ਮਨੇ ਬਸਾਈਐ ਵਾਹਿਗੁਰੂ ਹਰਿ ਜਪੋ ਵਾਹਿਗੁਰੂ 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 ਮਨੇ ਬਸਾਈਐ ਨਾਮ ਪਦਾਰਥ ਮਨੇ ਬਸਾਈਐ ਨਾਮ ਪਦਾਰਥ ਮਨੇ ਬਸਾਈਐ ਦੀ ਨਾਮ ਪਦਾਰਥ ਮਨੇ ਬਸਾਈਐ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ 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 ਮੋਕੋ ਲੋਗ ਨਿੰਦੋ ਮੋਕੋ ਲੋਗ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ ਮੋਕੋ ਲੋਗ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ ਮੋਕੋ ਲੋਗ ਨਿੰਦੋ ਨਿੰਦੋ ਮੋਕੋ ਲੋਗ ਹੋ ਹਰਿਆ ਭਾਈ ਹਰ ਕਾ ਨਾਮ ਧਿਆਏ ਕੈ ਹੋ ਹਰਿਆ ਭਾਈ ਹਰ ਕਾ ਨਾਮ ਧਿਆਏ ਕੈ ਹੋ ਹਰਿਆ ਭਾਈ ਸਰ ਜਪੋ ਹਰ ਕਾ ਨਾਮ ਧਿਆਏ ਹੋ ਹਰਿਆ ਭਾਈ ਹਰ ਕਾ ਨਾਮ ਧਿਆਏ ਕੈ ਹੋ ਹਰਿਆ ਜੀ ਹੋ ਹਰਿਆ ਭਾਈ ਹਰ ਕਾ ਨਾਮ ਧਿਆਏ ਕੈ ਹੋ ਹਰਿਆ ਭਾਈ ਹਰ ਕਾ ਨਾਮ ਧਿਆਏ ਕੈ। ਇਹ ਮਹਾਰਾਜ ਜੀ ਨੇ ਬਸੰਤ ਦੇ ਵਿੱਚ ਰਾਗ ਦੇ ਵਿੱਚ ਬਖਸ਼ਿਸ਼ ਕੀਤੀ ਹੈ। ਬਸੰਤ ਕੀ ਵਾਰ ਹੈ, ਧੰਨ ਗੁਰੂ ਅਰਜਨ ਪਾਤਸ਼ਾਹ ਮਾਰੇ ਬਖਸ਼ਿਸ਼ ਕਰਦੇ। ਬਸੰਤ ਦਾ ਮਤਲਬ ਹੈਗਾ ਜਦੋਂ ਪੁੰਗਾਰੇ ਦੀ ਰੁੱਤ ਹੁੰਦੀ ਹੈ, ਫਸਲਾਂ ਬੀਜਣ ਦੀ ਰੁੱਤ ਹੁੰਦੀ ਹੈ। ਮੈਂ ਨਾ ਰਿਵਰ ਸਾਈਡ ਆਪਣੇ ਯਾਰਡ ਦੇ ਵਿੱਚ ਘਰ ਦੇ ਵਿੱਚ ਨਾ ਪਿੱਛੇ ਜੂਨ ਦੇ ਵਿੱਚ ਨਾ ਕੋਈ ਸਬਜ਼ੀਆਂ ਬੀਜੀਆਂ ਤੇ ਉਹ ਰੁੱਤ ਹੈ ਨਹੀਂ। ਮੈਂ ਟਰਾਈ ਕੀਤੀ, ਮੈਂ 10-15 ਦੇ ਡੀਕਦਾ ਰਿਹਾ, ਉਹ ਮਰ ਗਈਆਂ, ਉੱਗੀਆਂ ਨੇ।
ਤੇ ਹੁਣ ਰੁੱਤ ਆਈ ਆ ਫਰਵਰੀ ਮਾਰਚ ਦੀ ਜਿਹੜੀ ਹੈ, ਉਹ ਜਦੋਂ ਰੁੱਤ ਆਉਂਦੀ ਆ, ਜਦੋਂ ਉਦੋਂ ਬੀਜਦੀ ਆ ਤੇ ਫਿਰ ਯਤਨ ਨਹੀਂ ਕਰਨੇ ਪੈਂਦੇ, ਛੇਤੀ ਪੁੰਗਰ ਪੈਂਦੀਆਂ ਫਸਲ। ਹਰ ਇੱਕ ਬੂਟੇ ਦੀ ਆਪਣੀ ਆਪਣੀ ਰੁੱਤ ਹੈਗੀ। ਉਹ ਮੈਂ ਹੁਣ ਖਲਾਰਾ ਦਿੱਤਾ ਤੇ ਉਹ ਚੌਥੇ ਪੰਜਵੇਂ ਦਿਨ ਸਾਰਾ ਕੁਝ, ਮੇਥੀ ਵੀ ਨਿਕਲ ਆਈ, ਪਾਲਕ ਵੀ ਨਿਕਲ ਆਈ, ਧਨੀਆ ਨਿਕਲ ਆਈ। ਮੈਂ ਦੱਸਣਾ ਇਹ ਚਾਹੁੰਦਾ ਵੀ ਜਦੋਂ ਰੁੱਤ ਹੁੰਦੀ, ਰੁੱਤ ਦੇ ਵਿੱਚ ਬੀਜਿਆ ਜਾਵੇ ਤੇ ਫਿਰ ਗੱਲ ਬਣਦੀ ਆ। ਮਹਾਰਾਜ ਮਨੁੱਖਾ ਦੇਹੀ ਨੂੰ ਕਹਿੰਦੇ ਬਸੰਤ ਆ ਗਈ ਤੇਰੇ ਤੇ ਹੁਣ। ਕਿ ਪਤਾ ਨਹੀਂ ਕਿੰਨੀਆਂ ਰੁੱਤਾਂ, ਕਿੰਨੇ ਜਨਮ ਤੂੰ ਲੰਘ ਚੁੱਕਾ, ਕਹਿੰਦੇ ਬਸੰਤ ਆ ਗਈ ਹੈ ਭਾਈ। ਇਹ ਰੁੱਤ ਆਈ ਆ, ਨਾਮ ਬੀਜਣ ਦਾ ਵੇਲਾ ਆਇਆ। ਕਹਿੰਦੇ ਅਬ ਕੱਲੂ ਆਇਓ ਰੇ, ਇੱਕ ਨਾਮ ਵੋਵੋ ਵੋਵੋ, ਜਪਿਓ ਸਾਰੇ, ਨਾਮ ਬੀਜੋ ਹੁਣ, ਰੁੱਤ ਆਈ ਹੈ, ਕਦੇ ਵਿਅਰਥਾ ਨਾ ਚਲਿਆ ਜਾਵੇ। ਜੀ ਹੋ ਹਰ ਹੋ ਹਰਿਆ ਭਾਈ, ਹਰ ਕਾ ਨਾਮ ਧਿਆਏ ਕੈ। ਹੋ ਹਰਿਆ ਭਾਈ, ਹਰ ਕਾ ਨਾਮ ਧਿਆਏ ਕੈ। ਕਰਮ ਲਿਖਨ ਤੈ ਪਾਈ ਹੈ, ਕਰਮ ਲਿਖਨ ਤੈ ਪਾਈ ਹੈ, ਕਰਮ ਲਿਖਨ ਤੈ ਪਾਈ ਹੈ, ਕਰਮ ਲਿਖਨ ਤੈ ਪਾਈ ਹੈ। ਇਹੋ ਰੁੱਤ ਸਹਾਈ, ਹਰ ਕਾ ਨਾਮ ਧਿਆਏ ਕੈ। ਹੋ ਹਰਿਆ ਭਾਈ, ਹਰ ਕਾ ਨਾਮ ਧਿਆਏ ਕੈ। ਅੰਮ੍ਰਿਤ ਫਲ ਪਾਈ, ਹਰ ਕਾ ਨਾਮ ਧਿਆਏ। ਹੋ ਹਰਿਆ ਭਾਈ, ਹਰ ਕਾ ਨਾਮ ਧਿਆਏ। ਸਭ ਛਾਈ। ਦਿਲ ਸਾਧੂ ਸੁਖ ਉਪਜੈ, ਲੱਥੀ ਸਭ ਛਾਈ। ਦਿਲ ਸਾਧੂ ਸੁਖ ਉਪਜੈ, ਲੱਥੀ ਸਭ ਛਾਈ। ਲੱਥੀ ਸਭ ਛਾਈ, ਹਰ ਕਾ ਨਾਮ ਧਿਆਏ। ਹੋ ਹਰਿਆ ਭਾਈ, ਹਰ ਕਾ ਨਾਮ ਧਿਆਏ। ਇੱਕ ਵਾਰ ਸਾਰੇ ਜਪੋ ਜੀ। ਜੀ ਹੋ ਹਰਿਆ ਭਾਈ, ਵਾਹ। ਹਰ ਕਾ ਨਾਮ ਧਿਆਏ। ਹੋ ਹਰਿਆ ਭਾਈ, ਹਰ ਕਾ ਸਤਨਾਮ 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 ਜੀ। ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ ਸਤਨਾਮ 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 ਜੀ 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 ਵਾਹਿਗੁਰੂ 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 ਜੀ ਨਾਨਕ ਸਿਮਰ ਏਕ ਨਾਮ ਫਿਰ ਬਹੁੜ ਨਾ ਧਾਈ ਨਾਨਕ ਸਿਮਰ ਏਕ ਨਾਮ ਫਿਰ ਬਹੁੜ ਨਾ ਧਾਈ ਸਿਮਰ ਏਕ ਨਾਮ ਉਹ ਸਿਮਰ ਏਕ ਨਾਮ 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 ਕਰ ਜਪੋ ਸਿਮਰ ਏਕ ਨਾਮ ਉਹ ਸਿਮਰ ਏਕ ਨਾਮ ਸਿਮਰ ਏਕ ਨਾਮ ਸਿਮਰ ਏਕ ਨਾਮ ਸਿਮਰ ਏਕ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ ਨਾਨਕ ਸਿਮਰ ਏਕ ਨਾਮ ਫਿਰ ਬਹੁੜ ਨਾ ਧਾਈ ਨਾਨਕ ਸਿਮਰ ਏਕ ਨਾਮ ਫਿਰ ਬਹੁੜ ਨਾ ਧਾਈ ਫਿਰ ਬਹੁੜ ਨਾ ਧਾਈ ਹਰ ਕਾ ਨਾਮ ਧਿਆਏਕ ਉਹ ਹਰਿਆ ਪਾਈ ਹਰ ਕਾ ਨਾਮ ਧਿਆਏ ਜਪੋ ਉਹ ਹਰਿਆ ਕਰਮ ਲਿਖਨ ਤੈ ਪਾਈਐ ਕਰਮ ਲਿਖਨ ਤੈ ਪਾਈਐ ਕਰਮ ਲਿਖਨ ਤੈ ਪਾਈਐ ਕਰਮ ਲਿਖਨ ਤੈ ਪਾਈਐ ਇਹੋ ਰੁੱਤ ਸਹਾਈ ਹਰ ਕਾ ਨਾਮ ਧਿਆਏਕ ਹੋਵੈ ਭਾਈ ਹਰ ਕਾ ਨਾਮ ਧਿਆਏਕ ਹੋਵੈ ਭਾਈ ਭਾਈ ਹਰ ਕਾ ਨਾਮ ਧਿਆਏਕ ਮਹਾਰਾਜ ਕਹਿੰਦੇ ਕਰਮੀ ਆਵੇ ਕੱਪੜਾ ਕਰਮ ਲਖੰਤੈ ਪਾਈਐ ਇਹੋ ਰੁੱਤ ਸੁਹਾਈ ਕਰਮੀ ਆਵੇ ਕੱਪੜਾ ਨਜ਼ਰੀ ਮੋਖ ਦਵਾਰ ਇਹ ਮਨੁੱਖਾ ਦੇਹੀ ਜਿਹੜੀ ਆ ਉਹਦੀ ਰਹਿਮਤ ਦੇ ਨਾਲ ਮਿਲੀ ਹੈਗੀ ਉਹਦੀ ਬਖਸ਼ਿਸ਼ ਦੇ ਨਾਲ
ਮੋਖ ਦਵਾਰ ਉਹਨੂੰ ਪ੍ਰਵਾਨ ਹੋ ਸਕੀਦਾ। ਮਹਾਰਾਜ ਜੀ ਕਿਰਪਾ ਕਰਨ, ਸਾਡੇ ਸਾਰਿਆਂ ਤੇ ਆਪਣੀ ਬਖਸ਼ਿਸ਼ ਕਰ ਦੇਣ। ਹੁਣ ਆਪ ਜੀ ਦੀ ਸੇਵਾ ਦੇ ਵਿੱਚ ਭਾਈ ਸਾਹਿਬ ਭਾਈ ਜਸਪ੍ਰੀਤ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਸਾਨੂੰ ਮਹਾਰਾਜ ਦੇ ਚਰਨਾਂ ਨਾਲ ਜੋੜਨਗੇ। ਉਹਨਾਂ ਪਾਸੋਂ ਗੁਰੂ ਜਸ ਦਾ ਲਾਹਾ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ। ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਸਾਹਿਬ ਜੀ ਵਾਹਿਗੁਰੂ ਸਾਹਿਬ ਜੀ ਵਾਹਿਗੁਰੂ ਵਾਹਿਗੁਰੂ ਸਾਹਿਬ ਸਾਹਿਬ ਜੀ ਇਹ ਤਨ ਮਾਇਆ ਪਾਹਿਆ ਪਿਆਰੇ ਲਿਤੜਾ ਲਬ ਰੰਗਾਏ
ਏ ਤਨ ਮਾਇਆ ਇਹ ਤਨ ਮਾਇਆ ਇਹ ਤਨ ਮਾਇਆ ਪਾਹਿਆ ਪਿਆਰੇ ਲਿਤੜਾ ਲਬ ਰੰਗਾਏ ਇਹ ਤਨ ਮਾਇਆ ਪਾਹਿਆ ਪਿਆਰੇ ਲਿਤੜਾ ਲਬ ਰੰਗਾਏ ਪਾਹਿਆ ਪਿਆਰੇ ਲਿਤੜਾ ਲਬ ਰੰਗਾਏ ਕਰੋ ਕਿਰਪਾ ਇਹ ਤਨ ਮਾਇਆ ਪਾਹਿਆ ਪਿਆਰੇ ਲਿਤੜਾ ਲਬ ਰੰਗਾਏ ਮੇਰੇ ਕੰਦ ਨ ਭਾਵੇ ਝੋਲੜਾ ਪਿਆਰੇ ਮੇਰੇ ਕੰਤ ਨ ਭਾਵੇ ਝੋਲੜਾ ਪਿਆਰੇ ਕਿਉਂ ਤਨ ਸੇ ਜੈ ਜਾਏ ਇਹ ਤਨ ਮਾਇਆ ਪਾਹਿਆ ਪਿਆਰੇ ਲਿਤੜਾ ਲਬ ਰੰਗਾਏ ਇਹ ਤਨ ਮਾਇਆ ਪਾਹਿਆ ਪਿਆਰੇ ਲਿਤੜਾ ਲਬ ਰੰਗਾਏ ਲਿਤੜਾ ਲਬ ਰੰਗਾਏ ਲਿਤੜਾ ਲਬ ਰੰਗਾਏ ਇਹ ਤਨ ਮਾਇਆ ਪਾਹਿਆ ਪਿਆਰੇ ਲਿਤੜਾ ਲਬ ਰੰਗਾਏ ਲਿਤੜਾ ਲਬ ਰੰਗਾਏ ਰੰਗ ਨਾ ਦੀਠ ਰੰਗਣ ਵਾਲਾ ਜੇ ਰੰਗ ਸਾਹਿਬ ਐਸਾ ਰੰਗ ਨਾ ਦੀਠ
माया पाहिया प्यारे लितड़ा लब रंगाए। गुरु रूप प्यारी साध संगत जी किरपा करो, एक बार सारे मिल के किरपा करो। जिन्नी भी संगत इत्थे विराजमान है, कोई भी रसना ऐसी ना होवे जो वांझी रह जाए। सारे मिल के किरपा करो, सारे मिल के जपो। एह तन माया पाया प्यारे लितड़ा लब रंगाए। करो किरपा। एह तन माया पाया प्यारे लितड़ा लब रंगाए।
आपे साजे साजे आपे साजे आपे रंगे आपे नदर करे आपे साजे आपे रंगे आपे नदर करे नानक कामण कंते भावे आपे हीरा वे नानक कामण कंते भावे आपे हीरा वे एह तन माया पाया प्यारे लितड़ा लब रंगाए करो कृपा एह तन माया मेरे कंत न भावे झोलड़ा प्यारे कंत न भावे झोलड़ा प्यारे मेरे कंत न भावे झोलड़ा प्यारे क्यों तन से जाए एह तन माया पाया प्यारे लितड़ा लब रंगाए एह तन माया पाया प्यारे लितड़ा लब रंगाए लितड़ा लब रंगाए लितड़ा लब रंगाए कुदरत की मना जानिए वड्डा वड्डा वे परवाह कर बंदे तू हो बंदे तू बंदगी बंदगी जी चल जी चल घाट में
साहो बंदगी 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 इख्तियार करन बंदगी विरले बंदे बंदगी करन बंदगी विरले बंदे बंदे बंदगी बंदे बंदगी बंदे बंदगी इख्तियार बंदे बंदगी बंदे बंदगी बंदे बंदगी इख्तियार बंदे बंदगी बंदे बंदगी बंदे बंदगी इख्तियार साहिब रोस करो के प्यार साहिब रोस करो के प्यार रोस करो के प्यार बंदे बंदगी बंदे बंदगी बंदे बंदगी इख्तियार बंदे बंदगी बंदे बंदगी बंदे बंदगी इख्तियार फुरमान तेरा सीधे ऊपर फिर ना करद विचार फुरमान तेरा सीधे ऊपर फिर ना करद विचार तू ही दरिया तुझे ते विस्तार तू ही दरिया तुझे ते विस्तार साहिब रोस करो के प्यार साहिब रोस करो के प्यार रोस करो के प्यार बंदे बंदगी बंदे बंदगी बंदे बंदगी इख्तियार बंदे बंदगी बंदे बंदगी बंदे बंदगी इख्तियार
जिया है पामे मार कह कबीर गुलाम करता जिया है पामे मार साहिब रोस तरा के प्यार साहिब रोस तरा के प्यार रोस तरा के प्यार बंदे बंदगी बंदे बंदगी एक तेरा बंदे बंदगी एक तेरा बंदगी बंदगी बंदे बंदगी बंदे बंदगी एक तेरा अल्लाह की कर बंदगी अल्लाह की कर बंदगी कबीर अल्लाह की कर बंदगी अल्लाह की कर बंदगी जेह सिमरत दुख जाए जेह सिमरत दुख जाए जेह सिमरत दुख जाए जेह सिमरत दुख जाए अल्लाह की कर बंदगी अल्लाह की कर बंदगी कबीर अल्लाह की कर बंदगी अल्लाह की कर बंदगी बंदे बंदगी बंदे बंदगी बंदे बंदगी एक तेरा बंदे बंदगी बंदे बंदगी बंदे बंदगी एक तेरा बंदे बंदगी एक तेरा बंदे बंदगी एक तेरा
हम अवगुण भरे एक गुण नहीं, अमृत छाड़ बिखे बिख खाए माया मोह परम पे भूले सुतदारा स्यों प्रीत लगा एक उत्तम पंथ पंथ एक उत्तम पंथ सुनियो गुर संगत तेह मिलात जम त्रास मिटा एक अरदास एक अरदास पाठ कीरत की गुरु रामदास रखो शरणा दास अपने आप राखे दास अपने आप राखे कट कट शब्द सभा के कट कट शब्द सभा के दास अपने आप राखे दास अपने आप राखे कट कट शब्द सभा के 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 इत्थे उत्थे रखवाला प्रभ सतगुर दीन दयाला इत्थे उत्थे रखवाला प्रभ सतगुर दीन दयाला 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 ते अपने रखवाला प्रभ सतगुर दीन दयाला ते अपने रखवाला प्रभ सतगुर दीन दयाला गुर के चरण ऊपर बल जाई गुर के चरण ऊपर बल जाई चरण पर बन जाई
ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਇਆਲ। ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਇਆਲਾ। ਸਤਿਗੁਰ ਦੀਨ ਦਇਆਲਾ, ਸਤਿਗੁਰ ਦੀਨ ਦਇਆਲਾ, ਸਤਿਗੁਰ ਦੀਨ ਦਇਆਲਾ, ਸਤਿਗੁਰ ਦੀਨ ਦਇਆਲਾ। ਤੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਇਆਲਾ। ਤੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਇਆਲਾ। सहाय हो आप सहाय हो सच्चे दास चाट हो सच्चे दास चाट हो सहाय हो आप सहाय सहाय हो आप सहाय हो आप सहाय हो सच्चे दास चाट हो सच्चे दास चाट हो तेरी भगत वडियाई पाई नानक प्रभु शरणा नानक प्रभु शरनाई नानक प्रभु शरनाई ਉੱਥੇ ਰਖਵਾਲਾ ਪ੍ਰਭु ਸਤਿਗੁਰ ਦੀਨ ਦਇਆਲਾ ਉੱਥੇ ਰਖਵਾਲਾ ਪ੍ਰਭु ਸਤਿਗੁਰ ਦੀਨ ਦਇਆਲਾ ਸਤਿਗੁਰ ਦੀਨ ਦਇਆਲਾ सतगुरु दीन दयाला सतगुरु दीन दयाला सतगुरु दीन दयाला
ਪ੍ਰਭ ਸਤਿਗੁਰ ਦੀਨ ਦਇਆਲਾ, ਪ੍ਰਭ ਸਤਿਗੁਰ ਦੀਨ ਦਇਆਲਾ। ਸੋ ਇਤਨੀ ਸੇਵਾ ਪ੍ਰਵਾਨ ਕਰਨਾ ਜੀ। ਕੀਰਤਨ ਕਰਦਿਆਂ ਬਾਣੀ ਪੜ੍ਹਦਿਆਂ ਬੇਅੰਤ ਗਲਤੀਆਂ ਭੁੱਲਾਂ ਚੁੱਕਾ ਹੋ ਗਈਆਂ ਹੋਣਗੀਆਂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਔਰ ਆਪ ਸੰਗਤ ਬਖਸ਼ਣਹਾਰੋਂ ਬਖਸ਼ ਦੇਣਾ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਜਸਪ੍ਰੀਤ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ, ਭਾਈ ਸਾਹਿਬ ਭਾਈ ਸਿਮਰਪ੍ਰੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ, ਭਾਈ ਸਾਹਿਬ ਭਾਈ ਹਰਚਾਲ ਸਿੰਘ ਜੀ ਖਾਲਸਾ ਦਰਬਾਰ ਸਾਹਿਬ ਵਾਲੇ, ਤਿੰਨਾਂ ਜਥਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੰਮ੍ਰਿਤ ਬਾਣੀ ਕੀਰਤਨ ਆਪ ਸੰਗਤਾਂ ਸਰਵਣ ਕਰਾਇਆ। ਸੋ ਅਰਦਾਸ ਬੇਨਤੀ ਕਰਦਾ ਗੁਰੂ ਘਰ ਦੇ ਸੈਕਟਰੀ ਸਾਹਿਬ ਭਾਈ ਸਾਹਿਬ ਭਾਈ ਤੇਜਿੰਦਰ ਸਿੰਘ ਦਸਾਂਝ ਨਗਰ ਕੀਰਤਨ ਨਾਲ ਸੰਬੰਧਿਤ ਕੁਝ ਜਾਣਕਾਰੀਆਂ ਆਪ ਸੰਗਤਾਂ ਸਾਂਝੀਆਂ ਕਰਨਗੇ। ਉਸ ਉਪਰੰਤ ਕਥਾਵਾਚਕ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ ਆਪ ਸੰਗਤਾਂ ਨੂੰ ਕਥਾ ਸਰਵਣ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤ ਨੂੰ ਬੇਨਤੀ ਕਰੂੰ, ਇੱਕ ਦੋ ਬੇਨਤੀਆਂ ਕਰਨੀਆਂ, ਸੁਣ ਕੇ ਜਾਇਓ। ਆਪ ਜੀ ਨੂੰ ਪਤਾ ਹੀ ਹੈ ਕਿ 45ਵਾਂ ਮਹਾਨਗਰ ਕੀਰਤਨ 3 ਨਵੰਬਰ ਨੂੰ ਆ ਰਿਹਾ ਹੈ। ਸਮਾਂ ਬੜੀ ਤੇਜ਼ੀ ਨਾਲ ਚੱਲ ਰਿਹਾ ਹੈ। ਕੁਝ ਬੇਨਤੀਆਂ ਕਰਨੀਆਂ ਹਨ। ਜਿਸ ਤਰ੍ਹਾਂ ਆਪ ਨੂੰ ਪਤਾ ਹੀ ਹੈ, ਨਗਰ ਕੀਰਤਨ ਦੇ ਵਿੱਚ ਆਪ ਸਾਰੇ ਫਲੋਟ ਲਾ ਕੇ ਹਿੱਸਾ ਲੈਂਦੇ ਹੋ, ਜਿਸ ਦੇ ਵਿੱਚ ਗੁਰੂ ਘਰ, ਹਾਈ ਸਕੂਲ ਦੇ ਬੱਚੇ, ਯੂਨੀਵਰਸਿਟੀ ਦੇ ਬੱਚੇ ਹਿੱਸਾ ਲੈਂਦੇ ਹਨ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਸਿਟੀ ਆਫ ਯੂਬਾ ਸਿਟੀ ਸਦਰ ਕਾਉਂਟੀ ਨੇ ਰਿਕੁਆਇਰਮੈਂਟ ਕੀਤੀ ਹੈ, ਜਿਨ੍ਹਾਂ ਨੇ ਵੀ ਫਲੋਟ ਲਾਉਣੇ ਹਨ ਉਹਨਾਂ ਨੂੰ ਉਸ ਵਹੀਕਲ ਦੀ ਰਜਿਸਟ੍ਰੇਸ਼ਨ, ਫਲੋਟ ਨੂੰ ਕਿਸ ਨੇ ਚਲਾਉਣਾ ਹੈ, ਉਸ ਦਾ ਡਰਾਈਵਰ ਲਾਇਸੈਂਸ ਤੇ ਫੋਟੋ, ਤੀਜਾ 1 ਲੱਖ ਤੋਂ 3 ਲੱਖ ਤੱਕ ਇੰਸ਼ੋਰੈਂਸ। ਇਹ ਬੜੀਆਂ ਬੇਸਿਕ ਗੱਲਾਂ ਹਨ। ਇਹ ਸਾਰਾ ਹੀ ਸੇਫਟੀ ਪ੍ਰੀਕਾਸ਼ਨ ਹੈ। ਤੁਸੀਂ ਸਾਨੂੰ ਆਪਣਾ ਨਾਮ ਦਿਓ, ਤੁਹਾਨੂੰ ਅਸੀਂ ਈਮੇਲ, ਫੈਕਸ ਜਾਂ ਟੈਕਸਟ ਕਰ ਸਕਦੇ ਹੋ ਫਾਰਮ। ਉਹ ਫਾਰਮ ਭਰ ਕੇ ਸਾਨੂੰ ਵਾਪਸ ਦਿਓ। ਉਹ ਫਾਰਮ ਅਸੀਂ ਸ਼ਰਬ ਡਿਪਾਰਟਮੈਂਟ ਨੂੰ ਦੇਣੇ ਆ। ਉਹਨੂੰ ਦੇਖ ਕੇ ਤੁਹਾਡੇ ਫਲੋਟਾਂ ਦੀ ਲਿਸਟ ਬਣਨੀ ਆ। ਕਈ ਵਾਰ ਆਪਾਂ ਕਹਿੰਦੇ ਵੀ ਕੋਈ ਗੱਲ ਨਹੀਂ, ਸਾਰੇ ਬੰਦੇ ਜਾਣਦੇ ਹੀ ਆ, ਆਪਾਂ ਫਲੋਟ ਲਾਵਾਂਗੇ, ਉਹਨੀ ਉਹ ਸਾਨੂੰ ਫਲੋਟ ਨਹੀਂ ਲਾਉਣ ਦੇਣਾ। ਇਹ ਮੇਰੀ ਬੇਨਤੀ ਹੈ, ਜੇ 1-2 ਦਿਨ ਦੇ ਵਿੱਚ ਇਸ ਕਾਰਜ ਨੂੰ ਆਪਾਂ ਪੂਰਾ ਕਰੀਏ ਤਾਂ ਆਪਾਂ ਸਹੀ ਲਿਸਟ ਬਣਾ ਕੇ ਸਹੀ ਜਗ੍ਹਾ 'ਤੇ ਤੁਹਾਡੇ ਫਲੋਟ ਲਗਾ ਸਕਦੇ ਹਾਂ। ਇਸ ਬੇਨਤੀ ਨੂੰ ਪ੍ਰਵਾਨ ਕਰੋ। ਦੂਜਾ, ਐਤਵਾਰ ਵਾਲੇ ਦਿਨ ਜੋ ਬੱਸਾਂ ਚੱਲਣੀਆਂ ਹਨ ਉਹ ਰਿਵਰ ਵੈਲੀ ਹਾਈ ਸਕੂਲ ਤੋਂ ਚੱਲਣੀਆਂ ਹਨ। ਜੋ ਉਹਨਾਂ ਦਾ ਰਾਊਟ ਹੁੰਦਾ ਹੈ ਉਸ ਦੇ ਵਿੱਚ ਕਈ ਜਗ੍ਹਾ ਤੇ ਲਿਖਿਆ ਹੁੰਦਾ ਨੋ ਪਾਰਕਿੰਗ ਜ਼ੋਨ, ਡੂ ਨਾਟ ਪਾਰਕ। ਆਪਾਂ ਕਾਹਲੀ ਵਿੱਚ ਹੁੰਦੇ ਹਾਂ, ਆਪਾਂ ਉੱਥੇ ਪਾਰਕ ਲਾਉਂਦੇ ਹਾਂ। ਇਹ ਅੱਜ ਦੀ ਗੱਲ ਨਹੀਂ, ਪਹਿਲਾਂ ਤੋਂ ਚੱਲਿਆ ਆਉਂਦਾ। ਉਹ ਤੋਂ ਬਾਅਦ ਉੱਥੇ ਬੱਸਾਂ ਨੇ ਲੰਘਣਾ, ਬੱਸਾਂ ਨੇ ਵਾਪਸ ਜਾਣਾ, ਹਰ 5 ਮਿੰਟ ਬਾਅਦ ਬੱਸ ਚੱਲਣੀ ਆ। ਉਹ ਸਾਡੀ ਕਾਰ ਨੂੰ ਟੋ ਕਰਾਉਂਦੇ ਆ। ਉਹ ਦੂਏ ਦਿਨ ਜਦੋਂ ਟੋ ਕਰਾਉਂਦੇ ਆ ਤੇ $400, ਉਹ ਨੋਰਮਲ ਟੋ ਨਹੀਂ ਹੁੰਦੀ, $400-500 ਪੈ ਜਾਂਦਾ। ਫਿਰ ਉਹ ਕਮੇਟੀ ਨੂੰ ਗਾਲਾਂ ਕੱਢਣ ਲੱਗ ਪੈਂਦੇ ਆ। ਪਰ ਉਹ ਚੀਜ਼ ਵੀਕਐਂਡ ਤੋਂ ਪਹਿਲਾਂ ਉਹ ਨਹੀਂ ਲਿਖ ਦੇਣੀ ਆ। ਸਪੈਸ਼ਲੀ ਮੇਰੇ ਸੱਜੇ ਪਾਸੇ ਹੂਪਰ ਰੋਡ ਆ, ਹੂਪਰ, HOOPER। ਉਹਦੇ ਵਿੱਚ ਡਬਲ ਬੱਸਾਂ ਨੇ ਆਉਣਾ ਜਾਣਾ। ਹਰ ਘਰ ਦੇ ਮੂਹਰੇ ਲਿਖਿਆ ਨੋ ਪਾਰਕਿੰਗ, ਡੂ ਨਾਟ ਪਾਰਕ। ਪਿਛਲੇ ਸਾਲ ਵੀ ਤੇ ਹੋਇਆ। ਹੋ ਸਕਦਾ ਮੌਸਮ ਵਿੱਚ ਚੇਂਜ ਆਵੇ, ਅਸੀਂ ਕਾਰਾਂ ਫੇਰ ਖੜੀਆਂ ਕਰ ਦਿੰਦੇ ਹਾਂ। ਜਦੋਂ ਭਾਜੀ ਅਸੀਂ ਕਾਰ ਲਾਈ ਸੀ ਉਦੋਂ ਨੋ ਪਾਰਕ ਨਹੀਂ ਸੀ ਲਿਖਿਆ। ਨਹੀਂ 5 ਦਿਨ ਪਹਿਲਾਂ 3 ਦਿਨ ਪਹਿਲਾਂ ਨੋ ਪਾਰਕ ਲਿਖੋ ਜਾਣਾ। ਉਹਨਾਂ ਦੀ ਕੋਈ ਟੋਲਰੈਂਸ ਨਹੀਂ, ਕਾਰ ਚੱਕ ਕੇ ਲੈ ਜਾਣੀ ਆ, ਤੁਹਾਨੂੰ ਰਾਈਟ ਨਹੀਂ ਹੋਣੀ, ਉਹਨੇ $500-700 ਪਾ ਦੇਣਾ।
ਹਰ ਥਾਂ ਤੇ ਤੁਹਾਡੇ ਅੱਗੇ 19 ਏਕੜ ਆ, 25-26 ਏਕੜ ਇੱਧਰ ਆ, ਕੱਲੇ ਤੇ ਮਾਰਕਿੰਗ ਹੋਈ ਆ, ਕਾਰਾਂ ਦੀ ਪਾਰਕਿੰਗ ਲਾਉਣ ਨੂੰ ਵਲੰਟੀਅਰ ਖੜੇ ਆ, ਸਿਕਿਉਰਿਟੀ ਖੜੀ ਆ, ਥਾਂ ਥਾਂ ਤੇ ਲਾਈਟਾਂ ਲੱਗੀਆਂ ਆ। ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਆ, ਆਪਾਂ ਡਿਸਿਪਲਿਨ ਕ੍ਰੀਏਟ ਕਰੀਏ। ਕਈ ਵਾਰ ਮੈਂ ਕਹਿੰਦਾ ਹੁੰਦਾ, ਕਈ ਵਾਰ ਬੰਦਿਆਂ ਨੂੰ ਲੱਗਦਾ ਵੀ ਬੰਦੇ ਮੈਨੇਜਮੈਂਟ ਨਹੀਂ ਸਹੀ ਕਰ ਰਹੇ। ਤੁਹਾਡੇ ਵਿੱਚ ਉਹ ਮੇਰੇ ਵੀਰ ਬੈਠੇ ਆ ਜਿਹਨੇ ਪਿਛਲੇ ਸਾਲਾਂ 'ਚ ਮੈਨੇਜਮੈਂਟ ਕੀਤੀ ਆ, ਤੁਹਾਡੇ 'ਚ ਉਹ ਬੰਦੇ ਬੈਠੇ ਜਿਹਨੇ ਗਾਹਾਂ ਮੈਨੇਜਮੈਂਟ ਕਰਨੀ ਆ। ਸੁਝਾਅ ਦਿਓ ਆਪਣੇ। ਜੇ ਕੋਈ ਤੁਹਾਨੂੰ ਬਾਹਰ ਕੋਈ ਵਲੰਟੀਅਰ, ਕੋਈ ਸਿਕਿਉਰਿਟੀ ਗਾਰਡ ਕਹਿੰਦਾ ਹੋਵੇ ਭਾਈ ਸਾਹਿਬ ਇਹ ਗੱਡੀ ਇੱਥੇ ਨਹੀਂ ਇੱਥੇ ਖੜੀ ਕਰ ਲਓ, ਆਪਾਂ ਗੁਰੂ ਦਰਬਾਰ ਤੋਂ ਖੁਸ਼ੀਆਂ ਲੈਣੀਆਂ, ਉਹਦੀ ਗੱਲ ਨੂੰ ਜ਼ਰੂਰ ਮੰਨੋ। ਕਈ ਵਾਰੀ ਆਪਾਂ ਆਰਗੂਮੈਂਟ ਕਰਕੇ ਗੱਲ ਨੂੰ ਵਧਾ ਲੈਂਦੇ ਆ। ਆਪਾਂ ਗੁਰੂ ਘਰ ਗੁਰੂ ਦੀਆਂ ਖੁਸ਼ੀਆਂ ਲੈਣ ਆਉਣਾ। ਜੇ ਕੋਈ ਬਾਹਰ ਤੁਹਾਨੂੰ ਪਿਆਰ ਦੇ ਨਾਲ ਕਹਿੰਦਾ ਇੱਥੇ ਨਹੀਂ ਇੱਧਰ ਪਾਰਕ ਲਾਓ, ਕੋਸ਼ਿਸ਼ ਕਰੋ। ਹੁਣ ਆ ਜਾਓ ਗੱਲਬਾਤ ਅੰਦਰ ਦੀ ਪਾਰਕ। 4 ਗੇਟ ਆ ਆਪਣੇ ਅੰਦਰ ਆਉਣ ਨੂੰ। ਜਿਹੜੀ ਅੰਦਰ ਪਾਰਕ ਆ, ਹਰ ਇੱਕ ਪਾਰਕ ਦੇ ਉੱਤੇ ਟੈਂਟ ਲੱਗਾ ਆ। ਹਰ ਇੱਕ ਟੈਂਟ ਦੇ ਵਿੱਚ ਲੰਗਰ ਬਣਨਾ, ਦੂਜੇ ਟੈਂਟਾਂ ਦੇ ਵਿੱਚ ਆਪਾਂ ਲੰਗਰ ਬਹਿ ਕੇ ਛਕਣਾ। ਉਸ ਤੋਂ ਬਾਅਦ 50 ਤੋਂ ਉੱਪਰ ਨਾਂ ਆ ਉਹ ਸੰਸਥਾ ਦੇ ਜਿਹੜੇ ਕਹਿੰਦੇ ਆ ਅਸੀਂ ਸਿੱਖੀ ਲਈ ਦਿਨ ਰਾਤ ਕੰਮ ਕਰਦੇ ਆ, ਉਹਨਾਂ ਨੂੰ ਵੀ ਥਾਂ ਦੇਣਾ ਪੈਣਾ। 50 ਪਾਰਕਾਂ ਉਹ ਹੋ ਗਈਆਂ, ਲੰਗਰ ਵਾਲਿਆਂ ਦੀਆਂ ਪਾਰਕਾਂ ਹੋ ਗਈਆਂ। ਬਾਕੀ ਲੰਗਰ ਛਕਣ ਲਈ ਹਰ ਜਗ੍ਹਾ ਤੇ ਟੈਂਟ ਲੱਗਾ ਆ। ਹੁਣ ਇਹ ਕਿਹਾ ਜਾਣਾ ਇਹ ਜੀ ਕੱਲ੍ਹ ਨੂੰ ਹੁਣ ਤਾਂ ਇਹ ਗੇਟ ਬੰਦ ਕਰਨ ਲੱਗੇ ਆ, ਸਾਡੀ ਕਾਰੇ ਨਹੀਂ ਅੰਦਰ ਆਉਣ ਦਿੰਦੇ। ਤੁਸੀਂ ਇਸ ਗੱਲ ਨੂੰ ਬਹਿ ਕੇ, ਆਪਾਂ ਫੈਮਿਲੀ ਆ, ਆਪਾਂ ਗੁਰੂ ਦਾ ਪਰਿਵਾਰ ਆ, ਸੋਚੋ ਇਹਨੂੰ ਪ੍ਰਬੰਧ ਨੂੰ ਚਲਾਉਣਾ ਕਿੱਦਾਂ। ਲੰਗਰ ਵੀ ਛਕਣਾ ਪੈਣਾ, ਬਹਿ ਕੇ ਵੀ ਛਕਣਾ। ਜਿਹੜੇ ਮੇਰੇ ਵੀਰ ਬਾਹਰੋਂ ਆਏ ਆ, ਪੰਥ ਦੀ ਕੌਮ ਦੀ ਸੇਵਾ ਕਰਦੇ ਆ, ਉਹਨਾਂ ਨੂੰ ਵੀ ਥਾਂ ਦੇਣਾ ਪੈਣਾ। ਸੋ ਕਾਰਾਂ ਕੱਲ੍ਹ ਤੋਂ ਬਾਹਰ ਲੱਗਣੀਆਂ। ਆਪਾਂ ਤੁਰ ਕੇ ਗੁਰੂ ਦੇ ਦਰਸ਼ਨ ਕਰਨੇ ਆ। ਸੋ ਹਰ ਚੀਜ਼ ਨੂੰ ਬਾਚੋ। ਕਿਉਂ ਨਹੀਂ ਪਾਰਕ ਅੰਦਰ? ਕਿਉਂਕਿ ਅੰਦਰ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੀ ਸੰਗਤ ਆਉਣੀ ਆ, ਉਹਨੇ ਪ੍ਰਸ਼ਾਦਾ ਪਾਣੀ ਛਕਣਾ। ਹੁਣ ਆ ਜਾਓ ਫਰੰਟ ਦੀ ਗੱਲ ਮੋਹਰੇ। ਹੁਣ ਤੁਹਾਨੂੰ ਦੇਖਣ ਨੂੰ ਲੱਗਣਾ ਬਈ ਫਰੰਟ ਖਾਲੀ ਆ, 3 ਉੱਥੇ ਸਕਰੀਨਾਂ ਲੱਗਣੀਆਂ। ਆਪਾਂ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ, ਬਜ਼ੁਰਗਾਂ ਨੂੰ ਲੈ ਕੇ ਆਪਾਂ ਫੋਟੋਆਂ ਵੀ ਖਿੱਚਦੇ ਹਾਂ, ਬਹੁਤ ਵਧੀਆ ਗੱਲ ਆ। ਸੋ ਮੈਂ ਕਹਿਣਾ ਕੀ ਚਾਹੁੰਦਾ, ਜਿਹੜਾ ਪਹਿਲਾਂ ਆ ਜਾਊ ਉਹ ਪਾਰਕ ਅੱਗੇ ਕਰ ਲਊ, ਜਿਹੜਾ ਲੇਟ ਆਊ ਉਹਨੂੰ ਪਾਰਕ ਪਿੱਛੇ ਲਾਉਣੀ ਪੈਣੀ ਆ। ਹੁਣ ਆ ਜਾਓ ਦਰਬਾਰ ਦੀ ਗੱਲ। ਦਰਬਾਰ ਦੇ ਵਿੱਚ ਜਿਹੜਾ 6 ਵਜੇ ਤੋਂ ਆਇਆ ਭਾਈ ਉਹਨੂੰ ਤਾਂ ਥਾਂ ਮਿਲਣਾ, ਜਿਹੜਾ ਬੰਦਾ ਲੇਟ ਆਉਂਦਾ ਉਹਨੂੰ ਥਾਂ ਨਹੀਂ ਮਿਲਣਾ। ਇਸ ਕਰਕੇ ਟਾਈਮ ਸਿਰ ਆਉਣ ਦੀ ਕੋਸ਼ਿਸ਼ ਕਰੀਏ ਦਰਬਾਰ ਦੇ ਵਿੱਚ ਵੀ। ਹੁਣ ਆ ਜਾਓ ਜਿਹੜਾ ਨਗਰ ਕੀਰਤਨ ਆਪਾਂ ਕਰਾ ਰਹੇ ਹਾਂ, ਉਹ 'ਤੇ ਤਕਰੀਬਨ 7 ਤੋਂ 8 ਲੱਖ ਡਾਲਰ ਕੋਸਟ ਆਉਂਦੀ ਆ। ਉਹ ਪੈਸੇ ਵੀ ਆਪਾਂ ਸਾਰਿਆਂ ਨਾਲ ਮਿਲ ਕੇ ਪਾਉਣੇ ਆ। ਉੱਧਰੋਂ ਗੇਟਾਂ ਦੀ ਸਾਰੀ ਹੋ ਰਹੀ ਆ, ਉਹ ਵੀ ਪੈਸੇ ਆਪਾਂ ਨਾਲ ਮਿਲ ਕੇ ਪਾਉਣੇ ਆ। ਜੂਬਾ ਸਿਟੀ ਦੇ ਵਿੱਚ 20,000 ਦੀ ਸਿੱਖਾਂ ਦੀ ਆਬਾਦੀ ਆ। ਹੋ ਸਕਦਾ 4,000 ਫੈਮਿਲੀ, 5,000 ਫੈਮਿਲੀ ਹੋਵੇ, 4 ਮੈਂਬਰ ਫੈਮਿਲੀ ਦੇ। ਕੋਸ਼ਿਸ਼ ਕਰੀਏ ਇਸ ਨਗਰ ਕੀਰਤਨ ਦੇ ਵਿੱਚ ਫਾਈਨੈਂਸ਼ੀਅਲ ਤੌਰ ਤੇ ਹਰ ਪਰਿਵਾਰ $1 ਤੋਂ ਲੈ ਕੇ ਜ਼ਰੂਰ ਆਪਣਾ ਯੋਗਦਾਨ ਪਾਈਏ। ਸਾਡੇ ਅਜੈਬ ਸਿੰਘ ਨੇ ਤੁਹਾਨੂੰ ਕਈ ਵਾਰ ਕਿਹਾ ਵੀ ਗੇਟ ਬਣਦੇ ਆ। ਆਪਾਂ ਚਾਹੁੰਦੇ ਆ ਚਾਹੇ ਗੇਟ ਬਣਾ ਰਹੇ ਆ, ਚਾਹੇ ਨਗਰ ਕੀਰਤਨ ਹੋ ਰਿਹਾ, ਚਾਹੇ ਬਿਲਡਿੰਗ ਦੀ ਸਾਰੀ ਆ, ਆਪਾਂ ਕਿਸੇ ਬੈਂਕ ਤੋਂ ਲੋਨ ਨਹੀਂ ਚੱਕਣਾ। ਆਪਾਂ ਨਾਲ ਮਿਲ ਕੇ ਸਾਰੀ ਕਰਨੀ ਆ। ਮੈਂ ਵੀ ਤੁਹਾਨੂੰ ਦੱਸਿਆ ਸੀ, ਕਈ ਵਾਰ ਕਹੀਦਾ ਜੇ ਅਸੀਂ ਇੱਥੇ ਹੁੰਦੇ, ਜਦੋਂ ਇਹ ਬਿਲਡਿੰਗ ਬਣੀ ਸੀ, ਅਸੀਂ ਵੀ $10-20 ਇਸ ਬਿਲਡਿੰਗ ਵਿੱਚ ਪਾਉਂਦੇ। ਹੁਣ ਸੁਨਹਿਰੀ ਮੌਕਾ, ਜੋ ਗੇਟ ਬਣ ਰਹੇ ਆ, ਜੇ 4,000 ਫੈਮਿਲੀ ਆ, $10-20 ਵੀ ਪਾਓ ਤਾਂ ਤੁਹਾਨੂੰ ਇਹ ਮਾਣ ਹੋਊਗਾ। ਤੁਸੀਂ ਆਪਣੇ ਬੱਚਿਆਂ ਨੂੰ, ਪੋਤਿਆਂ ਨੂੰ, ਪੋਤੀਆਂ ਨੂੰ, ਦੋਤਿਆਂ ਨੂੰ ਦੱਸ ਸਕਦੇ ਵੀ ਪੁੱਤ ਜਦੋਂ ਇਹ ਗੇਟ ਬਣੇ ਤੇ ਮੈਂ ਵੀ ਹਿੱਸਾ ਪਾਇਆ ਸੀ। $1 ਦੇ ਨਾਲ ਇਹਨਾਂ ਚੀਜ਼ਾਂ ਦੀ ਸਾਰੀ ਹੋ ਸਕਦੀ ਆ। ਹੁਣ ਆ ਜਾਓ ਸਾਡੇ ਜਿਹੜੇ ਕੀਰਤਨ ਜਥੇ ਆ, ਮੈਂ ਹੈਰਾਨ ਆ, 2000 ਤੋਂ ਵੱਧ ਰਾਤ ਨੂੰ ਸਾਡੀਆਂ ਭੈਣਾਂ, ਭਰਾ, ਮਾਤਾਵਾਂ, ਬੱਚੇ ਨਕਮਸਤਕ ਹੁੰਦੇ ਆ। ਆ ਟੋਕਰੀ ਦੇ ਵਿੱਚ $100 ਨਿਕਲਦਾ,
ਜਾਂ $50 ਨਿਕਲਦੇ ਆ। ਮੈਂ ਐਜ਼ ਏ ਆਪਾਂ ਫੈਮਿਲੀ ਹਾਂ, ਆਪਾਂ ਪਰਿਵਾਰ ਹਾਂ, ਜੇ ਇੱਥੇ ਗੱਲ ਨਹੀਂ ਕਰਨੀ, ਗੱਲ ਕਿੱਥੇ ਕਰਨੀ ਆ? ਅਸੀਂ ਇੱਧਰ ਡਾਲਰ ਰੱਖਣ ਨੂੰ ਤਿਆਰ ਨਹੀਂ। ਇਹ ਸਾਡੇ ਵੀਰ ਪੰਜਾਬ ਦੀ ਧਰਤੀ ਤੋਂ ਆਏ, ਇਹਨਾਂ ਦੇ ਬੱਚੇ ਆ। ਜਿੱਦਾਂ ਅਸੀਂ ਚਾਹੁੰਦੇ ਸਾਡੇ ਬੱਚੇ ਇੰਜੀਨੀਅਰ ਬਣ, ਡਾਕਟਰ ਬਣ, ਵਧੀਆ ਵਿੱਦਿਆ ਲੈਣ, $2 ਲੱਖ ਕਮਾਉਣ। ਇਹਨਾਂ ਦੇ ਵੀ ਪਰਿਵਾਰ ਆ। ਕੋਸ਼ਿਸ਼ ਕਰੀਏ, ਮੈਂ ਭੈਣਾਂ ਨੂੰ ਵੀ ਕਹਿਣਾ, ਉਹ ਬਾਹਰਲੇ ਪਾਸੇ ਲਿਖਿਆ ਆ, ਤੁਹਾਡੇ ਵਾਲੇ ਪਾਸੇ ਵੀ ਭਾਈ ਕੀਰਤਨ ਭੇਟਾ ਕਰੋ। ਇੱਧਰ ਵੀ ਲਿਖਿਆ ਆ, ਥੋੜ੍ਹੇ ਬਹੁਤੇ ਟੁੱਟੇ ਪੈਸੇ ਨਾਲ ਲੈ ਕੇ ਜ਼ਰੂਰ ਆਓ। ਜਦੋਂ ਘਰ ਦੇ ਵਿੱਚ ਉਹ ਖੁਸ਼ੀ ਦਾ ਸਮਾਂ ਹੁੰਦਾ, ਆਪਾਂ ਪੈਸੇ ਅੜਾਈ ਜਾਂਦੇ ਜਿੰਨੇ ਹੋ ਸਕਦੇ ਆ। ਅੱਜ ਉਹ ਖੁਸ਼ੀ ਦਾ ਸਮਾਂ ਹੈ, ਉਸ ਗੁਰੂ ਦਾ ਦਿਨ ਮਨਾਉਣਾ ਜਿਹਨੇ ਸਾਨੂੰ ਵੱਡੀਆਂ ਦਾਤਾਂ ਸਭ ਕੁਝ ਸਾਨੂੰ ਦਿੱਤਾ। ਅੱਜ ਉਹਦਾ ਦਿਨ ਮਨਾ ਰਹੇ ਹਾਂ। ਉਹਦਾ ਦਿਨ ਮਨਾਉਣ ਲਈ ਸਾਡੇ ਕੀਰਤਨੀ ਜਥੇ, ਸਾਡੇ ਰਾਗੀ, ਢਾਡੀ, ਪ੍ਰਚਾਰਕ ਆਏ ਹੋਏ ਹਨ। ਇਹਨਾਂ ਦੀ ਰਲ ਮਿਲ ਕੇ ਜ਼ਰੂਰ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਸੈਕਟਰੀ ਤੇਜਿੰਦਰ ਸਿੰਘ ਦਸਾਂਝ ਨਾਲ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਇਸ ਨਗਰ ਕੀਰਤਨ ਸੰਬੰਧੀ ਆਪ ਸੰਗਤਾਂ ਦੇ ਨਾਲ ਜਾਣਕਾਰੀ ਸਾਂਝੀ ਕੀਤੀ। ਸੋ ਆਓ ਦਾਸ ਬੇਨਤੀ ਕਰਦਾ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ 8:45 ਤੱਕ ਆਪ ਸੰਗਤਾਂ ਨੂੰ ਕਥਾ ਵਿਚਾਰ ਸਰਵਣ ਕਰਨਗੇ। ਉਸ ਉਪਰੰਤ ਢਾਡੀ ਸਰੂਪ ਸਿੰਘ ਜੀ ਕੜਿਆਣਾ ਅਤੇ ਉਹਨਾਂ ਦਾ ਜਥਾ ਆਪ ਸੰਗਤਾਂ ਨੂੰ ਢਾਡੀ ਬਾਣਾ ਸਰਵਣ ਕਰਾਉਣਗੇ। ਸੋ ਆਓ ਭਾਈ ਸਾਹਿਬ ਦੇ ਪਾਸੋਂ ਕਥਾ ਵਿਚਾਰ ਸਰਵਣ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਜਿਉਂ ਬੁਲਾਵੇ ਤਿਉਂ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਸਵਾਰਿਓ ਜੀ, ਅਦਬ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਕੋਈ ਰਾਹੀ ਤੁਰਦਾ ਹੈ, ਉਹਨੂੰ ਮੰਜ਼ਿਲ ਮਿਲ ਜਾਏ ਤਾਂ ਅਸੀਂ ਸਮਝਦੇ ਉਹਦਾ ਕੀਤਾ ਹੋਇਆ ਸਫ਼ਰ ਬੇਕਾਰ ਨਹੀਂ ਗਿਆ। ਕੋਈ ਕਿਸਾਨ ਬੀਜ ਬੋਂਦਾ ਹੈ, ਲੰਮੀ ਘਾਲਣਾ ਤੋਂ ਬਾਅਦ ਜਦੋਂ ਉਹ ਫਸਲ ਵੱਢ ਕੇ ਘਰ ਲੈ ਕੇ ਆਉਂਦਾ ਹੈ, ਅਸੀਂ ਸਮਝਦੇ ਇਹਦੀ ਕੀਤੀ ਹੋਈ ਮਿਹਨਤ ਸਫਲ ਹੋ ਗਈ। ਇਸੇ ਤਰ੍ਹਾਂ ਐਡੇ ਵੱਡੇ ਵੱਡੇ ਨਗਰ ਕੀਰਤਨ, ਐਡੇ ਵੱਡੇ ਵੱਡੇ ਸਮਾਗਮ, ਇਹ ਸਭ ਕੁਝ ਕਰਕੇ ਆਪਾਂ ਆਪਣੇ ਜੀਵਨ ਵਿੱਚ ਇਹ ਵੀ ਦੇਖੀਏ ਵੀ ਕੌਮੀ ਪੱਧਰ 'ਤੇ ਸਾਨੂੰ ਕੀ ਮਿਲਿਆ। ਬਹੁਤ ਵੱਡਾ ਉਪਰਾਲਾ ਹੈ। ਉਸ ਦਾ ਪ੍ਰਬੰਧ ਕੀਤਾ ਪ੍ਰਬੰਧਕਾਂ ਨੇ। 2 ਤਰੀਕ ਨੂੰ ਅੰਮ੍ਰਿਤ ਸੰਚਾਰ ਹੋਣਾ ਹੈ। ਅੱਜ ਦੀ ਵਿਚਾਰ ਮੈਂ ਇਸੇ ਦੇ ਪਰਥਾਈ ਕਰਨੀ ਚਾਹੁੰਦਾ। ਕੋਸ਼ਿਸ਼ ਕਰਿਓ ਆਪਾਂ ਇਕਾਗਰਤਾ ਨਾਲ ਸਮਝ ਸਕੀਏ। ਜਦੋਂ ਪੁਰਾਣੇ ਸਮੇਂ ਦੇ ਵਿੱਚ ਮਨੁੱਖ ਦੇ ਇਤਿਹਾਸ ਨੂੰ ਦੇਖਦੇ ਹਾਂ, ਇਹਦੀ ਹਾਲਤ ਹਰ ਪੱਖ ਤੋਂ ਬੜੀ ਹਾਸੋਹੀਣੀ ਸੀ। ਤੁਰਨ ਲੱਗਿਆ ਕੋਈ ਛਿੱਕ ਮਾਰਦੇ ਰੁਕ ਜਾਂਦਾ ਹੈ, ਤੁਰੇ ਜਾਂਦੇ ਨੂੰ ਬਿੱਲੀ ਰਸਤਾ ਕੱਟ ਜਾਏ ਰੁਕ ਜਾਂਦਾ ਹੈ। ਕੋਈ ਕਾਰ ਲਿਆਂਦੀ, ਕੋਈ ਘਰ ਲਿਆ,
ਇਹਨੂੰ ਧਾਰਮਿਕ ਰੀਤਾਂ ਰਸਮਾਂ 'ਤੇ ਵਿਸ਼ਵਾਸ ਨਹੀਂ, ਇੱਕ ਟੁੱਟੀ ਹੋਈ ਜੁੱਤੀ ਦੇ ਉੱਤੇ ਵਿਸ਼ਵਾਸ ਹੋ ਜਾਂਦਾ ਵੀ ਇਹ ਸ਼ਾਇਦ ਮੇਰਾ ਕੁਛ ਨਹੀਂ ਵਿਗੜਨ ਦੇਵੇਗੀ। ਇਹ ਮਨੁੱਖ ਦੀ ਮਾਨਸਿਕਤਾ ਸੀ। ਦੂਜਾ ਪੱਖ, ਸਭ ਤੋਂ ਪਹਿਲਾਂ ਜਿਹੜਾ ਬੰਦਾ ਇੱਥੇ ਆਇਆ ਹੈ ਉਹ ਸਿਰਫ 200 ਬੰਦਾ ਲੈ ਕੇ ਆਇਆ ਸੀ, ਸਿਰਫ 200। ਉਹਦਾ ਨਾਮ ਹੈ ਮੁਹੰਮਦ ਬਿਨ ਕਾਸਮ। 712 ਵਿੱਚ ਆਇਆ ਸੀ। ਇੱਥੋਂ ਦੀ ਧਨ ਦੌਲਤ ਲੁੱਟ ਕੇ ਲੈ ਕੇ ਗਿਆ। ਇੱਥੋਂ ਮਤਲਬ ਇੰਡੀਆ ਦੀ, ਮਾਫ ਕਰਨਾ, ਇੰਡੀਆ ਦੀ ਧਨ ਦੌਲਤ ਲੁੱਟ ਕੇ ਗਿਆ। ਤੇ ਜਾਂਦਾ ਹੋਇਆ ਇੱਕ ਦਾਹਰ, ਉਸ ਵੇਲੇ ਰਾਜਾ ਸੀ ਜਿਹਨੂੰ ਹਰਾਇਆ ਸੀ, ਉਹਦੇ ਵੱਲੋਂ ਇੱਕ ਲੜਕੀ ਨੂੰ ਲੈ ਕੇ ਗਿਆ ਜਿਹੜੀ ਉਹਨੇ ਆਪਣੇ ਦਰਬਾਰ ਦੇ ਕਿਸੇ ਖਾਸ ਬੰਦੇ ਨੂੰ ਭੇਟਾ ਕੀਤੀ। ਇਹਦਾ ਮਤਲਬ ਇਸਤਰੀ ਨੂੰ ਲੈ ਕੇ ਜਾਣਾ, ਦੌਲਤ ਨੂੰ ਲੈ ਕੇ ਜਾਣਾ ਬੜੇ ਸਦੀਆਂ ਦਾ ਕੰਮ ਸੀ ਇੰਡੀਆ ਦੀ ਧਰਤੀ ਦੇ ਉੱਤੇ। ਮਹਿਮੂਦ ਗਜ਼ਨਵੀ ਆਇਆ। 1000 ਤੋਂ ਉਹਨੇ ਹਮਲੇ ਆਰੰਭ ਕੀਤੇ। 1027 ਤੱਕ ਹਰ ਪੱਖ ਵਿੱਚ ਉਹਨੇ ਬਰਬਾਦੀ ਮਚਾਈ, ਪਰ ਕਿਸੇ ਦੇ ਵੀ ਡੋਲਿਆਂ 'ਚ ਜਾਨ ਨਾ ਆਈ। ਮੇਰੀ ਧੀ ਦੇ ਕੀਰ ਨੇ, ਮੇਰੀ ਭੈਣ ਦੇ ਕੀਰ ਨੇ, ਮੇਰੀ ਮਾਂ ਦੇ ਕੀਰ ਨੇ ਮੈਨੂੰ ਅੰਦਰੋਂ ਨਾ ਟੁੰਬ ਸਕੇ। ਮੂਰਤੀਆਂ ਟੁੱਟੀਆਂ, ਮਸਜਿਦਾਂ ਦੇ ਅੱਗੇ ਲੱਗ ਗਈਆਂ, ਕਿਸੇ ਵੀ ਪੱਖੋਂ ਖੂਨ ਨਾ ਖੋਲਿਆ। ਸਦੀਆਂ ਬੀਤ ਗਈਆਂ। ਐਸੀ ਜ਼ਿਲਤ ਭਰੀ ਜ਼ਿੰਦਗੀ ਵਿੱਚੋਂ ਗੁਰੂ ਨਾਨਕ ਸਾਹਿਬ ਨੇ ਸਾਨੂੰ ਇੱਕ ਨਵਾਂ ਮਾਰਗ ਦਿਖਾਇਆ। ਕਹਿਣ ਲੱਗੇ, ਨਹੀਂ, ਸਭ ਤੋਂ ਪਹਿਲਾਂ ਮੈਂ ਤੇਰੀ ਮਾਨਸਿਕਤਾ ਉੱਚੀ ਚੁੱਕਣੀ ਚਾਹੁੰਦਾ। ਹੁਣ ਯਾਦ ਰੱਖੋ ਜੇ ਸਿੱਖੀ 'ਚ 3 ਪੜਾਅ ਨੇ। ਸਭ ਤੋਂ ਪਹਿਲੀ ਹੈ ਅਪੀਲ, ਦੂਜਾ ਪੱਖ ਹੈ ਧਰਮ ਦਾ ਦਲੀਲ, ਤੀਜਾ ਪੱਖ ਹੈ ਸ਼ਮਸ਼ੀਰ। ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਤੱਕ ਅਪੀਲ ਕੀਤੀ ਗਈ ਵੀ ਧਰਮ ਦਾ ਆਹ ਰਾਹ ਹੈ, ਬੁਰਾਈਆਂ ਛੱਡ ਕੇ ਆਪਾਂ ਇਸ ਰਾਹੇ ਤੁਰੀਏ। ਜਿਹੜੇ ਫਿਰ ਵੀ ਮਨ ਵਿੱਚ ਸ਼ੰਕਾ ਰੱਖਦੇ ਸਨ, ਗੁਰੂ ਅਰਜਨ ਪਾਤਸ਼ਾਹ ਨੇ ਤੱਤੀ ਤਵੀ ਤੇ ਬੈਠ ਕੇ ਦਲੀਲ ਦਿੱਤੀ ਵੀ ਜੇ ਮਨੁੱਖ ਦੇ ਅੰਦਰ ਰੱਬੀ ਪਿਆਰ ਹੋਵੇ ਤੇ ਤੱਤੀਆਂ ਤਵੀਆਂ ਤੇ ਵੀ ਰੱਬੀ ਭਾਣੇ ਮੰਨੇ ਜਾਂਦੇ ਨੇ। ਪਰ ਜਿਹੜੇ ਹਾਲੇ ਵੀ ਨਾ ਸਮਝਣ, ਫਿਰ ਅਸੀਂ ਸ਼ਹਾਦਤ ਮਗਰੋਂ ਰੋਣਾ ਪਿੱਟਣਾ ਨਹੀਂ ਕਰਦੇ, ਫਿਰ ਅਸੀਂ ਸ਼ਹਾਦਤ ਵਿੱਚੋਂ ਤਖਤ ਸਾਜ ਲੈਂਦੇ ਹਾਂ ਜਿੱਥੇ ਬੈਠ ਕੇ ਮਾਲਕ ਨੂੰ, ਹਾਕਮ ਨੂੰ ਜਵਾਬ ਦੇ ਸਕੀਏ। ਇਹ ਉਹ ਧਰਮ ਨਹੀਂ ਹੈ ਵੀ ਬਾਬਰ ਆਵੇ ਚੜ੍ਹ ਕੇ ਤੇ ਅਸੀਂ ਮੰਤਰ ਪੜ੍ਹਨ ਲੱਗ ਜਾਈਏ। ਨਹੀਂ, ਬਾਬਰ ਨਾਲ ਗੱਲ ਕਰਨੇ ਜਾ ਕੇ ਪਹਿਲਾਂ ਅਪੀਲ, ਫਿਰ ਦਲੀਲ, ਤੀਜਾ ਸ਼ਮਸ਼ੀਰ। 6ਵੇਂ ਪਾਤਸ਼ਾਹ ਨੇ ਸ਼ਮਸ਼ੀਰ ਚੁੱਕ ਕੇ ਫਿਰ ਉਹਨਾਂ ਨੂੰ ਸੋਧਿਆ। ਇਵੇਂ ਹੀ ਅੱਗੇ ਚੱਲ ਪਈ ਕਹਾਣੀ। 6ਵੇਂ ਪਾਤਸ਼ਾਹ, 7ਵੇਂ ਪਾਤਸ਼ਾਹ, 8ਵੇਂ ਪਾਤਸ਼ਾਹ, ਇਹਨਾਂ ਨੇ ਫਿਰ ਅਪੀਲ ਕੀਤੀ। 9ਵੇਂ ਪਾਤਸ਼ਾਹ ਨੇ ਫਿਰ ਦਲੀਲ ਦਿੱਤੀ ਸ਼ਹਾਦਤ ਦੇ ਕੇ। ਜਿਹੜੇ ਫਿਰ ਵੀ ਨਾ ਮੰਨੇ, 10ਵੇਂ ਪਾਤਸ਼ਾਹ ਨੇ ਸ਼ਮਸ਼ੀਰ ਚੁੱਕੀ। ਪਰ ਮਨੁੱਖ ਨੂੰ ਇੱਕ ਉਸ ਆਤਮਿਕ ਆਜ਼ਾਦੀ ਦੇ ਮੁਕਾਮ ਤੱਕ ਪਹੁੰਚਾਇਆ ਵੀ ਇਹ ਰੁਲਦਾ ਨਾ ਰਵੇ, ਇਹ ਜ਼ਿੰਦਗੀ ਜ਼ਿਲਤ ਭਰੀ ਨਾ ਗੁਜ਼ਾਰੇ, ਇਹ ਆਪਣੀ ਧੀ ਭੈਣ ਦੀ ਰਾਖੀ ਕਰ ਸਕੇ, ਧਨ ਦੌਲਤ ਦੀ ਰਾਖੀ ਕਰ ਸਕੇ, ਇੱਜ਼ਤ ਮਾਣ ਨਾਲ ਜਿਉ ਸਕੇ। ਹੁਣ ਗੁਰੂ ਜੀ ਨੇ ਕਿਰਪਾ ਕੀਤੀ। ਸਿੱਖੀ ਨਾਲ 2 ਅਸਥਾਨ ਬੜੇ ਸੰਬੰਧਿਤ ਨੇ, ਬਹੁਤ ਜ਼ਿਆਦਾ ਸੰਬੰਧਿਤ ਨੇ। ਯਾਦ ਰੱਖੋ, ਜੇ ਇੱਕ ਹੈ ਅੰਮ੍ਰਿਤਸਰ। ਅੰਮ੍ਰਿਤਸਰ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਮੈਂ ਸਮਝਣ ਲਈ ਕਹਿਣ ਲੱਗਾ ਇੱਕ ਸ਼ਬਦ, ਮੈਨੂੰ ਮਾਫ ਕਰਿਓ, ਉੱਦਾਂ ਤੁਸੀਂ ਜਿੰਨੇ ਮਰਜ਼ੀ ਸਤਿਕਾਰਯੋਗ ਸ਼ਬਦ ਲਾਓ ਓਨੇ ਹੀ ਥੋੜ੍ਹੇ ਨੇ। ਸਮਝਣ ਲਈ ਮੈਂ ਕਹਿਣ ਲੱਗਿਆ, ਅੰਮ੍ਰਿਤਸਰ ਵਿੱਚ ਗ੍ਰੰਥ ਦਾ ਪ੍ਰਕਾਸ਼ ਹੈ, ਆਨੰਦਪੁਰ ਸਾਹਿਬ ਦੇ ਵਿੱਚ ਪੰਥ ਦਾ ਪ੍ਰਕਾਸ਼ ਹੈ।
ਦੋ ਗੱਲਾਂ ਸਾਡੇ ਨਾਲ ਬੜੀਆਂ ਗਹਿਰੀਆਂ ਨੇ। ਅੰਮ੍ਰਿਤਸਰ ਸਾਹਿਬ ਦੇ ਵਿੱਚ ਬਾਣੀ ਹੈ ਤੇ ਯਾਦ ਰੱਖਿਓ ਆਨੰਦਪੁਰ ਸਾਹਿਬ ਦੇ ਵਿੱਚ ਬਾਣਾ ਹੈ। ਜਿਹੜੇ ਲੋਕ ਨਿੱਕੀ ਗੱਲ ਤੋਂ ਡਰ ਜਾਂਦੇ ਸਨ, ਕਾਲ ਦੇ ਭੈ ਥੱਲੇ ਜਿਉਂਦੇ ਸਨ, ਸਤਿਗੁਰੂ ਨੇ ਉਹਨਾਂ ਨੂੰ ਕਾਲ ਦੇ ਭੈ ਤੋਂ ਮੁਕਤ ਕਰਕੇ ਉਹਨੂੰ ਅਕਾਲ ਨਾਲ ਮੁਹੱਬਤ ਕਰਨੀ ਸਿਖਾਈ। ਤੇ ਜਿਹੜੇ ਅਕਾਲ ਨਾਲ ਮੁਹੱਬਤਾਂ ਕਰਨੀਆਂ ਸਿੱਖ ਗਏ, ਉਹਨਾਂ ਦੇ ਦਿਲਾਂ ਵਿੱਚੋਂ ਮੌਤ ਦਾ ਡਰ ਇਤਨਾ ਨਿਕਲ ਗਿਆ, ਉਹ ਖੁਦ ਕਹਿਣ ਲੱਗ ਪਏ ਕਬੀਰ ਮੋਹੇ ਮਰਨੇ ਕਾ ਚਾਉ ਹੈ। ਜਿਨ੍ਹਾਂ ਲਈ ਮੌਤ ਬਹੁਤ ਡਰਾਵਨੀ ਸੀ, ਉਹਨਾਂ ਲਈ ਮੌਤ ਚਾਉ ਬਣ ਗਈ। ਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਸਾਨੂੰ ਇੱਕ ਅਦੁੱਤੀ ਦਾਤ ਬਖਸ਼ਿਸ਼ ਕੀਤੀ। ਅੱਗੇ ਚੱਲੀਏ। ਹੁਣ ਹਰ ਧਰਮ ਦੇ ਵਿੱਚ ਇੱਕ ਨਿਯਮ ਹੈ ਵੀ ਜਦੋਂ ਤੁਸੀਂ ਆਪਣਾ ਆਪ ਆਪਣੇ ਮੁਰਸ਼ਿਦ ਨੂੰ, ਆਪਣੇ ਗੁਰੂ ਨੂੰ ਸਮਰਪਿਤ ਕਰਨਾ ਹੈ, ਉਹਨਾਂ ਦੀਆਂ ਸਿੱਖਿਆਵਾਂ 'ਤੇ ਚੱਲਣਾ ਹੈ, ਇੱਕ ਪ੍ਰੋਮਿਸ, ਇੱਕ ਵਾਅਦਾ ਕਰਨਾ ਹੈ। ਹਰ ਇੱਕ ਧਰਮ ਦੇ ਵਿੱਚ ਦਾਖਲੇ ਦਾ ਕੋਈ ਨਾ ਕੋਈ ਨਿਯਮ ਹੈ। ਜਨੇਊ ਪਾਇਆ ਜਾਂਦਾ ਹੈ, ਕਿਤੇ ਸੁੰਨਤ ਕੀਤੀ ਜਾਂਦੀ ਹੈ, ਕਿਤੇ ਬਪਤਿਸਮਾ ਦਿੱਤਾ ਜਾਂਦਾ ਹੈ। ਸਿੱਖ ਧਰਮ ਦਾ ਇਹ ਨਿਯਮ ਹੈ ਵੀ ਇੱਥੇ ਗੁਰੂ ਨਾਨਕ ਸਾਹਿਬ ਨੇ ਹੀ ਵਚਨ ਬਣਾ ਦਿੱਤਾ ਸੀ ਵੀ ਜਿਹੜਾ ਸਿੱਖ ਗੁਰੂ ਨਾਲ ਆਪਣੀ ਨੇੜਤਾ ਬਣਾਉਣੀ ਚਾਹੁੰਦਾ ਹੈ, ਸਮਰਪਿਤ ਕਰਨਾ ਚਾਹੁੰਦਾ ਆਪਣਾ ਆਪਾ, ਤੇ ਉਹਦੇ ਲਈ ਬਹੁਤ ਜ਼ਰੂਰੀ ਹੈ ਉਹ ਚਰਨ ਪਹੁਲ ਦਾ ਧਾਰਨੀ ਹੋਵੇ। ਉਹਦੇ ਲਈ ਬਹੁਤ ਜ਼ਰੂਰੀ। ਇੱਕ ਪਲ ਮੈਂ ਇੱਥੇ ਰੋਕਣ ਲੱਗਾ। ਜੋ ਮੇਰਾ ਇਤਿਹਾਸ ਹੈ, ਮੈਂ ਬਹੁਤ ਛੋਟੇ ਸ਼ਬਦਾਂ ਵਿੱਚ ਕਹਿਣਾ ਚਾਹਾਂ। ਹੁਣ ਗੁਰੂ ਕੋਲ ਦੋ ਪੱਖ ਨੇ। ਇੱਕ ਤੇ ਹੈ, ਮੈਂ ਛੋਟੀ ਜਿਹੀ ਗੱਲ ਹੀ ਕਹਿ ਦਿਆਂ, ਜਦੋਂ ਬਾਬਾ ਲਹਿਣਾ ਜੀ ਆਏ ਨਾ ਤੇ ਗੁਰੂ ਨਾਨਕ ਸਾਹਿਬ ਜੀ ਘਾਹ ਖੁਰਚ ਰਹੇ ਸਨ। ਉਹਨਾਂ ਨੇ ਪਛਾਣਿਆ ਨਹੀਂ ਵੀ ਇਹ ਗੁਰੂ ਨਾਨਕ ਹੈ। ਉਹ ਘੋੜੇ 'ਤੇ ਚੜ੍ਹੇ ਹੋਏ ਪੁੱਛਦੇ ਨੇ, ਕਹਿੰਦੇ ਬਾਬਾ ਗੁਰੂ ਨਾਨਕ ਦਾ ਘਰ ਜਾਣਦਾ? ਉਹ ਬੋਲੇ, ਕਹਿੰਦੇ ਹਾਂ ਜਾਣਦਾ। ਕੀ ਗੱਲ? ਘੋੜੇ ਉੱਤੇ ਚੜ੍ਹੇ ਹੋਏ ਬਾਬਾ ਲਹਿਣਾ ਜੀ ਤੇ ਗੁਰੂ ਨਾਨਕ ਸਾਹਿਬ ਸਾਹਮਣੇ ਖਲੋਤੇ ਨੇ। ਕਹਿੰਦੇ ਕੀ ਗੱਲ? ਕਹਿੰਦੇ ਮੈਂ ਜਾਣਾ ਹੈ। ਕਹਿੰਦੇ ਜਾਣਾ ਹੈ ਜਾਂ ਪੁੱਛਣਾ ਹੈ? ਕਹਿੰਦੇ ਕੀ ਮਤਲਬ? ਕਹਿੰਦੇ ਜਿਹੜੇ ਪੁੱਛਣ ਆਉਂਦੇ ਨੇ ਮੈਂ ਦੱਸ ਉਹਨਾਂ ਨੂੰ ਵੀ ਦਿੰਦਾ। ਹੁਣ ਗੁਰੂ ਘਰ ਦੇ ਵਿੱਚ ਕੋਈ ਜੋਗੀ ਆ ਕੇ ਪੁੱਛੇ, ਕੋਈ ਸੰਨਿਆਸੀ ਪੁੱਛੇ, ਕੋਈ ਰਾਜਨੀਤਿਕ ਪੁੱਛੇ, ਕੋਈ ਕੀਰਤਨ ਵਾਲਾ ਪੁੱਛੇ, ਕੋਈ ਕਥਾ ਵਾਲਾ ਪੁੱਛੇ, ਕੋਈ ਨੌਜਵਾਨ ਬੱਚੀ ਪੁੱਛੇ, ਕੋਈ ਸੁਹਾਗਣ ਪੁੱਛੇ, ਦੁਹਾਗਣ ਪੁੱਛੇ, ਗੁਰੂ ਗ੍ਰੰਥ ਸਾਹਿਬ ਕਿਸੇ ਨੂੰ ਮਨਾ ਨਹੀਂ ਕਰਦੇ, ਹਰ ਇੱਕ ਨੂੰ ਉਪਦੇਸ਼ ਦਿੰਦੇ ਨੇ। ਕਹਿਣ ਲੱਗੇ ਜਿਹੜੇ ਪੁੱਛਦੇ ਨੇ ਮੈਂ ਦੱਸ ਸਾਰਿਆਂ ਨੂੰ ਦਿੰਦਾ, ਪਰ ਜਿਹੜਾ ਕਹਿੰਦਾ ਮੈਂ ਜਾਣਾ ਹੈ ਨਾ, ਮੈਂ ਉਹਨੂੰ ਛੱਡ ਕੇ ਆਉਣਾ, ਉਹਦੇ ਮੈਂ ਨਾਲ ਜਾਣਾ। ਉਹਨੂੰ ਇਕੱਲਾ ਰਸਤਾ ਨਹੀਂ ਦੱਸਦਾ, ਉਹਦੇ ਮੈਂ ਨਾਲ ਜਾਣਾ, ਉਹਦੀ ਮੈਂ ਜ਼ਿੰਮੇਵਾਰੀ ਲੈਣਾ। ਬਾਬਾ ਲਹਿਣਾ ਜੀ ਕਹਿਣ ਲੱਗੇ ਨਹੀਂ ਮੈਂ ਤਾਂ ਜਾਣਾ ਹੈ। ਕਹਿਣ ਲੱਗੇ ਫਿਰ ਠੀਕ ਹੈ ਚੱਲ ਮੈਂ ਛੱਡ ਕੇ ਆਉਣਾ। ਹੁਣ ਉਹਨਾਂ ਨੂੰ ਨਹੀਂ ਪਤਾ, ਉਹਨਾਂ ਲਗਾਮ ਪਕੜੀ ਅੱਗੇ ਲੈ ਗਏ। ਮੈਂ ਇਹ ਗੱਲ ਇੱਥੇ ਹੀ ਛੱਡਣ ਲੱਗਾ। ਇਸੇ ਤਰ੍ਹਾਂ ਅੱਜ ਹੈ, ਤੁਸੀਂ ਆਓ, ਤੁਹਾਨੂੰ ਕੋਈ ਰੋਕੇਗਾ ਨਹੀਂ, ਲੰਗਰ ਪ੍ਰਸ਼ਾਦਾ ਪਾਣੀ ਛਕੋ, ਆਓ ਕੜਾ ਪ੍ਰਸ਼ਾਦ ਮਿਲੇਗਾ, ਕੋਈ ਰੋਕੇਗਾ ਨਹੀਂ, ਬੜਾ ਪ੍ਰਬੰਧ ਹੈ। ਹੁਣ ਇੱਥੇ ਆਪਾਂ ਇਹ ਦੁਸਾਂਝ ਹੋਰਾਂ ਨੇ ਗੱਲ ਕੀਤੀ ਹੈ, ਇਹ ਥੋੜ੍ਹਾ ਗੱਲ ਕੀਤੀ ਵੀ ਇਹ ਬੰਦੇ ਅੰਮ੍ਰਿਤਧਾਰੀ ਆਇਓ, ਨਹੀਂ ਜਿਹੜਾ ਮਰਜ਼ੀ ਆਵੇ, ਕੋਈ ਇਤਰਾਜ਼ ਨਹੀਂ, ਜਿਹੜਾ ਮਰਜ਼ੀ ਆਵੇ। ਪਰ ਗੱਲ ਅਗਲੀ ਹੈ, ਉਪਦੇਸ਼ ਤੇ ਸਾਰਿਆਂ ਨੂੰ ਮਿਲੇਗਾ, ਸਭ ਕੁਝ ਮਿਲੇਗਾ। ਜਿਹੜਾ ਕਹਿੰਦਾ ਵੀ ਮੈਨੂੰ ਸੰਸਾਰ ਤੋਂ ਨਿਰੰਕਾਰ ਤੱਕ ਦੀ ਯਾਤਰਾ ਕਰਦੇ ਹਾਂ, ਗੁਰੂ ਜੀ ਤੁਸੀਂ ਮੇਰੇ ਨਾਲ ਚੱਲੋ ਤਾਂ ਕਿ ਮੈਂ ਕਹਿ ਸਕਾਂ ਗੁਰ ਮੇਰੇ ਸੰਗ ਸਦਾ ਹੈ ਨਾਲੇ। ਫਿਰ ਗੁਰੂ ਕਹਿਣ ਲੱਗੇ ਪੁੱਤ ਫਿਰ ਇੱਕ ਸ਼ਰਤ ਹੈ। ਸ਼ਰਤ ਕੀ ਹੈ? ਸ਼ਰਤ ਹੈ ਵੀ ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਫਿਰ ਉਹਨੂੰ ਚਰਨ ਪਹੁਲ ਲੈਣੀ ਪਏਗੀ। ਹੁਣ ਅੱਗੇ ਚੱਲੀਏ। ਇਹ 9 ਪਾਤਸ਼ਾਹੀਆਂ ਦੇ ਵਿੱਚੋਂ ਸਿਲਸਿਲਾ ਚੱਲਦਾ ਰਿਹਾ। ਜਦ ਦਸਮ ਪਾਤਸ਼ਾਹ ਦਾ ਵਕਤ ਆਇਆ, ਦਸ਼ਮੇਸ਼ ਪਿਤਾ ਨੂੰ ਪਤਾ ਸੀ ਵੀ ਸਰੀਰਕ ਚੋਲੇ ਦਾ ਸਿਲਸਿਲਾ ਸਮਾਪਤ ਕਰਨਾ ਹੈ, ਉਹਨੇ ਅੱਗੇ ਨਹੀਂ ਤੋਰਨਾ, ਸਰੀਰਕ ਚੋਲੇ ਦਾ ਸਿਲਸਿਲਾ ਸਮਾਪਤ ਕਰ ਦੇਣਾ। ਤੇ ਇਸ ਲਈ
ਸਿੱਖ ਦੇ ਕੋਲ ਇੱਕ ਇਹੋ ਜਿਹਾ ਨਿਯਮ ਬਣਾ ਕੇ ਦੇਣਾ ਹੈ, ਜੇ ਤਾਂ ਕੱਲ ਇਹਨੇ ਅਧਿਆਤਮਕ ਗੱਲ ਪੁੱਛਣੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੇ, ਪਰ ਜੇ ਇਹਨੇ ਸਰੀਰਕ ਗੱਲ ਕਰਨੀ ਹੈ ਤਾਂ ਇਹ ਪੰਜ ਪਿਆਰੇ ਕਰਨਗੇ। ਸਰੀਰਕ ਕੰਮ ਪੰਜ ਪਿਆਰੇ ਕਰਨਗੇ। ਅਧਿਆਤਮਕ ਅਗਵਾਈ ਸਾਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲੇਗੀ, ਉਹ ਇਹਨਾਂ ਦੇ ਕੋਲ ਹੈ। ਹੁਣ ਗੁਰੂ ਜੀ ਨੇ ਇਹ ਪੰਜ ਪਿਆਰੇ ਸਾਜਣ ਵਾਸਤੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਬਹੁਤ ਵੱਡਾ ਇਕੱਠ ਬੁਲਾਇਆ। ਉਸ ਇਕੱਠ ਦੇ ਵਿੱਚ ਮੇਰੇ ਪਾਤਸ਼ਾਹ ਨੇ ਸਿੱਖ ਦੀ ਝੋਲੀ ਵਿੱਚ ਉਹ ਦਾਤਾਂ ਪਾਈਆਂ ਜਿਹੜੀਆਂ ਇਹਦੇ ਕੋਲ ਅੱਜ ਤੱਕ ਨਹੀਂ ਸਨ। ਮੈਂ ਬਹੁਤੀਆਂ ਦੀ ਵਿਆਖਿਆ ਨਹੀਂ ਕਰ ਪਾਵਾਂਗਾ, ਸਿਰਫ ਛੋਟੀ ਜੀ ਤੁਹਾਨੂੰ ਇੱਕ ਬੇਨਤੀ ਕਰਨ ਲੱਗਾ। ਜਿਵੇਂ ਸਾਡੇ ਨਾਮਾਂ ਨਾਲ ਅੱਜ ਤਾਂ ਚਲੋ ਅਸੀਂ ਇਹ ਸ਼ਬਦ ਰਾਖਵਾਂ ਰੱਖ ਲਿਆ, ਪਰ ਪਹਿਲੇ ਸਮੇਂ 'ਚ ਸ਼ਬਦ ਰਾਖਵਾਂ ਨਹੀਂ ਸੀ ਹੁੰਦਾ, ਹਰ ਇੱਕ ਲਈ ਨਾਲ ਜੁੜਦਾ ਸੀ। ਸਾਡੇ ਅੱਗੇ ਲੱਗਦਾ ਸੀ ਭਾਈ, ਕਿਸੇ ਦਾ ਵੀ ਨਾਂ ਹੁੰਦਾ ਸੀ ਸਿੱਖ ਦਾ, ਤੇ ਪਿੱਛੇ ਲੱਗਦਾ ਸੀ ਸਿੰਘ। ਹੁਣ ਇਹ ਦੋ ਸ਼ਬਦ ਗੁਰੂ ਨੇ ਦਿੱਤੇ ਵੀ ਜਦੋਂ ਤਾਂ ਤੈਨੂੰ ਕੋਈ ਪਿਆਰ ਕਰਨਾ ਆਵੇ, ਕਿਉਂਕਿ ਭੈ ਕਾਹੂ ਕੋ ਦੇਤ ਨਹਿ, ਤੂੰ ਕਿਸੇ ਨੂੰ ਡਰ ਦੇਣਾ ਨਹੀਂ। ਫਿਰ ਤੇਰੇ ਅੱਗੇ ਲੱਗਿਆ ਸ਼ਬਦ ਭਾਈ, ਉਹ ਬੜੇ ਪਿਆਰ ਵੰਡੇ। ਪਰ ਜਦੋਂ ਕੋਈ ਚੜ੍ਹ ਕੇ ਆਵੇ, ਕੋਈ ਹੱਦ ਲੰਘੇ, ਫਿਰ ਪਿੱਛੇ ਲੱਗਿਆ ਹੋਇਆ ਸਿੰਘ, ਤੇਰੀ ਗਰਜ ਸ਼ੇਰ ਵਰਗੀ ਹੋਵੇ। ਫਿਰ ਪੰਕਤੀ ਦਾ ਦੂਜਾ ਹਿੱਸਾ, ਨਹਿ ਭੈ ਮਾਨਤ ਆਨ। ਅਨੰਦਪੁਰ ਸਾਹਿਬ ਦੀ ਧਰਤੀ ਨੇ ਸਾਨੂੰ ਪਿਆਰਿਆਂ ਦੇ ਖਿਤਾਬ ਦਿੱਤੇ। ਪਿਆਰਿਆਂ ਦੇ ਖਿਤਾਬ ਗੁਰੂ ਨੇ ਨਾ ਪਿਆਰਾ ਸ਼ਬਦ ਮਾਂ ਨਾਲ ਲਾਇਆ, ਨਾ ਪਿਓ ਨਾਲ ਲਾਇਆ, ਨਾ ਆਪਣੇ ਪੁੱਤਰਾਂ ਨਾਲ ਲਾਇਆ, ਨਾ ਕਿਸੇ ਹੋਰ ਨਾਲ ਲਾਇਆ। ਪਿਆਰਾ ਸ਼ਬਦ ਗੁਰੂ ਨੇ ਹਮੇਸ਼ਾ ਸਿੱਖ ਨਾਲ ਲਾਇਆ। ਤੇ ਅਨੰਦਪੁਰ ਸਾਹਿਬ ਦੀ ਧਰਤੀ ਨੇ ਉਹ ਖਿਤਾਬ ਦਿੱਤੇ ਜਿਹੜੇ ਪੰਜ ਪਿਆਰੇ, ਉਹ ਕਦੇ ਟੁੱਟਣਾ ਨਹੀਂ ਇਹ ਖਿਤਾਬ। ਅੱਜ ਵੀ ਤੁਸੀਂ ਕੜਾ ਪ੍ਰਸ਼ਾਦ ਵਰਤਾਉਂਦੇ ਹੋ ਤੇ ਭਾਈ ਦਇਆ ਸਿੰਘ ਦਾ ਨਾਂ ਲੈਂਦੇ ਆ, ਉਹ ਪੰਜ ਪਿਆਰਿਆਂ ਵਿੱਚੋਂ, ਤੇ ਉਹਦੇ ਨਾਲੋਂ ਪਿਆਰਾ ਸ਼ਬਦ ਤੋੜ ਨਹੀਂ ਕਦੇ ਸਕਦੇ। ਪਿਆਰਾ ਸ਼ਬਦ ਸਾਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਮਿਲਿਆ। ਪੰਜ ਕਕਾਰ ਵੱਖੋ ਵੱਖਰੇ ਰੂਪ ਵਿੱਚ ਸਨ ਭਾਵੇਂ, ਪਰ ਪੰਜ ਕਕਾਰ ਪ੍ਰਮੁੱਖ ਤੌਰ 'ਤੇ ਸਾਨੂੰ ਅਨੰਦਪੁਰ ਸਾਹਿਬ ਤੋਂ ਮਿਲੇ। ਫਤਿਹ ਦੀ ਦਾਤ ਸਾਨੂੰ ਅਨੰਦਪੁਰ ਸਾਹਿਬ ਤੋਂ ਮਿਲੀ। ਖੰਡੇ ਬਾਟੇ ਦਾ ਜਨਮ ਸਾਨੂੰ ਅਨੰਦਪੁਰ ਸਾਹਿਬ ਤੋਂ ਮਿਲਿਆ। ਤੇ ਸਾਡੇ ਜੀਵਨ ਵਿੱਚ ਇਹ ਇੱਕ ਸਾਂਝ ਗੁਰੂ ਅਤੇ ਚੇਲੇ ਦਾ, ਇਹ ਸਾਨੂੰ ਅਨੰਦਪੁਰ ਸਾਹਿਬ ਤੋਂ ਮਿਲਿਆ। ਪੰਜਾਂ ਦਾ ਸਿਲਸਿਲਾ ਜਿਹੜਾ ਚੱਲਿਆ, ਇਹ ਸਾਨੂੰ ਅਨੰਦਪੁਰ ਸਾਹਿਬ ਤੋਂ ਮਿਲਿਆ। ਪੰਜ ਕਕਾਰਾਂ ਦੀ ਵਰਦੀ ਸਾਨੂੰ ਅਨੰਦਪੁਰ ਸਾਹਿਬ ਤੋਂ ਮਿਲੀ। ਬੜੀਆਂ ਦਾਤਾਂ ਨੇ ਐਸੀਆਂ ਜਿਹੜੀਆਂ ਅਨੰਦਪੁਰ ਸਾਹਿਬ ਤੋਂ ਮਿਲੀਆਂ, ਔਰ ਇੱਕ ਇੱਕ ਦਾਤ ਬੜੀ ਕੀਮਤੀ ਸੀ। ਮੈਂ ਹੁਣ ਜ਼ਿਆਦਾ ਉੱਧਰਲੇ ਪਾਸੇ ਨਹੀਂ ਜਾ ਸਕਾਂਗਾ, ਕਿਸੇ ਵੇਲੇ ਵਕਤ ਮਿਲਿਆ ਤੁਹਾਡੇ ਨਾਲ ਸਾਂਝ ਪਾਵਾਂਗਾ ਵੀ ਬਾਟੇ ਦਾ ਅਰਥ ਕੀ ਹੈ, ਖੰਡੇ ਦਾ ਅਰਥ ਕੀ ਹੈ, ਵਿੱਚ ਪਾਏ ਪਤਾਸਿਆਂ ਦਾ ਅਰਥ ਕੀ ਹੈ, ਜਲ ਦਾ ਅਰਥ ਕੀ ਹੈ, ਤੇ ਬਾਣੀਆਂ ਦਾ ਅਰਥ ਕੀ ਹੈ। ਇਹ ਕਿਸੇ ਵੇਲੇ ਫਿਰ ਸਹੀ, ਅੱਜ ਨਹੀਂ। ਮੈਂ ਦੂਜਾ ਪੱਖ ਸਾਂਝਾ ਕਰਨਾ ਚਾਹੁੰਦਾ। ਆਪਾਂ ਇੱਕ ਝਲਕ ਦੇਖਣ ਦੀ ਕੋਸ਼ਿਸ਼ ਕਰੀਏ ਵੀ ਖੰਡੇ ਬਾਟੇ ਦੀ ਪੌਲ ਨੇ ਬਹਾਦਰੀ ਭਾਵੇਂ ਪਹਿਲਾਂ ਵੀ ਸੀ ਸਿੱਖਾਂ 'ਚ, ਇਸ ਗੱਲ 'ਚ ਕੋਈ ਗੱਲ ਦੋ ਰਾਮਾਂ ਨਹੀਂ। 6ਵੇਂ ਪਾਤਸ਼ਾਹ ਤੋਂ ਜੰਗ ਲੜਦੇ ਆ ਰਹੇ हैं, ਪਰ ਇੱਕ ਕੈਸੀ ਗੁਲਾਮੀ ਉਤਾਰ ਦਿੱਤੀ। ਦੇਖੋ ਕਦੇ 14 ਸਾਲਾਂ ਦਾ ਇੱਕ ਰਾਜਪੂਤਾਂ ਦਾ ਲੜਕਾ, ਜਿਨ੍ਹਾਂ ਦੇ ਘਰ ਵਿੱਚ ਇਹ ਕਹਾਣੀ ਰੋਜ਼ ਵਾਪਰਦੀ ਹੈ, ਕੋਈ ਨਵੀਂ ਨਹੀਂ ਸੀ। ਕਈ ਵਾਰੀ ਸ਼ਿਕਾਰ ਕਰਨ ਜਾਣਾ, ਸ਼ਿਕਾਰ ਕਰਕੇ ਲਿਆਂਦੇ ਹੋਏ ਉਹਨਾਂ ਜਾਨਵਰਾਂ ਨੂੰ ਘਰੇ ਜਿਵੇਂ ਜਿਵੇਂ ਉਹਨਾਂ ਦੀ ਮਰਿਆਦਾ ਸੀ ਬਣਾ ਕੇ ਰੋਜ਼ ਉਹਨਾਂ ਨੇ ਛਕਣਾ, ਇਹ ਉਹਨਾਂ ਦਾ ਕੰਮ ਸੀ। ਉਹਲੇ ਕੋਈ ਨਵੀਂ ਗੱਲ ਨਹੀਂ ਸੀ। ਪਰ ਉਹ 14 ਸਾਲਾਂ ਦਾ ਲੜਕਾ, ਇੱਕ ਦਿਨ ਉਹਨੇ ਮਿਰਗਣੀ ਦਾ ਸ਼ਿਕਾਰ ਕੀਤਾ। ਪੇਟ ਵਿੱਚੋਂ ਤੜਫਦੇ ਬੱਚਿਆਂ ਦੀ ਮੌਤ ਦੇਖ ਕੇ ਮਨ ਇਤਨਾ ਕੁਰਲਾ ਉੱਠਿਆ, ਕੇਵਲ ਤੀਰ ਕਮਾਨ ਹੀ ਨਹੀਂ ਛੱਡਿਆ, ਘਰ ਵੀ ਛੱਡ ਦਿੱਤਾ। ਕੇਵਲ ਘਰ ਵੀ ਨਹੀਂ ਛੱਡਿਆ, ਮਾਂ ਬਾਪ ਵੀ ਛੱਡ ਦਿੱਤੇ। ਸਭ ਕੁਝ ਨੂੰ ਛੱਡ ਕੇ ਪਹਿਲਾਂ ਚਾਣਕੀ ਦਾਸ, ਫਿਰ ਰਾਮ ਜੀ ਦਾਸ, ਫਿਰ ਔਗੜਨਾਥ, 3 ਗੁਰੂ ਧਾਰਨ ਕੀਤੇ। 24 ਸਾਲ ਜ਼ਿੰਦਗੀ ਦੇ ਲੰਘੇ।
ਮਾਲਾ ਫੇਰਦੇ ਹਾਂ, ਡੇਰਿਆਂ 'ਚ ਫਿਰਦੇ ਹਾਂ। 24 ਸਾਲਾਂ ਮਗਰੋਂ ਉਹਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੋਏ। ਇੱਕ ਵਾਰੀ ਜੁੜਿਆ ਨਾਲ ਤੇ ਭੁੱਲ ਗਿਆ ਸਭ ਕੁਝ, ਗੁਰੂ ਦਾ ਸਿੱਖ ਬਣ ਗਿਆ। ਮੈਂ ਸੰਖੇਪ ਵਿੱਚ ਬੇਨਤੀ ਕਰ ਰਿਹਾ, ਗੁਰੂ ਕਾ ਸਿੱਖ ਬਣ ਕੇ ਤਰਥੱਲੀ ਮਚਾਈ। ਤੁਸੀਂ ਦੇਖੋ ਕਦੇ ਇਸ ਗੱਲ ਨੂੰ, ਵਕਤ ਮਿਲਿਆ ਨਾ ਕਿਤੇ ਸਮਾਣਾ, ਠਸਕਾ, ਘੁੜਾਮ, ਇਹ ਪੰਜਾਬ ਦੇ ਪਿੰਡ ਨੇ। ਇਹਦੇ ਲਾਗੇ ਇੱਕ ਥਨੇਸਰ ਹੈ। ਥਨੇਸਰ ਬਾਬਾ ਬੰਦਾ ਸਿੰਘ ਬਹਾਦਰ ਨੇ ਥਨੇਸਰ ਦੀ ਧਰਤੀ ਦੇ ਉੱਤੇ ਇੱਕ ਪਿੱਲਰ ਲਾ ਦਿੱਤਾ ਸੀ। ਉਸ ਵੇਲੇ ਲੱਕੜ ਦੀ ਲਾਇਆ ਸੀ ਉਹਨੇ, ਅੱਜ ਉਹ ਨਹੀਂ ਕੌਮ ਸਾਂਭ ਸਕੀ। ਉਸ ਪਿੱਲਰ ਦੇ ਉੱਤੇ ਲਿਖ ਕੇ ਲਾ ਦਿੱਤਾ ਸੀ ਵੀ ਇਹ ਦਿੱਲੀ ਦੇ ਬਾਦਸ਼ਾਹ, ਤੇਰੀ ਹਕੂਮਤ ਇੱਥੋਂ ਤੱਕ ਹੈ, ਅੱਗੇ ਨਹੀਂ ਹੈ। ਥਨੇਸਰ ਤੋਂ ਅੱਗੇ ਪੰਜਾਬ ਵਾਲੇ ਪਾਸੇ ਨੂੰ ਉਹਨੇ ਪਿੱਲਰ ਬਣਾ ਕੇ ਲਾ ਦਿੱਤਾ ਸੀ, ਉੱਤੇ ਲਿਖ ਦਿੱਤਾ ਸੀ ਭਈ ਇਸ ਤੋਂ ਅੱਗੇ ਤੇਰੀ ਹਕੂਮਤ ਨਹੀਂ ਹੈ। ਉਹ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਉਹਨੂੰ ਪਕੜ ਕੇ ਲੈ ਗਏ, 8 ਸਾਲਾਂ ਦਾ ਜੀਵਨ ਹੈ ਸਿਰਫ ਉਹਦਾ ਗੁਰੂ ਨਾਲ ਸਾਂਝਾ। ਜਦੋਂ ਪਕੜ ਕੇ ਲੈ ਕੇ ਚਲੇ ਗਏ ਤੇ ਇੱਕ ਬੇਨਤੀ ਕਰਾਂ, ਮਾਫ ਕਰਿਓ, ਸਾਡੀ ਕੌਮ ਹਜੇ ਕਈ ਪੱਖਾਂ ਤੋਂ ਅਵੇਸਲੀ ਹੈ, ਬਹੁਤ ਅਵੇਸਲੀ ਹੈ। ਭਾਈ ਮਨੀ ਸਿੰਘ, ਉਹਨਾਂ ਦੇ ਪਰਿਵਾਰ ਦੇ ਕਿੰਨੇ ਸ਼ਹੀਦ ਨੇ, ਪਰ ਆਪਣੇ ਦਿਮਾਗ 'ਚ ਸੋਚ ਕੇ ਦੇਖੋ ਵੀ ਤੁਸੀਂ ਕਿਤੇ ਭਾਈ ਮਨੀ ਸਿੰਘ ਦਾ ਗੁਰਦੁਆਰਾ ਪੰਜਾਬ ਦੀ ਧਰਤੀ 'ਤੇ ਸੁਣਿਆ? ਜਿਸ ਬੰਦੇ ਦੇ ਪਰਿਵਾਰ ਵਿੱਚੋਂ ਸੈਂਕੜੇ ਅੱਗੇ ਅੱਗੇ ਕੜੀਆਂ ਜੋੜ ਲਈਏ ਤੇ ਕਿੰਨਾ ਕੁਛ ਨਿਕਲਦਾ ਹੈ। ਜਿਹਨੇ ਲੰਮੇਰਾ ਸਮਾਂ ਕੌਮ ਦੀ ਅਗਵਾਈ ਕੀਤੀ, ਤੇ ਉਸ ਭਾਈ ਮਨੀ ਸਿੰਘ ਦਾ ਗੁਰਦੁਆਰਾ ਪੰਜਾਬ ਦੀ ਧਰਤੀ 'ਤੇ ਸੁਣਿਆ ਤੁਸੀਂ? ਭਾਈ ਬਚਿੱਤਰ ਸਿੰਘ ਦਾ ਗੁਰਦੁਆਰਾ ਸੁਣਿਆ ਤੁਸੀਂ? ਹਾਂ, ਛੋਟਾ ਮੋਟਾ ਜਿਹੜਾ ਦੂਜੇ ਧਰਮਾਂ ਨਾਲ ਸੰਬੰਧਿਤ ਉਹਨੇ ਬਣਾ ਲਿਆ, ਗੱਲ ਵੱਖਰੀ ਹੈ। ਭਾਈ ਉਦੈ ਸਿੰਘ ਦਾ ਗੁਰਦੁਆਰਾ ਸੁਣਿਆ? ਭਾਈ ਅਜਬ ਸਿੰਘ, ਭਾਈ ਅਜੈਬ ਸਿੰਘ, ਭਾਈ ਦਾਨ ਸਿੰਘ, ਭਾਈ ਮਾਨ ਸਿੰਘ, ਇੱਥੋਂ ਤੱਕ ਭਾਈ ਦਿਆਲਾ ਭਾਈ ਮਨੀ ਸਿੰਘ ਦਾ ਭਰਾ ਹੈ, ਸਕਾ ਭਰਾ ਹੈ ਭਾਈ ਦਿਆਲਾ, ਜਿਹੜਾ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸ਼ਹਾਦਤ ਦਿੰਦਾ, ਦੇਗ ਵਿੱਚ ਉਬਲ ਕੇ। ਇਹ ਭਾਈ ਮਨੀ ਸਿੰਘ ਦਾ ਸਕਾ ਭਰਾ ਹੈ। ਸੁਣਿਆ ਕਦੇ ਗੁਰਦੁਆਰਾ ਤੁਸੀਂ? ਇਵੇਂ ਹੀ ਬਾਬਾ ਬੰਦਾ ਸਿੰਘ ਬਹਾਦਰ ਨਾਲ ਅਸੀਂ ਕੀਤਾ। ਮੈਨੂੰ ਆਸ ਹੈ ਵੀ ਸ਼ਾਇਦ ਕੋਈ ਗਿਆ ਹੋਵੇ ਮਹਿਰੌਲੀ, ਕੁਤਬ ਮੀਨਾਰ ਦੇ ਲਾਗੇ, ਬਖਤਿਆਰ ਕਾਕੀ ਸ਼ੇਖ ਫਰੀਦ ਦਾ ਉਸਤਾਦ, ਉਹਦੀ ਜਗ੍ਹਾ ਬਣੀ ਹੋਈ ਬੜੀ ਵੱਡੀ, ਕੁਤਬ ਮੀਨਾਰ ਦੇ ਲਾਗੇ ਜਦੋਂ ਦਿੱਲੀ ਉਤਰੋ ਤੇ ਕਦੇ ਨਾ ਕਦੇ ਦੇਖ ਕੇ ਜਾਇਓ। ਉੱਥੇ ਮਹਿਰੌਲੀ ਹੈ। ਇਹ ਮਹਿਰੌਲੀ ਦੇ ਵਿੱਚ ਬਹਾਦਰ ਸ਼ਾਹ ਦਾ ਬੰਗਲਾ ਸੀ, ਉਹਦੀ ਰਿਹਾਇਸ਼ ਸੀ। ਉਹਦੇ ਸਾਹਮਣੇ ਬੂਹੇ ਅੱਗੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਸੀ। ਜਿਹੜਾ ਚਾਂਦਨੀ ਚੌਂਕ ਹੈ ਉਹਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਦੇ ਸਿੰਘ ਸ਼ਹੀਦ ਕੀਤੇ ਗਏ ਸੀ। ਮੈਂ ਗੱਲ ਨੇੜੇ ਕਰਦੇ ਹਾਂ ਬਿਲਕੁਲ। ਉਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਸ਼ਹੀਦ ਕਰਨ ਲੱਗੇ ਤੇ ਉਹਨੂੰ ਫਰੈਕਸ਼ੀਅਰ ਪੁੱਛਦਾ, ਉਸ ਵਕਤ ਦਾ ਹਾਕਮ, ਕਹਿਣ ਲੱਗਿਆ ਵੀ ਮੈਨੂੰ ਤੇਰੇ ਬਾਰੇ 'ਚ ਬੜਾ ਕੁਝ ਦੱਸਿਆ, ਤੇਰਾ ਪਿਛੋਕੜ ਮੈਨੂੰ ਪਤਾ ਲੱਗਿਆ, ਤੂੰ ਕਈ ਵਾਰੀ ਥਿੜਕੇ ਆ, ਕਈ ਵਾਰੀ ਗੁਰੂ ਬਦਲੇ, ਚਾਣਕੀ ਦਾਸ, ਰਾਮ ਜੀ ਦਾਸ, ਔਗੜਨਾਥ, ਤੇ ਮੁੜ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਬਣਾ ਲਿਆ। ਮੈਂ ਤੈਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਛੱਡ ਨਾ ਕੰਮਾਂ ਨੂੰ, ਤੂੰ ਵਧੀਆ ਡੇਰੇਦਾਰ ਬੰਦਾ, ਤੂੰ ਤਾਂ ਬਹੁਤ, ਤੇਰੀ ਮਾਣ ਪ੍ਰਤਿਸ਼ਠਾ ਵਡਿਆਈ, ਜਾਂ ਮੁੜ ਡੇਰਾ ਬਣਾ, ਛੱਡ ਨਾ ਕੰਮਾਂ ਨੂੰ। ਤੂੰ ਮਿਰਗਣੀ ਦੇ ਬੱਚਿਆਂ ਨੂੰ ਦੇਖ ਕੇ ਡਰ ਗਿਆ ਸੀ ਨਾ, ਤੇ ਮੈਨੂੰ ਲੱਗਦਾ ਵੀ ਜੋ ਕਹਿਰ ਅਸੀਂ ਤੇਰੇ ਤੇ ਢਾਉਣਾ ਤੂੰ ਦੇਖ ਨਹੀਂ ਸਕਣਾ। ਫਿਰ ਜੋ ਬਦਲੇਗਾ ਇੰਨਾ ਨੁਕਸਾਨ ਕਰਵਾ ਕੇ, ਪਹਿਲਾਂ ਹੀ ਬਦਲ ਜਾ, ਮੈਂ ਤੈਨੂੰ ਵਕਤ ਦਿੰਦਾ। ਬਾਬਾ ਬੰਦਾ ਸਿੰਘ ਬਹਾਦਰ ਖੁਸ਼ ਹੋ ਕੇ ਕਹਿਣ ਲੱਗੇ, ਕਹਿੰਦੇ ਇਹ ਤਾਂ ਸੁਣ ਲਿਆ ਤੂੰ ਵੀ ਮਿਰਗਣੀ ਦੇ ਬੱਚੇ ਦੇਖ ਕੇ ਮੇਰੀ ਹਾਲਤ ਬੜੀ ਬਦਲ ਗਈ ਸੀ, ਮੈਂ ਘਰ ਛੱਡ ਕੇ ਆ ਗਿਆ। ਸੁਣਿਆ ਤੂੰ, ਬਿਲਕੁਲ ਠੀਕ ਸੁਣਿਆ।
ਪਰ ਤੂੰ ਫਿਰ ਦੂਜਾ ਪੱਖ ਨਹੀਂ ਸੁਣਿਆ। ਉਹ ਕਹਿੰਦੇ ਉਹ ਕੀ? ਕਹਿੰਦੇ ਦੂਜਾ ਪੱਖ ਇਹ ਆ ਵੀ ਜਿਹਨੂੰ ਚਮਕੌਰ ਦੀ ਗੜੀ ਵਿੱਚ ਜਾਂ ਸਰਹੰਦ ਦੀਆਂ ਦੀਵਾਰਾਂ 'ਚ ਚੁਣ ਕੇ ਸ਼ਹੀਦ ਕੀਤਾ ਗਿਆ ਨਾ, ਉਹਨਾਂ ਬੱਚਿਆਂ ਨੇ ਵੀ ਮੇਰੀ ਜ਼ਿੰਦਗੀ ਬਦਲਾ ਦਿੱਤੀ। ਮੈਂ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦੀ ਸ਼ਹਾਦਤ ਸੁਣੀ ਹੈ। 24 ਸਾਲ ਜਿਸ ਹੱਥਾਂ ਨੇ ਮਾਲਾ ਫੇਰੀ ਉਹ ਛੱਡ ਦਿੱਤੀਆਂ ਮੈਂ। ਉਹਨਾਂ ਸਾਹਿਬਜ਼ਾਦਿਆਂ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੇ ਮੇਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਉਹ ਵੀ ਬੱਚੇ ਹੀ ਨੇ, 7 ਸਾਲ ਤੇ 9 ਸਾਲ ਦੇ। ਹਾਂ, ਫਰਕ ਜ਼ਰੂਰ ਹੈ, ਫਰਕ ਇਹ ਹੈ ਵੀ ਮਿਰਕਣੀ ਦੇ ਬੱਚਿਆਂ ਨੂੰ ਦੇਖ ਕੇ ਮੈਂ ਬਦਲਿਆ ਸੀ, ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਦੇਖ ਕੇ ਮੈਂ ਬਦਲਿਆ ਸੀ। ਪਰ ਫਰਕ ਸਿਰਫ ਇੰਨਾ, ਮਿਰਕਣੀ ਦੇ ਬੱਚੇ ਇਕੱਲੇ ਮਰ ਗਏ ਸਨ, ਪਰ ਸਾਹਿਬਜ਼ਾਦੇ ਅਡੋਲ ਰਹਿ ਕੇ ਆਪਣੀ ਕੌਮ ਦਾ ਨੀਂਹ ਪੱਥਰ ਰੱਖ ਗਏ ਨੇ। ਉਸ ਨੀਂਹ ਪੱਥਰ ਦੇ ਉੱਤੇ ਮੈਂ ਖਾਲਸਾ ਰਾਜ ਦੀ ਉਸਾਰੀ ਕਰਨੀ ਆ। ਹੁਣ ਚੇਤਾ ਰੱਖਿਓ ਜੇ ਹੁਣ ਮੈਂ ਜਿਵੇਂ ਉਹ ਸਾਹਿਬਜ਼ਾਦੇ ਨਹੀਂ ਨਾ ਡੋਲੇ, ਮੈਂ ਡੋਲਾਂਗਾ ਨਹੀਂ। ਕਹਿਣ ਲੱਗੇ ਮੈਂ ਤੈਨੂੰ ਫਿਰ ਦੱਸਣਾ ਚਾਹੁੰਦਾ। ਦੱਸੋ? ਕਹਿਣ ਲੱਗੇ ਗੱਲ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦੀ ਨਹੀਂ, ਅੱਜ ਤੇਰੇ ਖੁਦ ਦੇ ਪੁੱਤ ਦੀ ਹੈ, ਤੇਰੇ ਖੁਦ ਦੇ ਪੁੱਤ ਦੀ ਹੈ। ਕਹਿੰਦੇ ਕੋਈ ਗੱਲ ਨਹੀਂ, ਉਹ ਸਿਖਾ ਗਿਆ ਮੈਨੂੰ ਪੁੱਤਰਾਂ ਨਾਲ ਕਿਵੇਂ ਵਰਤਣਾ ਹੈ। ਫਿਰ ਅਕਸ਼ਰ ਹੈਰਾਨ ਹੋਇਆ, ਕਹਿੰਦੇ ਮੰਨਣ ਵਾਲਾ ਬੰਦਾ ਨਹੀਂ ਹੈ। ਇਵੇਂ ਕਰਨੇ ਇੱਕ ਵਾਰੀ ਨੂੰ ਦਿਖਾਉਣੇ ਉਦਾਹਰਨ, ਫਿਰ ਪਛਤਾਏਗਾ। ਹੁਣ ਇੱਕ ਪਾਸੇ ਉਹਦੀ ਘਰ ਵਾਲੀ ਬੈਠੀ ਹੈ, ਦੂਜੇ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਬੈਠਾ, ਜਕੜਿਆ ਹੋਇਆ ਹੱਥਾਂ ਪੈਰਾਂ ਤੋਂ। ਵਿੱਚ ਘਰ ਉਹਦੇ ਬੱਚੇ ਨੂੰ ਲਿਆਂਦਾ, 4 ਸਾਲਾਂ ਦਾ ਬੱਚਾ ਹੈ, ਅਜੈ ਸਿੰਘ। ਬੱਚੇ ਦੇ ਕੇਸ ਲੰਮੇ ਸਨ, ਕੇਸਾਂ ਨੂੰ ਹੱਥਾਂ ਨੂੰ ਪਾ ਕੇ ਜੂੜੇ ਨੂੰ ਆਪਣੇ ਹੱਥ ਦੁਆਲੇ ਲਪੇਟ ਕੇ ਤੇ ਦੂਜੇ ਹੱਥ ਨਾਲ ਉਹਦੀਆਂ ਬਾਹਾਂ ਪਕੜ ਕੇ ਉੱਤੇ ਨੂੰ ਖਿੱਚ ਲਈਆਂ। ਦੂਜਾ ਬੰਦਾ ਆਇਆ, ਉਹਨੇ ਦੋਵੇਂ ਲੱਤਾਂ ਪਕੜ ਕੇ ਖਿੱਚ ਲਈਆਂ ਪਿੱਛੇ ਨੂੰ। ਹੁਣ ਬੱਚੇ ਦਾ ਸਰੀਰ ਉੱਤੋਂ ਵੀ ਖਿੱਚਿਆ ਹੋਇਆ, ਥੱਲੇ ਵੀ ਖਿੱਚਿਆ ਹੋਇਆ। ਉਹਦੇ ਸਰੀਰ ਤੇ ਪਾਇਆ ਕੱਪੜਾ ਪਾੜ ਦਿੱਤਾ। ਹੱਥ ਵਿੱਚ ਲੈ ਕੇ ਖੰਜਰ ਬੇਦਰਦੀ ਨੇ ਉਸ ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤ ਦੇ ਛਾਤੀ ਵਿੱਚ ਖੰਜਰ ਖੋਭ ਕੇ ਤੇ ਚੰਗੀ ਤਰ੍ਹਾਂ ਉਹਨੂੰ ਵਿੱਚ ਘੁਮਾ ਕੇ ਖੰਜਰ ਨੂੰ ਪਾਸੇ ਰੱਖ ਦਿੱਤਾ। ਦੋਵੇਂ ਹੱਥ ਪਾ ਕੇ ਕਾੜ ਕਰਕੇ ਹੱਡੀਆਂ ਤੋੜ ਦਿੱਤੀਆਂ। ਹੱਡੀਆਂ ਦੇ ਥੱਲੇ ਤੜਫਦਾ ਹੋਇਆ ਦਿਲ ਉਹ ਕੱਢਿਆ, ਅੰਦਰਾਂ ਟੁੱਟਦੀਆਂ ਨਹੀਂ, ਉੱਤੇ ਪੈਰ ਰੱਖ ਲਿਆ। ਪੈਰ ਰੱਖ ਕੇ ਅੰਦਰਾਂ ਨੂੰ ਤੋੜ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਤੁੰਨ ਦਿੱਤਾ। ਉਹਦਾ ਆਪਣਾ ਸਾਰਾ ਦਾੜਾ ਭਰ ਗਿਆ ਜੇ ਆਪਣੇ ਪੁੱਤ ਦੇ ਖੂਨ ਨਾਲ। ਅੱਜ ਉਹ ਦੇਖ ਕੇ ਹੈਰਾਨ ਹੋ ਗਿਆ। ਮੈਂ ਇੱਕ ਬੇਨਤੀ ਕਰਾਂ, ਸਿੱਖੀ ਖਾਲਸਾ ਬਿਲਕੁਲ ਵੱਖਰਾ। ਮੇਰੇ ਕੋਲ ਇੰਨਾ ਵਕਤ ਨਹੀਂ ਹੁੰਦਾ, ਮੇਰੇ ਤੋਂ ਬਾਅਦ ਬਹੁਤ ਪਿਆਰੇ ਬੁਲਾਰੇ ਹੁੰਦੇ ਨੇ, ਮੈਂ ਵਕਤ ਉਹਨਾਂ ਦਾ ਲੈਣਾ ਵੀ ਨਹੀਂ ਚਾਹੁੰਦਾ, ਗਿਆਨੀ ਸਰੂਪ ਸਿੰਘ ਜੀ ਹੋਰਾਂ ਦਾ। ਪਰ ਮੈਂ ਬੇਨਤੀ ਕਰਾਂ, ਸਾਡੀ ਸਾਰੀ ਦਾਸਤਾਂ ਵੱਖਰੀ ਹੈ। ਸਾਡੀਆਂ ਭੇਟਾਵਾਂ ਨੇ, ਤਨ ਮਨ ਅਰਪੋ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਸਾਡੇ ਹਾਰ ਬਾਜ਼ਾਰਾਂ 'ਚ ਵਿਕਣ ਵਾਲੇ ਨਹੀਂ, ਸਾਡੇ ਹਾਰ ਮੀਨ ਮੰਨੂ ਦੀ ਜੇਲ੍ਹ ਵਿੱਚੋਂ ਮਿਲਦੇ ਨੇ, ਜਿੱਥੇ ਬੀਬੀਆਂ ਗਲਾਂ 'ਚ ਆਪਣੇ ਪੁੱਤਾਂ ਦੇ ਹਾਰ ਪਵਾ ਕੇ ਗੁਰੂ ਦੇ ਜੈਕਾਰੇ ਛੱਡਦੀਆਂ ਨੇ। ਅੱਜ ਵੀ ਇੱਕ ਇਹ ਅਦੁੱਤੀ ਤੋਹਫਾ ਹੈ। ਜਦੋਂ ਉਹਦਾ ਕਲੇਜਾ ਮੂੰਹ ਵਿੱਚ ਪਾ ਕੇ ਬਾਬਾ ਬੰਦਾ ਸਿੰਘ ਬਹਾਦਰ ਦਾ ਸਾਰਾ ਚਿਹਰਾ ਲਹੂ ਨਾਲ ਭਰ ਗਿਆ ਤੇ ਉਹਨੇ ਗੱਜ ਕੇ ਜੈਕਾਰਾ ਲਾਇਆ। ਜ਼ਾਲਮ ਹੈਰਾਨ ਹੋਇਆ, ਕਹਿੰਦਾ ਮੈਂ ਸੋਚਿਆ ਸੀ ਤੂੰ ਡਰ ਜਾਏਗਾ ਆਪਣੇ ਪੁੱਤ ਦਾ ਕਲੇਜਾ ਦੇਖ ਕੇ, ਤੂੰ ਜੈਕਾਰੇ ਲਾਉਣਾ? ਕਹਿੰਦਾ ਹਾਂ, ਮੈਂ ਗੁਰੂ ਗੋਬਿੰਦ ਸਿੰਘ ਦਾ ਸ਼ੁਕਰ ਕਰਨਾ ਚਾਹੁੰਦਾ। ਕਿਸ ਗੱਲ ਦਾ? ਕਹਿਣ ਲੱਗੇ, ਉਹ ਪਾਤਸ਼ਾਹ, ਜਦੋਂ ਤੇਰਾ ਪਰਿਵਾਰ ਸ਼ਹੀਦ ਹੋਇਆ ਸੀ ਨਾ, ਉਦੋਂ ਸਾਰਾ ਪਰਿਵਾਰ ਇਕੱਠਾ ਨਹੀਂ ਸੀ। ਵੱਡੇ ਪੁੱਤ ਸ਼ਹੀਦ ਹੋਏ, ਉਦੋਂ ਮਾਂ ਕੋਲ ਨਹੀਂ ਹੈ, ਦਾਦੀ ਕੋਲ ਨਹੀਂ ਹੈ। ਛੋਟੇ ਪੁੱਤ ਸ਼ਹੀਦ ਹੋਏ, ਦਾਦੀ ਕੋਲ ਹੈ ਪਰ ਨਾ ਕੋਲ ਮਾਂ ਹੈ, ਨਾ ਕੋਲ ਬਾਪ ਹੈ। ਜਦੋਂ ਤੇਰਾ ਪਰਿਵਾਰ ਸ਼ਹੀਦ ਹੋਇਆ, ਉਦੋਂ ਸਾਰਾ ਪਰਿਵਾਰ ਨਹੀਂ ਸੀ ਇਕੱਠਾ।
ਮੈਂ ਕਿੱਡਾ ਸੁਭਾਗਾ ਜਦੋਂ ਅੱਜ ਮੇਰਾ ਪੁੱਤ ਸ਼ਹੀਦ ਹੋਇਆ ਤੇ ਮੇਰਾ ਪਰਿਵਾਰ ਇਕੱਠਾ। ਇਹਦੀ ਮਾਂ ਨੇ ਵੀ ਦੇਖਿਆ ਸ਼ਹੀਦ ਹੁੰਦਾ, ਇਹਦੇ ਬਾਪ ਨੇ ਵੀ ਦੇਖਿਆ ਸ਼ਹੀਦ ਹੁੰਦਾ। ਇਹ ਤਾਂ ਸੋਚਦੇ ਸਨ ਬਾਪ ਡੋਲ ਜਾਏਗਾ, ਪਰ ਮੈਂ ਸ਼ੁਕਰ ਕਰਨਾ ਗੁਰੂ ਗੋਬਿੰਦ ਸਿੰਘਾ, ਤੂੰ ਬਾਪ ਨੂੰ ਕੀ ਡੋਲਣ ਦੇਣਾ ਸੀ, ਤੂੰ ਤਾਂ ਮਾਂ ਨੂੰ ਵੀ ਨਾ ਡੋਲਣ ਦਿੱਤਾ। ਤੂੰ ਮਾਂ ਨੂੰ ਵੀ ਨਹੀਂ ਡੋਲਣ ਦਿੱਤਾ। ਅੱਜ ਮੈਂ ਤੁਹਾਡੇ ਚਰਨਾਂ ਵਿੱਚ ਇੱਕ ਬੇਨਤੀ ਕਰਨਾ ਹੈ। ਅੰਮ੍ਰਿਤ ਛਕਣ ਦਾ ਅਰਥ ਖੰਡੇ ਬਾਟੇ ਦੀ ਪਹੁਲ ਲੈਣ ਦਾ ਅਰਥ ਮੈਂ ਆਪਣਾ ਆਪ ਗੁਰੂ ਗੋਬਿੰਦ ਸਿੰਘ ਨੂੰ ਪਕੜਾਉਣ ਲੱਗਾ। ਸਤਿਗੁਰੂ ਸੰਸਾਰ ਤੋਂ ਲੈ ਕੇ ਨਿਰੰਕਾਰ ਤੱਕ ਦੇ ਰਾਹ ਵਿੱਚ ਬੜੀਆਂ ਮੁਸੀਬਤਾਂ ਨੇ, ਪਰ ਮੈਂ ਸੁਣਿਆ ਬਿਖੜੇ ਦਾਮ ਲੰਘਾਵੇ ਮੇਰਾ ਸਤਿਗੁਰ, ਸੁਖ ਸਹਿਜ ਸੇਤੀ ਕਰ ਜਾਤੇ। ਮੇਰਾ ਸਤਿਗੁਰੂ ਬਿਖੜੇ ਦਾਮ ਲੰਘਾ ਦਿੰਦਾ। ਤੇ ਕਿਰਪਾ ਕਰੋ, ਮੈਂ ਜ਼ਿੰਦਗੀ ਦੇ ਰਾਹਾਂ 'ਤੇ ਤੁਹਾਡਾ ਸਾਥ ਚਾਹੁੰਦਾ। ਸੱਚ ਕਰਕੇ ਜਾਣਿਓ, ਜਿਸ ਦਿਨ ਕੋਈ ਗੁਰੂ ਲਈ ਆਪਣਾ ਆਪਾ ਭੇਟਾ ਕਰ ਦਿੰਦਾ, ਗੁਰੂ ਸਿੱਖ ਲਈ ਸਰਬੰਸ ਵਾਰਨ ਲਈ ਤਿਆਰ ਹੋ ਜਾਂਦਾ। ਆਓ ਪਿਆਰਿਓ, ਗੁਰੂ ਦੇ ਦੱਸੇ ਰਾਹ 'ਤੇ ਤੁਰੀਏ। 2 ਤਰੀਕ ਨੂੰ ਖੰਡੇ ਬਾਟੇ ਦੀ ਪਹੁਲ ਲੈ ਕੇ ਗੁਰੂ ਚਰਨਾਂ ਵਿੱਚ ਆਪਣਾ ਜੀਵਨ ਸਮਰਪਿਤ ਕਰੀਏ, ਤਾਂ ਕਿ ਗੁਰੂ ਦੀਆਂ ਖੁਸ਼ੀਆਂ ਲੈ ਸਕੀਏ। ਕੱਲ੍ਹ ਰੋਜ਼ ਤੇ ਪਰਸੋਂ ਰੋਜ਼ ਜਿਹੜੇ ਨਹੀਂ ਵੀ ਆਉਂਦੇ ਨਾ ਗੁਰੂ ਘਰ, ਉਹ ਜ਼ਰੂਰ ਆਇਓ, ਕਿਉਂਕਿ ਦਿੱਲੀ ਦੀਆਂ ਉਹ ਅਤਿਅੰਤ ਵੱਡੀਆਂ ਵੱਡੀਆਂ ਮੱਚਦੀਆਂ ਲਾਟਾਂ, ਜਿਹੜੀਆਂ ਅੱਗ ਦੀਆਂ ਨਹੀਂ, ਸਿੱਖਾਂ ਦੇ ਸਰੀਰਾਂ ਦੀਆਂ ਲਾਟਾਂ, ਉਹਨਾਂ ਦਾ ਸੇਕ ਮਹਿਸੂਸ ਕਰਨਾ। 2 ਦਿਨਾਂ 'ਚ ਆਪਾਂ ਨੇ ਦਿੱਲੀ ਵਿੱਚ ਹੋਏ ਕਤਲੇਆਮ ਦੀ ਗੱਲ ਕਰਨੀ ਹੈ। ਭੁੱਲਾਂ ਚੁੱਕਾਂ ਦੀ ਖਿਮਾ ਪਿਆਰ ਨਾਲ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਿੱਖ ਇਤਿਹਾਸ ਆਪ ਸੰਗਤ ਦੇ ਨਾਲ ਸਾਂਝਾ ਕੀਤਾ। ਬੇਨਤੀ ਕੀਤੀ ਆਪ ਸਾਰੀਆਂ ਸੰਗਤਾਂ ਨੂੰ ਕਿ ਆਪਣੇ ਆਪ ਨੂੰ ਤਿਆਰ ਕਰੋ। 2 ਨਵੰਬਰ ਦਿਨ ਸ਼ਨੀਚਰਵਾਰ ਨੂੰ ਸਵੇਰੇ 5:30 'ਤੇ ਅੰਮ੍ਰਿਤ ਸੰਚਾਰ ਹੋਣਾ ਹੈ। ਕਲਗੀਧਰ ਪਾਤਸ਼ਾਹ ਦੀ ਬਖਸ਼ੀ ਹੋਈ ਖੰਡੇ ਦੀ ਪਹੁਲ ਪ੍ਰਾਪਤ ਕਰਨ ਦੇ ਲਈ ਆਪਣੇ ਪਰਿਵਾਰ ਨੂੰ ਤਿਆਰ ਕਰੋ। ਸੋ ਜਿਨ੍ਹਾਂ ਪ੍ਰੇਮੀਆਂ ਨੇ, ਸੱਜਣਾ ਨੇ, ਸੰਗਤਾਂ ਨੇ ਖੰਡੇ ਬਾਟੇ ਦੀ ਪਹੁਲ ਲੈਣੀ ਹੋਵੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਨਾਮ ਗੁਰੂ ਘਰ ਦੇ ਹੈੱਡ ਗ੍ਰੰਥੀ ਸਾਹਿਬ ਭਾਈ ਸਾਹਿਬ ਭਾਈ ਰਣਜੀਤ ਸਿੰਘ ਨੂੰ ਲਿਖਾ ਕੇ ਕਕਾਰ ਪ੍ਰਾਪਤ ਕਰੋ ਜੀ। ਸੋ ਆਓ, ਭਾਈ ਸਾਹਿਬ ਭਾਈ ਸੂਰ ਸਿੰਘ ਜੀ ਕਡਿਆਣਾ, ਉਹਨੇ ਢਾਡੀ ਜਥੇ ਪਾਸੋਂ 9:45 ਤੱਕ ਢਾਡੀ ਵਾਲਾ ਸਰਵਣ ਕਰਦੇ ਹਾਂ ਜੀ। ਉਸ ਉਪਰੰਤ ਕਮਿਸ਼ਨਰ ਭਾਈ ਜਸਵਿੰਦਰ ਸਿੰਘ ਜੀ ਉੱਪਲ ਅਤੇ ਤਰਲੋਚਨ ਸਿੰਘ ਜੀ ਤੀਰ ਆਪ ਸੰਗਤਾਂ ਨੂੰ ਕਮਿਸ਼ਨਰ ਸਰਵਣ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ। ਚਰਨਾ ਨਾ ਪੈ ਜਾਏ ਪਰੀਤ ਦਾਤਿਆ, ਚਰਨਾ ਨਾ ਪੈ ਜਾਏ ਪਰੀਤ ਦਾਤਿਆ।
ਝੋਲੀਆਂ ਨੂੰ ਭਰਦਾ ਤਾਂ ਅੱਜ ਤੋਰਿਓ ਰਹਿ ਜਾਵੇ ਸਾਡੀ ਪਰਦੀਪ ਦਾਤਿਆ ਰਹਿ ਜਾਵੇ ਸਾਡੀ ਪਰਦੀਪ ਦਾਤਿਆ ਚਰਨਾਂ ਨਾ ਪੈ ਜਾਏ ਪ੍ਰੀਤ ਦਾਤਿਆ ਚਰਨਾਂ ਨਾ ਪੈ ਜਾਏ ਪ੍ਰੀਤ ਦਾਤਿਆ ਦਰੋਂ ਧੱਕਿਆਂ ਨੂੰ ਕਿਤੇ ਢੋਈ ਨਾ ਤੇਰੇ ਦਰੋਂ ਧੱਕਿਆਂ ਨੂੰ ਕਿਤੇ ਢੋਈ ਨਾ ਕਰੂ ਕੋਈ ਤੇਰੀ ਕਿਵੇਂ ਰੀਸ ਦਾਤਿਆ ਕਰੂ ਕੋਈ ਤੇਰੀ ਕਿਵੇਂ ਰੀਸ ਦਾਤਿਆ ਚਰਨਾਂ ਨਾ ਪੈ ਜਾਏ ਪ੍ਰੀਤ ਦਾਤਿਆ ਤੇਰੇ ਚਰਨਾਂ ਨਾ ਪੈ ਜਾਏ ਪ੍ਰੀਤ ਦਾਤਿਆ ਗੁਣੀ ਪਰਿਆਂ ਨੂੰ ਲਾਵੇ ਚਰਨੀ ਵੱਡੀ ਅਸੀਂ ਸੁਣੀ ਆਪ ਜੀ ਦੀ ਕਰਨੀ ਹਮ ਰਬ ਗੁਣ ਭਰੇ ਇੱਕ ਗੁਣ ਨਹੀਂ ਅੰਮ੍ਰਿਤ ਛਾੜ ਬਿਖੇ ਬਿਖ ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤੇ ਮਿਲੰਤ ਜਮ ਤਰਾਸ ਮਿਟਾਈ ਇੱਕ ਅਰਦਾਸ ਪਾਠ ਕੀਰਤ ਕੀ ਗੁਰੂ ਰਾਮਦਾਸ ਰਾਖੋ ਸਰਨਾਈ ਗੁਰੂ ਰਾਮਦਾਸ ਰਾਖੋ ਸਰਨਾਈ ਸਾਰੀ ਦੁਨੀਆ ਨੂੰ ਕੰਮ ਕਾਰ ਬਖਸ਼ੇ ਸਾਰੀ ਦੁਨੀਆ ਨੂੰ ਕੰਮ ਕਾਰ ਬਖਸ਼ੇ ਚੰਗੇ ਕੰਡਿਆਣੇ ਨੂੰ ਵਿਚਾਰ ਬਖਸ਼ੇ ਚੰਗੇ ਕੰਡਿਆਣੇ ਨੂੰ ਵਿਚਾਰ ਬਖਸ਼ੇ ਰਾਣੇ ਰਸੀਏ ਨੂੰ ਤੇ ਪ੍ਰੀਤ ਦਾਤਿਆ ਰਾਣੇ ਰਸੀਏ ਨੂੰ ਤੇ ਪ੍ਰੀਤ ਦਾਤਿਆ ਚਰਨਾਂ ਨਾ ਪੈ ਜਾਏ ਪ੍ਰੀਤ ਦਾਤਿਆ ਚਰਨਾਂ ਨਾ ਪੈ ਜਾਏ ਪ੍ਰੀਤ ਦਾਤਿਆ ਚਰਨਾਂ ਨਾ ਪੈ ਜਾਏ ਪ੍ਰੀਤ ਦਾਤਿਆ ਸਨਮਾਨਯੋਗ ਗੁਰੂ ਕੀ ਸਾਜੀ ਨਵਾਜੀ ਰੱਬ ਵਰਗੀ ਸਤ ਸੰਗਤ ਜੀਓ ਜਿੱਥੇ ਆਪਾਂ ਸਾਰਿਆਂ ਨੇ ਗੁਰਬਾਣੀ ਦੇ ਕੀਰਤਨ ਦਾ ਗਾਇਨ ਰੂਪ ਅੰਦਰ ਆਨੰਦ ਮਾਣਿਆ ਗੁਰੂ ਸਾਹਿਬ ਜੀ ਦੇ ਪ੍ਰਵਚਨ ਆਪਾਂ ਨੇ ਕੀਰਤਨ ਰੂਪ ਅੰਦਰ ਸੁਣੇ ਗੁਰੂ ਸਾਹਿਬ ਜੀ ਦੇ ਪ੍ਰਵਚਨਾਂ ਦੀ ਵਿਆਖਿਆ ਸੁਣੀ ਹੁਣ ਗੁਰੂ ਸਾਹਿਬ ਜੀ ਦਾ ਇਤਿਹਾਸ ਸੁਣਾਉਣ ਦਾ ਵਕਤ ਆਇਆ ਹੈ ਆਓ ਰਲ ਕੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਸਭ ਤੋਂ ਪਹਿਲਾਂ ਸਿਰ ਝੁਕਾ ਕੇ ਫਤਿਹ ਦਾ ਸਿਮਰਨ ਕਰੀਏ ਤਾਂ ਕਿ ਸਾਡਾ ਤੁਹਾਡਾ ਮਨ ਹੋਰ ਇਕਾਗਰ ਚਿੱਤ ਹੋ ਕੇ ਸਤਿਗੁਰੂ ਦੀ ਨੇੜਤਾ ਮਾਣੇ ਜੋ ਗੁਰੂਆਂ ਇਤਿਹਾਸ ਸਿਰਜਿਆ ਕੋਈ ਸਿਰਜੇ ਕੋਈ ਆਸ ਨਹੀਂ ਹੈ ਸਿੰਘਾਂ ਦੇ ਇਤਿਹਾਸ ਜਿਹਾ ਕੋਈ ਦੁਨੀਆ ਵਿੱਚ ਇਤਿਹਾਸ ਨਹੀਂ ਹੈ
आओ इतिहास आरंभ करने की आग्ञा प्रदान करो। सारी संगत फतेह बुलाओ, आखो जी वाहेगुरु जी का खालसा वाहेगुरु जी की फतेह। भावें मैं प्रकरण कोई होर आखना है, पर ज्ञानी जी होनी आप सारी संगत की सुरती बिरती महरौली की धरती ते लैके गए। मैं महसूस कर रहा सा सिख कौम के महान बली बहादुर जरनैल बाबा बंदा सिंह बहादुर, कैसी अपार कृपा है। फरक्शर बादशाह निमो चाणा हो गया जिस मौके बाबा बंदा सिंह बहादुर जी ने बादशाह नूं आख्या, कहते राजा तू हार गया मैं जित गया। बादशाह तू हार गया तो मैं जित गया। फरक्शर कहता दुनिया के उत्ते मौत बड़े बड़िया नूं हिला दिंदी है। बंदा सिंह तेरा पुत मारिया गया, तू किवें जित गया। बंदा सिंह ने आख्या जेतूआं दे गलां विच हार पैंदे ने, ओ फरक्शर मेरे गल विच अज भावें मेरे पुत्र दियां आंदरां दा हार पिया, पर मेरे गल विच हार पिया। मैं जितया हाँ, तू हार गया। जेतूआं दे मत्थे दे उत्ते तिलक लगदे ने, भावें मेरे पुत्र दे लहू दे छिट्टियां दे नाल मेरे मत्थे ते तिलक पाए, पर मेरे मत्थे उत्ते तिलक पाए आ, तू हार गया मैं जित गया। जेतूआं दे मूँह विच कुछ पाया जांदा, मूँह मिठा करवाया जांदा है। अज भावें तू मेरे मूँह विच मेरे पुत दा तड़फदा दिल पाया है, पर मेरे मूँह विच कुछ पाया है। तू हार गया मैं जित गया। ये जित दे जशन एवें नीले मिले आपां जिहड़ियां खुशियां मनाउंदे आ उन्हां शहीदां दे दित्तियां ने। आओ शहीदां दीयां गल्लां आपां सारी संगत रल के करिए। बाजां वाले पातशाह साहिब सतगुरु कलगीधर दशमेश पिता, बाजां वाले बागां वाले ताजां वाले साजां वाले रागां वाले मिठियां आवाज़ां वाले शहनशाह आनंदपुर साहिब जी की धरती के उत्ते रहमतां बढ़ रहे सन। लखां लोग आ रहे सन, दुख पर हर सुख घर लै जाए। दुखों की निवृत्ति करके सुखों की प्राप्ति करके धन गुरु गोबिंद सिंह, धन गुरु गोबिंद सिंह कहदियां संगतां गुरु के कोलों आशीर्वाद लैके झोलियां भरपूर करवा के वापस परत रहीआं सन। सतगुरु जी के चरणों में एक बंदा आया, मालवे की धरती के उत्ते गिद्दड़वाहे के लागे पिंड पैंदा महिमा सवाई। महिमा सवाई पिंड तो चल के आया। सतगुरु कहन लगे, कहते सजना परिवार ठीक है? कहता जी तुहाडी कृपा। महाराज कहते कारोबार ठीक है? ये चुप कर गया। सतगुरु कहते की काम करदा है? हाथ जोड़ के कहता जी थोनू पता ही है। कलगीधर स्वामी कहन लगे फिर भी दसते सही करदा की आ? कहता जी छोटी जी रियासत का निक्का जिहा सम्राट आ। छोटियां रियासतां वाले क्या करते होंदे तुहानू पता ही आ। लड़ाई झगड़े बच्च ही सारा दिन लंघ जाता है। कदे गुआढ़ी ने साडा इलाका मलक लिया तो कदे असी गुआढ़ी का पासा मलक लिया। बस वो लड़ाई झगड़े बच्च ही उम्र लंघ चली है। दशमेश पातशाह कहते लड़ना चंगा हुंदा है, पर लड़ना भले वास्ते चाहिए, लड़ना परोपकार वास्ते चाहिए, नेकी वास्ते चाहिए, दूजियां दे भले वास्ते चाहिए, कौम वास्ते लड़ना चाहिए, परोपकार वास्ते लड़ना चाहिए। इवें जमीनां मलकण वास्ते लड़ना तो बहुती चंगी गल नहीं है। हथ जोड़ के कहता जी तुहाडी कृपा हो जाए। गुरु साहब नूं कहन लगा जी मेरे लिए कोई सेवा? महाराज कहते हैगी आ, करनी है? कहता जी करांगा जे मेरे कर्म जागे तो। सतगुरु कहते दसांगे तेनों, पर हजे नहीं तेनों सेवा दसनी, तेनों आप सदा दे के बुला के सेवा बख्शांगे। गुरु गोबिंद सिंह महाराज जी नूं नमस्कार करके आशीर्वाद लैके अपने पिंड चलिया जाता है। महिमा सवाई इहदा नगर गिद्दड़वाहे दे लागे पैंदा है। महिमा कौन है? सारंग राग की वार जो आप पढ़ते हैं उहदे उत्ते लिखिया राय महिमे हसने की धुन उपर गावनी। ये वो महिमा है जिहदे नाम दे उत्ते बड़े पिंड उत्थे वसे ने। महिमा बराड़ पिंड बनिया, महिमा बलाड़ पिंड बनिया, महिमा सरकारी, महिमा भलवाना, बहुत उत्थे पिंड ने जिन्हां पिंडां दे नाम महिमा सरजा पिंड है, महिमा सवाई है। ये महिमा सवाई तो आने वाला है। सतगुरु जी ने रबी भाणे के अंदर आनंदपुर साहिब जी को आखिरी फतेह बुलाई। सरसा के कंढे के कौतक वापरे। चमकौर की धरती के उत्ते सतगुरां ने इतिहास रचिया। माछीवाड़ा साहब आए, उचदे पीर का रूप धारण करके दुनिया तारते हुए गरीब नवाज सतगुरु जी दीने कांगड़ की धरती तक आ जाते। दीने कांगड़ की धरती तो हजूर ने इसे बंदे को सुनेहा घलिया कि जाओ हुण उहनूं लैके आओ। आ गया। इस बंदे का नाम सी दाना मलवई। दाना मलवई सतगुरु जी ने मत्था टेकिया। 10वें पातशाह कहते दानिया वे तेरे लिए सेवा हुण देण दा मौका आ गया, सेवा करनी है? कहता जी आग्या बख्शो। सतगुरु कहते तेनों पता 8 महीने के घेरे में साडे बहुते सिंह शहीद हो गए। सरसा के कंढे के उत्ते साडा काफलिया का काफला
ਨੁਕਸਾਨਿਆ ਗਿਆ। ਚਮਕੌਰ ਦੀ ਧਰਤੀ ਦੇ ਉੱਤੇ ਜੋ ਭਾਣੇ ਵਾਪਰੇ ਤੁਹਾਨੂੰ ਸਭ ਪਤਾ ਹੈ। ਮੁੱਕਦੀ ਗੱਲ ਇਹ ਆ ਕਿ ਦਾਨਿਆ ਸਾਨੂੰ ਤੇਰੀ ਫੌਜ ਚਾਹੀਦੀ ਹੈ। ਤੂੰ ਲੜਾਈਆਂ ਲੜਦਾ ਹੈ, ਤੇਰੇ ਕੋਲ ਬਹੁਤ ਨੌਜਵਾਨ ਗੱਭਰੂ ਨੇ, ਸਾਨੂੰ ਫੌਜੀ ਭਰਤੀ ਚਾਹੀਦੀ ਹੈ। ਸਾਨੂੰ ਜਵਾਨ ਦੇ ਸਕਦਾ, ਲੜਾਈ ਲੜਨ ਵਾਲੇ ਸਾਨੂੰ ਗੱਭਰੂ ਚਾਹੀਦੇ ਹੈ। ਸਰਕਾਰ ਬੇਈਮਾਨ ਹੋਈ ਹੈ। ਸਰਕਾਰ ਨੇ ਫਿਰ ਸਾਡੇ ਉੱਤੇ ਕਿਤੇ ਨਾ ਕਿਤੇ ਕਹਿਰ ਢਾਉਣਾ ਹੈ, ਕਿਤੇ ਨਾ ਕਿਤੇ ਜੰਗ ਦਾ ਮਾਹੌਲ ਬਣਨਾ ਹੈ। ਸਤਿਗੁਰੂ ਜੀ ਦਾ ਇਸ਼ਾਰਾ ਖਿਦਰਾਣੇ ਦੀ ਢਾਬ ਵੱਲ ਸੀ। ਗੁਰੂ ਜੀ ਨੂੰ ਪਤਾ ਸੀ ਆਉਣ ਵਾਲੇ ਵਕਤ ਦਾ। ਸਤਿਗੁਰੂ ਕਹਿੰਦੇ ਸਾਨੂੰ ਫੌਜ ਚਾਹੀਦੀ ਹੈ। ਦਾਨਾ ਕਹਿੰਦਾ ਜੀ ਮੇਰੀ ਫੌਜ ਮੁਫਤ ਵਿੱਚ ਕੰਮ ਨਹੀਂ ਕਰਦੀ, ਮੇਰੀ ਫੌਜ ਤਨਖਾਹ ਲੈਂਦੀ ਆ। ਗੁਰੂ ਜੀ ਕਹਿੰਦੇ ਦਿਆਂਗੇ ਤਨਖਾਹ। ਕਹਿੰਦਾ ਜੀ ਗੁਸਤਾਖੀ ਮਾਫ ਕਰਿਓ, ਪੁੱਛ ਸਕਦਾ ਹਾਂ ਕਿੰਨੀ ਤਨਖਾਹ ਬਖਸ਼ੋਗੇ? ਗੁਰੂ ਜੀ ਕਹਿੰਦੇ ਜਿਹੜਾ ਘੋੜ ਸਵਾਰ ਆਏਗਾ ਉਹਨੂੰ 8 ਆਨੇ ਰੋਜ਼ਾਨਾ, ਜਿਹੜਾ ਪੈਦਲ ਆਏਗਾ ਉਹਨੂੰ 4 ਆਨੇ ਰੋਜ਼ਾਨਾ ਦਿੱਤੇ ਜਾਣਗੇ। ਹੱਥ ਜੋੜ ਕੇ ਕਹਿੰਦਾ ਜੀ ਇਹ ਤਾਂ ਬਹੁਤ ਭਾਰੀ ਰਕਮ ਆ, ਇਹ ਤਾਂ ਬਹੁਤ ਵੱਡੀ ਤਨਖਾਹ ਆ। ਮਹਾਰਾਜ ਕਹਿੰਦੇ ਇਹ ਨਹੀਂ ਹੀ ਦੇਵਾਂਗੇ। ਕਹਿੰਦਾ ਜੀ ਕਿੰਨੀ ਕੁ ਫੌਜ ਚਾਹੀਦੀ ਆ? ਗੁਰੂ ਜੀ ਕਹਿੰਦੇ ਜਿੰਨੇ ਮਰਜ਼ੀ ਲਿਆ। ਕਹਿੰਦਾ ਜੀ ਮੈਂ ਤਾਂ ਵਾਹਵਾ ਇਕੱਠੇ ਕਰ ਲਿਆਉਣੇ ਆ। ਐਡੀ ਰਕਮ ਵੇਖ ਕੇ, ਐਡੀ ਵੱਡੀ ਤਨਖਾਹ ਵੇਖ ਕੇ, ਭਾਰੀ ਚਾਕਰੀ ਵੇਖ ਕੇ ਸਾਰਿਆਂ ਨੇ ਆ ਜਾਣਾ। ਗੁਰੂ ਜੀ ਕਹਿੰਦਾ ਲੈ ਆ ਜਿੰਨੇ ਲੈ ਕੇ ਆਉਣੇ। ਇਹਨੇ ਪਿੰਡਾਂ ਵਿੱਚ ਢੋਲ ਵਜਾ ਦਿੱਤਾ ਕਿ ਆਨੰਦਪੁਰ ਵਾਲੇ ਗੁਰੂ ਨੂੰ ਫੌਜ ਚਾਹੀਦੀ ਆ। 8 ਆਨੇ ਘੋੜ ਸਵਾਰ ਨੂੰ ਤੇ 4 ਆਨੇ ਪੈਦਲ ਨੂੰ ਰੋਜ਼ਾਨਾ ਮਿਲਿਆ ਕਰਨਗੇ। ਲਓ ਜੀ 900 ਬੰਦਾ ਪੈਦਲ ਤੇ 500 ਬੰਦਾ ਘੋੜ ਸਵਾਰ, 1400 ਬੰਦਾ ਲੈ ਕੇ ਦਾਨਾ ਮਲਵਈ ਸਰਦਾਰ ਗੁਰੂ ਜੀ ਦੇ ਚਰਨਾਂ 'ਚ ਆ ਕੇ ਸ਼ਾਮਲ ਹਾਜ਼ਰ ਹੋ ਗਿਆ। ਸਤਿਗੁਰੂ ਜੀ ਨੇ ਸਾਰਿਆਂ ਨੂੰ ਤਨਖਾਹਾਂ ਦੇ ਉੱਤੇ ਰੱਖ ਲਿਆ। ਇਹਨਾਂ ਫੌਜੀਆਂ ਨੂੰ ਨਾਲ ਲੈ ਕੇ ਸਤਿਗੁਰੂ ਜੀ ਹੁਣ ਮਾਲਵੇ ਦੀ ਧਰਤੀ ਦੇ ਉੱਤੇ ਵਿਚਰਦੇ ਆ, ਸਿੱਖੀ ਦੇ ਬੀਜ ਬੀਜਦੇ ਆ। ਇਹਨਾਂ ਫੌਜੀਆਂ ਦੇ ਨਾਲ ਲੈ ਕੇ ਹੀ ਸਤਿਗੁਰੂ ਸਾਹਿਬ ਕੋਟਕਪੂਰੇ ਤੋਂ ਅੱਗੇ ਚਾਲਾ ਪਾਉਂਦੇ ਆ ਤੇ ਖਿਦਰਾਣੇ ਦੀ ਢਾਬ ਦੇ ਉੱਤੇ ਲਹੂ ਡੋਲਮਾ ਜੰਗ ਲੜਿਆ। ਜੰਗ ਦੇ ਜੇਤੂ ਜਰਨੈਲ ਬਣ ਕੇ ਸਤਿਗੁਰੂ ਜੀ ਦੁਨੀਆ ਤਾਰਦੇ ਹੋਏ ਅੱਗੇ ਨੂੰ ਵਧਣ ਲੱਗੇ ਆ। ਅੱਗੇ ਛੋਟੇ ਛੋਟੇ ਪਿੰਡ ਪੈਂਦੇ ਹਨ। ਅੱਜ ਕੱਲ੍ਹ ਤੇ ਪਿੰਡ ਬਹੁਤ ਰੌਣਕ ਹਾਰੇ ਹੋ ਗਏ ਆ। ਹੋ ਸਕਦਾ ਤੁਹਾਡੇ ਵਿੱਚ ਉਹਨਾਂ ਪਿੰਡਾਂ ਵਿੱਚੋਂ ਕੋਈ ਗੁਰਮੁਖ ਪਿਆਰਾ ਵੀਰ ਜਾਂ ਭੈਣ ਬੈਠੇ ਹੋਣ। ਪਿੰਡ ਦਾ ਨਾਮ ਹੈ ਰੋਪਾਣਾ। ਰੋਪਾਣੇ ਤੋਂ ਅੱਗੇ ਗੁਰੂਸਰ ਜਾਂਦੇ ਆ, ਗੁਰੂਸਰ ਤੋਂ ਥੇੜੀ ਪਿੰਡ ਜਾਂਦੇ ਆ, ਥੇੜੀ ਪਿੰਡ ਤੋਂ ਮਿਹਰਬਾਨ ਸਤਿਗੁਰੂ ਜੀ ਅੱਗੇ ਕੋਟ ਭਾਈ ਨੂੰ ਜਾਣ ਤੋਂ ਪਹਿਲਾਂ ਛੱਤੇਆਣੇ ਪਿੰਡ ਵਿੱਚ ਪ੍ਰਵੇਸ਼ ਕਰਦੇ ਆ। ਜਦੋਂ ਛੱਤੇਆਣੇ ਪਿੰਡ ਵਿੱਚ ਪ੍ਰਵੇਸ਼ ਕੀਤਾ, ਇੱਥੇ ਇੱਕ ਮੁਸਲਮਾਨ ਬੰਦਾ, ਉਹਦਾ ਨਾਮ ਸੀ ਪੀਰ ਬਾਬਾ ਬਹਿਮੀ ਸ਼ਾਹ। ਉਹ ਧਰਮਾਂ ਦਾ ਅਧਿਐਨ ਉਹਨੇ ਬਹੁਤ ਕੀਤਾ ਹੋਇਆ ਸੀ। ਉਹਨੇ ਗੁਰੂ ਮਹਾਰਾਜ ਜੀ ਨੂੰ ਨਮਸਕਾਰ ਕੀਤੀ। ਸਤਿਗੁਰੂ ਕਹਿੰਦੇ ਤੂੰ ਸਾਨੂੰ ਯਾਦ ਕਰਦਾ ਸੈਂ? ਕਹਿੰਦਾ ਹਾਂ ਮਹਾਰਾਜ, ਬੜੀ ਕਿਰਪਾ ਕੀਤੀ ਆ, ਦਰਸ਼ਨ ਬਖਸ਼ਿਆ। ਛੱਤੇਆਣੇ ਪਿੰਡ ਦੀ ਘਟਨਾ ਆ। ਗੁਰੂ ਜੀ ਕਹਿਣ ਲੱਗੇ ਕੋਈ ਖਾਸ ਕਾਰਜ ਲਈ ਚੇਤੇ ਕਰਦਾ ਸੀ? ਕਹਿੰਦਾ ਜੀ ਮੈਂ ਤੁਹਾਡੇ ਕੋਲੋਂ ਖੰਡੇ ਬਾਟੇ ਦੀ ਪੌਲ ਲੈਣੀ ਆ, ਮੈਨੂੰ ਅੰਮ੍ਰਿਤ ਪਾਨ ਕਰਵਾ ਦਿਓ, ਮੈਨੂੰ ਆਪਣਾ ਬਣਾ ਲਓ, ਮੈਨੂੰ ਖੰਡੇ ਬਾਟੇ ਦੀ ਪੌਲ ਬਖਸ਼ੋ। ਮਹਾਰਾਜ ਕਹਿੰਦੇ ਧਰਮ ਕੋਈ ਨਹੀਂ ਮਾੜਾ, ਧਰਮਾਂ ਨੂੰ ਮੰਨਣ ਵਾਲਿਆਂ ਵਿੱਚੋਂ ਲੋਕੀ ਮਾੜੇ ਹੋ ਜਾਂਦੇ ਆ। ਤੂੰ ਮੁਸਲਮਾਨ ਹੈ, ਤੂੰ ਨਮਾਜ਼ ਨਹੀਂ ਪੜ੍ਹਦਾ? ਕਹਿੰਦਾ ਜੀ ਨਮਾਜ਼ ਪੜ੍ਹਦਾ ਹਾਂ, ਮੈਂ ਧਰਮਾਂ ਦਾ ਅਧਿਐਨ ਕੀਤਾ, ਕੁੱਲ ਦੁਨੀਆ ਦੇ ਰਹਿਬਰ ਦੁਨੀਆ ਤੋਂ ਸਰੀਰ ਕਰਕੇ ਚਲੇ ਗਏ। ਅੱਜ ਜੇ ਕਿਸੇ ਧਰਮ ਦਾ ਆਗੂ ਜਿਉਂਦਾ ਤਾਂ ਸਿੱਖ ਧਰਮ ਦਾ ਆਗੂ ਜਿਉਂਦਾ ਹੈ। ਇਸ ਲਈ ਮੈਂ ਤੁਹਾਡੇ ਚਰਨ ਫੜਦਾ, ਤੁਸੀਂ ਮੈਨੂੰ ਖੰਡੇ ਬਾਟੇ ਦੀ ਪੌਲ ਬਖਸ਼ੋ। ਸਤਿਗੁਰੂ ਸਾਹਿਬ ਜੀ ਨੇ 5 ਪਿਆਰੇ ਸਾਹਿਬਾਨਾਂ ਨੂੰ ਆਖਿਆ ਕਿ ਆਪਾਂ ਖੰਡੇ ਬਾਟੇ ਦੀ ਪੌਲ ਇਹਨੂੰ ਛਕਾਉਣੀ ਆ। ਬਹੁਤ ਸਾਰੇ ਸਖੀ ਸਰਬਰ ਦੇ ਚੇਲੇ, ਬਹੁਤ ਸਾਰੇ ਸੁਲਤਾਨੀਏ ਲੋਕ ਬਾਬਾ ਬਹਿਮੀ ਸ਼ਾਹ ਦੇ ਨਾਲ ਰਲ ਕੇ ਖੰਡੇ ਬਾਟੇ ਦੀ ਪੌਲ ਪ੍ਰਾਪਤ ਕਰਨ ਵਾਸਤੇ ਕਤਾਰਾਂ ਬਣ ਲੈਂਦੇ ਆ। ਸਤਿਗੁਰੂ ਜੀ ਖੰਡੇ ਬਾਟੇ ਦੀ ਪੌਲ ਤਿਆਰ ਕਰ ਰਹੇ ਸਨ ਤੇ ਇਹ ਜਿਹੜੇ ਫੌਜੀ ਤਨਖਾਹਾਂ ਤੇ ਕੰਮ ਕਰਨ ਵਾਲੇ ਆ, 3 ਮਹੀਨੇ ਬੀਤ ਚੁੱਕੇ ਨੇ ਇਹਨਾਂ ਨੂੰ ਸਤਿਗੁਰੂ ਦੇ ਨਾਲ ਰਹਿੰਦੇ ਆ। ਇੱਕ ਦੂਜੇ ਦੇ ਨਾਲ ਗੱਲਾਂ ਕਰਦੇ ਆ। ਕਹਿੰਦੇ ਸੱਜਣੋ ਗੱਲ ਬੜੇ ਪਤੇ ਦੀ ਆ ਵੀ ਇੱਥੋਂ 4 ਕੋ ਅੱਗੇ ਜਾ ਕੇ ਚੌਧਰੀ ਡੱਲੇ ਦੀ ਰਿਆਸਤ ਆ ਜਾਣੀ ਤੇ ਚੌਧਰੀ ਡੱਲੇ ਨੇ ਆਪਣੀ ਫੌਜ 10ਵੇਂ ਪਾਤਸ਼ਾਹ ਨੂੰ ਦੇ ਦੇਣੀ ਹੈ। ਤੇ ਸਤਿਗੁਰਾਂ ਨੂੰ ਜਦੋਂ ਚੌਧਰੀ ਡੱਲੇ ਦੀ ਫੌਜ ਮਿਲ ਗਈ, ਫਿਰ ਮਹਾਰਾਜ ਨੇ ਕਹਿ ਦੇਣਾ ਵੀ ਹੁਣ ਤੁਸੀਂ ਬਰਾੜ ਭਰਾਵੋ ਛਾਓ ਆਪਣੇ ਘਰਾਂ ਨੂੰ। ਆਪਣੀ ਫਿਰ ਲੋੜ ਮਹਾਰਾਜ ਨੂੰ ਨਹੀਂ ਰਹਿਣੀ। ਤੇ ਆਪਾਂ ਨੂੰ 3 ਮਹੀਨੇ ਬੀਤ ਗਿਆ, ਤਨਖਾਹ ਕੋਈ ਨਹੀਂ ਮਿਲੀ। ਆਪਾਂ ਸਤਿਗੁਰੂ ਦੇ ਕੋਲੋਂ ਤਨਖਾਹ ਮੰਗੀਏ। ਇਹਨਾਂ ਦਾ ਆਗੂ ਸੀ ਦਾਨਾ ਬਰਾੜ। ਸਾਥੀਆਂ ਨੂੰ ਹੱਥ ਜੋੜ ਦਾਨਾ ਆਗੂ ਆਖਦਾ ਹੈ, ਨਿੱਕੀ ਜਿਹੀ ਗੱਲ ਪਿੱਛੇ ਜਿੱਦ ਇਉਂ ਵਧਾਈਏ ਨਾ, ਜਿਹਦੇ ਨਾਲ ਚੱਲ ਪਈਏ ਘਾਟੇ ਵਾਦੇ ਵੇਖੀਏ ਨਾ, ਮਾਇਆ ਪਿੱਛੇ ਲੱਗ ਐਵੇਂ ਸਾਥ ਛੱਡ ਜਾਈਏ ਨਾ। ਲੋਕ ਪਰਲੋਕ 2 ਧਿਰਾਂ ਦੇ ਸਹਾਈ ਸਾਹਿਬ, ਇਹਨਾਂ ਨਾਲੋਂ ਭੁੱਲ ਕਦੇ ਦੂਰੀਆਂ ਵਧਾਈਏ ਨਾ। ਕਦੇ ਵੀ ਬਗਾਨਾ ਹੱਕ ਗੁਰੂ ਸਾਹਿਬ ਮਾਰਦੇ ਨੇ, ਕਦੇ ਵੀ ਬਗਾਨਾ ਹੱਕ ਗੁਰੂ ਸਾਹਿਬ ਮਾਰਦੇ ਨਹੀਂ। ਇਹ ਕੜਿਆਣਾ ਕਦੇ ਚਿੱਤ ਚੋਂ ਭੁਲਾਈਏ ਨਾ। ਦਾਨੇ ਬਰਾੜ ਨੇ ਬੜੀਆਂ ਮਿੰਨਤਾਂ ਕੀਤੀਆਂ। ਕਹਿੰਦੇ ਤਨਖਾਹ ਮੰਗਣੀ ਮਾੜੀ ਗੱਲ ਨਹੀਂ ਹੈ, ਪਰ ਮੌਕਾ ਮਾਹੌਲ ਤਾੜਨਾ ਚਾਹੀਦਾ। ਤਨਖਾਹ ਮਹਾਰਾਜ ਨਹੀਂ ਮਾਰਨਗੇ, ਆਪਣੀ ਤਨਖਾਹ ਸਤਿਗੁਰੂ ਜੀ ਬਖਸ਼ ਦੇਣਗੇ।
ਜਦੋਂ ਖੰਡੇ ਬਾਟੇ ਦੀ ਪੌਲ ਦੇ ਕੇ ਬਾਬਾ ਬਹਿਮੀ ਸ਼ਾਹ ਨੂੰ ਸਰਦਾਰ ਅਜਮੇਰ ਸਿੰਘ ਬਣਾ ਕੇ ਹਜੂਰ ਬਾਹਰ ਨਿਕਲੇ ਤਾਂ ਕੁਝ ਭੁੱਲੜ ਲੋਕਾਂ ਨੇ ਸਤਿਗੁਰੂ ਦੇ ਘੋੜੇ ਦੀਆਂ ਬਾਗਾਂ ਫੜ ਲਈਆਂ। ਕਹਿਣ ਲੱਗੇ ਪਾਤਸ਼ਾਹ ਤਨਖਾਹ ਚਾਹੀਦੀ ਹੈ। ਪਾਤਸ਼ਾਹ ਕਹਿੰਦੇ ਦਿਆਂਗੇ। ਕਹਿੰਦੇ ਜੀ ਅੱਜ ਹੀ ਚਾਹੀਦੀ ਹੈ। ਮਹਾਰਾਜ ਕਹਿੰਦੇ ਅੱਜ ਹੀ ਦਿਆਂਗੇ। ਤੇ ਇੱਕ ਦੋ ਖੜ ਦਿਮਾਗ ਵਾਲੇ ਕਹਿਣ ਲੱਗੇ ਜੀ ਹੁਣੇ ਹੀ ਚਾਹੀਦੀ ਹੈ। ਸਤਿਗੁਰੂ ਜੀ ਕਹਿੰਦੇ ਆ ਕਿਸੇ ਦਾ ਘਰ ਆ, ਆਪਾਂ ਅੱਗੇ ਜਾ ਕੇ ਗੱਲ ਕਰਦੇ ਆਂ। ਆਪਾਂ ਕਿਸੇ ਦੇ ਘਰ ਗੱਲਾਂ ਬਾਤਾਂ ਕਰਦੇ ਚੰਗੇ ਨਹੀਂ ਲੱਗਦੇ। ਇੱਕ ਦੋ ਖੜ ਦਿਮਾਗ ਲੋਕ ਕਹਿੰਦੇ ਜੀ ਗੱਲਾਂ ਕਿਆ ਕਰਨੀਆਂ, ਰੁਪਈਏ ਚਾਹੀਦੇ, 3 ਮਹੀਨੇ ਦਾ ਹਿਸਾਬ ਤੁਹਾਡੇ ਵੱਲ ਸਾਡਾ ਖਲੋਤਾ ਹੈ। ਗੁਰੂ ਜੀ ਹੋਰ ਅੱਗੇ ਵੱਧਦੇ ਗਏ ਤੇ 2-4 ਬੰਦਿਆਂ ਨੇ ਅਗਲਵਾਂਡੀ ਹੋ ਕੇ ਹਜੂਰ ਦਾ ਘੋੜਾ ਫਿਰ ਘੇਰ ਲਿਆ। ਅੱਜ ਤੱਕ ਕਿਸੇ ਜਰਨੈਲ ਵਿੱਚ ਐਡੀ ਜੁਰਤ ਨਹੀਂ ਸੀ ਕਿ ਸਾਡੇ ਸਤਿਗੁਰੂ ਦਾ ਰਾਹ ਰੋਕ ਸਕੇ। ਪਰ ਗੁਰੂ ਜੀ ਦੇ ਆਪਣੇ ਅੰਗ ਰੱਖਿਅਕ ਅਖਵਾਉਣ ਵਾਲੇ ਕੁਝ ਭੁੱਲੜ ਲੋਕ ਆਪਣੇ ਸਿਰ ਸੁਆਹ ਪਾਉਣ ਲੱਗੇ ਆ। ਗੁਰੂ ਜੀ ਕਹਿਣ ਲੱਗੇ ਉਹ ਭਰਾਵੋ ਤਨਖਾਹ ਮੰਗਦੇ ਹੋ, ਕੁੱਲ ਹਿਸਾਬ ਚੁਕਾ ਦੇਵਾਂਗਾ। ਉਹ ਭਰਾਵੋ ਤਨਖਾਹ ਮੰਗਦੇ ਹੋ, ਕੁੱਲ ਹਿਸਾਬ ਚੁਕਾ ਦੇਵਾਂਗਾ। ਜੋ ਕੁਝ ਮੇਰੇ ਖਜ਼ਾਨੇ ਵਿੱਚ ਹੈ ਥੋਤੋਂ ਘੋਲ ਘੁਬਾ ਦੇਵਾਂਗਾ। ਮੈਂ ਮੋਹਰਾਂ ਦੇ ਢਾਲੇ ਭਰ ਤੁਹਾਡੀ ਝੋਲੀ ਪਾ ਦੇਵਾਂਗਾ। ਫਿਰ ਵੀ ਨਾ ਜੇ ਕਰਜ਼ ਉਤਰਿਆ ਅੰਬਰ ਨੂੰ ਹੱਥ ਲਾ ਦੇਵਾਂਗਾ। ਨੰਨੇ ਲਾਲ ਚਿਣੇਗਾ ਜਿੱਥੇ ਢਾਹ ਖੂਨੀ ਦੀ ਵਾਰ ਦਿਆਂਗਾ। 2 ਪੁੱਤਰਾਂ ਦੇ ਅਸਤ ਵੇਚ ਕੇ ਤੁਹਾਡਾ ਕਰਜ਼ ਉਤਾਰ ਦਿਆਂਗਾ। ਮੈਨੂੰ ਭਾਵੇਂ ਆਪਣੇ 2 ਪੁੱਤਰਾਂ ਦੀਆਂ ਅਸਤੀਆਂ ਵੇਚ ਕੇ ਨਾ ਤੁਹਾਡੇ ਪੈਸੇ ਦੇਣੇ ਪੈਣ, ਤੁਹਾਡਾ ਕਰਜ਼ ਕਦੇ ਰਵੇਗਾ ਨਹੀਂ ਗੁਰੂ ਨਾਨਕ ਦੇ ਘਰ ਵੱਲ। ਉਹ ਕਹਿਣ ਲੱਗੇ ਨਹੀਂ ਮਹਾਰਾਜ ਗੱਲਾਂ ਨਹੀਂ ਸੁਣਨੀਆਂ, ਪੈਸੇ ਲੈਣੇ ਆ, ਚਾਕਰੀ ਲੈਣੀ ਆ। ਹਜੂਰ ਕਹਿਣ ਲੱਗੇ ਦੇ ਦਿਆਂਗੇ ਪੈਸੇ। ਇੱਕ ਦੋ ਕਹਿਣ ਲੱਗੇ ਜੀ ਹੁਣੇ ਪੈਸੇ ਲੈਣੇ ਆ। ਕਲਗੀਧਰ ਸਵਾਮੀ ਕਹਿੰਦੇ ਜੇ ਨਾ ਦਿੱਤੇ ਤਾਂ ਫਿਰ ਕੀ ਕਰੋਗੇ? ਜੇ ਤੁਹਾਨੂੰ ਹੁਣੇ ਪੈਸੇ ਨਾ ਦਈਏ ਤਾਂ ਫਿਰ ਕੀ ਕਰੋਗੇ? 2-4 ਕਮਲੇ ਕਿਸਮ ਦੇ ਬੰਦਿਆਂ ਨੇ ਮੂੰਹ ਭਰ ਕੇ ਕਹਿ ਦਿੱਤਾ, ਕਹਿੰਦੇ ਗੁਰੂ ਜੀ ਜੇ ਨਹੀਂ ਤਨਖਾਹ ਮਿਲਦੀ ਨਾ ਫਿਰ ਨਾ ਅਸੀਂ ਤੇਰੇ ਨਾਲ ਅੱਗੇ ਜਾਣਾ ਤੇ ਨਾ ਬਾਬਾ ਤੈਨੂੰ ਇੱਥੋਂ ਅਸੀਂ ਜਾਣ ਦੇਣਾ। ਨਾ ਤੈਨੂੰ ਜਾਣ ਦੇਣਾ ਤੇ ਨਾ ਤੇਰੇ ਨਾਲ ਜਾਣਾ। ਸਤਿਗੁਰੂ ਸਾਹਿਬ ਜੀ ਦੇ ਆਪਣੇ ਅੰਗ ਰੱਖਿਅਕ ਅਖਵਾਉਣ ਵਾਲੇ ਆਪਣੇ ਮੂੰਹ ਦੇ ਉੱਤੇ ਕਿਵੇਂ ਦਗੇਬਾਜੀ ਦੀ ਕਾਲ ਖਮਣ ਲੱਗੇ ਆ। ਉਹ ਕਹਾਣੀ ਆਪ ਜੀ ਦੀ ਸੇਵਾ ਵਿੱਚ ਕੜਿਆਣੇ ਵਾਲਾ ਢਾਡੀ ਜੱਥਾ ਇਉਂ ਪੇਸ਼ ਕਰਦਾ ਹੈ। ਅਸਾਨੇ ਫੇਰ ਅੱਗੇ ਨੂੰ ਜਾਣਾ। ਲੈਣੀ ਤਨਖਾਹ ਪਹਿਲਾਂ ਅਸਾਨੇ ਫੇਰ ਅੱਗੇ ਨੂੰ ਜਾਣਾ। ਸਾਡਾ ਘਰ ਚੱਲਦਾ ਨਹੀਂ, ਘਾਟਾ ਵੱਧ ਗਿਆ ਹੈ ਪਾਣੀ। ਲੈਣੀ ਤਨਖਾਹ ਪਹਿਲਾਂ
पसंद सारे साडी समझो कोई मजबूरी पैसे बिन हुंदे नहीं साडे बहुते काम जरूरी पैसे बिन हुंदे नहीं साडे बहुते काम जरूरी असी इथों मंगना है असी इथों मंगना है साडा होर न कोई ठिकाना लैनी तनखा पहला साने फिर अगे नू जाना लैनी तनखा पहला असाने फिर अगे नू जाना सतगुर समझाते रे पर न गल किसे ने मन्नी कोई किसे दी सुनदा नहीं सारे हो गए इको बन्नी कोई किसे दी सुनदा नहीं सारे हो गए इको बन्नी भाई आपो तापी सी हर कोई बढ़िया तेरे सियारा लैनी तनखा पहला सारे फिर अगे नू जाना लैनी तनखा पहला असाने फिर अगे नू जाना मत मरदी जिस वेले उदों रब याद नहीं रहिंदा मैं ही बस तगड़ा हाँ एह परम बंदे नू पैंदा मैं ही बस तगड़ा हाँ एह परम बंदे नू पैंदा गुरु गोबिंद पुराए गुरु गोबिंद पुराए समझे ना जाती गजियारा लैनी तनखा पहला सारे फिर अगे नू जाना लैनी तनखा पहला सारे फिर अगे नू जाना लैनी तनखा पहला असाने फिर अगे नू जाना ਲੈਣੀ ਤਨਖਾਹ ਪਹਿਲਾਂ ਅਸਾਂ ਨੇ ਫੇਰ ਅੱਗੇ ਨੂੰ ਜਾਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਪਣੇ ਅਖਵਾਉਣ ਵਾਲਿਆਂ ਨੂੰ ਪਤਾ ਨਹੀਂ ਅੱਜ ਕਿਹੜੀ ਵਾਹ ਵਗ ਗਈ। ਹਜੂਰ ਦਾ ਘੋੜਾ ਬਾਗਾਂ ਤੋਂ ਫੜ ਲਿਆ, ਕਹਿਣ ਲੱਗੇ ਨਹੀਂ ਮਹਾਰਾਜ ਅੱਜ ਤਨਖਾਹ ਲੈਣੀ ਹੈ, ਇੱਥੇ ਹੀ ਲੈਣੀ ਤੇ ਹੁਣੇ ਲੈਣੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਤੁਹਾਡੀ ਤਨਖਾਹ ਮਰੇਗੀ ਨਹੀਂ, ਸਾਡੇ ਘਰ ਵਿੱਚ ਕੀਰਤਨ ਹੁੰਦਾ, ਹੱਕ ਭਰਾਇਆ ਨਾਨਕਾ ਉਸ ਸੂਰ ਉਸ ਗਾਏ, ਗੁਰ ਪੀਰ ਹਾਮਾ ਤਾਂ ਪਰੇ ਜਾਂ ਮੁਰਦਾਰ ਨਾ ਖਾਏ, ਗੱਲੀ ਪਿਸਤ ਨਾ ਜਾਈਏ ਛੂਟੇ ਸੱਚ ਕਮਾਏ, ਮਾਰਨ ਪਏ ਹਰਾਮ ਮੈਂ ਹੋਏ ਹਲਾਲ ਨਾ ਜਾਏ। ਅਸੀਂ ਕਿਸੇ ਦਾ ਹੱਕ ਨਹੀਂ ਮਾਰਾਂਗੇ, ਤੁਹਾਡੇ ਪੈਸੇ ਤੁਹਾਨੂੰ ਮਿਲ ਜਾਣਗੇ। ਅੜੀ ਕਰਕੇ ਬਹਿ ਗਏ। ਹਜੂਰ ਮਹਾਰਾਜ ਨੂੰ ਇਹਨਾਂ ਬਰਾੜਾਂ ਦੇ ਉੱਤੇ ਵੈਸੇ ਮਾਣ ਬਹੁਤ ਸੀ, ਬਹੁਤ ਭਰੋਸਾ ਸੀ ਇਹਨਾਂ ਦੇ ਉੱਤੇ। ਕਲਗੀ ਵਾਲੇ ਪਾਤਸ਼ਾਹ ਨੇ ਜਦੋਂ ਜਫਰਨਾਮਾ ਲਿਖਿਆ ਨਾ ਔਰੰਗਜ਼ੇਬ ਨੂੰ, ਜਫਰਨਾਮੇ ਦੇ 59 ਨੰਬਰ ਸ਼ਲੋਕ ਨੂੰ ਪੜ੍ਹੋ। ਜਫਰਨਾਮਾ ਬਾਣੀ ਦੇ ਅੰਦਰ ਮਹਾਰਾਜ ਇਹਨਾਂ ਬਰਾੜਾਂ ਦੇ ਉੱਤੇ ਵਿਸ਼ਵਾਸ ਕਰਕੇ ਬਹੁਤ ਵੱਡੀ ਗੱਲ ਲਿਖਦੇ ਆ। ਕਹਿੰਦੇ ਔਰੰਗਜ਼ੇਬ ਸ਼ਾਹੀ ਸ਼ਾਨ ਵਾਲਾ ਆਨੰਦਪੁਰ ਸਾਹਿਬ ਨਹੀਂ ਰਿਹਾ, ਮੈਨੂੰ ਰਾਈ ਪ੍ਰਵਾਹ ਨਹੀਂ ਹੈ, ਪਰਿਵਾਰ ਦਾ ਕੋਈ ਮੈਂਬਰ ਕੋਲ ਨਹੀਂ ਰਿਹਾ, ਮੈਂ ਕੁਝ ਸੰਭਾਲ ਨਹੀਂ ਸਕਿਆ, ਪਰ ਤੇਰੀ ਸੱਜਣਾ ਉਹ ਚਿੱਠੀ ਅੱਜ ਤੱਕ ਮੇਰੇ ਕੋਲ ਹੈ ਜਿਹਦੇ ਉੱਤੇ ਤੇ ਲਿਖਿਆ ਸੀ ਕੁਰਾਨ ਦੀ ਸਹੁੰ ਖਾ ਕੇ ਕਿ ਕਾਂਗੜ ਦੇ ਇਲਾਕੇ ਵਿੱਚ ਆ ਜਾਓ, ਆਪਾਂ ਆਮੋ ਸਾਹਮਣੇ ਬਹਿ ਕੇ ਗੱਲਾਂ ਕਰਦੇ ਹਾਂ। ਔਰੰਗਜ਼ੇਬ ਮੈਂ ਤੇਰੇ ਦਿੱਤੇ ਹੋਏ ਟਿਕਾਣੇ ਦੇ ਉੱਤੇ ਕਾਂਗੜ ਇਲਾਕੇ ਵਿੱਚ ਆ ਗਿਆ, ਹੁਣ ਜੇ ਤੂੰ ਆਪਣੇ ਬਚਨ ਦਾ ਪੱਕਾ ਤੇ ਆਮੋ ਸਾਹਮਣੇ ਬਹਿ ਕੇ ਗੱਲਾਂ ਕਰੀਏ ਤੇ ਮੈਂ ਤੈਨੂੰ ਵਿਸ਼ਵਾਸ ਦਿਵਾਉਣਾ ਕਿ ਕਾਂਗੜ ਇਲਾਕੇ ਦੇ ਅੰਦਰ ਜਿੰਨੀ ਬਰਾੜ ਕੌਮ ਹੈ ਸਾਰੀ ਮੇਰੀ ਆਗਿਆ ਵਿੱਚ ਹੈ। ਸਤਿਗੁਰੂ ਜੀ ਲਿਖਦੇ ਆ, ਕਹਿੰਦੇ ਨਾ ਜ਼ਰਾ ਦਰੀ ਰਾਹ ਖਤਰਾ ਤੁਰਾਸਦ, ਤੇਰੇ ਰਾਹ ਦਾ ਕੋਈ ਖਤਰਾ ਨਹੀਂ ਹੋਏਗਾ, ਤੇਰੇ ਰਸਤੇ ਦੇ ਅੰਦਰ ਕੋਈ ਮੁਸ਼ਕਲ ਨਹੀਂ ਆਏਗੀ, ਮੈਂ ਇਸ ਗੱਲ ਦੀ ਜ਼ਿੰਮੇਵਾਰੀ ਲੈਂਦਾ। ਨਾ ਜ਼ਰਾ ਦਰੀ ਰਾਹ ਖਤਰਾ ਤੁਰਾਸਦ,
ਹਮਾ ਕੌਮ ਬਰਾੜ ਹੁਕਮ ਮਰਾਸਤ, ਕਿ ਬਰਾੜਾਂ ਦੀ ਕੌਮ ਸਾਰੀ ਮੇਰੀ ਆਗਿਆ ਵਿੱਚ ਹੈ, ਸਾਰੀ ਦੀ ਸਾਰੀ ਕੌਮ ਮੇਰੇ ਹੁਕਮ ਵਿੱਚ ਹੈ। ਬਲਿਹਾਰ ਜਾਈਏ ਜਿਨ੍ਹਾਂ ਦੇ ਉੱਤੇ ਐਡਾ ਵਿਸ਼ਵਾਸ ਕਰਕੇ ਮਹਾਰਾਜ ਨੇ ਅੱਖਰ ਲਿਖੇ ਸਨ, ਉਹ ਲੋਕ ਹੀ ਸਤਿਗੁਰੂ ਜੀ ਦੇ ਸਾਹਮਣੇ ਬਗਾਵਤ ਕਰਕੇ ਬੈਠ ਗਏ ਆ। ਇੱਥੇ ਮੈਂ ਇੱਕ ਗੱਲ ਨਖਾਰਨੀ ਚਾਹੁੰਦਾ, ਜਦੋਂ ਬੇਦਾਵੇ ਦੀ ਗੱਲ ਆਪਾਂ ਕਰਦੇ ਆ ਨਾ, ਤੇ ਆਪਾਂ ਕਰਦੇ ਆ ਕਿ ਮਾਝੇ ਦੇ ਸਿੱਖਾਂ ਨੇ ਬਦਾਵਾ ਲਿਖ ਦਿੱਤਾ। ਯਾਦ ਰੱਖਿਓ, ਮਾਝੇ ਦੇ ਸਿੱਖ ਸਾਰੇ ਬਦਾਵੀਏ ਨਹੀਂ ਸਨ। ਬਦਾਵਾ ਲਿਖਣ ਵਾਲੇ 5-7 ਕਈ ਬੰਦੇ ਸੀਗੇ। ਭਾਈ ਮਹਾ ਸਿੰਘ ਉਹਨਾਂ ਵਿੱਚੋਂ ਲਿਖਣ ਵਾਲਾ ਨਹੀਂ, ਉਹ ਤੇ ਪੜਵਾਉਣ ਵਾਲਾ ਹੈ। ਭਾਈ ਮਹਾ ਸਿੰਘ ਉਹਨੀ ਬਦਾਵੀਆ ਨਹੀਂ ਸਨ, ਉਹ ਤਾਂ ਬਦਾਵੀਆਂ ਦੀਆਂ ਭੁੱਲਾਂ ਬਖਸ਼ਾਉਣ ਵਾਲੇ ਸਨ। ਉਹ 5-7 ਬੰਦੇ ਸਨ ਜਿਨ੍ਹਾਂ ਨੇ ਬਦਾਵਾ ਲਿਖਿਆ ਸੀ। ਸਾਰੇ ਮਝੈਲਾਂ ਨੂੰ ਥੋੜੀ ਮਾੜਾ ਕਿਹਾ ਜਾ ਸਕਦਾ। ਇੱਥੇ ਵੀ ਸਾਰੇ ਦੇ ਸਾਰੇ ਬਰਾੜ ਕਬੀਲੇ ਨੂੰ ਨਿੰਦਿਆ ਨਹੀਂ ਜਾ ਸਕਦਾ ਕਿ ਸਾਰੇ ਬਰਾੜਾਂ ਨੇ ਬਗਾਵਤ ਕਰ ਦਿੱਤੀ ਹੈ। ਬਗਾਵਤ ਕਰਨ ਵਾਲੇ 8-10 ਹੀ ਹੁੰਦੇ ਆ, ਪਰ ਸਾਰੀ ਦੀ ਸਾਰੀ ਕੌਮ, ਸਾਰੀ ਦੀ ਸਾਰੀ ਬਰਾਦਰੀ ਆਪਾਂ ਆਮ ਗੱਲਬਾਤ ਦੇ ਵਿੱਚ ਲੈ ਲੈਂਦੇ ਆ ਕਿ ਬਰਾੜਾਂ ਨੇ ਸਤਿਗੁਰੂ ਸਾਹਿਬ ਜੀ ਦਾ ਰਸਤਾ ਰੋਕ ਲਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਇਹਨਾਂ ਉੱਤੇ ਬਹੁਤ ਵਿਸ਼ਵਾਸ ਕਰਦੇ ਸਨ। ਇਹਨਾਂ ਦੇ ਉੱਤੇ ਭਰੋਸਾ ਕਰਕੇ ਜਫਰਨਾਮਾ ਬਾਣੀ ਦੇ ਅੰਦਰ ਇਹਨਾਂ ਦਾ ਨਾਮ ਲੈ ਕੇ ਗੱਲ ਲਿਖੀ ਸੀ ਕਿ ਸਾਰੀ ਕੌਮ ਮੇਰੇ ਹੁਕਮ ਵਿੱਚ ਹੈ। ਪਰ ਅੱਜ ਕੀ ਭਾਣਾ ਵਾਪਰਿਆ, ਹਜੂਰ ਦੇ ਘੋੜੇ ਦੀਆਂ ਬਾਗਾਂ ਫੜੀਆਂ ਤੇ ਮਹਾਰਾਜ ਕਹਿਣ ਲੱਗੇ, ਕਹਿੰਦੇ ਕਿੰਨੀ ਤਨਖਾਹ ਆ ਤੇਰੀ? ਕੱਲੇ ਕੱਲੇ ਨੂੰ ਪੁੱਛਣ ਲੱਗ ਪਏ। ਜਿਹੜੇ ਪੈਦਲ ਹਨ ਉਹ ਕਹਿੰਦੇ ਜੀ 22.5 ਰੁਪਏ ਹੋ ਗਏ ਆ 3 ਮਹੀਨਿਆਂ ਦੇ। ਤੇ ਜਿਹੜੇ ਘੋੜ ਸਵਾਰ ਹਨ ਉਹ ਕਹਿੰਦੇ ਨੇ 45 ਰੁਪਏ ਸਾਡੀ ਤਨਖਾਹ ਹੋ ਗਈ ਹੈ। 22.5 ਰੁਪਏ ਅੱਜ ਇੰਡੀਆ ਦੀ ਕਰੰਸੀ ਮੁਤਾਬਕ ਨਾ ਸੋਚ ਲਿਓ ਵੀ 22.5 ਰੁਪਏ ਕਿਆ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲੇ ਦੀ ਕਿਤਾਬ ਹੈ, ਡਾਕਟਰ ਗੰਡਾ ਸਿੰਘ ਨੇ ਸੰਪਾਦਿਤ ਕੀਤੀ ਹੈ। ਕਿਤਾਬ ਦਾ ਨਾਮ ਹੈ ਹੁਕਮਨਾਮੇ, ਬੜੀ ਦੁਰਲੱਭ ਪੁਸਤਕ ਹੈ, ਕਿਤੇ ਪੜ੍ਹਿਓ। ਉਹਦੇ ਵਿੱਚ ਜ਼ਿਕਰ ਆਉਂਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੇਲੇ 12.25 ਰੁਪਏ ਤੋਲਾ ਸੋਨੇ ਦੀ ਕੀਮਤ ਹੁੰਦੀ ਸੀ। 12.25 ਰੁਪਏ ਤੋਲਾ ਸੋਨੇ ਦਾ ਭਾਅ ਹੁੰਦਾ ਸੀ, ਤੇ ਅੱਜ ਕੱਲ੍ਹ 70,000 ਦੇ ਲਾਗੇ ਛਾਗੇ ਹੈ। ਇਹਨਾਂ ਦੀ 22.5 ਰੁਪਏ ਤਨਖਾਹ ਆ ਪੈਦਲ ਫੌਜੀ ਦੀ। ਇਹਦਾ ਮਤਲਬ ਹੈ ਅੱਜ ਦੀ ਭਾਸ਼ਾ ਵਿੱਚ 1,40,000 ਰੁਪਇਆ ਇੱਕ ਬੰਦੇ ਦਾ ਪੈਦਲ ਫੌਜੀ ਦਾ ਹੈ। ਤਾਂ ਜਿਹੜਾ ਘੋੜ ਸਵਾਰ ਹੈ ਉਹਦਾ 2,80,000 ਰੁਪਇਆ। ਬੜੀ ਵੱਡੀ ਰਕਮ ਹੈ। ਸਤਿਗੁਰੂ ਜੀ ਇੰਨੀ ਰਕਮ ਬਣ ਗਈ, ਸਾਡੀ ਚਾਕਰੀ ਦਿਓ। ਦਸ਼ਮੇਸ਼ ਪਿਤਾ ਕਹਿੰਦੇ ਅੱਜ ਦੇ ਦਿਆਂਗੇ, ਪਰ ਇਹ ਅੜੀ ਕਰਕੇ ਕਹਿੰਦੇ ਇੱਥੇ ਹੀ ਅਸੀਂ ਤਨਖਾਹ ਲੈਣੀ ਆ, ਇਸ ਤੋਂ ਅੱਗੇ ਜਾਣ ਨਹੀਂ ਦੇਣਾ। ਹੁਣ ਦਾਨਾ ਬਰਾੜ ਜਿਹੜਾ ਇਹਦਾ ਪਰਿਵਾਰ ਜਿਹੜਾ ਇਹਦਾ ਪਿਛੋਕੜ ਜਿਹੜਾ ਬਹੁਤ ਸਨਮਾਨਯੋਗ ਹੈ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਪੜ੍ਹਦੇ ਹਾਂ, 22-12 ਹਨ ਮਹਾਰਾਜ ਦੀ ਬਾਣੀ ਦੇ ਅੰਦਰ। 22-12 ਦੇ ਵਿੱਚੋਂ 9-12 ਐਸੀਆਂ ਨੇ ਜਿਨ੍ਹਾਂ ਦੇ ਉੱਤੇ ਧੁਨੀਆਂ ਚੜੀਆਂ ਹੋਈਆਂ ਹਨ। ਧੁਨੀ ਦਾ ਮਤਲਬ ਹੁੰਦਾ ਤਰਜ। ਧੁਨੀ ਦਾ ਮਤਲਬ ਹੁੰਦਾ ਹੈ ਜਿਹੜੀ ਚਾਲ ਵਿੱਚ ਇਹ ਬਾਣੀ ਨੂੰ ਗਾਉਣਾ ਹੈ, ਉਹ ਧੁਨ ਗਾਈ ਹੈ, ਮਹਾਰਾਜ ਨੇ ਲਿਖੀ ਹੈ। ਸਾਰੰਗ ਰਾਗ ਦੀ ਵਾਰ ਦੇ ਅੰਦਰ ਆਉਂਦਾ ਹੈ ਕਿ ਰਾਏ ਮਹਿਮੇ ਹਸਨੇ ਕੀ ਧੁਨ ਉੱਪਰ ਗਾਵਣੀ। ਜਿਹੜਾ ਹਸਨਾ ਤੇ ਮਹਿਮਾ ਇਹ ਦੋਨੋਂ ਸਕੇ ਭਾਈ ਸਨ। ਇਹ 4 ਭਰਾ ਸਨ ਸਾਰੇ। ਮਹਿਮਾ ਤੇ ਹਸਨਾ, ਮਾਨਕ ਤੇ ਅਬਲੂ। ਤੁਹਾਡੇ ਵਿੱਚ ਉਸ ਇਲਾਕੇ ਦਾ ਕੋਈ ਬੰਦਾ ਬੈਠਾ ਹੋ ਸਕਦਾ। ਅਬਲੂ ਪਿੰਡ ਹੈ ਅੱਜ ਕੱਲ੍ਹ ਮਾਲਵੇ ਦੀ ਧਰਤੀ ਦੇ ਉੱਤੇ। ਅਬਲੂ ਜਿਹੜਾ ਸੀ ਇਹ ਵੀ ਬੜਾ ਨੇਕ ਬੰਦਾ ਸੀ। ਮਹਿਮੇ ਦੇ ਉੱਤੇ ਹਸਨੇ ਨੇ ਝੂਠਾ ਪਰਚਾ ਦਰਜ ਕਰਵਾ ਦਿੱਤਾ। ਅਕਬਰ ਬਾਦਸ਼ਾਹ ਦੀ ਜੇਲ੍ਹ ਵਿੱਚ ਚਲਿਆ ਗਿਆ ਭਾਈ ਮਹਿਮਾ। ਇਹਨੇ ਆਪਣੀ ਬਹਾਦਰੀ ਦੇ ਨਾਲ ਅਕਬਰ ਦਾ ਦਿਲ ਜਿੱਤਿਆ। ਅਕਬਰ ਨੇ ਇਹਨੂੰ ਫੌਜ ਵਿੱਚ ਵੱਡਾ ਅਫਸਰ ਲਾ ਦਿੱਤਾ। ਅਕਬਰ ਨੂੰ ਜਦੋਂ ਹਕੀਕਤ ਦਾ ਪਤਾ ਲੱਗਾ, ਉਹਨੇ ਹਸਨੇ ਦੇ ਵਾਰੰਟ ਜਾਰੀ ਕੀਤੇ ਤੇ ਮਹਿਮਾ ਹੀ ਫੌਜ ਲੈ ਕੇ ਬਗਾਵਤੀ ਬਣ ਕੇ ਗਿਆ। ਤੇ ਇਹਨੇ ਆਪਣੇ ਭਰਾ ਦੇ ਉੱਤੇ ਕਾਰੀ ਹੱਲਾ ਕੀਤਾ ਤੇ ਹਸਨਾ ਹਾਰ ਗਿਆ। ਬਹੁਤ ਬੁਰੀ ਹਾਲਤ ਹੋ ਗਈ ਇਹਦੀ। ਸਿਆਣੇ ਦੀ ਕਹਾਵਤ ਹੈ ਕਿ ਟੁੱਟੀਆਂ ਬਾਹਾਂ ਗਲ ਨੂੰ ਆਉਂਦੀਆਂ। ਸਕਾ ਭਰਾ ਜਦੋਂ ਰੁਲਦਾ ਵੇਖਿਆ ਤਾਂ ਮਹਿਮੇ ਨੂੰ ਰਹਿਮ ਆ ਗਿਆ। ਮਹਿਮੇ ਨੇ ਆਪਣੇ ਸਕੇ ਭਰਾ ਨੂੰ ਮਾਫ ਕਰ ਦਿੱਤਾ। ਉਹਦੀ ਇਸ ਜਿੰਦਾ ਦਿਲੀ ਦੀ ਉਸ ਵੇਲੇ ਦੇ ਲੋਕ ਢਾਡੀਆਂ ਨੇ ਬੜੀ ਸਿਫਤ ਸਲਾਹ ਕੀਤੀ, ਗੀਤ ਗਾਏ ਤੇ ਗੀਤ ਲਿਖੇ। ਉਹ ਗੀਤ ਇੰਨੇ ਮਕਬੂਲ ਹੋਏ, ਗੁਰੂ ਰਾਮਦਾਸ ਜੀ ਨੇ ਜਦੋਂ ਵਾਰ ਉਚਾਰਨ ਕੀਤੀ ਆ ਨਾ ਸਾਰੰਗ ਰਾਗ ਦੀ, ਤੇ ਉਸ ਗੀਤਾਂ ਦੇ ਉੱਤੇ ਗਾਉਣ ਵਾਸਤੇ ਤਰਜ ਚੁਣ ਕੇ ਮਹਾਰਾਜ ਨੇ ਸਾਨੂੰ ਦਿੱਤੀ ਹੈ ਕਿ ਇਹਨਾਂ ਤਰਜ਼ਾਂ ਦੇ ਉੱਤੇ ਇਹ ਪਾਵਨ ਬਾਣੀ ਦਾ ਕੀਰਤਨ ਗਾਉਣਾ ਹੈ। ਉਹ ਕਿੰਨੀਆਂ ਤਰਜ਼ਾਂ ਮਸ਼ਹੂਰ ਹੋ ਗਈਆਂ ਹੋਣਗੀਆਂ। ਇਹ ਮਹਿਮੇ ਦਾ ਸਕਾ ਭਾਈ ਆ ਅਬਲੂ ਪਿੰਡ ਹੈ ਉੱਥੇ। ਅਬਲੂ ਦਾ ਪੁੱਤਰ ਸੀ ਕਰਮਾਲ। ਕਰਮਾਲ ਪਿੰਡ ਵੀ ਆ ਮਾਲਵੇ ਦੀ ਧਰਤੀ ਦੇ ਉੱਤੇ। ਕਰਮਾਲ ਦਾ ਪੁੱਤਰ ਸੀ ਬਾਦਲ। ਬਾਦਲ ਪਿੰਡ ਬਠਿੰਡੇ ਜ਼ਿਲ੍ਹੇ ਵਿੱਚ ਹੈ। ਕੌਣ ਨਹੀਂ ਜਾਣਦਾ ਬਾਦਲ ਪਿੰਡ ਨੂੰ, ਸਾਰੇ ਜਾਣਦੇ ਆਪਾਂ। ਬਾਦਲ ਦਾ ਪੁੱਤਰ ਅੱਗੇ ਜਿਹੜਾ ਹੈ ਉਹਦਾ ਨਾਮ ਹੈ ਦਾਨਾ ਬਰਾੜ। ਇਹ ਦਾਨਾ ਬਰਾੜ ਜਿਹੜਾ ਫੌਜੀਆਂ ਨੂੰ ਮਹਾਰਾਜ ਦੇ ਚਰਨਾਂ ਵਿੱਚ ਲੈ ਕੇ ਆਇਆ।
ਦਾਨਾ ਸਮਝਾ ਹਟਿਆ ਪਰ ਨਹੀਂ ਸਮਝੇ। ਆਖਰਕਾਰ ਹਜੂਰ ਨੇ ਭਾਈ ਮਾਨ ਸਿੰਘ ਨੂੰ ਆਖਿਆ, ਕਹਿੰਦੇ ਮਾਨ ਸਿੰਘ ਇੱਥੇ ਕੱਪੜਾ ਵਿਛਾ, ਬਹਿ ਕੇ ਗੱਲ ਕਰੀਏ। ਚਾਦਰ ਵਿਛ ਗਈ। ਸਤਿਗੁਰੂ ਜੀ ਬਹਿ ਕੇ ਇਕੱਲੇ ਇਕੱਲੇ ਨਾਲ ਗੱਲਾਂ ਕਰਦੇ ਵੀ ਤੈਨੂੰ ਪੈਸੇ ਮਿਲੇ ਕਿੰਨੇ ਆ, ਕਿੰਨੇ ਰਹਿੰਦੇ ਆ। ਨਾਲ ਆਪਣੇ ਜਿਸ ਪਾਸੇ ਨੂੰ ਜਾਣਾ ਸੀ ਉਸ ਰਸਤੇ ਨੂੰ ਤੱਕੀ ਜਾ ਰਿਹਾ, ਜਿਵੇਂ ਕਿਸੇ ਦਾ ਇੰਤਜ਼ਾਰ ਕਰ ਰਹੇ ਹੁੰਦੇ ਆ। ਗੁਰੂ ਸਾਹਿਬ ਜੀ ਦੀ ਨਜ਼ਰ ਅੰਦਰ ਛੋਟਾ ਜਿਹਾ ਕਾਫਲਾ ਪਿਆ। ਹਜੂਰ ਨੇ ਕਿਹਾ ਲਓ ਜੀ ਬਣ ਗਈ ਗੱਲ, ਬਾਬੇ ਨਾਨਕ ਨੇ ਕਿਰਪਾ ਕਰ ਦਿੱਤੀ ਹੈ। ਭਾਈ ਮਾਨ ਸਿਆ ਇੱਥੇ ਇੱਕ ਕੱਪੜਾ ਲਿਆ ਕੇ ਹੋਰ ਵਿਛਾ। ਇੱਕ ਖੇਸੀ ਹੋਰ ਵਿਛਾ ਦਿੱਤੀ ਗਈ, ਚਾਦਰ ਵਿਛੀ। ਇਹ ਬਰਾੜ ਕਬੀਲੇ ਦੇ ਬੰਦੇ ਸਮਝਦੇ ਸਨ ਵੀ ਸ਼ਾਇਦ ਕੋਈ ਸਿੱਖਾਂ ਦਾ ਹੋਰ ਬੰਦਾ ਆ ਰਿਹਾ ਹੋਵੇਗਾ, ਉਹਨੂੰ ਬਿਠਾਉਣਾ ਹੋਵੇਗਾ, ਪਰ ਉਹ ਚਾਦਰ ਦੇ ਉੱਤੇ ਕੋਈ ਨਾ ਬੈਠਾ। ਸੰਗਤ ਦਾ ਕਾਫਲਾ ਆਇਆ, ਉਹਨਾਂ ਨੇ ਆ ਕੇ ਨੂਰੀ ਪਾਤਸ਼ਾਹ ਨੂੰ ਮੱਥਾ ਟੇਕਿਆ। ਮਿਹਰਬਾਨ ਪਾਤਸ਼ਾਹ ਨੇ ਇਕੱਲੇ ਇਕੱਲੇ ਪਰਿਵਾਰਾਂ ਦੀ ਰਾਜੀ ਖੁਸ਼ੀ ਪੁੱਛੀ ਤੇ ਸਾਰਿਆਂ ਨੂੰ ਫਤਿਹ ਬੁਲਾ ਕੇ ਸਤਿਗੁਰੂ ਕਹਿੰਦੇ ਆ ਖੱਚਰ ਦੇ ਉੱਤੇ ਜੋ ਲੱਦਿਆ ਉਹ ਆ ਖੇਸੀ ਦੇ ਉੱਤੇ ਢੇਰੀ ਕਰ ਦਿਓ। ਖੱਚਰ ਦੇ ਉੱਤੇ ਕਿਆ ਲੱਦਿਆ ਸੀ? ਇਤਿਹਾਸ ਦੀ ਇੱਕ ਗੱਲ ਕਹਿਣ ਤੋਂ ਪਹਿਲਾਂ ਮੂੰਹ ਆਇਆ ਸ਼ਬਦ ਕਹਿ ਦਿਆਂ। ਅੱਜ ਕੱਲ੍ਹ ਪੜ੍ਹੇ ਲਿਖੇ ਲੋਕਾਂ ਦਾ ਜ਼ਮਾਨਾ ਹੈ। ਪ੍ਰੋਗਰਾਮ ਇੰਟਰਨੈਟ ਮਾਧਿਅਮ ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਰਿਹਾ ਹੈ। ਬਹੁਤ ਉਤਸ਼ਾਹ ਇੰਟਰਨੈਟ ਦੇ ਉੱਤੇ ਵੀ ਸੰਗਤ ਬਖਸ਼ਿਸ਼ ਕਰਦੀ ਆ। ਅਕਸਰ ਅਸੀਂ ਇਹੋ ਹੀ ਸਮਝਦੇ ਵੀ ਸ਼ਾਇਦ ਜਿੰਨੀ ਕੁ ਅਕਲ ਸਾਨੂੰ ਆਣਾ ਤੇ ਖਬਰੇ ਗੁਰੂ ਨੂੰ ਵੀ ਓਨੀ ਕੀ ਹੈ। ਅਕਸਰ ਲੋਕਾਂ ਦੀ ਇਹ ਕਮਜ਼ੋਰੀ ਆ, ਆਪਾਂ ਸਮਝਦੇ ਵੀ ਆਹ ਕੰਮ ਕਿੱਦਾਂ ਹੋ ਗਿਆ, ਉਹ ਕਿੱਦਾਂ ਹੋ ਗਿਆ, ਆਹ ਤਾਂ ਹੋ ਹੀ ਨਹੀਂ ਸਕਦਾ। ਗੁਰਸਿੱਖੋ ਜਿਹੜੇ ਜਿੰਦਰੇ ਦੀ ਚਾਬੀ ਨਾ ਲੱਭੇ ਉਹ ਜਿੰਦਰਾ ਭੰਨੀ ਦਾ ਨਹੀਂ ਹੁੰਦਾ, ਸਗੋਂ ਚਾਬੀ ਲੱਭਣ ਦਾ ਯਤਨ ਕਰੀਦਾ ਹੁੰਦਾ। ਚਾਬੀ ਲੱਭਣ ਦਾ ਯਤਨ ਕਰੀਦਾ। ਸਤਿਗੁਰੂ ਕਿਆ ਨਹੀਂ ਕਰ ਸਕਦੇ? ਗੁਰੂ ਸਾਹਿਬ ਤਾਂ ਚਾਹੁਣ ਸ਼ੀਹਾਂ ਬਾਜਾਂ ਚਰਗਾ ਕੂਈਆਂ ਇਹਨਾਂ ਖਵਾਲੇ ਘਾਹ ਖਾਣ ਤੇ ਨਾ ਮਾਸ ਖਵਾਲੇ, ਇਹ ਚਲਾਏ ਰਾਹ ਨਦੀਆਂ ਵਿੱਚ ਟਿੱਬੇ ਦਿਖਾਲੇ। ਦੁਨੀਆ ਦੀ ਕੋਈ ਤਾਕਤ ਕਰ ਸਕਦੀ ਆ? ਭੇਡ ਬੱਕਰੀ ਜਿਹੜੀ ਆ, ਮੱਝ ਗਾਂ ਜਿਹੜੀ ਆ, ਉਹ ਮੀਟ ਖਾਣ ਲੱਗ ਜਾਵੇ, ਘਾਹ ਖਾਣਾ ਛੱਡ ਦੇਵੇ, ਹੋ ਸਕਦਾ ਕਦੇ? ਆਪਾਂ ਕਹਿੰਦੇ ਨਹੀਂ ਹੋ ਸਕਦਾ। ਬਾਜ ਚਰਗ ਕੋਈ ਮਾਸ ਖਾਣਾ ਛੱਡ ਕੇ ਘਾਹ ਖਾਣਾ ਸ਼ੁਰੂ ਕਰ ਦੇਵੇ, ਆਪਾਂ ਕਹਿੰਦੇ ਹੋ ਹੀ ਨਹੀਂ ਸਕਦਾ। ਜਿੱਥੇ ਸਮੁੰਦਰ ਹੈ ਉੱਥੇ ਪਹਾੜ ਹੋ ਸਕਦੇ ਨੇ, ਆਪਾਂ ਆਖਾਂਗੇ ਕਦੇ ਹੋ ਨਹੀਂ ਸਕਦਾ। ਨਦੀਆਂ ਵਿੱਚ ਟਿੱਬੇ ਦਿਖਾਲੇ, ਥਲੀ ਕਰੇ ਅਸਗਾ, ਜਿੱਥੇ ਮਾਰੂ ਥਲ ਹੈ ਉੱਥੇ ਸਮੁੰਦਰ ਵਗ ਸਕਦਾ ਹੈ। ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸਵਾ। ਤੇ ਇਹ ਗੱਲਾਂ ਕੌਣ ਕਰ ਸਕਦਾ? ਇਹ ਗੁਰੂ ਗੋਬਿੰਦ ਸਿੰਘ ਕਰ ਸਕਦੇ। ਇਹ ਗੱਲਾਂ ਗੁਰੂ ਗ੍ਰੰਥ ਸਾਹਿਬ ਜੀ ਕਰ ਸਕਦੇ ਆ। ਸਾਡੇ ਸਤਿਗੁਰੂ ਦੇ ਕੋਲ ਵੱਡੀਆਂ ਭਾਰੀਆਂ ਬਰਕਤਾਂ ਹਨ। ਜਦੋਂ ਸਤਿਗੁਰਾਂ ਨੇ ਕਿਹਾ ਖੱਚਰ ਦੇ ਉੱਤੇ ਜੋ ਲੱਦਿਆ ਚਾਦਰ ਤੇ ਢੇਰੀ ਕਰ ਦਿਓ, ਜਦੋਂ ਚਾਦਰ ਦੇ ਉੱਤੇ ਢੇਰੀ ਕੀਤਾ, ਇਤਿਹਾਸ ਕਹਿੰਦਾ ਉਹਦੇ ਵਿੱਚ ਸੋਨਾ ਚਾਂਦੀ ਰੁਪਈਏ ਮਾਇਆ ਦਾ ਢੇਰ ਲੱਗ ਗਿਆ। ਬਰਾੜਾਂ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਸਤਿਗੁਰੂ ਸਾਹਿਬ ਕਹਿੰਦੇ ਆਓ ਵੀ ਬਰਾੜ ਭਰਾਵੋ ਲਾਈਨਾਂ ਬੰਨੋ, ਤੁਹਾਨੂੰ ਤਨਖਾਹਾਂ ਵੰਡੀਏ। ਲਾਈਨਾਂ ਲੱਗ ਗਈਆਂ। ਧੌਣ ਦਾ ਕਿਲਾ ਟੁੱਟ ਗਿਆ ਸੀ ਉਹਨਾਂ ਦਾ। ਜਿਹੜੇ ਬਾਲੇ ਆਕੜ ਕੇ ਪੈਂਦੇ ਸਨ ਉਹ ਅਗਲ ਵੰਡੀ ਲੱਗ ਗਿਆ ਲਾਈਨਾਂ ਦੇ ਵਿੱਚ ਤੇ ਸਭ ਤੋਂ ਪਹਿਲਾਂ ਸਾਨੂੰ ਹੀ ਰੁਪਈਏ ਮਿਲਣ। ਨੂਰੀ ਪਾਤਸ਼ਾਹ ਦੇ ਸਾਹਮਣੇ ਜਦੋਂ ਇੱਕ ਸਿਪਾਹੀ ਆਇਆ, ਮਿਹਰਬਾਨ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਬੋਲ ਮਿੱਤਰਾ ਤਨਖਾਹ ਚਾਹੀਦੀ ਕਿ ਸਿੱਖੀ ਚਾਹੀਦੀ ਹੈ? ਬੋਲ, ਤੇ ਸਿੱਖੀ ਚਾਹੀਦੀ ਆ ਕਿ ਤਨਖਾਹ ਚਾਹੀਦੀ ਹੈ? ਇੱਥੇ ਮੈਂ ਗੱਲ ਨੂੰ ਵਿਸ਼ਰਾਮ ਦੇਣ ਲੱਗਾ। ਉਹਨਾਂ ਦੀ ਗੱਲ ਛੱਡੀਏ, ਥੋੜਾ ਜਿਹਾ ਆਪਾਂ ਆਪਣੀ ਕਰ ਲਈਏ। ਤੇ ਅੱਜ ਗੁਰੂ ਗ੍ਰੰਥ ਸਾਹਿਬ ਸਾਨੂੰ ਕਹਿਣ ਤੇ ਬੋਲੋ ਭਾਈ ਤੁਹਾਨੂੰ ਸਿੱਖੀ ਚਾਹੀਦੀ ਹੈ ਕਿ ਤੁਹਾਡੀਆਂ ਮਨ ਮੰਗੀਆਂ ਮੁਰਾਦਾਂ ਚਾਹੀਦੀਆਂ? ਤੇ ਆਪਾਂ ਕੀ ਮੰਗਾਂਗੇ? ਆਪਾਂ ਆਪਣੇ ਦੇ ਗਰੀਬਾਨ ਮੈਂ ਸਿਰ ਨੀਮਾ ਕਰ ਵੇਖ। ਆਪਾਂ ਸਾਰੇ ਹੀ ਕਹਾਂਗੇ ਬਾਬਾ ਭਰਦੇ ਭੰਡਾਰੇ ਕੱਟਦੇ ਗਰੀਬੀਆਂ, ਦੁੱਖ ਟੁੱਟ ਜਾਣ ਆਉਣ ਵਾਲੀਆਂ 10 ਪੀੜ੍ਹੀਆਂ ਤੱਕ ਭਾਵੇਂ ਨਿਆਣੇ ਰੁਪਈਆਂ ਦੀ ਧੂਣੀ ਛਕਣ ਤਾਂ ਰੁਪਈਏ ਨਾ ਮੁੱਕਣ। ਆਪਾਂ ਇਹੋ ਕੁਝ ਹੀ ਮੰਗਾਂਗੇ? ਤੁਹਾਡਾ ਮੈਨੂੰ ਪਤਾ ਨਹੀਂ, ਮੈਂ ਆਪਣੀ ਗੱਲ ਕਰ ਰਿਹਾ। ਆਪਾਂ ਬਹੁਤਿਆਂ ਨੇ ਬਸ ਰੁਪਈਏ ਮੰਗਣੇ ਆ, ਧਨ ਦੌਲਤਾਂ ਮੰਗਣੀਆਂ। ਸਿੱਖੀ ਮੰਗਣ ਵਾਲਾ ਕੋ ਟਾਮਾ ਨਿਤਰਨਾ। ਜਦੋਂ ਸਤਿਗੁਰੂ ਜੀ ਦੇ ਸਾਹਮਣੇ ਲਾਈਨਾਂ ਲੱਗੀਆਂ, ਪਾਤਸ਼ਾਹ ਕਹਿੰਦੇ ਬੋਲ ਵੀ ਸਜਣਾ ਤਨਖਾਹ ਚਾਹੀਦੀ ਕਿ ਸਿੱਖੀ ਚਾਹੀਦੀ ਆ? ਉਹ ਅੱਗੋਂ ਖੱਤਰੀ ਜੀ ਹਾਸੀ ਹੱਸ ਕੇ ਕਹਿੰਦਾ ਬਾਬਾ ਸਿੱਖ ਤਾਂ ਤੇਰੇ ਹੀ ਐ, ਅੱਜ ਤਨਖਾਹ ਚਾਹੀਦੀ ਹੈ। ਮਹਾਰਾਜ ਕਹਿੰਦੇ ਮੈਨੂੰ ਪਤਾ ਹੀ ਆ ਤੁਸੀਂ ਕਿੰਨੇ ਕੁ ਮੇਰੇ ਹੋ। ਉਹ ਪਤੰਦਰੋ 3 ਮਹੀਨੇ ਹੋ ਗਏ ਤੁਹਾਨੂੰ ਨਾਲ ਰਹਿੰਦੇ ਆ, ਤੁਹਾਡੇ ਚੋਂ ਕਿਸੇ ਨੇ ਜਪਜੀ ਸਾਹਿਬ ਨਹੀਂ ਸਿੱਖਿਆ। 3 ਮਹੀਨੇ ਹੋ ਗਏ ਤੁਹਾਨੂੰ ਸਾਡੇ ਨਾਲ ਤੁਰਦਿਆਂ, ਤੁਹਾਡੇ ਚੋਂ ਕਿਸੇ ਨੇ ਕਦੇ ਸੰਗਤ ਵਿੱਚ ਬਹਿ ਕੇ ਰੱਬ ਦਾ ਨਾਮ ਨਹੀਂ ਜਪਿਆ। ਜਦੋਂ ਵੀ ਤੁਸੀਂ ਆਉਂਦੇ ਹੋ, ਖਾਣ ਪੀਣ ਵਾਲਾ ਪਾਸਾ ਭਾਰੂ ਹੁੰਦਾ, ਘੁੰਮਣ ਫਿਰਨ ਵਾਲਾ ਪਾਸਾ ਭਾਰੂ ਹੁੰਦਾ। ਉਧਰ ਕੀਰਤਨ ਚੱਲਦਾ, ਉਧਰ ਤੁਹਾਡੀਆਂ ਗੱਪਾਂ ਚੱਲਦੀਆਂ ਹੁੰਦੀਆਂ। ਮੈਨੂੰ ਪਤਾ ਹੀ ਆ ਤੁਸੀਂ ਕਿੰਨੇ ਕੁ ਸਿੱਖ ਹੋ। ਗੁਰੂ ਗੋਬਿੰਦ ਸਿੰਘ ਇਹਨਾਂ ਦੀ ਨਾਲ ਕੰਡ ਝਾੜੀ ਜਾਂਦੇ ਆ ਤੇ ਕੱਲੇ ਨੂੰ ਪੁੱਛੀ ਜਾਂਦੇ ਤਨਖਾਹ ਚਾਹੀਦੀ ਕਿ ਸਿੱਖੀ ਚਾਹੀਦੀ ਆ? ਆਓ ਤਕੀਆ ਜੀ ਕਿੰਨੇ ਕੁ ਬੰਦੇ ਸਿੱਖੀ ਮੰਗਦੇ ਤੇ ਕੌਣ ਤਨਖਾਹ ਲੈਂਦਾ। ਉਸ ਦ੍ਰਿਸ਼ ਨੂੰ ਤੁਹਾਡੀ ਸੇਵਾ ਦੇ ਵਿੱਚ ਢਾਡੀ ਜੱਥਾ ਹੈ ਇਉਂ ਬਿਆਨ ਕਰਦਾ ਹੈ।
ਸੰਗਤਾਂ ਮਾਇਆ ਦਸ ਵੱਧ ਲੈ ਵੱਡਾ ਸੀ ਇਕੱਠ ਹੋ ਗਿਆ ਗੁਰੂ ਸਾਹਿਬ ਦੇ ਭਗਤ ਵਰਤਾਇਆ ਪੈਸਿਆਂ ਦੇ ਢੇਰ ਲੱਗ ਗਏ ਸੰਗ ਤੇ ਪਰ ਜਾਣ ਢੋਲੀਆਂ ਇੱਥੋਂ ਮੰਗਦੇ ਪਰ ਜਾਣ ਢੋਲੀਆਂ ਇੱਥੋਂ ਮੰਗਦੇ ਚੱਲ ਕੇ ਵੱਡਾ ਵਪਾਰੀ ਮੋਹਰਾਂ ਦੀਆਂ ਭਰ ਖੁਰਜੀਆਂ ਵਾਜਾਂ ਵਾਲੇ ਨੂੰ ਗੜਾ ਤੋਂ ਕਰਦਾ ਕਾਰੋਬਾਰ ਰਹਿ ਚੱਲਦੇ ਤੇਰੀ ਮਿਹਰ ਦਾ ਦੇਵੀ ਪੈਂਦਾ ਦਾਸ ਦੇ ਨਜ਼ਰ ਪਿਆਰ ਦੀ ਮਾਰ ਦੋ ਚਰਨੀ ਲੱਗਿਆ ਦੇ ਮੇਰੇ ਤਾਰ ਦੋ ਚਰਨੀ ਲੱਗਿਆ ਦੇ ਮੇਰੇ ਤਾਰ ਦੋ ਸਿੱਖੀ ਮੰਗੀ ਨਾ ਕਿਸੇ ਵੀ ਇੱਕ ਨੇ ਸਿੱਖੀ ਮੰਗੀ ਨਾ ਕਿਸੇ ਵੀ ਇੱਕ ਨੇ ਸਾਰੇ ਧਨ ਖਾ ਲੈ ਗਏ ਇੱਕੋ ਬੱਚਿਆ ਆਗੂ ਸੀ ਜਿਹੜਾ ਝੋਲੀ ਅੱਡ ਸਿੱਖੀ ਮੰਗਦਾ ਹੱਥ ਜੋੜ ਕੇ ਕਹੇ ਕੱਢਿਆ ਪਿਆਰ ਦਾ ਗੁਰੂ ਜੀ ਕਰਨਾ ਜਨਮ ਸਫਲ ਆਪਣਾ ਚਾਹੁੰਦਾ ਕਰਨਾ ਜਨਮ ਸਫਲ ਆਪਣਾ ਚਾਹੁੰਦਾ ਕਰਨਾ ਜਨਮ ਸਫਲ ਆਪਣਾ ਚਾਹੁੰਦਾ ਕਰਨਾ। ਸਨਮਾਨਯੋਗ ਗੁਰੂ ਸੰਗਤ, ਤੁਸੀਂ ਬਹੁਤ ਪਿਆਰ ਨਾਲ ਸੁਣਦੇ ਹੋ। ਮੈਂ ਆਪ ਜੀ ਦਾ ਕਰਜ਼ਦਾਰ ਹਾਂ। ਬਹੁਤ ਵੱਡਾ ਸਨਮਾਨ ਆਪ ਸਭਨਾਂ ਵੱਲੋਂ ਮਿਲ ਰਿਹਾ। ਮੈਂ ਆਪਣੇ ਆਪ ਨੂੰ ਬੜਾ ਭਾਗਾ ਸਮਝਦਾ। ਗੁਰਦੁਆਰਾ ਜੂਬਾ ਸਿਟੀ ਦੀ ਪ੍ਰਬੰਧਕ ਕਮੇਟੀ ਦਾ ਸਭ ਤੋਂ ਵੱਡਾ ਜਿਹੜਾ ਅਹੁਦਾ ਹੈ, ਉਸ ਵੱਡੇ ਅਹੁਦੇ ਦੇ ਉੱਤੇ ਸਨਮਾਨਯੋਗ ਭਾਜੀ ਸ਼ੱਬਾ ਥਿਆੜਾ ਜੀ ਇਹ ਬੈਠੇ ਨੇ ਤੇ ਵੱਡਾ ਨੋਟ ਹਰ ਰੋਜ਼ ਦਿੰਦੇ ਨੇ। ਤੇ ਜਿਹੜਾ ਅਮਰੀਕਾ ਦਾ ਸਭ ਤੋਂ ਵੱਡਾ ਨੋਟ ਹੈ, ਉਸ ਨੋਟ ਨਾਲ ਹਰ ਰੋਜ਼ ਸਨਮਾਨਦੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਦਰ ਘਰ ਦੀ ਪ੍ਰੀਤ ਬਖਸ਼ਿਸ਼ ਕਰਨ, ਨਿਤਨੇਮ ਦਾ ਦਾਤਾ ਜੀ ਪੈਰਾ ਤਕੜਾ ਕਰਨ, ਗੁਰਬਾਣੀ ਦਾ ਪਿਆਰ ਸਵਾਮੀ ਜੀ ਬਖਸ਼ਿਸ਼ ਕਰਨ। ਬਹੁਤ ਹੀ ਸਨਮਾਨਯੋਗ ਸਾਡੀ ਛੋਟੀ ਭੈਣ ਲੜਕੀ ਸੁਖਦੀਪ ਕੌਰ, ਬਹੁਤ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ। ਇੰਟਰਨੈਟ ਦੇ ਉੱਤੇ ਸੋਸ਼ਲ ਮੀਡੀਆ ਰਾਹੀਂ ਬਹੁਤ ਵੱਡਾ ਗੁਰਮਤਿ ਦਾ ਪ੍ਰਚਾਰ ਕਰਨ ਦਾ ਪ੍ਰਣ ਇਸ ਬੇਟੀ ਨੇ ਲਿਆ ਹੋਇਆ ਹੈ। ਗੁਰਮਤਿ ਗਿਆਨ ਨਾਮ ਦਾ ਫੇਸਬੁੱਕ ਦੇ ਉੱਤੇ ਪੇਜ ਹੈ। ਬੜੀਆਂ ਦੁਰਲੱਭ ਪੋਸਟਾਂ ਪੈਂਦੀਆਂ ਨੇ, ਜਿਹਦੇ ਪੋਸਟਾਂ ਦੇ ਵਿੱਚੋਂ ਕਈ ਵਾਰ ਮੈਂ ਵੀ ਬੜਾ ਕੁਝ ਸਿੱਖਦਾ। ਇੱਦਾਂ ਦੀਆਂ ਉਹਦੇ ਵਿੱਚ ਪੋਸਟਾਂ ਇਹ ਲੜਕੀ ਪਾਉਂਦੀ ਆ। ਪਤਾ ਨਹੀਂ ਕਿੱਥੋਂ ਇੰਨਾ ਪੜ੍ਹਦੀ ਆ, ਸਾਡੇ ਨਾਲੋਂ ਵੀ ਜ਼ਿਆਦਾ ਪੜ੍ਹਦੀ ਹੈ। ਬਹੁਤ ਦੁਰਲੱਭ ਉਹ ਪੋਸਟਾਂ ਪੈਂਦੀਆਂ ਨੇ। ਗੁਰਮਤਿ ਗਿਆਨ ਨਾਮ ਦਾ ਪੇਜ ਹੈ। ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ ਲਾਹਾ ਪ੍ਰਾਪਤ ਕਰਿਓ। ਉਸ ਬੇਟੀ ਵੱਲੋਂ ਆਪਣੇ ਭਰਾਵਾਂ ਦਾ ਮਾਣ ਕੀਤਾ ਗਿਆ। ਮੈਂ ਦਿਲੋਂ ਸਤਿਕਾਰ ਕਰਦਾ ਹੋਇਆ ਆਖਰੀ ਕਵਿਤਾ ਕਹਿ ਕੇ ਤੁਹਾਡੀ ਅਸੀਸ ਦਾ ਪਾਤਰ ਬਣਨ ਲੱਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਪ੍ਰਸੰਗ ਅਸੀਂ 2.5 ਘੰਟਿਆਂ 'ਚ ਸੁਣਾਈਦਾ, ਜਿਹੜਾ ਮੈਂ 50 ਮਿੰਟਾਂ ਵਿੱਚ ਆਪ ਜੀ ਦੀ ਸੇਵਾ ਦੇ ਵਿੱਚ ਸੁਣਾਉਣ ਲੱਗਾ। ਅਸਲ ਮੈਂ ਇਹਨਾਂ ਵਿੱਚ ਇੱਕ ਅਗਲਾ ਹਮਲਾ ਕਹਿਣਾ ਚਾਹੁੰਦਾ ਸਾਂ। ਉਹ ਅਗਲਾ ਹਮਲਾ ਮੈਂ ਇਸ ਲਈ ਅੱਜ ਰੋਕ ਲਿਆ ਕਿਉਂਕਿ ਉਹ 2 ਭਾਗਾਂ ਦੇ ਵਿੱਚ ਵੰਡਿਆ ਜਾਣਾ ਸੀ। ਤੇ ਕੱਲ੍ਹ ਨੂੰ 31 ਅਕਤੂਬਰ ਸਿੰਘਾਂ ਦਾ ਦੁਸਹਿਰਾ ਆ, ਤੇ ਆਪਾਂ ਕੱਲ੍ਹ ਨੂੰ ਉਹ ਸਿੰਘਾਂ ਦਾ ਦੁਸਹਿਰਾ ਵੀ ਮਨਾਉਣਾ। ਉਹ ਤਾਂ ਰਾਵਣ ਨੂੰ ਅੱਗ ਲਾ ਕੇ ਸੜਦੇ ਆ ਨਾ, ਤੇ ਸਿੱਖਾਂ ਨੇ ਆਪਣੇ ਦਿਲ ਦੇ ਬਲਬਲੇ ਕਿਵੇਂ ਕੱਢੇ ਉਹ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਵੀ ਕਹਿਣੇ ਆ। ਇਸ ਲਈ ਮੈਂ ਪ੍ਰਕਰਣ ਥੋੜ੍ਹਾ ਜਿਹਾ ਹਟ ਕੇ ਆਪ ਜੀ ਦੀ ਸੇਵਾ ਦੇ ਵਿੱਚ ਅੱਜ ਕਹਿਣ ਵਾਸਤੇ ਯਤਨ ਕੀਤਾ।
ਆਸ ਕਰਦਾ ਤੁਸੀਂ ਪ੍ਰਵਾਨ ਕਰੋਗੇ। कलगीधर स्वामी बाजा बड़े पातशाह, क्या दशमेश पिता तेरी बात कहूं जो तूने पर उपकार किए। एक खालसा पंथ सजा, जातों के भेद निकाल दिए। उस तेग के बेटे तेग पकड़, गुरु तेग बहादुर जी के बेटे, उस तेग के बेटे तेग पकड़, दुखियों के काट जंजाल दिए। उस मुल्क के वतन की खिदमत में कहीं बाप दिया कहीं लाल दिए। कलगीधर महाराज वर्गा दुनिया के उत्ते कौन हो सकता है। दसम पिता वर्गी जग अंदर घाल सकदा होर घाल कोई नहीं। जेड़ा पुत बारे ऐसा पिता कोई नहीं, जेड़ा पिता बारे ऐसा बाल कोई नहीं। गुरु गोबिंद सिंह महाराज वर्गा कौन हो सकता है। हजूर ने कौतक बरता दिता, माया दे ढेर लग गए। सतगुरु जी कहते लाओ लाइना, बाबा चौखियां लंबियां लाइना लग गई। 1400 बंदा भुगताउणा, कल्ले कल्ले नूं पुछदे तनख्वाह चाहिदी कि सिੱਖੀ। सारे कहते बाबा सिख तेरे ही अज तनख्वाह चाहिए। 3 महीने हो गया घर का गुजारा बड़ा औखा चलता है। सचे साहब ने सारिਆਂ ਨੂੰ ਬਣਦੀ चाकरी दे दी, रुपये दे दिते। इन्हां दा आगू, इन्हां दा जथेदार दाना मलवई सरदार, उही दाना बराड़ पिछे करके बैठा। हजूर आवाज मार के कहते दानिया तू भी तनख्वाह ले ला बई। दाना दूरों हाथ जोड़ के कहता नहीं बाबा मैं तनख्वाह नहीं लैनी, मैं सिੱਖੀ लैनी आ। 10वें पातशाह ने आवाज मारी, कहते आ पहला सीने नाल लग, घुट के कलावा भरीए। सतगुरां ने सीने नाल लाया। कहते दानिया ये तो कहते साडा घर नहीं चलता, तैनूं तनख्वाह क्यों नहीं चाहिए। सूरज प्रकाश दे विच लिखिया, कहते सुन के दाने दोनों कर जोरे, दोनों हाथ जोड़ लै। सुन के दाने दोनों कर जोरे, दूध पूत धन सब घर मोरे। कृपा करो मुझ सिੱਖੀ दीजै, अपना दान बख्श मोहे लीजै। गुरु गोबिंद सिंह महाराज सिर दे उत्ते हथ रखदे आ, एडी पिठ पलोसदे आ। कहंदे दानिया मालवे दी सिੱਖੀ रख लई आ ते मालवे दी सिੱਖੀ रख लई। भाई महा सिंह ते बीबी भागो ने मझाल बख्शा लै, दानिया ते कल्ले ने सारे मलवई बख्शा लै। एक बार सारी संगत गज के आखो सतनाम श्री वाहिगुरू। गुरु गोबिंद सिंह महाराज कहते दान सिंघा कुछ होर मंगना। हथ जोड़ के कहता बाबा दान सिंह कहा मैनू तुसी, दान सिंह कहा। महाराज कहते हाँ। फिर सतगुरु कर दो कृपा, खंडे बाटे दी पौल दे दो, खंडे बाटे दी पौल बख्शिश कर दो, दान सिंह बना लो। सतगुरु कहते दाने ताई दान सिंह भी बनावांगे, खंडे बाटे वाली पौल छेती ही छकावांगे। गुरुसर पिंड दे विच अमृतपान होवेगा। दानिया एक गल दसदे तां कल्ले ने अमृत छकना के सारे टब्बर ने। कहंदा जी करते हो कृपा, कुला तार दिओ सारियां, सारा परिवार ही अपने चरनां नाल ला लो। सतगुरु कहंदे गुरुसर पिंड दे विच, गुरुसर पिंड दा पहला नाम हुंदा सी होड़ा, होड़ा पिंड। अजकल उस नगर का नाम गुरुसर साहब है। थेड़ी दे बिल्कुल लागे पैंदा है। थेड़ी पिंड विच महाराज 2 बार गए आ। रुपाणे तो सतगुरु जी जो आए सन, पहला इत्थे गुरुसर आए, थेड़ी आए, इत्थों सतगुरु छत्ते आने तो दुनिया तारते हुए फिर अगे बढ़े। इत्थे 2-2 बार इन्हां 2 पिंडां विच आए आ महाराज। इन्हां पिंडां दे किते दर्शन करन जाओ। वैसे आपां तां ना, मेरी गल हो सकदा तुहानूं चंगी ना लगे, मैं संतां महापुरखां दा निंदक नहीं है। मैनू रात को नींद नहीं आती जे मैं ये ना अपना अंतरजामी पुरख विधाते श्रद्धा मन की पूरे, नानक दास यह सुख मांगया मोको कर संतन की धूरे। संतां दा मैं सत्कार करता हाँ, संतां महापुरखां की इज्जत करता हाँ। संतां महापुरखां दे उत्ते सारा सारा सफ़र उत्थे डेरियां विच गुजारन वाले वीरों ते भैणों, इन्हां थावां दे भी किते यात्रा करियो जिथे सतगुरां ने भंडारे वरताए, जिथे गुरु साहब ने भंडारे वरताए। अज तो असी बाबियां दे डेरियां विच ही अपना सारा सफ़र कढ आउने आ ना। किते वक्त लगे तो जाके आयो इन्हां पिंडां दे विच। 125 फुट उच्चा निशान साहब झूलदा अज छत्तेआणे पिंड दे विच। ते छत्तेआणे पिंड की घटना जिहड़ी मैं पहलां आरंभता विच कही आ कि मुसलमान बंदा बहमी शाह ने अमृत छकिया ते अज उत्थे उहदी जिहड़ी जगह है ना दुखना कहंदा वो जगह दे उत्ते अज भी हरियां चादरां चढ़ी जांदियां। उहदी मर्यादा इस्लामी तरीके दी आ ढोल ढमके बजी जांदे आ। पीर बाबा बहमी शाह का दरबार, उहदी कबर दे लागे लिखिया होया भी है कि समाध बाबा जोरावर सिंह, इहदा नाम जिहड़ा गुरु गोबिंद सिंह महाराज ने रखिया। सच्चे पातशाह जी ने वो मनदे कि ने खंडे बाटे दी पौल लई आ, पर फिर भी उत्थे गुरमत की मर्यादा बहाल नहीं हो सकी। ये साडियां जिम्मेवार संस्थावां नूं किते सोचना चाहिए।
ਮੈਂ ਆਪਣੀ ਗੱਲ ਇਧਰਲੇ ਪਾਸੇ ਵੀ ਨਾ ਲੈ ਕੇ ਜਾਵਾਂ। ਦਸ਼ਮੇਸ਼ ਪਾਤਸ਼ਾਹ ਜੀ ਦੇ ਕੋਲ ਰੁਪਈਆਂ ਦਾ ਢੇਰ ਹਜੇ ਚੋਖਾ ਲੱਗਿਆ ਹੋਇਆ, ਸਾਰਿਆਂ ਨੂੰ ਤਨਖਾਹ ਵੰਡੀ ਗਈ। ਗੁਰੂ ਜੀ ਕਹਿੰਦੇ ਭਾਈ ਜੇ ਕੋਈ ਰਹਿ ਗਿਆ ਤਾਂ ਤਨਖਾਹ ਲੈ ਲਓ। ਉਹ ਕਹਿੰਦੇ ਜੀ ਸਾਰਿਆਂ ਨੂੰ ਮਿਲ ਗਈ। ਸਤਿਗੁਰੂ ਕਹਿੰਦੇ ਦਾਨਿਆ ਮਾਨ ਸਿੰਘ ਨੂੰ ਨਾਲ ਲੈ ਕੇ ਟੋਆ ਪੁੱਟਿਆ, ਡੂੰਘਾ ਟੋਆ ਪੁੱਟ ਕੇ ਸਾਰੇ ਰੁਪਈਏ ਉਹ ਟੋਏ ਦੇ ਵਿੱਚ ਦੱਬੇ ਤੇ ਉੱਤੇ ਮਿੱਟੀ ਪਾ ਕੇ ਥਾਪੜ ਦਿੱਤੀ। ਪਾਤਸ਼ਾਹ ਕਹਿਣ ਲੱਗੇ ਹਾਂ ਵੀ ਫੌਜੀਓ, ਤੁਹਾਡੇ ਨਾਲ ਤੁਹਾਡੇ ਵਿੱਚੋਂ ਕਿਸੇ ਨੇ ਸਾਡੇ ਨਾਲ ਸਾਬੋ ਕੀ ਤਲਵੰਡੀ ਤੱਕ ਜਾਣਾ ਜਾਂ ਘਰਾਂ ਨੂੰ ਜਾਣਾ ਚਾਹੁੰਦੇ ਹੋ? ਥੋੜੇ ਜਿਹਾ ਤਾਂ ਤਿਆਰ ਹੋ ਗਿਆ ਸਤਿਗੁਰੂ ਨਾਲ ਜਾਣ ਲਈ, ਪਰ ਬਹੁਤੇ ਬੰਦੇ ਹੁਣ ਜਿਨ੍ਹਾਂ ਨੂੰ 2,80,000 ਮਿਲਿਆ ਹੋਵੇ ਤੇ 9 ਮਹੀਨਿਆਂ ਬਾਅਦ ਬੰਦਾ ਕਹਿੰਦਾ ਬਥੇਰਾ ਕੰਮ ਕਰ ਲਿਆ, ਹੁਣ 10 ਦਿਨ ਆਰਾਮ ਕਰਦੇ। ਉਹ ਕਹਿੰਦੇ ਜੀ ਘਰ ਨੂੰ ਜਾਣਾ ਚਾਹੁੰਦੇ। ਮਹਾਰਾਜ ਕਹਿੰਦੇ ਜਾਓ ਆਪਣੇ ਘਰਾਂ ਨੂੰ। ਸਤਿਗੁਰੂ ਜੀ ਅੱਗੇ ਤੁਰ ਗਏ ਤੇ ਇਹ ਜਿਹੜੇ ਤਨਖਾਹਾਂ ਲੈ ਕੇ ਘਰਾਂ ਨੂੰ ਚੱਲੇ ਨਾ, ਇਹ ਰੁਕ ਗਏ। ਰੁਕ ਕੇ ਕਹਿੰਦੇ ਸੱਜਣੋ ਆਪਣੇ ਸਾਹਮਣੇ ਰੁਪਈਏ ਮਹਾਰਾਜ ਨੇ ਦੱਬੇ ਆ। ਪਤਾ ਹੀ ਆਪਾਂ ਨੂੰ ਸਤਿਗੁਰੂ ਦੇ ਕੋਲ ਕਿੰਨਾ ਕੁ ਟਾਈਮ ਹੁੰਦਾ, ਆਪਾਂ 3 ਮਹੀਨੇ ਨਾਲ ਰਹੇ ਆ। ਆਪਾਂ ਟੋਆ ਪੁੱਟ ਕੇ ਰੁਪਈਏ ਕੱਢੀਏ, ਕਈ ਪੁਸ਼ਤਾਂ ਅੱਗ ਲਾਇਆ ਰੁਪਈਏ ਨਹੀਂ ਮੁੱਕਣੇ, ਆਪਾਂ ਰੁਪਈਏ ਲੈ ਆਈਏ। ਇੱਕ ਸਿਆਣਾ ਬੰਦਾ ਕਹਿੰਦਾ ਪਿੰਡ ਵਾਲੇ ਪੁੱਛਣਗੇ ਵੀ ਤੁਸੀਂ ਕਿੱਦਾਂ? ਕਹਿੰਦਾ ਆਖ ਦਿਆਂਗੇ ਕਿ ਸਤਿਗੁਰਾਂ ਨੇ ਸਾਨੂੰ ਘੱਲਿਆ ਵੀ ਰੁਪਈਏ ਪੁੱਟ ਕੇ ਲਾ ਕੇ ਆਓ। ਜਦੋਂ ਇਹ ਦੁਬਾਰਾ ਆਏ ਇਹਨਾਂ ਨੇ ਟੋਆ ਪੁੱਟਿਆ, ਮਿੱਟੀ ਛਾਣ ਮਾਰੀ, ਖੋਟੀ ਕੌਡੀ ਵੀ ਨਾ ਲੱਭੀ ਉੱਥੋਂ। ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਗੁਰਦੁਆਰਾ ਗੁਪਤਸਰ ਸਾਹਿਬ ਪਾਤਸ਼ਾਹੀ 10ਵੀਂ ਪਿੰਡ ਛੱਤੇਆਣਾ। ਗੁਰਦੁਆਰਾ ਗੁਪਤਸਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੇਵਾ ਕਰਦੀ ਉਸ ਗੁਰੂ ਘਰ ਦੀ। ਖਾਲਸਾ ਜੀ ਇਹ ਰੁਪਈਏ ਤਾਂ ਹਜੂਰ ਪਾਤਸ਼ਾਹ ਨੇ ਆਪਣੀ ਗੈਬੀ ਸ਼ਕਤੀ ਨਾਲ ਮੰਗਵਾਏ ਸਨ ਤੇ ਇੱਥੇ ਹੀ ਅਲੋਪ ਹੋ ਗਏ। ਹੁਣ ਇਹ ਮਿੱਟੀ ਛਾਣ ਹਟੇ ਥੱਕ ਗਏ, ਪਰ ਖੋਟੀ ਕੌਡੀ ਨਾ ਮਿਲੀ। ਇੱਥੇ ਮੈਂ ਇਤਿਹਾਸ ਨੂੰ ਮੋੜਾ ਦੇਣ ਲੱਗਾ। 2 ਤਰ੍ਹਾਂ ਦੇ ਬਰਾੜ ਹੋ ਗਏ, ਇੱਕ ਸਿੱਖੀ ਮੰਗਣ ਵਾਲੇ, ਇੱਕ ਮਿੱਟੀ ਛਾਣਨ ਵਾਲੇ। ਹੁਣ ਆਪਾਂ ਵੇਖਣਾ ਆਪਾਂ ਕਿਹਨਾਂ ਦੇ ਫਾਲੋਵਰ ਬਣਨਾ, ਮਿੱਟੀ ਛਾਣਨ ਵਾਲਿਆਂ ਦੇ ਕਿ ਸਿੱਖੀ ਮੰਗਣ ਵਾਲਿਆਂ ਦੇ। ਮਿੱਟੀ ਛਾਣਨ ਵਾਲੇ ਬਰਾੜ ਉਹਨਾਂ ਦੀ ਅੰਸ਼ ਬੰਸ ਅੱਗੇ ਵੱਧਦੀ ਗਈ। 1947 ਦੇ ਵਿੱਚ ਉਹਨਾਂ ਦੇ ਘਰ ਇੱਕ ਪੁੱਤ ਜੰਮਿਆ। ਲਾਹੌਰ ਦੀ ਧਰਤੀ ਤੇ ਉਸ ਬੱਚੇ ਦਾ ਜਨਮ ਹੋਇਆ। ਉਹ ਆਪਣੇ ਨਾਨਕੇ ਦੱਸਦਾ ਕਿ ਲਾਹੌਰ ਮੇਰੇ ਨਾਨਕੇ ਆ। ਉਸ ਦਾ ਨਾਮ ਹੈ ਕੁਲਦੀਪ ਸਿੰਘ ਬਰਾੜ। ਤੁਹਾਨੂੰ ਪਤਾ ਹੋਣਾ 1984 ਵਿੱਚ ਜਦੋਂ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਚੜ੍ਹ ਕੇ ਆਈਆਂ ਤਾਂ 3 ਲੈਫਟੀਨੈਂਟ ਜਨਰਲ ਸਨ ਨਾ ਉਹਨਾਂ ਦੇ ਵਿੱਚ। ਇੱਕ ਦਾ ਨਾਂ ਸੀ ਕੇ ਸੁੰਦਰ ਜੀ, ਇੱਕ ਦਾ ਨਾਂ ਰਣਜੀਤ ਦਿਆਲ ਤੇ ਤੀਜੇ ਦਾ ਨਾਂ ਸੀ ਕੁਲਦੀਪ ਬਰਾੜ। ਇਹ ਆਹੀ ਕੁਲਦੀਪ ਬਰਾੜ ਹੈ ਜਿਹੜਾ ਮਿੱਟੀ ਛਾਣਨ ਵਾਲੇ ਬਰਾੜਾਂ ਦੇ ਘਰ ਜੰਮਿਆ। ਇਹ ਆਪਣਾ ਪਿੰਡ ਦੱਸਦਾ ਪੱਤੋ ਹੀਰਾ ਸਿੰਘ, ਮੋਗੇ ਜ਼ਿਲ੍ਹੇ ਦੇ ਵਿੱਚ ਪਿੰਡ ਹੈ। ਬਹੁਤ ਇਤਿਹਾਸਿਕ ਪਿੰਡ ਹੈ। 4 ਗੁਰੂ ਸਾਹਿਬ ਦੇ ਚਰਨ ਪਏ ਆ, ਪਹਿਲੇ ਪਾਤਸ਼ਾਹ, 6ਵੇਂ ਪਾਤਸ਼ਾਹ, 9ਵੇਂ ਪਾਤਸ਼ਾਹ ਤੇ 10ਵੇਂ ਪਾਤਸ਼ਾਹ ਦਾ। ਇਹ ਪੱਤੋ ਹੀਰਾ ਸਿੰਘ ਪਿੰਡ ਬੜਾ ਕਰਮਾ ਵਾਲਾ ਪਿੰਡ ਹੈ। ਮੈਂ ਇਸ ਪਿੰਡ ਦੀ ਵੀ ਯਾਤਰਾ ਕਰਨ ਵਾਸਤੇ ਆਪ ਜੀ ਨੂੰ ਅਪੀਲ ਕਰਾਂਗਾ। ਇਸ ਪਿੰਡ ਦੇ ਵਿੱਚ ਇੱਕ ਖਾਸੀਅਤ ਹੈ, ਬੜਾ ਦਰਸ਼ਨ ਕਰਨ ਯੋਗ ਅਸਥਾਨ ਹੈ। ਇੱਥੇ ਇੱਕ ਬਾਗ ਲਾਇਆ ਇਹਨਾਂ ਨੇ, ਬਾਗ। ਉਹ ਬਾਗ ਦਾ ਨਾਮ ਹੈ ਗੁਰੂ ਗ੍ਰੰਥ ਸਾਹਿਬ ਬਾਗ। ਗੁਰੂ ਗ੍ਰੰਥ ਸਾਹਿਬ ਬਾਗ ਦੇ ਵਿੱਚ ਉਹ ਦਰਖਤ ਹੈ ਜਿਨ੍ਹਾਂ ਦਰਖਤਾਂ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਉਸ ਬਾਗ ਵਿੱਚ ਉਹ ਫੁੱਲਾਂ ਦੇ ਬੂਟੇ ਹੈ ਜਿਹੜੇ ਫੁੱਲਾਂ ਦਾ ਨਾਮ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਉਸ ਬਾਗ ਵਿੱਚ ਉਹ ਫਲ ਹਨ ਜਿਹੜੇ ਫਲਾਂ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਜਿਵੇਂ ਮਹਿੰਦੀ ਦਾ ਬੂਟਾ ਲਾਇਆ ਤੇ ਨਾਲੋਂ ਨਹੀਂ ਬੋਰਡ ਲਿਖ ਕੇ ਲਾਇਆ, ਕਬੀਰ ਮਹਿੰਦੀ ਕਰ ਘਾਲਿਆ ਆਪ ਪੀਸਾਏ ਪੀਸਾਏ। ਬੇਰੀ ਦਾ ਬੂਟਾ ਲਾਇਆ, ਨਾਲ ਕੇਲਿਆਂ ਦਾ ਬੂਟਾ ਲਾਇਆ, ਉੱਥੇ ਲਿਖ ਕੇ ਲਾਇਆ ਕਬੀਰ ਮਾਰੀ ਮਰੋ ਕੋ ਸੰਗ ਕੀ ਕੇਲੇ ਨਿਕਟ ਜੋ ਬੇਰ। ਉੱਥੇ ਨਾਲ ਨਾਲ ਪੰਕਤੀਆਂ ਲਿਖੀਆਂ, ਤੁਹਾਨੂੰ ਪਤਾ ਲੱਗੇਗਾ ਕਿਹੜੇ ਦਰਖਤ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੇ, ਕਿਹੜੇ ਫਲ ਨੇ, ਕਿਹੜੇ ਫੁੱਲ ਨੇ। ਉਹ ਸਾਰਾ ਬਾਗ ਗੁਰੂ ਗ੍ਰੰਥ ਸਾਹਿਬ ਬਾਗ ਹੈ। ਕਿਤੇ ਵਕਤ ਲੱਗੇ ਤਾਂ ਦਰਸ਼ਨ ਕਰਕੇ ਆਇਓ। ਮੋਗਾ ਜ਼ਿਲ੍ਹੇ ਦੇ ਵਿੱਚ ਪਿੰਡ ਹੈ, ਪਿੰਡ ਦਾ ਨਾਮ ਹੈ ਪੱਤੋ ਹੀਰਾ ਸਿੰਘ। ਇਹ ਕੁਲਦੀਪ ਬਰਾੜ ਆਪਣਾ ਪਿੰਡ ਪੱਤੋ ਹੀਰਾ ਸਿੰਘ ਦੱਸਦਾ ਹੈ, ਪਰ ਪੱਤੋ ਹੀਰਾ ਸਿੰਘ ਪਿੰਡ ਵਾਲੇ ਕਹਿੰਦੇ ਇਹ ਜਲੇਦ ਸਾਡੇ ਪਿੰਡ ਦੀ ਨਹੀਂ ਹੈਗੀ। ਕਹਿੰਦੇ ਸਾਡੇ ਪਿੰਡ ਨਾ ਇਹਦੀ ਵੋਟ ਹੈ, ਨਾ ਇਹਦਾ ਆਧਾਰ ਕਾਰਡ ਹੈ, ਨਾ ਇਹਦਾ ਘਰ ਹੈ। ਪਰ ਉਹ ਆਪਣੀਆਂ ਕਿਤਾਬਾਂ 'ਚ ਆਪ ਲਿਖਦਾ, ਕਹਿੰਦਾ ਮੇਰਾ ਪਿੰਡ ਪੱਤੋ ਹੀਰਾ ਸਿੰਘ ਹੈ, ਮਿੱਟੀ ਛਾਣਨ ਵਾਲੇ ਬਰਾੜਾਂ ਦੇ ਘਰ ਜੰਮਿਆ। ਦੂਜੇ ਪਾਸੇ ਸਿੱਖੀ ਮੰਗਣ ਵਾਲੇ ਬਰਾੜ, ਸਿੱਖੀ ਮੰਗਣ ਵਾਲੇ ਬਰਾੜ, ਉਹਨਾਂ ਦੀ ਵੀ ਅੰਸ਼ ਬੰਸ ਅੱਗੇ ਵੱਧਦੀ ਗਈ। ਮੋਗੇ ਹੀ ਜ਼ਿਲ੍ਹੇ ਦਾ ਪਿੰਡ ਹੈ, ਪਿੰਡ ਦਾ ਨਾਮ ਹੈ ਰੋਡੇ। ਰੋਡੇ ਪਿੰਡ ਦੇ ਵਿੱਚ ਬਾਪੂ ਜੋਗਿੰਦਰ ਸਿੰਘ ਬਰਾੜ ਤੇ ਬੀਬੀ ਨਿਹਾਲ ਕੌਰ ਬਰਾੜ ਰਹਿੰਦੇ ਆ। ਉਹਨਾਂ ਦੇ ਘਰ 7 ਪੁੱਤ ਪੈਦਾ ਹੋਏ। 7 ਵਿੱਚੋਂ ਜਿਹੜਾ ਸਭ ਤੋਂ ਨਿੱਕਾ ਹੈ ਉਹਦਾ ਨਾਮ ਹੈ ਜਰਨੈਲ ਸਿੰਘ ਬਰਾੜ। ਜਦੋਂ ਸਕੂਲੇ ਪੜ੍ਹਨਾ ਪਾਇਆ, ਰਜਿਸਟਰ ਦੇ ਉੱਤੇ ਵਿਦਿਆਰਥੀ ਦਾ ਨਾਮ ਲਿਖਿਆ ਜਰਨੈਲ ਸਿੰਘ ਬਰਾੜ। ਉਹ ਜਰਨੈਲ ਸਿੰਘ ਬਰਾੜ ਨੂੰ ਅੱਜ ਪੂਰੀ ਦੁਨੀਆ ਕਹਿੰਦੀ ਆ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ।
ਆਇਆ ਸਿੱਖੀ ਮੰਗਣ ਵਾਲੇ ਬਰਾੜ ਤੇ ਮਿੱਟੀ ਛਾਣਨ ਵਾਲੇ ਬਰਾੜ, ਦੋਨਾਂ ਦਾ ਅੰਤ ਕੀ ਕੈਸਾ ਨਿਕਲਦਾ ਹੈ, ਅੱਜ ਫੈਸਲਾ ਕਰਕੇ ਜਾਇਓ। ਗੁਰੂ ਦੇ ਕੋਲੋਂ ਦੁਨਿਆਵੀ ਦਾਤਾਂ ਮੰਗਣੀਆਂ ਕਿ ਕਿਤੇ ਸਿੱਖੀ ਵੀ ਮੰਗਣੀ ਹੈ। ਆਪਾਂ ਉਹੀ ਅਰਦਾਸਾਂ ਕਰੀ ਜਾਂਦੇ ਆ, ਬਾਬਾ ਰੁਪਈਏ ਦੇ ਦੇ, ਕਾਰੋਬਾਰ ਦੇ ਦੇ, ਕੰਮਕਾਰ ਚਲਾ ਦੇ। ਇਹ ਤਾਂ ਯਾਰ ਕਈਆਂ ਦੇ ਚੱਲੇ, ਕਈਆਂ ਦੇ ਬੰਦ ਹੋਏ। ਮੈਂ ਆਪਣੀਆਂ ਅੱਖਾਂ ਨਾਲ ਵੇਖਿਆ ਭਗਤ ਪੂਰਨ ਸਿੰਘ ਜੀ ਪਿੰਗਲਵਾੜੇ ਵਾਲੇ ਮਹਾਂਪੁਰਖਾਂ ਨੂੰ, ਮੈਂ ਉਹਨਾਂ ਨੂੰ ਬੜਾ ਨੇੜਿਓਂ ਮਾਣਿਆ। ਭਗਤ ਜੀ ਉਹਨਾਂ ਨੂੰ ਭਾਵੇਂ ਕੋਈ ਲੱਖ ਰੁਪਈਆ ਪਿੰਗਲਵਾੜੇ ਲਈ ਦੇ ਦੇਵੇ, ਉਹ ਇੱਕੋ ਹੀ ਗੱਲ ਕਹਿੰਦੇ ਹੁੰਦੇ ਸੀ, ਗੁਰੂ ਰਾਮਦਾਸ ਕਿਰਪਾ ਕਰਨ ਤੇਰਾ ਨਿਤਨੇਮ ਪੱਕਾ ਹੋਵੇ। ਉਹ ਇੱਕੋ ਹੀ ਗੱਲ ਕਹਿੰਦੇ ਹੁੰਦੇ ਸਨ, ਗੁਰੂ ਗ੍ਰੰਥ ਸਾਹਿਬ ਮੇਰਾ ਦਾ ਮੀਂਹ ਪਾਵਨ ਤੈਨੂੰ ਜਪਜੀ ਸਾਹਿਬ ਯਾਦ ਹੋ ਜਾਵੇ। ਉਹ ਕਦੇ ਨਹੀਂ ਸੀ ਕਹਿੰਦੇ ਤੇਰਾ ਕਾਰੋਬਾਰ ਵਧੇ, ਕਦੇ ਨਹੀਂ ਸੀ ਕਹਿੰਦੇ ਤੈਨੂੰ ਕੰਮ 'ਚ ਤਰੱਕੀ ਮਿਲੇ। ਜਿਹਦਾ ਨਿਤਨੇਮ ਪੱਕਾ ਹੋ ਗਿਆ ਉਹ ਮਿੱਟੀ ਨੂੰ ਹੱਥ ਪਾਵੇ ਸੋਨਾ ਬਣਨਾ ਸ਼ੁਰੂ ਹੋ ਜਾਂਦਾ। ਜਿਹਨੂੰ ਜਪਜੀ ਸਾਹਿਬ ਭੁੱਲ ਗਿਆ, ਬੁਰਾ ਨਾ ਮਨਾਇਓ, ਕੋਈ ਸ਼ਰਾਫ ਨਹੀਂ ਦੇਣ ਲੱਗਾ, ਗੁਰਮਤ ਦੀ ਗੱਲ ਕਹਿਣ ਲੱਗਾ। ਜਿਹੜਾ ਗੁਰੂ ਤੋਂ ਟੁੱਟ ਗਿਆ ਉਹ ਸੋਨੇ ਨੂੰ ਹੱਥ ਪਾਵੇ ਤਾਂ ਸੁਆਹ ਵੀ ਬਣਨੀ ਸ਼ੁਰੂ ਹੋ ਜਾਂਦੀ, ਸੋਨੇ ਨੂੰ ਵੀ ਹੱਥ ਪਾਵੇ ਤਾਂ ਸੁਆਹ ਬਣਨੀ ਸ਼ੁਰੂ ਹੋ ਜਾਂਦੀ ਹੈ। ਸਿੱਖੀ ਮੰਗੋ, ਜਿਨ੍ਹਾਂ ਨੇ ਸਿੱਖੀ ਮੰਗੀ ਉਹਨਾਂ ਦੇ ਘਰ ਕੌਣ ਪੈਦਾ ਹੋਇਆ, ਜਿਨ੍ਹਾਂ ਮਿੱਟੀ ਛਾਣੀ ਉਹਨਾਂ ਦੇ ਘਰ ਕੌਣ ਪੈਦਾ ਹੋਇਆ। ਇਹ ਸਾਰਾ ਨਕਸ਼ਾ ਆਖਰੀ ਕਵਿਤਾ ਵਿੱਚ ਤੁਹਾਡੀ ਸੇਵਾ ਵਿੱਚ ਗਿਆਨੀ ਸਰੂਪ ਸਿੰਘ ਕੜਿਆਣਾ ਦਾ ਢਾਡੀ ਜੱਥਾ, ਢਾਡੀ ਜਸਪਾਲ ਸਿੰਘ ਰਸੀਆ, ਢਾਡੀ ਰਣਜੀਤ ਸਿੰਘ ਰਾਣਾ ਤੇ ਸਰੰਗੀ ਮਾਸਟਰ ਹਰਪਾਲ ਸਿੰਘ ਜੋਸਨ ਇਉਂ ਪੇਸ਼ ਕਰਦੇ ਹਨ। सरकार कंबदी बल गुरु रहमत खलोए। संत जरनैल सिंह जी दान सिंह जी दी कुल विच होए। संत जरनैल सिंह जी
ਵਸਦੀ ਦਾਨ ਸਿੰਘ ਜੀ ਦੀ ਸੋਹਣੀ ਫੁੱਲਵਾੜੀ ਧਰਮ ਦੀ ਪਾਲ ਜਿਨ੍ਹਾਂ ਨੂੰ ਆਪ ਦਸਵੇਂ ਗੁਰਾਂ ਦੇ ਜਾੜੀ ਜਿਸ ਨੂੰ ਹਸਾਵੇ ਪਾਤਸ਼ਾਹ ਜਿਸ ਨੂੰ ਹਸਾਵੇ ਪਾਤਸ਼ਾਹ ਉਹ ਜ਼ਿੰਦਗੀ ਚ ਕਦੇ ਵੀ ਨਾ ਰੋਏ ਸੰਤ ਜਰਨੈਲ ਸਿੰਘ ਜੀ ਦਾਨ ਸਿੰਘ ਜੀ ਦੀ ਕੁੱਲ ਵਿੱਚੋਂ ਹੋਏ ਸੰਤ ਜਰਨੈਲ ਸਿੰਘ ਜੀ ਸਰੂਪ ਕੱਢਿਆ ਨਾ ਆਖਦਾ ਸੰਤ ਪਿੰਡਰਾ ਵਾਲੇ ਤਰੂ ਤਾਰੇ ਲਾੜੇ ਅੱਗੇ ਰਸੀਏ ਨੂੰ ਸਦਾ ਉਸ ਦੇ ਹਿਸਾਬੇ ਨੇ ਸਹਾਰੇ ਅਣਖ ਦੀ ਮੂਰਤੀ ਦੀ ਅਣਖ ਦੀ ਮੂਰਤੀ ਦੀ ਯਾਦ ਬੱਚਾ ਬੱਚਾ ਦਿਲ ਚ ਸਮੋਏ ਸੰਤ ਜਰਨੈਲ ਸਿੰਘ ਜੀ ਦਾਨ ਸਿੰਘ ਜੀ ਦੀ ਕੁੱਲ ਵਿੱਚ ਹੋਏ ਸੰਤ ਜਰਨੈਲ ਸਿੰਘ ਜੀ ਦਾਨ ਸਿੰਘ ਜੀ ਦੀ ਕੁੱਲ ਵਿੱਚ ਹੋਏ ਸੰਤ ਜਰਨੈਲ ਸਿੰਘ ਜੀ ਖਾਲਸਾ ਜੀ ਸਮਾਂ ਪੂਰਾ ਨਹੀਂ ਹੋਇਆ 1.5 ਮਿੰਟ ਜ਼ਿਆਦਾ ਲੱਗ ਗਿਆ ਇਸ ਗੱਲ ਦੀ ਮੁਆਫੀ ਦੇ ਦਿਓ ਸਾਰੀ ਸੰਗਤ ਸਾਡੀਆਂ ਭੁੱਲਾਂ ਨਾ ਚਤਾਰਦੇ ਹੋਏ ਗੱਜ ਵੱਜ ਕੇ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਢਾਡੀ ਸਰੂਪ ਸਿੰਘ ਜੀ ਕਡਿਆਣਾ ਤੇ ਉਹਨਾਂ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਗੁਰੂ ਇਤਿਹਾਸ ਆਪ ਸੰਗਤ ਨਾਲ ਸਾਂਝਾ ਕੀਤਾ। ਸੋ ਕੱਲ੍ਹ ਨੂੰ ਢਾਡੀ ਜਥਾ ਉਹਨਾਂ ਦਾ ਟਾਈਮ ਹੋਵੇਗਾ ਸ਼ਾਮੀ 6 ਵਜੇ। ਸੋ ਕੱਲ੍ਹ ਦੇ ਇਤਿਹਾਸ ਦੇ ਵਿੱਚ ਸਾਡੇ ਪੰਥ ਦੇ ਮਹਾਨ ਸ਼ਹੀਦ ਭਾਈ ਸਾਹਿਬ ਭਾਈ ਬੇਅੰਤ ਸਿੰਘ ਜੀ ਤੇ ਨਾਲ ਉਹਨਾਂ ਦੇ ਸਤਵੰਤ ਸਿੰਘ ਜੀ ਭਾਈ ਕੇਹਰ ਸਿੰਘ ਜੀ ਦਾ ਇਤਿਹਾਸ, ਇੰਦਰਾ ਗਾਂਧੀ ਨੂੰ ਸੋਧੇ ਦਾ ਇਤਿਹਾਸ ਭਾਈ ਹੁਣੀ ਸਰਵਣ ਕਰਾਉਣਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸ਼ਾਮੀ 4:30 ਦੇ ਸੋਧਰਾ ਸਾਹਿਬ ਦੀ ਬਾਣੀ ਦੇ ਨਾਲ ਸ਼ਾਮ ਦਾ ਦੀਵਾਨ ਆਰੰਭ ਹੋ ਜਾਵੇਗਾ। ਸੋ ਆਪਣੇ ਪਰਿਵਾਰ ਕੱਲ੍ਹ ਸ਼ਾਮ ਦੇ ਦੀਵਾਨਾਂ ਵਿੱਚ ਹਾਜ਼ਰੀ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸੋ ਆਓ ਅਰਦਾਸ ਦੇ ਵਿੱਚ ਜੁੜਦੇ ਹਾਂ। ਉਸ ਪ੍ਰਤ ਹੁਕਮਨਾਮਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। सगल समगरी तुमरै सूतर तारी, तुम ते होए सो आज्ञाकारी। तुमरी गात मित तुम ही जानी, नानक दास सदा कुर्बानी। बोलो जी वाहिगुरु वाहिगुरु। एक ओंकार श्री वाहिगुरु जी की फतेह। श्री भगवती जी सहाय। वार श्री भगवती जी की पातशाही 10वीं। प्रथम भगवती सिमर का गुरु नानक लई ते आए। फिर अंगद गुर ते अमरदास रामदासे होए सहाय। अर्जन हर गोबिंद नु सिमरो श्री हराय। श्री हर कृष्ण ध्याइया जे डिठा सब दुख जाए। तेक बहादुर सिमरै करना निधि आवे धाए, सब थाई होए सहाय। 10वें पातशाह गुरु गोबिंद सिंह साहिब जी सब थाई होए सहाय। 10 पातशाहियां दी जोत श्री गुरु ग्रंथ साहिब जी दे पाठ दीदार का ध्यान धर के बोलो जी। 5 प्यारियां 4 साहिबजादियां 40 मुक्तियां हटियां जपियां तपियां। जिन्ना नाम जपिया वंड के छकिया, देख चलाई तेग वाही देख के डट कीता।
ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੋਹਾਈਆਂ ਚੜਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰਵਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਪ੍ਰਥਮ ਹੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਤ। ਦੇਗ ਤੇਗ ਫਤਿਹ ਬਿਰਦ ਕੀ ਪੈਂਜ ਪੰਥ ਕੀ ਜੀ, ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹਾ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗਿਆ ਟਲ, ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾ ਮਤ ਉੱਚੀ, ਮਤ ਪਾਦੇ ਰਾਖਿਆ ਆਪ ਅਕਾਲ ਪੁਰਖ ਵਾਹਿਗੁਰੂ। ਆਪਣੇ ਪੰਥ ਦੇ ਸਦਾ ਸਹਾਈ ਦਤਾਰ ਪਿਤਾ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਜੀ, ਖੁੱਲੇ ਦਰਸ਼ਨ ਦਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸਤਿਗੁਰੂ ਜੀਓ। ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਹੈ ਜੀ। ਸ਼ਾਮਾਂ ਦੇ ਟਾਈਮ ਆਪ ਜੀ ਦੇ ਹਜੂਰ ਸੋਦਰ ਰਹਿਰਾ ਸਾਹਿਬ ਜੀ ਦੇ ਪਾਠ ਉਪਰੰਤ ਦੀਵਾਨ ਸਜਾਏ ਗਏ। ਸਜੇ ਦੀਵਾਨਾਂ ਵਿੱਚ ਰੱਬੀ ਬਾਣੀ ਦੇ ਕੀਰਤਨ ਹੋਏ, ਕਥਾ ਵਿਚਾਰਾਂ ਹੋਈਆਂ, ਢਾਡੀ ਵਾਰਾਂ ਗਾਈਆਂ ਗਈਆਂ। ਪਾਤਸ਼ਾਹ ਜੀ ਉਹ ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਆਪ ਜੀ ਦੇ ਚਰਨ ਪਰਸਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ, ਸਰਬੱਤ ਸੰਗਤ ਦੀਆਂ ਹਾਜ਼ਰੀਆਂ ਦਰ 'ਤੇ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਲਾਉਣੇ, ਘਰ ਪਰਿਵਾਰਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਸੰਗਤ ਦੀਆਂ ਤਿਲ ਫੁੱਲ ਪਟਾਵਾਂ ਦਰ 'ਤੇ ਪ੍ਰਵਾਨ ਕਰਨੀਆਂ, ਕਾਰੋਬਾਰਾਂ ਵਿੱਚ ਵਾਧੇ ਕਰਨੇ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਸਰਬੱਤ ਨੂੰ ਦੇ ਆਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ, ਸ਼ੁਭ ਭਾਵਨਾਵਾਂ ਪੂਰਨ ਕਰਨੀਆਂ ਜੀ। ਜਿਨ੍ਹਾਂ ਸੰਗਤਾਂ ਵੱਲੋਂ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਜਾ ਰਹੀ, ਸੇਵਾ ਦਰ 'ਤੇ ਪ੍ਰਵਾਨ ਕਰਨੀ, ਸਰਬੱਤ ਸੰਗਤ ਨੂੰ ਨਾਮ ਬਾਣੀ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ ਕੇ ਨਿਹਾਲ ਕਰਨਾ। ਕਰੋ ਕਿਰਪਾ ਇਲਾਹੀ ਅਤੇ ਦਰਗਾਹੀ ਫਰਮਾਨ, ਹੁਕਮਨਾਮੇ ਬਖਸ਼ਿਸ਼ ਕਰੋ ਅਤੇ ਹੁਕਮਨਾਮੇ 'ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗੁਰੂ ਗ੍ਰੰਥ ਜੀ ਮਾਨਿਓ। ਪ੍ਰਗਟ ਗੁਰਾਂ ਕੀ ਜੋ ਪ੍ਰਭ ਕੋ ਮਿਲਬੋ ਚਾਹੇ, ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਖੁਆਰ ਹੋਏ ਸਾ ਮਿਲेंगे, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ, ਜੋ ਸ਼ਰਦਾ ਕਰ ਸੇਵੰਦੇ, ਗੁਰ ਪਾਰੇ ਉਤਾਰਨ। ਖੰਡਾ ਜਾ ਕੇ ਹਾਥ ਮੈਂ ਕਲਗੀ ਸੋ ਹੈ, ਸੋ ਹਮਰੀ ਰਖਿਆ ਕਰੇ, ਗੁਰ ਕਲਗੀ ਧਾਰ ਜਗ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ। शरण तुम्हारी आयो, नानक के प्रभु साथ। सो कहो टल गुर सेविया, अहनिस सहज सुपाए। दर्शन पटसया गुरु का, जन्म मरण दुख जाए। सतनाम श्री वाहिगुरु साहिब जी। सूही महला पंजवा। दर्शन देख जीवा गुर तेरा, पूरन कर्म होए प्रभु मेरा। दर्शन देख जीवा गुर तेरा, पूरन कर्म होए प्रभु मेरा। एह बिनती सुन प्रभु मेरे, देह नाम कर अपने चेरे। रहाओ अपनी शरण राख प्रभु दाते, गुर प्रसाद किनै विरलै जाते। सुनहो बिनो प्रभु मेरे मीता, चरण कमल वसह मेरा चीता। नानक एक करे अरदास, विसर नाहि पूरन गुणतास। नानक एक करे अरदास, विसर नाहि पूरन गुणतास। वाहिगुरु जी का खालसा, वाहिगुरु जी की फतेह। सतनाम श्री वाहिगुरु साहिब जी। सोहिला राग गौड़ी दीप की महला पहला। एक ओंकार सतगुर प्रसाद। जय कहर की रता खीय, करते का होए विचारो। तित कर गावो सोहिला सिवरो सिरजनहारो। तुम गावो मेरे निरपौ का सोहिला, हों वारी जी सोहिला सदा सुख होए रहाओ। नित नित जीअड़े संभाले देखेगा देवनहार। तेरे दाने कीमत न पवै, तिस दाते करुण सुमार। संबत साहा लिखिया मिलकर पाओ तेल। देहो सज्जन सीसड़िया, जो हो ऐसा विसो मेल। कहर कर एहो पहुँचा, सदड़े नित पवन। सदनहारा सिमरिया, नानक से दे आवन। राग आसा महला पहला। शे कहर शे गुरु छे उपदेश। गुर गुर एको वेस अनेक, बाबा जय कर करते कीरत होए। सो कर राख उडाई तोय रहाओ। विश्वे चसिया कढ़िया पैरा, थिति वारी माओ। हो आसुर देखो रुत अनेक, नानक करते के केते वेश। राग धनासरी महला पहला। गगन में थाल रव चंदी पक बने तार का मंडल। जनक मोती धूप मल आन लो पावन चवरो करे। सगल बन राय फूलंत ज्योति,
कैसी आरती होए भाव खंडना तेरी आरती अनहता सोध वाजंत भेरी रहाओ सहस तव नैन नन नैन है तो एकाओ सहस मूर्त नना एक तो ही सहस पद विमल नन एक पद गंध बिनु सहस तव गंध चलत मोही सब में जोत जोत है सोए तिस दे चानण सब में चानण होए गुर साखी जोत प्रगट होए जो तिस पावै सो आरती होए हर चरण कमल मकरन लोवित मनो अंदिनो मोहे आहे प्यासा कृपा जल दे नानक सारंका होए जाते तेरे नाय वासा राग गौड़ी पूर्वी महला चौथा काम करोद नगर बो परया मिल साधु खंडल खंडा है पूर्व लिखत लिखे गुर पाया मन हरली मंडल मंडा है कर साधु अंजलि पुन वड्डा है कर डंडाओत पुन वड्डा है रहाओ साकत हर साधना जाणया तिनंतर हूँ मैं कंडा है ज्यों ज्यों चलह चुवह दुख पावह जम काल सह सिर डंडा है हर जन हर हर नाम समाणे दुख जन्म मरण पाव खंडा है अविनाशी पुरख पाया परमेश्वर बहु सो खंड ब्रह्मंडा है हम गरीब मस्कीन प्रभ तेरे हर राख राख बड़ वड्डा है जन नानक नाम आधार टेक है हर नाम में ही सुख मंडा है राग गौड़ी पूर्वी महला पंजवा करो बेनंती सुनो मेरे मीता संत टहल की बेला इहाँ का खाट चलो हर लाहा आ गए वसंत सुहेला औद घट दिन सुरैना रे मन गुर मिल का सवारे रहाओ एहो संसार विकार संशय में तरियो ब्रह्म ज्ञानी जिसह जगाए पी आवे एहो रस कथ कथा तिन जानी जाको आए सोई बिहाज हो हर गुर ते मन है उसेरा निज कहार महल पाव हो सुख सहजे बहुर ना होए गो फेरा अंतर जामी पुरख विधाते श्रद्धा मन की पूरे नानक दास यह सुख मांगे मोको कर संतन की तूरे अंतर जामी पुरख विधाते श्रद्धा मन की पूरे नानक दास यह सुख मांगे मोको कर संतन की तूरे। वाहिगुरु जी का खालसा वाहिगुरु जी की फतेह। तुद आगे अरदास हमारी जियो पिंड सब तेरा कहो नानक सब तेरी वडियाई कोई नाउ ना जाने मेरा। बोलो जी वाहिगुरु वाहिगुरु। एक ओंकार श्री वाहिगुरु जी की फतेह। श्री भगवती जी सहाय। वार श्री भगवती जी की पातशाही 10वीं प्रथम भगवती सिमर कै गुरु नानक लई ते आए। फिर अंगद गुर ते अमरदास रामदासे हुए सहाय। अर्जन हर गोबिंद नु सिमरो श्री हराय। श्री हर कृष्ण ध्याइया जय डिठा सब दुख जाए। तेग बहादुर सिमरै करना निधि आवे ताए सब थाई होए सहाय। 10वें पातशाह गुरु गोबिंद सिंह साहिब जी सब थाई होए सहाय। 10 पातशाहियां दी जोत श्री गुरु ग्रंथ साहिब जी दे पाठ दीदार का ध्यान करके बोलो जी वाहिगुरु। हे नमाणियां दे मान निताणियां दे तान निओटियां दी ओट सतगुरु जी आप जी दे चरण कमलां अंदर अरदास बेनती है जी। आप जी दे हजूर 16 साहब दी बाणी दे पाठ किए गए। आप जी दी टहल सेवा की गई। बाणी पढ़दियां सेवा करदियां होइयां भुल्लां गलतियां दी खिमा करनी। आप जी दे सुखासन तैयार हन
ਸੁਖ ਆਸਨਾਂ ਤੇ ਬਿਰਾਜਮਾਨ ਹੋਵੋ ਜੀ। ਸੰਗਤਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰੋ। ਅੰਮ੍ਰਿਤ ਵੇਲੇ ਫੇਰ ਦਰਸ਼ਨ ਦਿਦਾਰੇ ਦੇ ਕੇ ਨਿਹਾਲ ਕਰਨਾ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਜਿੱਥੇ ਜਾਏ ਵਹਿ ਮੇਰਾ ਸਤਿਗੁਰੂ ਸੋ ਧਨ ਸੁਹਾਵਾ। ਰਾਮ ਰਾਜੇ ਸੋ ਥਾਨ ਵਾਲਿਆ। ਲੈ ਧੁਰਮੁਖ ਲਾਵਾਂ ਧੁਰਮੁਖ ਲਾਵਾਂ ਗੁਰ ਸਿੱਖਾਂ ਕੀ ਕਾਲ ਥਾਏ। ਜਿਨ ਹਰ ਨਾਮ ਤੇ ਆਵਾਂ ਨਾਮ ਤੇ ਆਵਾਂ। ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਹਿਲਾਵਾ। ਪੂਜ ਕਰਾਵਾਂ ਵਿਸਰ ਨਾਹੀ ਦਾਤਾਰ ਵਿਸਰ ਨਾਹੀ ਦਾਤਾਰ। ਆਪਣਾ ਨਾਮ ਦੇਹੋ ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ ਗੁਣ ਗਾਵਾਂ ਦਿਨ ਰਾਤ। ਨਾਨਕ ਚਾਹੋਏ ਹੋ ਨਾਨਕ ਚਾਹੋਏ ਹੋ। ਵਾਹਿਗੁਰੂ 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 ਵਾਹਿਗੁਰੂ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਸਾ ਮਹੱਲਾ ਪੰਜਵਾ। ਅੰਮ੍ਰਿਤ ਨਾਮ ਤੁਮਾਰਾ ਠਾਕੁਰ ਇਹੋ ਮਹਾਰਸ ਜਨਹਿ ਪੀਓ। ਜਨਮ ਜਨਮ ਚੂਕੇ ਭੈ ਭਾਰੇ ਦੁਰਤ ਬਿਨਾਸਿਓ ਭਰਮ ਬੀਓ। ਦਰਸ਼ਨ ਪੇਖਤ ਮੈਂ ਜੀਉ ਸੁਨ ਕਰ ਬਚਨ ਤੁਮਾਰੇ ਸਤਿਗੁਰ। ਮਨ ਤਨ ਮੇਰਾ ਠਾਰ ਥੀਓ ਰਹਾਉ। ਤੁਮਰੀ ਕਿਰਪਾ ਤੇ ਭਇਓ ਸਾਧ ਸੰਗ ਇਹੋ ਕਾਜ ਤੁਮ ਆਪ ਕੀਓ। ਦਿੜ ਕਰ ਚਾਰਨ ਗਹੇ ਪ੍ਰਭ ਤੁਮਰੇ ਸਹਜੇ ਵਿਖਿਆ ਭਈ ਖੀਓ। ਸੁਖ ਨਿਧਾਨ ਨਾਮ ਪ੍ਰਭ ਤੁਮਰਾ ਇਹੋ ਅਬਨਾਸੀ ਮੰਤਰ ਲੀਓ। ਕਰ ਕਿਰਪਾ ਮਹਿ ਸਤਿਗੁਰ ਦੀਨਾ ਤਾਪ ਸੰਤਾਪ ਮੇਰਾ ਬੈਰ ਗੀਓ। ਧਨ ਸੋ ਮਾਨਸ ਦੇਹੀ ਪਾਈ ਜਿਤ ਪ੍ਰਭ ਆਪਣਾ ਮੇਲ ਲਿਆ। ਧਨ ਸੋ ਕਲ ਜੁਗ ਸਾਧ ਸੰਗ ਕੀਰਤਨ ਗਾਈਐ। ਨਾਨਕ ਨਾਮ ਆਧਾਰ ਹੀਓ। ਆਸਾ ਮਹੱਲਾ ਪੰਜਵਾ। ਆਗੈ ਹੀ ਤੇ ਸਭ ਕਿਛ ਹੂਆ ਅਵਰ ਕੇ ਜਾਣੈ ਗਿਆਨਾ। ਭੂਲ ਚੂਕ ਆਪਣਾ ਬਾਰਕ ਬਖਸਿਆ ਪਾਰ ਬ੍ਰਹਮ ਭਗਵਾਨਾ। ਸਤਿਗੁਰ ਮੇਰਾ ਸਦਾ ਦਇਆਲਾ ਮੋਹਿ ਦੀਨ ਕੋ ਰਾਖ ਲੀਆ। ਕਾਟਿਆ ਰੋਗ ਮਹਾ ਸੁਖ ਪਾਇਆ ਹਰਿ ਅੰਮ੍ਰਿਤ ਮੁਖ ਨਾਮ ਦੀਆ ਰਹਾਉ। ਅਨਕ ਪਾਪ ਮੇਰੇ ਪਰ ਹਰਿਆ ਬੰਧਨ ਕਾਟੇ ਮੁਕਤ ਭਏ। ਅੰਧਕੂਪ ਮਹਾ ਘੋਰ ਤੇ ਬਾਹਾ ਪਕਰ ਗੁਰ ਕਾਢ ਲੀਏ। ਨਿਰਭਉ ਭਏ ਸਗਲ ਭਉ ਮਿਟਿਆ ਰਾਖੇ ਰਾਖਨ ਹਾਰੇ। ਐਸੀ ਦਾਤ ਤੇਰੀ ਪ੍ਰਭ ਮੇਰੇ ਕਾਰਜ ਸਗਲ ਸਵਾਰੇ। ਗੁਣ ਨਿਧਾਨ ਸਾਹਿਬ ਮਨ ਮੇਲਾ ਸਰਨ ਪਿਆ ਨਾਨਕ ਸੋਹਿਲਾ। ਆਸਾ ਮਹੱਲਾ ਪੰਜਵਾ। ਤੂੰ ਵਿਸਰਹਿ ਤਾਂ ਸਭ ਕੋ ਲਾਗੂ ਚੀਤ ਆਵਹਿ ਤਾਂ ਸੇਵਾ। ਅਵਰ ਨ ਕੋ ਦੂਜਾ ਸੂਝੈ ਸਾਚੇ ਅਲਖ ਆਪੇਵਾ।
ਚੀਤ ਆਵੈ ਤਾਂ ਸਦਾ ਦਇਆਲਾ ਲੋਗਨ ਕਿਆ ਵਿਚਾਰੇ ਬੁਰਾ ਭਲਾ ਕਹੋ ਕਿਸਨੋ ਕਹੀਐ ਸਗਲੇ ਜੀਅ ਤੁਮਾਰੇ ਰਹਾਉ ਤੇਰੀ ਟੇਕ ਤੇਰਾ ਆਧਾਰਾ ਹਾਥ ਦੇ ਤੂੰ ਰੱਖ ਹੈ ਜਿਸ ਜਨ ਉਪਰ ਤੇਰੀ ਕਿਰਪਾ ਤਿਸ ਕੋ ਬਿਪਨਾ ਕੋ ਭਾਖੈ ਓਹਾ ਸੁਖ ਓਹਾ ਵਡਿਆਈ ਜੋ ਪ੍ਰਭ ਜੀਵਨ ਭਾਣੀ ਤੂੰ ਦਾਨਾ ਤੂੰ ਸਦ ਮਿਹਰਵਾਨਾ ਨਾਮ ਮਿਲੈ ਰੰਗਮਾਣੀ ਤੁਧ ਆਗੈ ਅਰਦਾਸ ਹਮਾਰੀ ਜਿਉ ਪਿੰਡ ਸਭ ਤੇਰਾ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੈ ਮੇਰਾ ਆਸਾ ਮਹੱਲਾ ਪੰਜਵਾ ਕਰ ਕਿਰਪਾ ਪ੍ਰਭ ਅੰਤਰ ਜਾਮੀ ਸਾਧ ਸੰਗ ਹਰ ਪਾਈਐ ਖੋਲ ਕਵਾਰ ਦਿਖਾਲੇ ਦਰਸ਼ਨ ਪੁਨਰਪ ਜਨਮ ਨਾ ਆਈਐ ਮਿਲੋ ਪ੍ਰੀਤਮ ਸੁਆਮੀ ਆਪਣੇ ਸਗਲੇ ਦੁਖ ਹਰੋ ਰੇ ਪਾਰ ਬ੍ਰਹਮ ਜਿਨ ਹਿਰਦੈ ਆਰਾਧਿਆ ਤਾਕੈ ਸੰਗ ਤਰੋ ਰੇ ਰਹਾਉ ਮਹਾ ਉਦਿਆਨ ਪਾਵਕ ਸਾਗਰ ਭਏ ਹਰਕ ਸੋਗ ਮਹਿ ਬਸਨਾ ਸਤਿਗੁਰ ਭੇਟ ਭਇਆ ਮਨ ਨਿਰਮਲ ਜਪ ਅੰਮ੍ਰਿਤ ਹਰ ਰਸਨਾ ਤਨ ਧਨ ਥਾਪ ਕੀਓ ਸਭ ਆਪਣਾ ਕੋਮਲ ਬੰਧਨ ਬਾਂਧਿਆ ਗੁਰ ਪ੍ਰਸਾਦ ਭਏ ਜਨ ਮੁਕਤੇ ਹਰ ਹਰ ਨਾਮ ਆਰਾਧਿਆ ਰਾਖ ਲੀਏ ਪ੍ਰਭ ਰਾਖਨ ਹਾਰੈ ਜੋ ਪ੍ਰਭ ਆਪਣੇ ਭਾਣੇ ਜਿਉ ਪਿੰਡ ਸਭ ਤੁਮਰਾ ਦਾਤੇ ਨਾਨਕ ਸਦ ਕੁਰਬਾਣੇ ਆਸਾ ਮਹੱਲਾ ਪੰਜਵਾ ਮੋਹ ਮਲਨ ਨੀਂਦ ਤੇ ਛੁਟਕੀ ਕੌਣ ਅਨਗ੍ਰਹ ਭਇਓਰੀ ਮਹਾ ਮੋਹਨੀ ਤੁਧ ਨਾ ਵਿਆਪੈ ਤੇਰਾ ਆਲਸ ਕਹਾ ਗਇਓ ਰੀ ਰਹਾਉ ਕਾਮ ਕ੍ਰੋਧ ਅਹੰਕਾਰ ਗਾਖਰੋ ਸੰਜਮ ਕੌਣ ਛੁਟਿਓ ਰੀ ਸੁਰ ਨਰ ਦੇਵ ਅਸੁਰ ਤ੍ਰੈ ਗੁਨੀਆਂ ਸਗਲੋ ਭਵਨ ਲੁਟਿਓ ਰੀ ਦਾਵਾ ਅਗਨ ਬਹੁਤ ਤ੍ਰਿਣ ਜਾਲੇ ਕੋਈ ਹਰਿਆ ਬੂਟ ਰਹਿਓ ਰੀ ਐਸੋ ਸਮਰੱਥ ਵਰਨ ਨਾ ਸਾਕਉ ਤਾਕੀ ਉਪਮਾ ਜਾਤ ਨਾ ਕਹਿਓ ਰੀ ਕਾਜਰ ਕੋਠ ਮਹਿ ਭਈ ਨਕਾਰੀ ਨਿਰਮਲ ਬਰਨ ਬਨਿਓ ਰੀ ਮਹਾ ਮੰਤਰ ਗੁਰ ਹਿਰਦੈ ਬਸਿਓ ਆਚਰਜਿਤ ਨਾਮ ਸੁਨਿਓ ਰੀ ਕਰ ਕਿਰਪਾ ਪ੍ਰਭ ਨਦਰ ਅਵਲੋਕਨ ਆਪਣਾ ਚਰਨ ਲਗਾਈ ਪ੍ਰੇਮ ਭਗਤ ਨਾਨਕ ਸੁਖ ਪਾਇਆ ਸਾਧੂ ਸੰਗ ਸਮਾਈ ਇਕ ਓੰਕਾਰ ਸਤਿਗੁਰ ਪ੍ਰਸਾਦਿ ਰਾਗ ਆਸਾ ਘਰ ਸਤਵਾਂ ਮਹੱਲਾ ਪੰਜਵਾ ਲਾਲ ਚੋਲਨਾ ਤੈ ਤਨ ਸੋਹਿਆ ਸੁਰਜਨ ਭਾਨੀ ਤਾਂ ਮਨ ਮੋਹਿਆ ਕਵਨ ਬਨੀਰੀ ਤੇਰੀ ਲਾਲੀ ਕਮਨ ਰੰਗ ਤੂੰ ਭਈ ਗੁਲਾਲੀ ਰਹਾਉ ਤੁਮ ਹੀ ਸੁੰਦਰ ਤੁਮ ਹੈ ਸੁਹਾਗ ਤੁਮ ਕਰ ਲਾਲਨ ਤੁਮ ਕਰ ਭਾਗ ਤੂੰ ਸਤਵੰਤੀ ਤੂੰ ਪ੍ਰਧਾਨ ਤੂੰ ਪ੍ਰੀਤਮ ਭਾਨੀ ਤੁਹੀ ਸੁਰ ਗਿਆਨ ਪ੍ਰੀਤਮ ਭਾਨੀ ਤਾਂ ਰੰਗ ਗੁਲਾਲ ਕਹੋ ਨਾਨਕ ਸੁਭ ਦ੍ਰਿਸ਼ਟ ਨਿਹਾਲ ਸੁਨਰੀ ਸਖੀ ਇਹ ਹਮਰੀ ਕਾਲ ਪ੍ਰਭ ਆਪ ਸੀਗਾਰ ਸਵਾਰਨਹਾਰ ਰਹਾਉ ਦੂਜਾ ਆਸਾ ਮਹੱਲਾ ਪੰਜਵਾ